ਜਿਹੜੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਨੌਜਵਾਨਾਂ ਦੇ ਵੱਲੋਂ। ਬੰਦੀ ਸਿੰਘਾਂ ਦੇ ਜਿਹੜੇ ਬੈਨਰ ਨੇ, ਬੰਦੀ ਸਿੰਘ ਰਿਹਾਈ ਦੇ ਜਿਹੜੇ ਪੋਸਟਰ ਨੇ, ਉਹ ਲੈ ਕੇ ਜਿਹੜਾ ਰਿਹਾਈ ਵਾਸਤੇ ਮੰਗ ਕੀਤੀ ਜਾ ਰਹੀ ਹੈ। ਤਾਂ ਅਗਲੇ ਪਾਸੇ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਤਾਂ ਉਹ ਵੀ ਜਿਹੜੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਲੱਗੀ ਹੈ, CRPF ਲੱਗੀ ਹੈ। ਤਾਂ ਵੱਡੀ ਤਾਦਾਦ ਦੇ ਵਿੱਚ ਸੰਗਤ ਦੇ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜਕਾਰਿਆਂ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਕਰਦਿਆਂ ਹੋਇਆਂ ਜਿਹੜਾ ਇੱਥੇ ਸਤਨਾਮ ਵਾਹਿਗੁਰੂ ਦਾ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਕਹਿ ਸਕਦੇ ਹਾਂ ਕਿ ਇੱਥੇ ਰੋਸ ਪ੍ਰਦਰਸ਼ਨ ਵੀ ਕੀਤਾ। ਆਪਣੀ ਗੱਲ ਰੱਖਣ ਦਾ ਨਾਗਰਿਕ ਨੂੰ ਹੱਕ ਹੈ, ਪਰ ਪੁਲਿਸ ਧੱਕੇਸ਼ਾਹੀ ਕਰ ਰਹੀ ਹੈ, ਸਾਨੂੰ ਜ਼ਬਰਦਸਤੀ ਰੋਕ ਰਹੀ ਹੈ। ਅਸੀਂ ਜਾ ਕੇ CM ਹਾਊਸ ਦੇ ਅੱਗੇ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਨਾਗਰਿਕ ਹੋਣ ਦੇ ਨਾਤੇ, ਪਰ ਧੱਕੇਸ਼ਾਹੀਆਂ ਤੁਸੀਂ ਖੁਦ ਦੇਖਣੇ ਆ। ਅਸੀਂ ਜਦੋਂ ਸਰਕਾਰ ਸੁਣੇ ਆਪਣੀ ਆਵਾਜ਼ ਮੁੱਖ ਮੰਤਰੀ ਤੱਕ ਪਹੁੰਚਾਉਣਾ ਚਾਹਾਂਗੇ। ਗੱਲ ਕਰੀਏ ਨਾਕਿਆਂ ਦੀ ਤਾਂ ਇਹ ਨਾਕੇ ਆਪਣੇ ਤੁਸੀਂ ਪੰਜਾਬ ਦੇ ਬੰਦੇ ਤੁਸੀਂ ਵੀ ਗੁਰੂ ਗੋਬਿੰਦ ਜੀ ਦੀਆਂ ਪੱਗਾਂ ਬੰਨੀਆਂ, ਅਸੀਂ ਵੀ ਗੁਰੂ ਸਾਹਿਬ ਦੀਆਂ ਪੱਗਾਂ ਬੰਨੀਆਂ, ਫਿਰ ਆਪਣੇ ਫਰਕ ਦੱਸੋ ਕਿਆ ਹੈ। ਤੁਸੀਂ ਤਨਖਾਹ ਲੈਣੇ ਤਾਂ ਆਪਣੇ ਕਰ ਰਹੀ ਦੇ ਵਾਸਤੇ ਲੈਣੇ, ਪਰ ਧਰਮ ਸਾਡਾ ਸਾਂਝਾ ਹੈ। ਤੁਹਾਡੀਆਂ ਲਾਵਾਂ ਵੀ ਗੁਰੂ ਦੇ ਨਾਲ ਹੋਈਆਂ, ਤੁਹਾਡੇ ਬੱਚੇ ਜੰਮੇ ਆ, ਜਾਂ ਤੁਹਾਡੇ ਕੋਈ ਪ੍ਰੋਗਰਾਮ ਹੁੰਦਾ ਤੁਸੀਂ ਗੁਰੂ ਦਾ ਡੱਬਾ ਲੈ ਕੇ ਜਾਂਦੇ ਹੋ, ਪਰ ਹੁਣ ਉਹਨਾਂ ਗੁਰੂਆਂ ਦੇ ਦੋਖੀਆਂ ਬਾਰੇ ਸਜ਼ਾ ਲੈਣ ਆਏ ਆ ਤਾਂ ਤੁਸੀਂ ਸਾਡੇ ਨਾਲ ਕੋਆਪਰੇਟ ਕਿਉਂ ਨਹੀਂ ਕਰਦੇ? देखो पुलिस ने देखा असं पर मुख्यमंत्री मिलना चाहते हैं, इन्होंने गिरफ्तार करना, गिरफ्तार करे साडा मुख्यमंत्री साडा इंसाफ की गल गल मुख्यमंत्री नाल तां मिलन दो ना। देखो जी सानू मुख्यमंत्री नाल मिलन दो। असं जी सरकार चुनी है साढ़े नाल बेइंसाफी हो रही है। जिम्मेवारी चकते इस गल मिलन दो अपने असं कानून की मंग कर रहे हैं जी, कानून के नाल जो इंसाफ है। ਅੱਜ ਸਾਨੂੰ ਕਾਨੂੰਨ ਦੇ ਤਹਿਤ ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ 2 ਮਿੰਟ ਅਸੀਂ ਟਾਈਮ ਪੁੱਛ ਲੈਂਦੇ ਹਾਂ। ਟਾਈਮ ਨਹੀਂ ਕਹਿੰਦੇ, ਟਾਈਮ ਲੱਗਦਾ ਕੋਈ ਟਾਈਮ ਤੋਂ ਹੈਗਾ ਤੇ ਉਹਨਾਂ ਨੂੰ ਪਤਾ ਸਿੰਘ ਸਿੱਖ ਦਾ ਭਾਈ ਰਾਜੋਵਾਲਾ ਉਹਨਾਂ ਨੂੰ ਪਤਾ ਵੀ ਸਾਰੇ ਉਹਨਾਂ ਨੂੰ ਪਤਾ ਵੀ ਸਾਡੇ ਨਾਗਰਿਕ ਮੇਰੇ ਲਈ ਗੱਲ ਕਰਨ ਲਈ ਆ ਰਹੇ, ਉਹਨਾਂ ਨੂੰ ਖੁਦ ਸਮਾਂ ਰੱਖਣਾ ਚਾਹੀਦਾ ਸਾਡੇ ਲਈ। ਗੱਲ ਸੁਣੋ ਭਾਜੀ, ਇੱਕ ਗੱਲ ਸੁਣੋ, ਉਹ ਨਹੀਂ ਵੀ ਹੋਣਗੇ ਅਸੀਂ ਤਾਂ ਉੱਥੇ ਸਿਮਰਨ ਕਰਨਾ, ਅਸੀਂ ਕੋਈ ਲੜਨ ਥੋੜੋ ਚੱਲੇ ਆ। ਠੀਕ ਹੈ ਜੀ, ਸਾਨੂੰ CM ਹਾਊਸ ਤੱਕ ਦਾ ਅਸੀਂ ਦੇਸ਼ ਦੇ ਨਾਗਰਿਕਾਂ ਕਾਨੂੰਨ ਦੇ ਤਹਿਤ ਆਪਣੀ ਮੰਗ ਰੱਖ ਰਹੇ ਆ ਕਿ ਸਾਡੇ ਨਾਲ ਬੇਇਨਸਾਫੀਆਂ ਜੋ ਹੋ ਰਹੀਆਂ ਨੇ ਉਹਦੇ ਬਾਰੇ ਵਿਚਾਰਿਆ ਜਾਵੇ। ਅਸੀਂ ਆਪਣੀ ਮੰਗ ਲੈ ਕੇ ਆਪਣੇ ਮੁੱਖ ਮੰਤਰੀ ਵੱਲ ਜਾ ਰਹੇ ਹਾਂ ਕਿ ਅਸੀਂ ਇਸੇ ਦੇਸ਼ ਦੇ ਨਾਗਰਿਕ ਹਾਂ, ਸਾਡਾ ਉਹੀ ਕਾਨੂੰਨ ਹੈ। ਅਸੀਂ ਸ਼ਾਂਤਮਈ ਜਾ ਕੇ ਜੋ ਅੱਜ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ, ਉਹ ਬਹੁਤ ਸਾਰੇ ਮਸਲੇ ਨੇ, ਉਹਨਾਂ ਨੂੰ ਲੈ ਕੇ ਅਸੀਂ ਇਨਸਾਫ ਦੀ ਮੰਗ ਰੱਖ ਸਕਦੇ ਹਾਂ ਸਾਡੇ ਮੁੱਖ ਮੰਤਰੀ ਦੇ ਕੋਲ, ਤੇ ਸਾਨੂੰ ਰੋਕਿਆ ਨਾ ਜਾਵੇ, ਜਾਣ ਦਿੱਤਾ ਜਾਵੇ। ਟਾਈਮ ਨਹੀਂ ਲਿਆ, ਅਸੀਂ ਟਾਈਮ ਲੈ ਦੇਣਾ ਤੁਹਾਨੂੰ। 2 ਮਿੰਟ ਵੇਟ ਕਰ ਲਓ। ਨਹੀਂ 2 ਮਿੰਟ ਲਿਆ ਨਹੀਂ, ਅੱਜ ਫੇਰ ਟਾਈਮ ਨਵਾਂ ਟਾਈਮ ਕਿਤੇ ਕਿਹੜਾ ਮਿਲ ਗਿਆ? ਕੋਈ ਰਿਟਰਨ ਕੋਈ ਰਿਟਰਨ ਤੇ ਦਿਖਾਉਂਗੇ ਟਾਈਮ। ਅਸੀਂ ਤਾਂ ਆਪਣੀ ਰਾਜਧਾਨੀ 'ਚ ਜਾ ਰਹੇ ਹਾਂ। ਤੁਹਾਡੀ CRD ਦੱਸ ਦਿੰਦੀ ਹੈ ਜੀ ਵੀ ਉਹ ਮਿਲਣ ਲਈ ਆ ਰਹੇ ਨੇ। ਪੰਜਾਬ ਦੇ ਰਹਿਣ ਵਾਲੇ, ਤੁਸੀਂ ਵੀ ਰਹਿਣ ਵਾਲੇ ਹੀ ਆ। ਤੁਹਾਡੇ ਜਿਹੜੇ ਮੁਖਬਰ ਆਦਮੀ ਉਹਨਾਂ ਨੂੰ ਨਹੀਂ ਦੱਸਣਾ ਹੋਇਆ ਦਫਾ ਉੱਥੇ 144 ਅਗਰ ਤੁਸੀਂ ਟਾਈਮ ਲਿਆ ਹੋਇਆ ਤੇ ਅਸੀਂ ਪਤਾ ਕਰ। ਨਹੀਂ ਦਫਾ 144 ਦਾ ਤਾਂ ਹੈ ਵੀ ਅਸੀਂ ਕਿਹੜਾ ਉੱਥੇ ਕੋਈ ਪ੍ਰਦਰਸ਼ਨ ਕਰਨ ਚੱਲੇ ਆ, ਅਸੀਂ ਤਾਂ ਮੁੱਖ ਮੰਤਰੀ ਅਸੀਂ ਉਹਨੂੰ ਮਿਲਣ ਲਈ ਜਾ ਰਹੇ ਹਾਂ ਜੀ। ਉਹ ਤਾਂ ਇਹ ਹੁੰਦਾ ਵੀ 144 ਦਾ ਤਾਂ ਆਉਂਦੀ ਵੀ ਅਸੀਂ ਕੋਈ ਪ੍ਰਦਰਸ਼ਨ ਕਰਨਾ ਆ, ਕਿਸੇ ਖਿਲਾਫ ਉਹ ਕਰਨਾ, ਅਸੀਂ ਤਾਂ ਮਿਲਣ ਚੱਲੇ ਆ। ਨਹੀਂ ਉਹ ਤੇ ਅਸੀਂ ਮਿਲੂਗਾ, ਅਸੀਂ ਉੱਥੇ ਬੈਠ ਕੇ ਸਿਮਰਨ ਕਰਨਗੇ। 5 ਬੰਦੇ ਜਾਣ, ਠੀਕ ਹੈ ਜੀ। ਮਿਲਣ ਚੱਲੇ ਹੋ, ਕੋਈ ਟਾਈਮ ਲਿਆ ਨਹੀਂ ਲਿਆ ਤਾਂ ਟਾਈਮ ਲੈ ਦਿੰਦੇ, ਤੁਹਾਨੂੰ ਵੇਟ ਕਰਨਾ। ਟਾਈਮ ਤੁਸੀਂ ਲੈ ਕੇ ਦਿਓ ਜੀ, ਅਸੀਂ ਚੱਲਦੇ। ਚਲੋ ਸਾਨੂੰ ਪਾਰਕ ਵਿੱਚ ਬਿਠਾ ਦਿਓ, ਮੁੱਖ ਮੰਤਰੀ ਨੂੰ ਗੱਲ ਕਰ ਲੈ। ਸਾਨੂੰ ਗੱਲ ਕਰ ਲੈਣਾ, 2 ਮਿੰਟ ਵੇਟ ਕਰ ਲਓ। ਠੀਕ, ਪ੍ਰਸ਼ਾਸਨ ਦੇ ਵੱਲੋਂ ਇਹ ਵਿਸ਼ਵਾਸ ਦਵਾਇਆ ਜਾ ਰਿਹਾ ਕਿ ਆ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਜਿਹੜਾ ਕਿਤੇ ਨਾ ਕਿਤੇ ਵਿਸ਼ਵਾਸ ਦਵਾਇਆ ਜਾ ਰਿਹਾ ਕਿ ਅਸੀਂ ਸਮਾਂ ਲੈ ਕੇ ਦੇਵਾਂਗੇ CM ਦੇ ਨਾਲ ਮਿਲਾਪ ਕਰਵਾਉਣ ਵਾਸਤੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜਾ ਇੱਧਰ ਵੀ ਨੌਜਵਾਨਾਂ ਦੇ ਵੱਲੋਂ ਜਿਹੜਾ ਅੱਗੇ ਵਧਣ ਵਾਸਤੇ ਜਿਹੜਾ ਅਪੀਲ ਕੀਤੀ ਜਾ ਰਹੀ ਹੈ ਸ਼ਾਂਤਮਈ ਤਰੀਕੇ ਦੇ ਨਾਲ। ਮੈਂ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਤਮਾਮ ਦ੍ਰਿਸ਼ ਹੈ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਰੀਕੇ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਜਿਹੜੀ ਜੇ ਬਸ
ਜੇ ਸੰਗਤ ਦਾ ਜ਼ਿਕਰ ਕੀਤਾ ਜਾਵੇ ਤਾਂ ਕਿਸ ਤਰੀਕੇ ਦੇ ਨਾਲ ਬਾਈ ਜੀ ਪੁਲਿਸ ਨੂੰ ਧੱਕੇ ਨਾ ਮਾਰੋ ਜੀ, ਮੀਡੀਆ ਨੂੰ ਧੱਕੇ ਨਾ ਮਾਰੋ ਪਲੀਜ਼। ਤਾਂ ਤੁਸੀਂ ਇਹ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਹੋ ਰਹੀ ਹੈ। ਬਾਹਰ ਪਾਰਕ ਵਿੱਚ ਬਿਠਾ ਦਿਓ ਕਿਤੇ ਵੀ। ਦੇਖੋ ਗੱਲ ਇਹ ਹੈ ਜਿਹੜੀ ਫੈਕਟ ਹੈ ਤੁਹਾਡੇ ਆਲਰੇਡੀ ਜਿਹੜੇ ਲੀਡਰ ਸੀਗੇ ਤੁਹਾਡੇ ਆਪਣੇ ਐਡਵੋਕੇਟ ਨੇ ਕੀ ਨਾਮ ਦਲਸ਼ੇਰ ਸਿੰਘ, ਉਹਨਾਂ ਨੂੰ ਵੀ ਪਤਾ ਹੈ ਪਹਿਲਾਂ ਵੀ ਤੁਹਾਡੇ ਬੰਦੇ ਆਏ ਸੀ 144 ਉੱਥੇ ਲੱਗੀ ਹੋਈ ਹੈ। ਨਹੀਂ ਸਾਡੇ ਲਈ ਤਾਂ ਸਾਰਾ ਕੁਝ ਹੈ ਜੀ। ਕਾਨੂੰਨ ਪੂਰਾ ਹੋ ਜਾਣ ਦੇ ਬਾਅਦ ਉਹਨਾਂ ਨੂੰ ਬੰਦੀਆਂ ਨੂੰ ਅੰਦਰੋਂ ਨਹੀਂ ਛੱਡਿਆ ਜਾਂਦਾ। ਉੱਥੇ ਸਾਡੇ 144 ਵੀ ਲੱਗ ਜਾਂਦੀ ਹੈ। ਸਾਡੇ ਉਹਨਾਂ ਲਈ ਤਾਂ 44 ਹੈ ਹੀ ਨਹੀਂ ਜੀ, ਸਾਡੇ ਲਈ ਸਾਰਾ ਕੁਝ ਹੈ। ਮੀਟਿੰਗ ਵਾਲੀ ਗੱਲ ਹੈ, ਅਸੀਂ ਨਾਗਰਿਕ ਹਾਂ, ਸਾਰਾ ਅਸੀਂ ਦੇਸ਼ ਦੇ ਨਾਗਰਿਕ ਹਾਂ। ਅਸੀਂ ਵੀ ਵੋਟ ਪਾਈ ਹੈ। ਅਸੀਂ ਆਪਣੇ ਮੁੱਖ ਮੰਤਰੀ ਨੂੰ ਆਪਣਾ ਦੁੱਖ ਰੱਖਣਾ ਚਾਹੁੰਦੇ ਹਾਂ। ਮੀਟਿੰਗ ਵਾਸਤੇ ਹੋ ਰਹੀ ਹੈ ਜਿਹੋ ਜਿਹਾ ਪਤਾ ਲੱਗ ਜੂਗਾ ਉਹਨੇ ਦੀ ਵੇਟ ਸਾਰਾ ਅਸੀਂ ਆਪਣਾ ਸਿਰਫ ਗੱਲ ਰੱਖਣਾ ਚਾਹੁੰਦੇ ਹਾਂ ਆਪਣੇ ਮੁੱਖ ਮੰਤਰੀ ਸਾਹਿਬ ਅੱਗੇ। ਅਸੀਂ ਦੇਸ਼ ਦੇ ਨਾਗਰਿਕ ਹਾਂ, ਕਾਨੂੰਨ ਤਹਿਤ ਗੱਲ ਕਰ ਰਹੇ ਹਾਂ। ਜਾਂ ਸਾਨੂੰ ਬਗਾਨਗੀ ਦਾ ਅਹਿਸਾਸ ਹੋ ਰਿਹਾ, ਫਿਰ ਸਾਨੂੰ ਬਗਾਨੇ ਕਹਿ ਕੇ ਫਿਰ ਅੰਦਰ ਡੱਕਿਆ ਜਾਂਦਾ, ਖਾਲਿਸਤਾਨੀ ਕਹਿ ਕੇ। ਜੇਕਰ ਸਾਡੀ ਨਹੀਂ ਸੁਣਵਾਈ ਹੁੰਦੀ, ਇਹ ਕਾਨੂੰਨ ਸਾਡੇ ਲਈ ਵੀ ਤਾਂ ਹੈ ਵੀ ਅਸੀਂ ਆਪਣੇ ਮੁੱਖ ਮੰਤਰੀ ਨੂੰ ਮਿਲ ਸਕੀਏ। ਸਾਡੀ ਬੇਨਤੀ ਸੁਣੋ, ਜਿਹੜੇ ਗਏ ਠੀਕ ਹੈ, ਲੇਕਿਨ ਸਾਨੂੰ ਤਾਂ ਜਾਣ ਦਿਓ ਨਾ ਜੀ। ਕੋਈ ਸਿਸਟਮ ਹੁੰਦਾ ਉਹਨਾਂ ਨੂੰ ਗੱਲ ਹੋਣਾ। ਸਰ ਰਾਜਾ ਨੂੰ ਪਰਜਾ ਦਾ ਆਪਣਾ ਗੱਲ ਦੱਸਣੀ ਆਪਣਾ ਅਧਿਕਾਰ ਹੈ। ਅਸੀਂ ਕੋਈ ਫਾਈਨੈਂਸ ਨਹੀਂ ਕਰਦੇ, ਕੋਈ ਲੜਨ ਨਹੀਂ, ਕੋਈ ਪਰਚਾ ਅੱਜ ਤੱਕ ਪੰਜਾਬ ਤੇ ਜਿਹੜੇ ਹਾਂਜੀ ਹਾਂ ਇਹ ਸਾਰਾ ਕੁਝ ਮੀਟਿੰਗ ਵਾਸਤੇ ਗਏ ਹੋਏ ਨੇ। ਇੱਕ ਵਾਰੀ ਉੱਥੋਂ ਕੁਝ ਆਉਣ ਦੋ, ਫਿਰ ਆਪਾਂ ਸਾਰਾ ਕਰ ਰਹੇ ਹਾਂ ਤੁਸੀਂ ਸਮਝਣਾ ਦੇ ਰਹੇ ਉੱਧਰ ਹੀ ਆ ਜਾਓ। ਉਹਨਾਂ ਨੇ ਸਾਨੂੰ ਭੇਜਤਾ ਉੱਥੇ ਅਰਦਾਸ ਕਰਕੇ ਵੀ ਜਾਓ। ਉਹਨਾਂ ਨੇ ਇਹੀ ਕਿਹਾ ਵੀ ਇੱਥੇ ਵਾਲੇ ਵੇਟ ਕਰਨਗੇ। ਉਹ ਦੇਖੋ ਅਸੀਂ ਅਰਦਾਸ ਕਰਕੇ ਤੁਰ ਬੈਠਣ ਲਈ ਨਹੀਂ ਆਏ, ਅਸੀਂ ਖੜੇ ਆ। ਸਾਨੂੰ ਬਿਠਾ ਕੇ ਉਹਨਾਂ ਤੱਕ ਕੋਲ ਲੈ ਜਾਓ, ਗੱਡੀਆਂ ਵਿੱਚ ਬਹਿ ਜਾਾਂਗੇ। ਅਸੀਂ ਇੱਥੇ ਨਹੀਂ ਜੀ, ਉੱਥੇ ਬਿਠਾ ਕੇ ਸਾਨੂੰ ਲੈ ਜਾਓ। ਨਹੀਂ ਇੰਨੇ ਬੰਦੇ ਨਹੀਂ ਜਾ ਸਕਦੇ ਉੱਥੇ ਤਾਂ ਫਿਰ 31 ਬੰਦੇ ਜਾਣਗੇ, ਬਾਕੀ ਇੱਥੇ ਰਹਿਣਗੇ, 31 ਜਾਣਗੇ। ਜੇ ਬੈਠ ਜਾ ਫਿਰ ਅਸੀਂ ਗੱਲ ਕਰਾਂਗੇ। ਅਜੇ ਤੁਸੀਂ ਇੱਥੇ ਰੁਕ ਜਾਓ ਕਰੋ ਜੀ, ਕਰੋ ਅਸੀਂ ਤੁਹਾਨੂੰ ਪਹਿਲਾਂ ਵੀ ਕਿਹਾ ਠੀਕ ਹੈ ਕਰੋ। ਅਸੀਂ ਕੋਈ ਉੱਥੇ ਉਹ ਨਹੀਂ ਕਰਨਾ ਜੀ, ਸਿਰਫ ਨਾ ਕੇ ਉਹਨਾਂ ਨੂੰ ਆਪਣਾ ਦੁੱਖ ਦੱਸਣਾ। ਨਹੀਂ ਪਾਠ ਪੂਜਾ ਦੇਖੋ ਅਸੀਂ ਬੈਠਣ ਲਈ ਨਹੀਂ ਆਏ, ਬੈਠਾਂਗੇ ਨਹੀਂ ਕਿਉਂਕਿ ਅਰਦਾਸ ਕਰਕੇ ਤੁਰੇ। ਅਸੀਂ ਖੜੇ ਆ। ਅਗਰ ਤੁਸੀਂ ਕੋਈ ਗੱਲਬਾਤ ਕਰਨੀ ਹੈ ਮੁੱਖ ਮੰਤਰੀ ਸਾਹਿਬ ਨਾਲ ਤਾਂ ਅਸੀਂ ਪ੍ਰਸ਼ਾਸਨ ਤੋਂ ਉਹਨਾਂ ਕੋ ਸਹਿਯੋਗ ਦੇਵਾਂਗੇ। ਉਸ ਤੋਂ ਬਾਅਦ ਸਾਨੂੰ ਦੱਸੋ ਕਦੋਂ ਸਮਾਂ ਅਸੀਂ ਮਿਲ ਕੇ ਆਪਣੀ ਗੱਲ ਰੱਖ ਸਕੀਏ। ਤੁਹਾਨੂੰ ਐਸਪੀ ਸਾਹਿਬ ਕਹਿ ਗਏ ਵੀ 12:30 ਦਾ ਟਾਈਮ ਹੈ, ਤੁਹਾਡੇ ਬੰਦੇ ਉੱਥੇ ਗੱਲ ਕਰ ਰਹੇ ਆ, ਜੋ ਵੀ ਅੱਗੋਂ ਹੁੰਦਾ ਤੁਹਾਨੂੰ ਦੱਸ ਦੇਣਾ। ਵੇਟ ਕਰ ਲਓ ਤੁਸੀਂ, ਠੀਕ ਹੈ ਨਾ? ਸਾਰੇ ਗੱਲ ਤੁਹਾਨੂੰ ਉਹਨਾਂ ਦੇ ਆਰਾਮ ਨਾਲ ਬਿਠਾ ਲਓ, ਪਾਣੀ ਪੂਣੀ ਪਿਲਾਓ ਯਾਰ। ਸਤਿ ਸ੍ਰੀ ਅਕਾਲ। ਬੰਦੀ ਸਿੰਘ ਬੰਦੀ ਸਿੰਘ ਸਾਡੇ ਹੱਕ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਿੱਖਾਂ ਨਾਲ ਬੇਇਨਸਾਫੀਆਂ ਬੰਦ ਕਰੋ। ਸਿੱਖਾਂ ਨਾਲ ਧੱਕੇਸ਼ਾਹੀਆਂ ਬੰਦ ਕਰੋ। ਭਗਵੰਤ ਮਾਨ ਜੀ ਹੋਸ਼ ਮੇ ਆਓ। ਪੰਜਾਬ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ। ਬੰਦੀ ਸਿੰਘ ਬੋਲੇ ਸੋ ਨਿਹਾਲ। ਹਾਂਜੀ ਨਹੀਂ ਜੀ, ਸਾਰੀ ਸੰਗਤ ਹੈ ਜਥਾ ਹੈ ਤੇ ਸਾਰੀ ਸੰਗਤ ਦੀ ਅਗਵਾਈ ਵਿੱਚ ਨਹੀਂ ਸਾਡਾ ਲੋਕ ਹਿੱਤ ਮਿਸ਼ਨ ਦਾ ਜੋ ਜਥਾ ਹੈ ਟੋਲ ਪਲਾਜ਼ਾ ਬੜੌਦੀ ਤੋਂ ਕੌਮੀ ਇਨਸਾਫ ਮੋਰਚਾ ਦੀ ਅਗਵਾਈ ਵਿੱਚ ਸਮੁੱਚੀ ਸੰਗਤ ਜੋ ਹਾਜ਼ਰ ਹੈ ਉਹ ਇੱਥੇ ਅੱਜ ਪਹੁੰਚੀ ਹੈ ਮੁੱਖ ਮੰਤਰੀ ਦੇ ਕੋਲ। ਅਸੀਂ ਦੇਸ਼ ਦੇ ਨਾਗਰਿਕ ਹਾਂ ਤੇ ਅਸੀਂ ਕਾਨੂੰਨ ਦੇ ਤਹਿਤ ਆਪਣੀ ਗੱਲ ਰੱਖਣ ਆਏ ਕਿ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ ਨੇ, ਜੋ ਧੱਕੇਸ਼ਾਹੀਆਂ ਨੇ। ਪਰਜਾ ਦਾ ਹੱਕ ਹੈ ਕਿ ਉਹ ਆਪਣੇ ਰਾਜਾ ਨੂੰ ਆਪਣਾ ਦੁੱਖ ਦੱਸ ਸਕੇ। ਅੱਜ ਰਾਜਾ ਸਾਡੀ ਨਹੀਂ ਸੁਣਦਾ, ਸਾਨੂੰ ਰਸਤੇ ਦੇ ਵਿੱਚ ਡੱਕਿਆ ਗਿਆ। ਜਿਹੜੇ ਸਾਡੇ ਨਾਲ ਵੋਟਾਂ ਦੇ ਸਮੇਂ ਹੱਥ ਬੰਨ ਕੇ ਸਾਡੇ ਘਰਾਂ ਵਿੱਚ ਆਉਂਦੇ ਸੀ, ਅੱਜ ਅਸੀਂ ਧੁੱਪ ਲਈ ਵਿੱਚ ਖੜ ਕੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ ਆਪਣੇ ਹੱਕਾਂ ਦੀ ਗੱਲ ਕਰਨ ਲਈ। ਅੱਜ 31 ਬੰਦਿਆਂ ਵਿੱਚ ਕੌਣ-ਕੌਣ 31 ਜਿਹੜਾ ਜਥਾ ਵਿੱਚ ਕੌਣ-ਕੌਣ ਸ਼ਾਮਿਲ ਨੇ? ਕੋਈ 31 ਨਹੀਂ ਜਾਂਦਾ, ਸਾਰੇ ਹੀ ਆ ਗਏ, ਸਾਰੇ ਹੀ ਬੈਠੇ ਆ ਤੇ ਸਾਰੇ ਹਾਜ਼ਰ ਆ ਜਿੰਨੇ ਵੀ ਇੱਥੇ ਹੈਗੇ ਆ ਜੀ। ਇਹਨਾਂ ਨੇ ਕੀ ਕਰਨਾ ਅੱਗੇ ਪ੍ਰਸ਼ਾਸਨ ਨੇ, ਅਸੀਂ ਆਪਣੀ ਗੱਲ ਰੱਖਣ ਆਏ ਆ। ਗੱਲਬਾਤ ਚੱਲ ਰਹੀ ਸੀ ਹੁਣੀ ਪ੍ਰਸ਼ਾਸਨ ਦੇ ਨਾਲ। ਹਾਂਜੀ ਹੁਣ ਗੱਲਬਾਤ ਚੱਲ ਰਹੀ ਸੀ। ਪ੍ਰਸ਼ਾਸਨ ਕਹਿ ਰਿਹਾ ਥੋੜਾ ਸਮਾਂ ਮੰਗ ਰਿਹਾ ਕਿ ਅਸੀਂ ਗੱਲਬਾਤ ਕਰਕੇ ਤੁਹਾਨੂੰ ਮਿਲਾ ਦਿੰਨੇ ਆ। ਹੁਣ ਸੱਚਾਈ ਕੀ ਹੈ ਤੁਸੀਂ ਦੇਖ ਲਿਓ। ਅਸੀਂ ਤਾਂ ਇੱਥੇ ਖੜੇ ਆ, ਜਾਂ ਤਾਂ ਸਾਨੂੰ ਉਹਨਾਂ ਨਾਲ ਗੱਲ ਕਰਾਵੇ ਜਾਂ ਪ੍ਰਸ਼ਾਸਨ ਕੁਝ ਵੀ ਸਾਡੇ ਤੱਕ ਜੋ ਮਰਜ਼ੀ ਧੱਕੇਸ਼ਾਹੀ ਕਰਨੀ ਕਰ ਲਵੇ। ਅਸੀਂ ਇੱਥੇ ਸ਼ਾਂਤਮਈ ਖੜੇ ਆ ਆਪਣੇ ਹੱਕ ਲੈ ਕੇ। ਪਰ ਇੱਕ ਗੱਲ ਪ੍ਰਸ਼ਾਸਨ ਨੂੰ ਦੱਸ ਦਈਏ, ਅੱਗੇ ਅਸੀਂ ਜ਼ਰੂਰ ਜਾਣਾ, ਇੱਥੇ ਨਹੀਂ ਅਸੀਂ ਬਹਿਣਾ, ਅੱਗੇ ਜ਼ਰੂਰ ਜਾਣਾ। ਥੋੜਾ ਜਿਹਾ ਅਸੀਂ ਇਹਨਾਂ ਨਾਲ ਕੋਆਪਰੇਟ ਜ਼ਰੂਰ ਕਰਾਂਗੇ। ਜਿੰਨਾ ਚਿਰ ਅਸੀਂ ਸਤਿਗੁਰੂ ਵਾਹਿਗੁਰੂ ਜਾਪ ਕਰਾ ਰਹੇ ਨਾ, ਅਸੀਂ ਪ੍ਰਸ਼ਾਸਨ ਨੂੰ ਦੱਸ ਦਈਏ
ਹਾਂਜੀ। ਤੁਹਾਡੇ ਨਾਲ ਅਸੀਂ ਕੋਆਪਰੇਟ ਕਰਾਂ, ਤੁਸੀਂ ਸਾਡੇ ਨਾਲ ਕੋਆਪਰੇਟ ਕਰੋ। ਨਹੀਂ ਗੱਲ ਸਾਨੂੰ ਜਹੇਦਾਰ ਸਾਹਿਬ ਹਰਵਾਰਾ ਜੀ ਦਾ ਹੁਕਮ ਹੈ ਕਿ ਸ਼ਾਂਤਮਈ ਰਹਿਣਾ, ਨਹੀਂ ਗੱਲ ਪ੍ਰਸ਼ਾਸਨ ਨੇ ਤਾਂ ਰੋਕਣਾ ਹੀ ਹੁੰਦਾ, ਧੱਕੇਸ਼ਾਹੀਆਂ ਕਰਨੀਆਂ ਇਹ ਸਰਕਾਰਾਂ ਨੇ, ਪਰ ਅਸੀਂ ਆਪਣੇ ਜੇ ਧੱਕੇਸ਼ਾਹੀਆਂ ਹੁੰਦੀਆਂ ਤਾਂ ਹੀ ਤਾਂ ਸਾਨੂੰ ਸੜਕਾਂ ਤੇ ਆਉਣਾ ਪਿਆ ਅੱਜ। ਜੇਕਰ ਅੱਜ ਉਮਰਾਂ ਹੰਢਾ ਚੁੱਕੇ ਨੇ, ਸਜ਼ਾ ਭੁਗਤ ਚੁੱਕੇ ਨੇ, ਅੱਜ ਵੀ ਅੰਦਰ ਨੇ ਜਿਨ੍ਹਾਂ ਤੋਂ ਦੇਸ਼ ਨੂੰ ਖਤਰਾ ਹੈ, ਧੀਆਂ ਭੈਣਾਂ ਦੀ ਇੱਜ਼ਤਾਂ ਨੂੰ ਖਤਰਾ, ਉਹ 20 ਦਿਨ ਬਾਅਦ ਬਾਹਰ ਆ ਜਾਂਦੇ ਨੇ। ਤੇ ਜਿਹੜਿਆਂ ਦੇ ਨਾਲ ਅੱਜ ਵੀ ਉਹਨਾਂ ਨੂੰ ਛੱਡਿਆ ਨਹੀਂ, ਜੇ ਉਹ ਮਨੁੱਖੀ ਅਧਿਕਾਰਾਂ ਲਈ ਲੜੇ ਸੀ, ਮਨੁੱਖੀ ਅਧਿਕਾਰਾਂ ਦੇ ਤਹਿਤ ਹੀ ਅਸੀਂ ਕਾਨੂੰਨ ਦੇ ਤਹਿਤ ਗੱਲ ਕਰ ਰਹੇ ਹਾਂ। ਆਪਣੇ ਰਾਜਾ ਕੋਲ ਪਰਜਾ ਆਪਣੇ ਗੱਲ ਰੱਖਣ ਆਈ, ਅਗਰ ਸਾਨੂੰ ਸੁਣਦੇ ਆ ਠੀਕ ਹੈ, ਨਹੀਂ ਫਿਰ ਅਸੀਂ ਆਪਣੇ ਆਪ ਵੱਧ ਕੇ ਅੱਗੇ ਜਾਵਾਂਗੇ। ਅੱਗੇ ਪ੍ਰਸ਼ਾਸਨ ਨੇ ਦੇਖਣਾ ਕਿ ਉਹਨਾਂ ਨੇ ਰਸਤਾ ਦੇਣਾ ਜਾਂ ਨਹੀਂ, ਤੇ ਅਸੀਂ ਤਾਂ ਤਿਆਰ ਹੋ ਕੇ ਅਰਦਾਸ ਕਰਕੇ ਆਏ ਹਾਂ। ਗੱਲਬਾਤ ਚੱਲ ਰਹੀ ਹੈ ਸਰਕਾਰ ਨਾਲ ਇਹਨਾਂ ਨੇ ਕਿਹਾ ਵੀ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਦੇਖੋ ਕੁਰਸੀਆਂ ਤੋਂ ਜਦੋਂ ਬਾਹਰ ਹੁੰਦੇ ਸਾਰੇ ਹੀ ਗੱਲ ਕਰਦੇ ਨੇ। ਪਹਿਲਾਂ ਅਕਾਲੀ ਦਲ ਨੇ ਵੀ ਕੀਤੀ, ਕਾਂਗਰਸ ਨੇ ਵੀ। ਇਸੇ ਮੁੱਦੇ ਤੇ ਅੱਜ ਆਮ ਆਦਮੀ ਪਾਰਟੀ ਬਣੀ ਸੀ। ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਮਿਲਣਗੀਆਂ, ਸਿੰਘਾਂ ਨੂੰ ਛੱਡਿਆ ਜਾਵੇਗਾ, ਨਸ਼ੇ ਬੰਦ ਹੋਣਗੇ, ਪਰ ਤਾਂ ਹੀ ਅਜੇ ਸਾਲ ਵੀ ਨਹੀਂ ਹੋਇਆ, ਸੜਕਾਂ ਤੇ ਉਤਰਨਾ ਪਿਆ ਲੋਕਾਂ ਨੂੰ ਵੋਟਾਂ ਪਾ ਕੇ, ਜੇ ਸੁਣਵਾਈ ਸਾਡੀ ਨਹੀਂ ਹੋ ਰਹੀ। ਆਪਣੇ ਜਥੇ ਨੂੰ ਕੀ ਕਹਿਣਾ ਚਾਹੁੰਦੇ ਹੋ ਸ਼ਾਂਤਮਈ ਬੈਠਣ ਦੇ ਲਈ, ਕਿਉਂਕਿ ਕੱਲ ਵੀ ਨਹੀਂ ਅਸੀਂ ਸ਼ਾਂਤਮਈ ਹੋਏ, ਪਰ ਬੈਠਣ ਲਈ ਨਹੀਂ ਆਏ, ਅਸੀਂ ਮਿਲਣ ਲਈ। ਮੁੱਖ ਮੰਤਰੀ ਸਾਹਿਬ ਸਾਨੂੰ ਬਿਠਾ ਲੈਣ, ਅਸੀਂ ਅਰਦਾਸ ਕਰਨ ਲਈ ਉਹਨਾਂ ਨੂੰ ਮਿਲਣ ਲਈ ਆਏ ਹਾਂ। ਨੂੰ ਜਾਣ ਦਿੱਤਾ ਗਿਆ, ਗੱਲਬਾਤ ਹੋਈ ਹੈ। ਅੱਜ ਕੀ ਦਿੱਕਤ ਹੈ? 31 ਦਾ ਜਿਹੜਾ ਹੈ ਇਹਨਾਂ ਨੇ ਸਾਤੋਂ ਸਮਾਂ ਮੰਗਿਆ ਜੀ 10 ਮਿੰਟ ਦਾ, ਉਸ ਤੋਂ ਬਾਅਦ ਸਪਸ਼ਟ ਕਰਦੇ ਆ ਕੀ ਕਰਦੇ ਆ ਉਹ ਦੇਖ ਲੈਣੇ। ਅਸੀਂ ਸਿਰਫ 10 ਮਿੰਟ ਲਈ ਇੱਥੇ ਖੜੇ ਆ ਜਨਾਬ। 144 ਲੱਗੀ ਹੋਈ ਹੈ ਜੀ ਸਰ। ਬਿਲਕੁਲ ਜੀ ਬਿਲਕੁਲ, ਫਿਰ ਸੰਘਰਸ਼ ਤਿੱਖਾ ਹੋਵੇਗਾ। ਜੇਕਰ ਸਰਕਾਰਾਂ ਸਾਡੀਆਂ ਨਹੀਂ ਕਰਦੀਆਂ ਤਾਂ 31 ਨਹੀਂ, ਪੂਰੇ ਦੇ ਪੂਰੇ ਜਾ ਕੇ ਫਿਰ ਜਿੱਥੇ ਮਰਜ਼ੀ ਜੇਲ੍ਹਾਂ ਭਰ ਲੈਣ, ਫਿਰ ਪੂਰੀਆਂ ਸੰਗਤਾਂ ਤਿਆਰ ਹੋਣਗੀਆਂ। ਹੁਣ ਫਿਰ ਚੰਡੀਗੜ੍ਹ ਦੇ ਆਲੇ ਦੁਆਲੇ ਜਿਹੜਾ ਵੀ ਰਸਤਾ ਮਿਲਿਆ ਉਧਰ ਨੂੰ ਆਵਾਂਗੇ। ਫਿਰ ਇਹ ਤਾਂ ਅੱਜ ਤਾਂ ਹੁਣ ਆਪਾਂ ਉਰੇ ਨੂੰ ਆ ਰਹੇ ਨਾ ਦੱਸ ਕੇ ਵੀ ਸਾਨੂੰ ਮਿਲਾ ਦਿਓ। ਅਗਰ ਇਹ ਨਹੀਂ ਮਿਲਾਉਂਦੇ, ਜਿਹੜੇ ਪੰਜਾਬ ਚੋਂ ਰਸਤੇ ਆਉਂਦੇ ਸਾਰੇ ਰਸਤੇ ਨੂੰ ਕਿਧਰ ਨੂੰ ਜਾਵਾਂਗੇ। ਅਸੀਂ ਆਪਣੇ ਤਰੀਕੇ ਨਾਲ ਸੀਐਮ ਨੂੰ ਮਿਲਣਾ ਹੀ ਹੈ ਜੀ, ਜਾਂ ਸੀਐਮ ਆ ਕੇ ਉਰੇ ਮਿਲ ਲਵੇ, ਜਾਂ ਕੋਈ ਆਪਣਾ ਵੱਡਾ ਕੋਈ ਅਫਸਰ ਅਹੁਦੇਦਾਰ ਜਿਹਨੂੰ ਇਸ ਚੀਜ਼ ਦਾ ਨੌਲੇਜ ਹੋਵੇ ਉਸ ਬੰਦੇ ਨੂੰ ਭੇਜ ਦੇਵੇ। ਅਦਰਵਾਈਜ਼ ਸਾਨੂੰ ਮਜਬੂਰੀ ਹੈ ਸਾਡੀ, ਅਸੀਂ ਜਾਵਾਂਗੇ ਅੱਜ ਨਹੀਂ ਤਾਂ ਕੱਲ ਉੱਤੇ ਅਸੀਂ ਪਹੁੰਚਾਂਗੇ ਹੀ ਪਹੁੰਚਾਂਗੇ। ਪੰਜਾਬ ਪੁਲਿਸ ਨੂੰ ਚਾਹੀਦਾ, ਸਾਨੂੰ ਡੰਡੇ ਮਾਰਦੇ ਆ ਤੇ ਇਹ ਸਾਡੇ ਹੋ ਕੇ ਹੀ ਸਾਨੂੰ ਡੰਡੇ ਮਾਰਦੇ ਆ। ਇਹਨਾਂ ਨੂੰ ਥੋੜਾ ਚਾਹੀਦਾ ਵੇਖਣਾ ਸਾਡੇ ਵੱਲ, ਹਾਂ ਸਾਡੇ ਵੱਲ ਵੇਖਣ ਮਾੜਾ ਕੋ ਖਵਾਲੇ ਆ ਸਾਡੀ ਇਹਨਾਂ ਨੂੰ। ਅਸੀਂ ਚਾਹੁੰਦੇ ਕਿ ਜ਼ਰੂਰ ਮਦਦ ਕਰਨਗੇ ਤੇ ਕਰਨੀ ਚਾਹੀਦੀ ਹੈ। ਕਾਨੂੰਨ ਨੂੰ ਠੀਕ ਹੈ ਪਾਲਣਾ ਅਸੀਂ ਵੀ ਕਰਨੀ, ਇਹਨਾਂ ਨੇ ਕਾਨੂੰਨ ਨੂੰ ਲਾਗੂ, ਜੇਕਰ ਕਾਨੂੰਨ ਦੇ ਰਖਵਾਲੇ ਨੇ ਅਸੀਂ ਫਿਰ ਕਾਨੂੰਨ ਤਹਿਤ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਲੈਣ ਵਾਸਤੇ ਕਾਨੂੰਨ ਤਹਿਤ ਹੀ ਆਪਣੀ ਮੰਗ ਲੈ ਕੇ ਆਏ ਆ। ਫਿਰ ਇਹ ਸੁਣ ਕੇ ਹਾਂ ਠੀਕ ਹੈ ਪਰਜਾ ਆਈ ਆਪਣੇ ਰਾਜੇ ਨੂੰ ਮਿਲਣ, ਕਾਨੂੰਨ ਦੇ ਤਹਿਤ ਸਾਨੂੰ ਮਿਲਾ ਦੇਣ, ਇਹ ਤਾਂ ਸਾਡਾ ਰਾਈਟ ਬਣਦਾ ਨਾ ਕਾਨੂੰਨ ਦੇ ਤਹਿਤ ਆਪਣੇ ਰਾਜੇ ਨੂੰ ਮਿਲਣਾ। ਜੇਕਰ ਉਹ ਰਾਜਾ ਅੰਨਾ ਹੋ ਜਾਂਦਾ ਹੈ, ਕੁਛ ਹੋ ਜਾਂਦਾ ਹੈ, ਬੋਲਾ ਹੋ ਜਾਂਦਾ ਹੈ, ਤਾਂ ਸਾਨੂੰ ਅੱਜ ਇਹ ਬੋਲਣਾ ਪੈ ਰਿਹਾ ਹੈ। ਸੋ ਕੀ ਆਪਣੇ ਨਾਲ ਦੇ ਸਿੰਘਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ? ਅੱਜ ਲੋਕ ਹਿੱਤ ਜਥਾ ਤੁਹਾਡਾ ਬੜੌਤੀ ਤੋਂ ਆਇਆ ਹੈਗਾ, ਕਿਉਂਕਿ ਕੱਲ ਜਿਹੜਾ ਜਥਾ ਸੀਗਾ ਵਾਰਿਸ ਪੰਜਾਬ ਦੇ ਦਾ, ਉਹਨਾਂ ਨੇ ਫਿਰ ਕਿਹਾ ਸੀ ਵੀ ਉਹਨਾਂ ਜਦ ਤੱਕ ਪੁਲਿਸ ਨਾਲ ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਸੀਐਮ ਮਾਨ ਨੂੰ ਮਿਲਣ ਵਾਸਤੇ ਮੀਟਿੰਗ ਵੀ ਚੱਲ ਰਹੀ ਹੈ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸਾਡੇ ਮੰਦੇ ਤੇ ਇੱਕ ਜਗਦਾਰੇ ਦੇ ਇੱਕ ਵੀ ਦੱਸੇ ਕੋਈ ਅਜੇ ਤਾਈਂ ਵੀ ਕੋਈ ਨਾ ਕੋਈ ਮਾੜਾ ਕੰਮ ਕੀਤਾ ਵਾ ਹੋਵੇ। ਠੀਕ ਆ, ਉਹਨਾਂ ਨੇ ਇੱਕ ਸੋਚਤਾ ਉਹਨੇ ਕਿੰਨਾ ਕੰਮ ਕੀਤਾ, ਕਿੰਨੇ ਮੁੰਡੇ ਜਾ ਕੇ ਮਰਵਾਏ ਆ। ਅੱਜ ਦਾ ਕੀ ਪ੍ਰੋਗਰਾਮ ਹੈ ਤੁਹਾਡਾ? ਪ੍ਰੋਗਰਾਮ ਜਾਣਾ ਮੁੱਖ ਮੰਤਰੀ ਨਾਲ ਗੱਲ ਕਰਾਂਗੇ। ਇਹ ਸਾਨੂੰ ਰੋਕੀ ਜਾਂਦੇ ਨੇ, ਕਿਉਂ ਰੋਕਦੇ ਆ? ਇਹ ਕਿਹਦੇ ਬਣਾਏ ਨੇ? ਤਨਖਾਹ ਸਾਡੀ ਦਿੰਦੇ ਆ, ਖੇਤੀ ਤੋਂ ਸਭ ਕੁਝ ਚੱਲਦਾ। ਕੋਈ ਓਐਸਡੀ ਕੋਈ ਆਇਆ ਤੁਹਾਡੇ ਕੋਲ? ਕੋਈ ਓਐਸਡੀ ਗੱਲ ਕਰਨ ਵੀ ਸਾਡੇ ਨਾਲ? ਇੱਥੇ ਹੁਣ ਕਿਹੜਾ ਆਉਂਦਾ? ਦੇਖ ਲੈ ਮੁੰਡੇ ਖੜੇ ਆ ਮੂਰੇ, ਜਿਹੜਾ ਸਾਡਾ ਮੂਰੇ ਲੀਡਰ ਤੇਰੇ ਤੋਰਿਆ ਉਹ ਗੱਲ ਕਰੂਗਾ। ਸਾਨੂੰ ਰੋਕਦੇ ਕਿਉਂ ਨੇ ਇਹ? ਕੀ ਨਾਂ ਤੁਹਾਡਾ? ਕਿਹੜਾ ਜਥੇ ਚੋਂ ਆਏ ਹੋ? ਅਸੀਂ ਜਥੇ ਸਾਡਾ ਨਾਮ ਖਾਲਸਾ ਭਰਪੂਰ ਸਿੰਘ ਆ। ਅਸੀਂ ਆਏਾਂਗੇ ਗੁਰਦੁਆਰਾ ਸੰਤ ਆਸ਼ਰਮ ਈਸਰ ਫਤਿਹਗੜ੍ਹ 5 ਕਿਲੋਮੀਟਰ ਤੋਂ ਆਏ ਆ। ਸਵਾ ਲੱਖ ਖਾਲਸਾ ਦਾ ਕੱਲਾ ਲੈਣੀਆਂ ਹੁੰਦੀਆਂ ਉਰੋਂ ਇਹਨਾਂ 'ਚ ਹੀ ਆਣ ਕੇ ਵੋਟਾਂ ਮੰਗੀਆਂ ਉਹਨੇ। ਜਦੋਂ ਭਗਵੰਤ ਮਾਨ ਵੋਟਾਂ ਮੰਗਦਾ ਸੀ, ਇਹ ਸਾਡੇ 'ਚ ਆਣ ਕੇ ਵੋਟਾਂ ਮੰਗਦੇ, ਉਰੋਂ ਦੇ ਇਹਨੂੰ ਕਿਸੇ ਨੇ ਕੁਝ ਕਰ ਨਾ ਦਿੱਤਾ ਤੇ ਉਰੋਂ ਤੇ ਕਹਿੰਦੇ ਮੈਂ ਸਿਕਿਉਰਿਟੀ ਵੀ ਨਹੀਂ ਲੈਣੀ। ਹੁਣ ਸਾਰੇ ਜੀਆਂ ਨਾਲ ਸਿਕਿਉਰਿਟੀ ਤੇ ਸਿਉਨੇ ਨਾਲ ਲੱਦੇ ਪਏ ਨੇ। ਮੈਂ ਕਹਿੰਦਾ 2-2 ਕੁਆਂਟਲ ਇਹਨਾਂ ਦੇ ਸਿਉਨਾ ਪਾਇਆ। ਸਾਡੀ ਮਾਤਾ ਜਿਹੜੀ ਭਗਵੰਤ ਮਾਨ ਦੀ ਮਾਂ, ਸਾਡੀ ਵੀ ਚੱਲ ਮਾਂ ਸਤਿਕਾਰ ਕਰਨੇ। ਇਹਨਾਂ ਨਾਲ ਮੋਟਾ ਜਿਵੇਂ ਉਹ ਟਰਾਲੀ ਦੇ ਐਂਗਲ ਹੁੰਦੀ ਏਡਾ ਨਾ ਮੋਟੇ ਇੱਥੇ ਕੜੇ ਪਾਏ ਆ ਤੇ ਉਰੋਂ ਆਂਦੇ ਸੀ ਅਸੀਂ ਆਹ ਨਹੀਂ ਕਰਨਾ, ਸਾਰਾ ਕੁਝ ਕਰਦੇ ਪਏ, ਸਿਕਿਉਰਿਟੀਆਂ ਵੀ ਲੈਂਦੇ ਪਏ ਨੇ। ਯਾਰ ਛੱਡਦੇ ਨਹੀਂ ਪਹਿਲੇ ਕੰਮ, ਜਿਵੇਂ ਪਹਿਲਾਂ ਉਵੇਂ ਹੀ ਹੋਟਲਾਂ 'ਚ ਰੋਟੀਆਂ ਖਾਂਦੇ, ਉਵੇਂ ਹੀ ਪੰਜਾਬ ਤੇ ਮੰਨ ਲਓ ਜਿਹੜਾ ਖਾਂਦੇ ਪੰਜਾਬ ਦਾ ਉਹੀ ਕੰਮ ਕਰਦੇ ਪਏ। ਨਾ ਸਾਈਕਲ
ਤੋਂ ਵੀ ਭੈੜਾ ਨਿਕਲਿਆ ਇਹ ਬੰਦਾ ਤੇ ਕੋਨੀ ਇਹ ਨੌਜਵਾਨ ਅਸੀਂ ਕਿਤੇ ਖੜੇ ਨਹੀਂ ਕਰ ਸਕਦੇ ਜੀ ਭੁੱਲੇ ਵੇ ਅਸੀਂ ਮਗਰ ਲੱਗੇ ਫਿਰਦੇ ਜੀ ਮੁੱਦਾਂ ਦੀ ਰੇੜੀ ਤਰ੍ਹਾਂ ਜਿਹੜੇ ਸਾਡੇ ਨੇ ਉਹਨਾਂ ਸਾਰੇ ਤੁੰਨ ਦੇਣਗੇ ਜਿਵੇਂ ਸਾਡੀ ਗੱਲ ਤੱਕ ਉਹਨਾਂ ਦੀ ਗੱਲ ਜਿਵੇਂ ਇਹਨਾਂ ਨੇ ਦੂਜਾ ਆਪਣੇ ਆ ਬਾਦਲਾਂ ਨੂੰ ਜਿਹੜੇ ਕਹਿੰਦੀ ਅਸੀਂ ਸਾਡੀ ਕਿੱਲੇ ਨਾਲ ਵੱਜੀ ਏ ਤੇ ਜਿਹੜੀ ਆ ਇੰਦਰਾ ਗਾਂਧੀ ਵਾਲਿਆਂ ਦੀ ਵੇ ਉੱਡ ਗਏ ਕਿ ਨਹੀਂ ਉਹਦੇ ਜ਼ਮਾਨਤਾਂ ਹੀ ਜ਼ਬਤ ਹੋਈਆਂ ਗਾਂ ਨੂੰ ਹੋਵੇਗਾ ਭਗਵੰਤ ਨਾਲ ਵੀ ਇਹੀ ਕੰਮ ਨਾ ਆਇਆ ਤੇ ਲਕਾ ਲਓ ਇਹ ਕੰਮ ਹੀ ਹੋਣਾ 2013 ਦੇ ਵਿੱਚ ਭਾਈ ਗੁਰਬਖਸ਼ ਸਿੰਘ ਨੂੰ ਮਿਲੇ ਸੀ ਬੰਦੀ ਸਿੰਘ ਹਾਂਜੀ ਦਾਅਵਾ ਕਰਦੇ ਰਹੇ ਤੇ ਹੁਣ ਸਮੱਸਿਆ ਕੀ ਉਹਨਾਂ ਨੂੰ ਰਿਹਾਈ ਕਿਉਂ ਨਹੀਂ ਕਰਨਾ ਚਾਹੁੰਦੇ ਹਾਂ ਦਾ ਨਾਰਾ ਕਿਉਂ ਨਹੀਂ ਮਾਰਦੇ ਇਹ ਜਿਹੜਾ ਦਿੱਲੀ ਦਾ ਗੱਲ ਤੇ ਦਿੱਲੀ ਦਾ ਨਾ ਰੌਲਾ ਤੇ ਦਿੱਲੀ ਦਾ ਹੱਥ ਠੋਕਾ ਬਣ ਗਿਆ ਗੱਲ ਤੇ ਦਿੱਲੀ ਦੀ ਸਾਰੀ ਦਿੱਲੀ ਦੇ ਮਗਰ ਲਾ ਕੇ ਕੇਜਰੀਵਾਲ ਦੇ ਚੱਡੇ ਦੇ ਮਗਰ ਲਾ ਕੇ ਕੰਮ ਕਰਦਾ ਪਿਆ ਇਹਨੂੰ ਪੰਜਾਬ ਦੀ ਜਨਤਾ ਨੇ ਬਣਾਇਆ ਸੀ ਇਹਨੂੰ ਦਿੱਲੀ ਨੇ ਜਿਹੜਾ ਦਿੱਲੀ ਦਾ ਥੱਲੇ ਲਾ ਕੇ ਕੰਮ ਕਰੇਗਾ ਜ਼ਿੰਦਗੀ 'ਚ ਪੰਜਾਬ ਦਾ ਭਲਾ ਨਹੀਂ ਸੋਚ ਸਕਦਾ ਭਗਵੰਤ ਮਾਨ ਨੂੰ ਇੱਕ ਇਹ ਵੀ ਬੇਨਤੀ ਕਿ ਸੰਗਰੂਰ ਦੇ ਵਿੱਚ ਇਹਨਾਂ ਦੀ ਰਾਜਧਾਨੀ ਉੱਡ ਗਈ ਹੈ ਨਾ ਜਾਂ ਗਾਂ ਹੁਣ ਜਿਹੜੀ ਆਉਣ ਵਾਲੇ 2024 ਇਹ ਉੱਡ ਜਾਣ ਦੇ ਉਰੋਂ ਵੀ ਇਹਨਾਂ ਲੱਭਣਾ ਉਰੋਂ ਵੀ ਨਹੀਂਗਾ ਇਹ ਮੈਂ ਕਹਿੰਦਾ ਨੌਜਵਾਨਾਂ ਨੂੰ ਇਹਨੂੰ ਗਾਂ ਸਬਕ ਸਿਖਾ ਦਿਓ ਭਗਵੰਤ ਮਾਨ ਨੂੰ ਪਤਾ ਲੱਗ ਜੇ ਕਿ ਲੋਕਾਂ ਨਾਲ ਕਿਵੇਂ ਹੇਰਾਫੇਰੀਆਂ ਕਰਕੇ ਕੰਮ ਬਣਾਈਦਾ ਕੱਲਾ ਕੁਰਸੀ ਦਾ ਭੁੱਖਾ ਨਿਕਲਿਆ ਕੱਲਾ ਕੁਰਸੀ ਦਾ ਭੁੱਖਾ ਜੇ ਕਾਂਗਰਸ ਦੇ ਨੁਮਾਇੰਦੇ ਦੀ ਗੱਲ ਕਰੀਏ ਰਵਨੀਤ ਬਿੱਟੂ ਦੀ ਗੱਲ ਕਰੀਏ ਹਾਲਾਂਕਿ ਉਹ ਕਾਨੂੰਨ ਦੀ ਗੱਲ ਕਰਦੇ ਇੰਡੀਅਨ ਸੰਵਿਧਾਨ ਦੀ ਗੱਲ ਕਰਦੇ ਲੱਗਦਾ ਨਹੀਂ ਕਿ ਜਿਹੜੇ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਭਾਰਤ ਦੇ ਨਿਜ਼ਾਮ ਦੇ ਅਨੁਸਾਰ ਫਿਰ ਉਹਨਾਂ ਵਾਸਤੇ ਰਿਹਾਈ ਦੇ ਵਿੱਚ ਅੜਚਨ ਕਿਉਂ ਬਣਦੇ ਨੇ ਰਵਨੀਤ ਬਿੱਟੂ ਹੋਣ ਜਾਂ ਹੋਰ ਬਿੱਟੂ ਦੇ ਬੇਅੰਤੇ ਪੁੱਛੜ ਦਾ ਪੋਤਰਾ ਉਹ ਕੋਈ ਸੱਕਾ ਨਹੀਂ ਆਪਣਾ ਕੋਈ ਆਪਣਾ ਬੇਲੀ ਨਹੀਂ ਉਹਨੇ ਆਪਣੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਾਉਣਾ ਉਹ ਤੇ ਕਹਿੰਦਾ ਸੀ ਕਿ ਜਦੋਂ ਦਿੱਲੀ ਕਹਿੰਦਾ ਸੀ ਜੀ ਉਹਨੇ ਰੱਦ ਕਰਤੇ ਆਪਣੇ ਮੰਨ ਲਓ ਇਹ ਬਿੱਲ ਤੇ ਉਰੋਂ ਮੈਂ ਵੀ ਆਪਦਾ ਸਾਰੇ ਜੀ ਲਿਖ ਕੇ ਦੇ ਦਿਆਂਗੇ ਤੇ ਕਿਤੇ ਅਸੀਂ ਪਹਿਲੀ ਗੱਲ ਇਹਨਾਂ ਦੇ ਭਿਖਾਰੀ ਨਹੀਂ ਇਹਨਾਂ ਤੋਂ ਅਸੀਂ ਕੁਝ ਨਹੀਂ ਲਿਖਾਉਣਾ ਚਾਹੁੰਦੇ ਪਰ ਇਹ ਆਪਦੀ ਜ਼ਬਾਨ ਤੇ ਇਹ ਥੁੱਕ ਕੇ ਜੀ ਚੱਟਦਾ ਪਿਆ ਇਹਨੇ ਹੁਣ ਉਹ ਗੱਲ ਤੇ ਪੂਰਾ ਲਵੇ ਜਿਹੜਾ ਉਹ ਕੰਮ ਕੀਤਾ ਕਰੇ ਹੈ ਇਹ ਕੋਈ ਬਿੱਟੂ ਬੁੱਟੂ ਬੁੱਚੜ ਸਾਰੇ ਇੱਕੋ ਹੀ ਇਹ ਥਾਲੀ ਤੇ ਚੱਟੇ ਪੱਟੇ ਇਹਨਾਂ ਦਾ ਤਬਾਰ ਨਹੀਂ ਕਰਨਾ ਚਾਹੀਦਾ ਮੈਂ ਤੇ ਇਹ ਕਹਿਣਾ ਭਰਾਵਾਂ ਨੂੰ ਇਹ ਗਾਂ ਹੱਕ ਸੱਚ ਮੰਗਣ ਵਾਲੇ ਇੱਕ ਪਾਸੇ ਦੂਏ ਨੇ ਬਿਲਕੁਲ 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 ਦੋਗਲੇ ਉਹਨੂੰ ਨਹੀਂ ਪਤਾ ਸਾਰਿਆਂ ਨੂੰ ਪਤਾ ਕੀ ਸੱਚ ਆ ਕੀ ਗਲਤ ਆ ਜਿਹੜਾ ਚੰਡੀਗੜ੍ਹ ਹੈ 22 ਪਿੰਡ ਜਾੜ ਕੇ ਪੰਜਾਬ ਦੇ ਬਣਿਆ ਅੱਜ ਉੱਥੇ ਸਿੱਖਾਂ ਦੀ ਐਂਟਰੀ ਨਹੀਂ ਹੋ ਰਹੀ ਕੀ ਕਹੋਗੇ ਬਿਲਕੁਲ ਇਹ ਕੰਮ ਸਾਰਾ ਸਰਕਾਰਾਂ ਦਾ ਵੇਲ ਇਹ ਗੁਲਾਮੀ ਹੈ ਆ ਵੇਖੋ ਕਿ ਉਹਨੇ ਕੀਤੀ ਆਪਦੀ ਕਿੱਡੀ ਬੇਅਬਦੀ ਕੀਤੀ ਤੇ ਕਈ ਗੁਰੂ ਦੀ ਬੇਅਬਦੀ ਕੀਤੀ ਤੇ ਆ ਵੇਖੋਗੇ ਧੀਆਂ ਭੈਣਾਂ ਨਾਲ ਤੇ ਲੋਕੀ ਪਹਿਲੀ ਗੱਲ ਬੇਸ਼ਰਮ ਕਿ ਜਿਹੜੇ ਆਉਂਦੇ ਪਰ ਮੈਂ ਤਾਂ ਸਿੱਧੀਆਂ ਗੱਲਾਂ ਕਰਾਂਗਾ ਪੇਂਡੂ ਵਾਲੀ ਕਿ ਉਹਦੀ ਗੁਫਾ 'ਚ ਘਲਾਉਂਦੇ ਧੀਆਂ ਭੈਣਾਂ ਨੂੰ ਸ਼ਰਮੇ ਨਾਲ ਲੋਕਾਂ ਨੂੰ ਆਉਣੀ ਚਾਹੀਦੀ ਡੁੱਬ ਕੇ ਮਰ ਜਾਣ ਕਿ ਆਪਦੀਆਂ ਧੀਆਂ ਨਾਲ ਹੀ ਮਾੜੇ ਚੰਗੇ ਕੰਮ ਇਹ ਕੁੜੇ ਪਖੰਡੀ ਤੋਂ ਕਰਾਉਂਦੇ ਤੇ ਉਹਨੂੰ ਗੁਰੂ ਮੰਨਦੇ ਕਈ ਤਾਂ ਸਾਡੇ ਵੀ ਰਿਸ਼ਤੇਦਾਰ ਉਹਨੂੰ ਮੰਨਦੇ ਕਹਿੰਦੇ ਕਿ ਪਹਿਲੇ ਗੁਰੂ ਨਹੀਂ ਸੀ ਜੇਲ੍ਹਾਂ 'ਚ ਗਏ ਇਹ ਕੁੱਤਾ ਬੰਦਾ ਸਾਡੇ ਪਹਿਲੇ ਗੁਰੂਆਂ ਨਾਲ ਰਲ ਗਿਆ ਹੈ ਇਹ ਪਖੰਡੀ ਸਰਕਾਰਾਂ ਦਾ ਸਰਕਾਰਾਂ ਵੋਟਾਂ ਕਰਕੇ ਇਹਨੂੰ ਛੱਡਦੀਆਂ ਤੇ ਸਾਡੇ ਸਾਰੇ ਵੇਖੋ ਆਪਦੀਆਂ ਭੁਗਤੀ ਬੈਠੇ ਨੇ ਸਜ਼ਾਵਾਂ ਵੀ ਤੇ ਨਹੀਂ ਕਰਦੇ ਇਹ ਨੌਜਵਾਨਾਂ ਨੂੰ ਏਕਾ ਕਰਕੇ ਜਿਵੇਂ ਦਿੱਲੀ ਜਿੱਤੀ ਐਵੇਂ ਜਿੱਤਣੀ ਇਹ ਵੀ ਆਪਾਂ ਜਿੱਤਣਾ ਆ ਆਪਦਾ ਮੁੱਛ ਦਾ ਸਵਾਲ ਹੈ ਇਹ ਜਿਹੜਾ ਜਥਾ ਹੁਣ ਰੋਜ਼ ਇੱਥੇ ਆ ਕੇ ਕੱਲ ਸਤਨਾਮ ਉਹ ਜਾਪ ਕਰਕੇ ਮੁੜ ਗਿਆ ਅੱਜ ਫੇਰ ਆ ਕੇ ਮਸਲਾ ਕੀ ਆ ਹੁਣ ਮੁੱਖ ਮੰਤਰੀ ਦਾ ਮੁੱਖ ਮੰਗ ਕੀ ਹੈਗੀ ਤੁਹਾਡੀ ਜੇ ਬਾਈ ਜੀ ਨਾ ਇਹਨਾਂ ਮਿਲਣ ਦਿੱਤਾ ਇਹਨਾਂ ਯੋਧਿਆਂ ਨੇ ਸਭ ਤੋੜ ਕੇ ਮੁੱਖ ਮੰਤਰੀ ਦੀ ਕੋਠੀ ਦਾ ਘਰਾਓ ਵੀ ਕਰਨਗੇ ਸਭ ਕੋ ਕਹਿੰਦੇ ਆਈ ਜਿਹੜੀਆਂ ਮੰਗਾਂ ਰੱਖੀਆਂ ਉਹਦੀਆਂ ਪੂਰੀਆਂ ਕਰਾਂਗੇ ਤੇ ਅਸੀਂ ਇੱਥੇ ਉੱਠਣਾ ਨਹੀਂ ਅੱਗੇ ਮੋਦੀ ਵੀ ਕਹਿੰਦੇ ਮੈਂ ਨਹੀਂ ਕਦੀ ਮੰਨਿਆ ਤੇ ਉਹਦੀ ਧੌਣ ਚ ਗੋਡਾ ਦੇ ਕੇ ਮਨਾਏ ਬਿੱਲ ਇਹ ਵੀ ਉਵੇਂ ਹੀ ਕੰਮ ਹੋਣਾ ਸਾਰਾ ਜਗਤਾਰ ਸਿੰਘ ਹਵਾਰਾ ਦੀ ਪੇਸ਼ੀ ਨੂੰ ਲੈ ਕੇ ਮੇਨ ਮੰਗ ਹੈਗੀ ਆ ਵੀ ਪੇਸ਼ੀ ਫਿਜ਼ੀਕਲੀ ਇੱਥੇ ਹੋਣੀ ਚਾਹੀਦੀ ਹੈ ਜੇ ਉਹਦੇ ਸਹਿਮਤੀ ਬਣ ਜਾਂਦੀ ਹੈ ਸ਼ਾਇਦ ਇਹ ਜਥੇ ਜਿਹੜੇ ਇੱਥੇ ਆਉਣੇ ਬੰਦ ਹੋ ਜਾਣ ਮੋਰਚਾ ਉੱਥੇ ਚੱਲਦਾ ਰਹੇ ਨਹੀਂ ਉਹ ਜੋ ਇਹਨਾਂ ਆਪਣੇ ਮੰਨ ਲਓ ਮੇਨ ਆਪਣੇ ਜਿਹੜੇ ਨੇ ਉਹਨਾਂ ਨੇ ਜੋ ਕਿਹਾ ਉਹ ਮੰਗਾਂ ਅਸੀਂ ਤੇ ਉਹਨਾਂ ਦੇ ਨਾਲ ਆ ਉਹਨਾਂ ਦੇ ਪਿੱਛੇ ਆ ਜੇ ਸਾਨੂੰ ਮਰਨਾ ਵੀ ਪਿਆ ਸ਼ਹੀਦੀ ਵੀ ਦੇਣੀ ਪਈ ਅਸੀਂ ਆਪਦੇ ਯੋਧਿਆਂ ਲਈ ਦਿਆਂਗੇ ਕਿ ਇੱਥੇ ਜੇ ਉਹ ਜਿੰਨਾ ਉਹਨਾਂ ਘਾਣ ਕੀਤਾ ਪੁੱਛੜ ਨੇ ਤੇ ਜੇ ਨਾ ਇਹ ਯੋਧੇ ਨੂੰ ਦੋਧਾ ਲਾਉਂਦੇ ਤੇ ਇੱਥੇ ਜਾਇਦਾ ਜਿਵੇਂ ਚੋਣ ਆ ਰਹੀ ਜਲੰਧਰ ਤੇ ਪਤਾ ਲੱਗ ਜੂਗਾ ਅਜੇ ਲੋਕ ਸਮਝਾ ਦਿੰਦੇ ਲੋਕਾਂ ਕੋਲ ਤਾਕਤ ਹੈ ਤਾਂ ਸੰਗਤ ਦੇ ਵੱਲੋਂ ਵੱਡਾ ਪ੍ਰੋਗਰਾਮ ਉਲੀਕ ਦਿੱਤਾ ਗਿਆ ਕਿ ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ 2 ਜੱਥੇ ਗਏ ਨੇ ਤਾਂ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਪਹਿਲੇ 2 ਦਿਨਾਂ ਦੇ ਵਿੱਚ ਤਾਂ ਅੱਜ ਤੀਜਾ ਦਿਨ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਗ੍ਰਿਫਤਾਰੀ ਵੀ ਨਹੀਂ ਕੀਤੀ ਜਾ ਰਹੀ ਔਰ ਜਿੰਨੇ ਗ੍ਰਿਫਤਾਰੀਆਂ ਦੇਣ ਵਾਸਤੇ ਸਿੰਘ ਆਏ ਨੇ ਜਾਂ ਉਹਨਾਂ ਦੇ ਨਾਲ ਸੰਗਤ ਆਈ ਹੈ ਤਾਂ ਜਿਹੜੀ ਅੱਗੇ ਕੂਟ ਕਰਨ ਵਾਸਤੇ ਵੱਡਾ ਪ੍ਰੋਗਰਾਮ ਦਿੱਤਾ ਗਿਆ ਹੈ ਤਾਂ ਹੁਣ ਦੇਖਣਾ ਹੋਵੇਗਾ ਕਿ ਤਕਰੀਬਨ
ਗਿਣਤੀ ਦੇ ਕੁਝ ਬਾਕੀ ਮਿੰਟ ਨੇ, ਅਗਲੇ ਕੁਝ ਮਿੰਟਾਂ ਦੇ ਵਿੱਚ ਕਿਸ ਤਰੀਕੇ ਦਾ ਪ੍ਰੋਗਰਾਮ ਦਿੱਤਾ ਜਾਂਦਾ ਹੈ। ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੇ ਮੋਰਚੇ ਦੀ ਅਗਵਾਈ ਕਰਨ ਵਾਸਤੇ ਅੱਜ ਸਿੰਘਾਂ ਦਾ ਜੱਥਾ ਆਇਆ ਹੈ ਜਾਂ ਹੋਰ ਕਰਮਚਾਰੀ ਆਏ ਨੇ, ਉਹਨਾਂ ਦੇ ਨਾਲ ਵਾਰਤਾਲਾਪ, ਪੂਰੀ ਗੱਲਬਾਤ ਵੀ ਹੋ ਰਹੀ ਹੈ। ਤਾਂ ਇਹ ਵੀ ਜ਼ਿਕਰਯੋਗ ਰਹੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪੂਰਾ ਵਾਰਤਾਲਾਪ ਹੁੰਦਾ ਹੈ, ਕਿ ਪੂਰੀ ਰੂਪਰੇਖਾ ਸਾਨੂੰ ਇੱਧਰ ਤੋਰਿਆ ਕਰਦੇ ਨੇ। ਨਹੀਂ, ਉਹ ਹਾਈ ਕਮਾਂਡ ਆਪਣੀ ਗੱਲ ਮਾਰੀ ਸੀ ਤਾਂ ਸਾਨੂੰ ਜੋ ਅਰਦਾਸ ਕਰਕੇ ਭੇਜਿਆ ਉਹ ਤਾਂ ਅਸੀਂ ਕਰਨਾ, ਦੱਸੋ ਉਹਦੇ ਪਿੱਛੇ ਮੁੜੀਏ। ਗੱਲ ਹੈ ਆਪਣੀ ਇਹੀ ਗੱਲ ਹੋਈ ਸੀ ਕਿ ਅੱਗੇ 144 ਮੈਜਿਸਟ੍ਰੇਟ ਸਾਹਿਬ ਨੇ ਕਹਿਤਾ ਅੱਗੇ ਨਹੀਂ ਜਾ ਸਕਦੇ, ਤੁਸੀਂ ਅਰੈਸਟ ਕਰ ਲਓ। ਜਿਹੜੇ ਅਰੈਸਟ ਕਰਨੇ ਤੁਸੀਂ ਬੰਦੇ ਚਲੋ ਦੱਸ ਤੁਸੀਂ ਦਿਓ। ਕਰੋ, ਸਾਰੇ ਜੀ ਕਰੋ ਉਹਨਾਂ ਨੂੰ। ਮੈਂ ਗੱਲ ਕਰ ਰਿਹਾ ਜਿਹੜੀਆਂ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ 31 ਸਿੰਘ ਪਹਿਲਾਂ ਅਰੈਸਟ ਹੋਣਾ ਚਾਹੁੰਦੇ ਨੇ, ਜਿਸ ਤਰੀਕੇ ਦੇ ਨਾਲ ਪਹਿਲਾਂ ਕੀਤੇ ਗਏ ਨਾ, ਤਾਂ ਅੱਜ ਨਾਲ ਆਈ ਹੈ ਸਮਰਥਨ ਕਰਨ ਵਾਸਤੇ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਸਾਰੀ ਸੰਗਤ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਤਾਂ ਉਹਨਾਂ ਪੁਲਿਸ ਪ੍ਰਸ਼ਾਸਨ ਦੇ ਵਾਸਤੇ ਵੀ ਵੱਡੀ ਚੁਣੌਤੀ ਹੈ। ਤਾਂ ਕੁਝ ਮਿੰਟਾਂ ਤੱਕ ਜਿਹੜਾ ਅਗਲਾ ਦ੍ਰਿਸ਼ ਹੋਵੇਗਾ ਉਹ ਵੀ ਦੇਖਣ ਯੋਗ ਰਹੇਗਾ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲਬਾਤ ਹੋ ਰਹੀ ਹੈ। ਜਿਹੜੇ ਮੋਰਚੇ ਦੇ ਆਗੂਆਂ ਦੇ ਵਿੱਚੋਂ ਵੀ ਕੁਝ ਨੁਮਾਇੰਦੇ ਨੇ ਔਰ ਹੋਰ ਵੀ ਇੱਥੇ ਜਿਹੜੇ ਕਹਿ ਸਕਦੇ ਹਾਂ ਕਿ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਰਦਾਸਾਂ ਸੋਧ ਕੇ ਚੱਲੇ ਹੋਏ ਸਿੰਘ ਨੇ, ਉਹਨਾਂ ਦੀ ਕੀ ਪ੍ਰਤੀਕਿਰਿਆ ਰਹੇਗੀ, ਇਹ ਵੀ ਜਿਹੜਾ ਤਮਾਮ ਕੁਝ ਹੈ ਜ਼ਿਕਰਯੋਗ ਰਹੇਗਾ, ਦੇਖਣਯੋਗ ਰਹੇਗਾ। ਔਰ ਪੂਰੀ ਰੂਪਰੇਖਾ ਵੀ ਕਿਤੇ ਨਾ ਕਿਤੇ ਉਸ ਦੇ ਉੱਪਰ ਵੀ ਜਿਹੜੇ ਤਮਾਮ ਲੋਕ ਨੇ ਉਹਨਾਂ ਦਾ ਧਿਆਨ ਬਣਿਆ ਹੋਇਆ ਹੈ। ਆ ਰਿਹਾ ਸੁੱਚੇ ਰੋਗਲਾ ਮਨਾਇਆ ਇੱਕ ਮਿੰਟ। ਸਾਡੀ ਜਿਹੜੀ ਹੈ ਜਥੇਬੰਦੀ ਦੇ ਬੰਦੇ ਤੁਹਾਡੇ ਜਿਹੜੇ ਮੈਂਬਰ ਰਾਸ਼ਟਰਪਤੀ ਲੈਵਲ ਤੇ ਮੀਟਿੰਗ ਉੱਥੇ ਆਲਰੇਡੀ ਚੱਲ ਰਹੀ ਹੈ। ਠੀਕ ਹੈ ਜੀ। ਸਰਦਾਰ ਪ੍ਰਵਿੰਦਰ ਸਿੰਘ, ਐਡਵੋਕੇਟ ਦਿਲਸ਼ੇਰ, ਐਡਵੋਕੇਟ ਅਮਰ ਸਿੰਘ ਚਹਿਲ ਤੇ ਜਸਵਿੰਦਰ ਸਿੰਘ ਰਾਜਪੁਰਾ, ਠੀਕ ਹੈ ਜੀ, ਇਹ ਉਸ ਮੀਟਿੰਗ ਦੇ ਵਿੱਚ ਸ਼ਾਮਲ ਨੇ। ਠੀਕ ਹੈ। ਪੰਜਾਬ ਪੁਲਿਸ ਦੇ ਤੇ ਚੰਡੀਗੜ੍ਹ ਪੁਲਿਸ ਦੇ ਸੀਨੀਅਰ ਅਫਸਰਾਨ ਤੇ ਸਰਕਾਰ ਦੇ ਨੁਮਾਇੰਦੇ ਮੰਤਰੀ ਜਿਹੜੇ ਹੈਗੇ ਨੇ ਉਹ ਉੱਥੇ ਆਲਰੇਡੀ ਇਸ ਮੀਟਿੰਗ ਦੇ ਵਿੱਚ ਚੱਲ ਰਹੇ ਨੇ। ਬਾਕੀ ਜਿਵੇਂ ਮੀਟਿੰਗ ਤੋਂ ਫ੍ਰੀ ਹੁੰਦੇ ਤੁਸੀਂ ਇਹਨਾਂ ਤੋਂ ਸਰਦਾਰ ਬਲਵਿੰਦਰ ਸਿੰਘ ਹੋਣਾ ਤੋਂ ਜਾਂ ਐਡਵੋਕੇਟ ਦਿਲਸ਼ੇਰ ਜਾਂ ਐਡਵੋਕੇਟ ਅਮਰ ਸਿੰਘ ਚਾਹਲ ਜਾਂ ਜਸਵਿੰਦਰ ਸਿੰਘ ਰਾਜਪੁਰਾ ਤੋਂ ਤੁਸੀਂ ਕੋਈ ਵੀ ਅਪਡੇਟ ਜਿਹੜਾ ਲੈ ਸਕਦੇ। ਚਲੋ ਚੱਲਦੀਆਂ ਠੀਕ ਹੈ ਜੀ। ਨਹੀਂ, ਤੁਹਾਡੇ ਨੁਮਾਇੰਦੇ ਨੇ, ਤੁਹਾਡੇ ਇਸੇ ਪਰਪਸ ਲਈ ਗਏ ਹੋਏ ਤੁਹਾਡੇ ਨੁਮਾਇੰਦੇ ਨੇ ਜਿਹੜੇ ਮਕਸਦ ਵਾਸਤੇ ਸੁਣੋ, ਜਿਹੜੇ ਮਕਸਦ ਵਾਸਤੇ ਤੁਸੀਂ ਉਰੇ ਆਏ ਹੋ ਇਸੇ ਤੇ ਉੱਥੇ ਵਿਚਾਰ ਚਰਚਾ ਨਹੀਂ ਹੁੰਦੇ, ਅਸੀਂ ਵੀ ਮੁੜ ਜੰਨੇ। ਸਾਨੂੰ ਤਾਂ ਇਸ ਲਈ ਵੇਟ ਕਰ ਲਓ, ਨਹੀਂ ਦੇ ਰਹੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲਿਓ ਨਾ ਜਦੋਂ ਮੀਟਿੰਗ ਚੱਲ ਰਹੀ ਹੈ, ਤਾਂ ਉਸ ਮਤਲਬ ਬਿਲਕੁਲ ਸੁਖਾਵੇਂ ਮਾਹੌਲ 'ਚ ਮੀਟਿੰਗ ਚੱਲ ਰਹੀ ਹੈ। ਤੁਸੀਂ ਬੋਲ ਕੇ ਦੱਸੋ ਫਿਰ ਜੋ ਸੁਖਾਵੇਂ ਮਾਹੌਲ ਤੁਸੀਂ ਆਪਣਾ ਕਰ ਲਓ, ਨਹੀਂ ਦੇ ਅਸੀਂ ਤੁਹਾਨੂੰ ਦੇਖੋ ਤੁਹਾਡੇ ਇਹ ਜਥੇਬੰਦੀ ਜਿਹੜੇ ਤੁਹਾਡੇ ਇੱਥੇ ਆਪਣਾ ਸੰਘਰਸ਼ ਵਿੱਢਿਆ ਹੋਇਆ ਹੈ, ਇਹ ਸਾਰੇ ਸੰਘਰਸ਼ ਦੇ ਤੁਹਾਡੇ ਮੋਢੀ ਨੇ। ਜਦੋਂ ਇਹ ਤੁਹਾਡੇ ਲੀਡਰ ਜਿਹੜੇ ਮੋਢੀ ਨੇ ਇਹ ਮੀਟਿੰਗ ਕਰ ਰਹੇ ਨੇ ਤਾਂ ਇੱਥੇ ਆਪਾਂ ਨੂੰ ਨਹੀਂ ਜਿਹੜਾ ਇਹ ਆਪਾਂ 10-15 ਮਿੰਟ ਦਾ ਬਾਅਦ ਦਾ ਟਾਈਮ ਲਾਓ ਜੀ। ਹੋਰ ਕੋਈ ਉਹ ਇਹਨਾਂ ਨੂੰ ਪਤਾ ਹੈ ਜੀ ਜਿੰਨਾ ਵਿਚਾਰ ਆਪਾਂ ਜਦੋਂ ਤੱਕ ਮੀਟਿੰਗ ਹੈ ਮੈਂ ਕਹਿਣਾ ਜੀ ਗੱਲ ਸੁਣੋ, ਇੱਕ ਸੈਕਿੰਡ ਸੰਗਤ ਨਾਲ 10-15 ਮਿੰਟ ਗੱਲ ਕਰ ਲੈਂਦੇ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ। ਆਪਣਾ ਅਜੀਤ ਜੀ ਜਿਹੜੀ ਇੰਨੀ ਦੇਰ ਗੱਲ ਹੋਈ ਹੈ ਇਹੀ ਵੈਰੀਫਾਈ ਕਰ ਲਈ ਕਿ ਅਸੀਂ ਗਲਤ ਨਾ ਤੁਹਾਨੂੰ ਕੋਈ ਦਸੀਏ। ਦੇਖੋ ਜਿੰਨਾ ਚਿਰ ਅੰਦਰੋਂ ਮੈਂ ਫੋਨ ਤੇ ਫੋਨ ਕਰ ਰਿਹਾ ਸੀ ਉਹ ਬਿਜ਼ੀ ਸੀ, ਗੱਲ ਨਹੀਂ ਹੋ ਸਕਦੀ। ਤੁਸੀਂ ਗ੍ਰਿਫਤਾਰ ਵੀ ਕਰ ਲੈਣੇ, ਸ਼ਾਮੀ ਸਾਨੂੰ ਮਿਲ ਜਾਏਗਾ ਜੇ ਕੁਝ ਹੋਇਆ, ਪਰ ਇੰਨੀ ਜਲਦੀ ਦੇਖੋ ਹੋਣਾ ਨਹੀਂ ਹੋਣਾ ਵੀ ਆਪਾਂ ਇਦਾਂ ਜਥੇ ਆਪਾਂ ਸਾਰੀ ਗੱਲਬਾਤ ਜਿਹੜੀ ਹੈ ਨਾ ਆਪਾਂ ਐਟ ਅ ਟਾਈਮ ਨਹੀਂ ਉਹਦਾ ਹੱਲ ਹੋ ਸਕਦਾ। ਜਦੋਂ ਆਪਾਂ ਟੇਬਲ ਤੇ ਬੈਠਦੇ ਹਾਂ ਗੱਲਬਾਤ ਹੁੰਦੇ ਉਹਦੇ ਕੋਈ ਲੀਗਲ ਤਰੀਕੇ ਹੁੰਦੇ ਨੇ ਕੰਮ ਹਰੇਕ ਕੰਮ ਕਰਨ ਦੇ, ਉਹ ਲੀਗਲ ਮੋਡੈਲਿਟੀਜ਼ ਆਪੇ ਡਿਸਕਸ ਕਰਨਗੇ। ਅਸੀਂ ਮੀਟਿੰਗ ਕਰ ਲਈ ਆਪਣੀ, ਇਕੱਲੇ ਅਸੀਂ ਨੱਟੇ ਸਾਰਿਆਂ ਨਾਲ ਦੱਸਦੇ ਤੁਹਾਨੂੰ ਸਾਰੀ ਗੱਲ ਅੱਗੇ ਆ ਜਾਓ ਬਈ। ਦੋਵਾਂ ਦੇ ਨਾਲ ਮੀਟਿੰਗ ਚੱਲ ਰਹੀ ਹੈਗੀ ਤੇ ਕੀ ਉਸ ਤੋਂ ਬਾਅਦ ਪਰਮਿਸ਼ਨ ਨੂੰ ਲੈ ਕੇ ਇਸ ਜਥੇ ਦੀ ਜਾਂ ਫਿਰ ਜਿਸ ਲਈ ਮੋਰਚਾ ਲੱਗਾ ਉਹਨੂੰ ਲੈ ਕੇ ਚੱਲ ਰਹੀ ਉਹ ਮੀਟਿੰਗ ਦੇ ਵਿੱਚ ਹੀ ਜਿਹੜਾ ਹੈਗਾ ਉਹ ਆਪੇ ਡਿਸਾਈਡ ਕਰਨਗੇ। ਮੋਰਚੇ ਦੇ ਜਿਹੜੇ ਮੋਹਰੀ ਆਗੂ ਹੈਗੇ ਨੇ ਉਹਨਾਂ ਦੇ ਨਾਲ ਸੀਨੀਅਰ ਪੁਲਿਸ ਆਫੀਸਰਸ ਪੰਜਾਬ ਪੁਲਿਸ ਦੇ ਤੇ ਚੰਡੀਗੜ੍ਹ ਪੁਲਿਸ ਦੇ ਜਿਹੜੇ ਨੇ ਉਹ ਤੇ ਨਾਲ ਸਰਕਾਰ ਦੇ ਨੁਮਾਇੰਦੇ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਮੀਟਿੰਗ ਚੱਲ ਰਹੀ ਹੈ। ਸੰਗਤ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਇਹ 1:15 ਤੇ ਉਹ ਕਹਿ ਰਹੇ ਸੀ ਕਿ ਅਸੀਂ ਜਾਵਾਂਗੇ 100 ਦੇ ਕਰੀਬ ਸੰਗਤ ਲੈ ਕੇ 144 ਨਹੀਂ ਹੁਣ ਇਹਨਾਂ ਦਾ ਗੱਲ ਹੋ ਗਈ ਹੈ ਤੇ ਮੰਨ ਗਏ ਨੇ ਵੇਟ ਕਰਨਗੇ। ਕਹਿੰਦੇ ਸਾਡਾ ਸ਼ਾਂਤ ਕਹਿੰਦੇ ਕਿ 5 ਸਿੰਘ ਕਿ 5 ਸਰਪੰਚ ਕੋਠੀ ਦੇ ਅੱਗੇ ਵੀ ਅਸੀਂ ਕੋਈ ਸਰਪੰਚਾਂ ਦੀ ਵੀ ਇਜਾਜ਼ਤ ਦੇਖੇ ਨਹੀਂ ਉਹ ਯੂਟੀ ਦੇ ਵਿੱਚ ਜਿਹੜਾ ਹੈਗਾ ਸੈਕਸ਼ਨ 144 ਲੱਗਿਆ ਹੋਇਆ ਤੇ ਮੈਕਸਿਮਮ ਕਿੰਨਾ ਹੁੰਦਾ ਸਰ ਉਹਦੇ ਵਿੱਚ ਪ੍ਰੋਟੈਸਟ ਦੀ ਇਜਾਜ਼ਤ ਨਹੀਂ ਹੁੰਦੀ। ਜੇ ਵੈਸੇ ਤੁਸੀਂ 4 ਜਾਂ 5 ਜਣੇ ਜਾ ਸਕਦੇ ਪ੍ਰੋਟੈਸਟ ਦੀ ਇਜਾਜ਼ਤ ਉਹਦੇ ਚ ਨਹੀਂ। ਪਰ ਉਹ ਕਹਿ ਰਿਹਾ ਸੀ ਜਾਬ ਸਰ ਉਹ ਨਾਮ ਸਿਮਰਨ ਨਹੀਂ ਕਰਨਾ, ਉਹਨੇ ਪ੍ਰੋਟੈਸਟ ਤਾਂ ਕਹਿੰਦੇ ਅਸੀਂ ਕਰਨਾ ਨਹੀਂ। ਇਟ ਇਜ਼ ਪਾਰਟ ਆਫ ਪ੍ਰੋਟੈਸਟ। ਸਰ ਤਾਂ ਨਾਮ ਹੈ ਸਰ, ਇਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ। ਉਹ ਆਪਾਂ ਕਰ ਸਕਦੇ ਆਪਾਂ ਘਰਾਂ ਚ ਆਮ ਵੀ ਕਰਦੇ ਹਾਂ, ਉਹ ਕੋਈ ਪ੍ਰੋਬਲਮ ਨਹੀਂ। ਫਿਰ ਇਹ ਤਾਂ ਸਰ ਇਜਾਜ਼ਤ ਦਿੰਦਾ ਸਰ ਕਿਤੇ ਵੀ ਜਾ ਲਓ।
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆ ਜਿਹੜਾ 31 ਸਿੰਘਾਂ ਦਾ ਜੱਥਾ ਉਹਨਾਂ ਦੇ ਨਾਲ ਜਿਹੜੀ ਸਮੁੱਚੇ ਰੂਪ ਦੇ ਵਿੱਚ ਸੰਗਤ ਹੈ ਉਹਨਾਂ ਦੇ ਵੱਲੋਂ ਅੱਗੇ ਚਾਲਾ ਪਾਉਣ ਵਾਸਤੇ ਜਿਹੜੀ ਤਿਆਰੀ ਆਰੰਭੀ ਹੋਈ ਹੈ। ਤਾਂ ਇੱਥੇ ਵੀ ਪ੍ਰਣ ਕੀਤਾ ਗਿਆ ਕਿ ਉਹ ਬੈਰੀਕੇਡ ਤੋੜ ਕੇ ਜਾਂ ਤੇ ਅੱਗੇ ਜਾਣਾ ਚਾਹੁੰਦੇ ਨੇ ਜਾਂ ਉਹਨਾਂ ਨੂੰ ਸੀਐਮ ਭਗਵੰਤ ਮਾਨ ਦੇ ਨਾਲ ਉਹਨਾਂ ਦਾ ਮਿਲਾਪ ਕਰਵਾ ਦਿੱਤਾ ਜਾਵੇ। ਉਹ ਜਿਹੜੀਆਂ ਆਪਣੀਆਂ ਮੰਗਾਂ ਨੇ ਰੱਖਣਾ ਚਾਹੁੰਦੇ ਨੇ ਔਰ ਸ਼ਾਂਤਮਈ ਤਰੀਕੇ ਦੇ ਨਾਲ ਵਾਹਿਗੁਰੂ ਦਾ ਸਿਮਰਨ ਕੀਤਾ ਜਾ ਰਿਹਾ ਹੈ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਪੂਰਾ ਦ੍ਰਿਸ਼ ਦੇਖ ਸਕਦੇ ਹੋ ਤਾਂ ਕਿਸ ਤਰੀਕੇ ਦੇ ਨਾਲ ਜਿਹੜੇ ਸਿੰਘ ਕਹਿ ਸਕਦੇ ਆ ਕਿ 31 ਸਿੰਘ ਅਰਦਾਸਾ ਕਰਕੇ ਤੁਰੇ ਹੋਏ ਨੇ। ਤਾਂ ਉਹਨਾਂ ਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਮੁੱਖ ਨੁਮਾਇੰਦੇ ਨੇ ਉਹਨਾਂ ਦੇ ਵੱਲੋਂ ਰੋਕਣ ਦੀਆਂ ਵੀ ਲਗਾਤਾਰ ਕੋਸ਼ਿਸ਼ਾਂ ਨਿਰੰਤਰ ਜਾਰੀ ਨੇ। ਤਾਂ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਖਾਲਸਾਈ ਨਿਸ਼ਾਨਾਂ ਦੀ ਅਗਵਾਈ ਦੇ ਵਿੱਚ ਸੰਗਤ ਦੇ ਵੱਲੋਂ ਪ੍ਰਣ ਕਰਕੇ ਜਿਹੜਾ ਅੱਗੇ ਲੰਘਣ ਵਾਸਤੇ ਜਿਹੜਾ ਅਪੀਲ ਕੀਤੀ ਜਾ ਰਹੀ ਹੈ। ਇਹਦਾ ਕੁਝ ਨਹੀਂ ਹੈਗਾ ਬੈਰੀਕੇਡ, ਸਾਨੂੰ ਨਹੀਂ ਪਰਵਾਹ ਹੈਗੀ ਬੈਰੀਪੁਰੀ ਗੇਟਾਂ ਦੀ। ਸ਼ਾਂਤਮਈ ਰੱਖੋਗੇ ਤੁਸੀਂ ਪ੍ਰਦਰਸ਼ਨ। ਬਾਕੀ ਦੇਖਦੇ ਜੀ ਜੋ ਸਾਡੀ ਭੜਕਾ ਰਹੇ ਸਾਨੂੰ। ਅਸੀਂ ਸ਼ਾਂਤਮਨੀ ਨਾਲ ਇਹ ਚੱਲ ਰਿਹਾ ਜੀ ਪ੍ਰੋਗਰਾਮ ਸਾਡਾ ਸ਼ਾਂਤਮਨੀ ਨਾਲ ਚੱਲ ਰਿਹਾ। ਜੋ ਸਾਨੂੰ ਸਾਡੀ ਜਥੇਬੰਦੀ ਕਹੂਗੀ ਅਸੀਂ ਉਹਨਾਂ ਦੇ ਨਾਲ ਸਹਿਮਤ ਆ। ਪਰ ਸਾਨੂੰ ਨਿਤਨੇਮ ਤੋਂ ਵੀ ਲੋਕ ਕਹਿ ਰਹੇ ਜਾ ਰਹੇ ਆ ਤੁਸੀਂ ਕਹਿੰਦੇ ਰੋਡ ਤੇ ਆਪਣਾ ਘਰਾਂ ਬੈਠ ਕੇ ਨਿਤਨੇਮ ਕਰ ਸਕਦੇ ਹੋ। ਤੁਸੀਂ ਕਹਿੰਦੇ ਦੱਸੋ ਇਹ ਕਿਹੜਾ ਇਨਸਾਫ ਆ ਜੀ ਸਾਡੇ ਨਾਲ? ਇੱਕ ਬਲਾਤਕਾਰੀ ਨੂੰ ਤੁਸੀਂ ਦੋ ਵਾਰੀ ਪਰੋਲਾ ਦੇ ਰਹੇ ਹੈ ਜਿਹੜਾ ਧੀਆਂ ਭੈਣਾਂ ਦੇ ਨਾਲ ਰੇਪ ਕਰ ਰਹੇ ਤੁਹਾਡੇ ਨਾਲ। ਉਹਨਾਂ ਨੂੰ ਰੇਪ ਦੇ ਰਹੇ ਉਹਨਾਂ ਦੀ ਸਜ਼ਾ ਵੀ ਮਾਫ ਕੀਤੀ ਜਾ ਰਹੀ ਆ। ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾ ਰਹੀ ਆ। ਗੰਜੇ ਵਰਗੇ ਆ ਦੇਖ ਲਓ ਲੁਧਿਆਣੇ 'ਚ ਜਿਹੜੇ ਗੰਦ ਮੰਦ ਜੇ ਬੈਠੇ ਆ। ਇਹ ਆਵੇ ਤਾਂ ਇਕੱਲੇ ਨਾ ਇਕੱਲਾ ਆਵੇ ਪਾੜ ਕੇ ਨਾ ਸਿੱਟਦੀ ਇਹਨਾਂ ਨੂੰ ਦੱਸ ਦੇਵੇ ਖਾਲਸਾ ਕਿੱਦਾਂ ਦਾ ਹੁੰਦਾ। ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਅੱਗੇ ਜਾਣ ਵਾਸਤੇ ਜਿਹੜੀਆਂ ਤਿਆਰੀਆਂ ਆਰੰਭੀਆਂ ਹੋਈਆਂ ਨੇ। ਤਾਂ ਅਗਲੀ ਪੂਰੀ ਰਣਨੀਤੀ ਕੀ ਰਹੇਗੀ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਅੱਗੇ ਜਾ ਸਕਦੇ ਹਨ। ਤੇ ਜਿਹੜਾ ਤੁਸੀਂ ਇਹ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਵਾਰ-ਵਾਰ ਰੋਕਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਨਿਰੰਤਰ ਜਾਰੀ ਨੇ। ਤਾਂ ਇੱਧਰ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਮੈਂ ਪਿਛਲੇ ਪਾਸੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਕੈਮਰਾ ਘੁਮਾ ਕੇ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਅਜੇ ਤਕਰੀਬਨ ਗਿਣਤੀ ਦੀ ਸੰਗਤ ਹੈ ਨੌਜਵਾਨ ਨੇ ਉਹ ਅੱਗੇ ਜਾਣਾ ਚਾਹੁੰਦੇ ਨੇ। ਪਰ ਜਿਹੜੇ ਗਿਣਤੀ ਦੇ ਸਿੰਘ ਨੇ ਜਾਂ ਸੰਗਤ ਹੈ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ ਉਹਨਾਂ ਨੂੰ ਅੱਗੇ ਲੰਘਣ ਵਾਸਤੇ ਫਿਰ ਰੋਕਿਆ ਕਿਉਂ ਜਾ ਰਿਹਾ ਹੈ? ਕਿਉਂਕਿ ਸ਼ਾਂਤਮਈ ਤਰੀਕੇ ਦੇ ਨਾਲ ਹੈ ਗੁਰਬਾਣੀ ਦਾ ਜਾਪ ਕੀਤਾ ਜਾ ਰਿਹਾ ਵਾਹਿਗੁਰੂ ਦਾ ਸਿਮਰਨ ਕੀਤਾ ਜਾ ਰਿਹਾ। ਤਾਂ ਫਿਰ ਆਖਰ ਪੁਲਿਸ ਪ੍ਰਸ਼ਾਸਨ ਦੀ ਸਮੱਸਿਆ ਕੀ ਹੈ ਜਾਂ ਪ੍ਰਸ਼ਾਸਨ ਚੰਡੀਗੜ੍ਹ ਪ੍ਰਸ਼ਾਸਨ ਦਾ ਜ਼ਿਕਰ ਕੀਤਾ ਜਾਵੇ ਤਾਂ ਜਿਹੜੀ ਉਹਨਾਂ ਦੇ ਸਾਹਮਣੇ ਅਸਲ ਦੇ ਵਿੱਚ ਭਾਵਨਾ ਕੀ ਹੈ ਲੰਘਣ ਵਾਸਤੇ ਜਿਹੜਾ ਕਿਉਂ ਰੋਕਿਆ ਜਾ ਰਿਹਾ ਹੈ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਦ੍ਰਿਸ਼ ਸਾਂਝਾ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵੱਖ-ਵੱਖ ਤਰੀਕਿਆਂ ਦੇ ਨਾਲ ਰੋਕਣ ਦੀਆਂ ਕੋਸ਼ਿਸ਼ਾਂ ਨਿਰੰਤਰ ਜਾਰੀ ਨੇ। ਤੇ ਜਿਹੜੀਆਂ तमाम ਤਸਵੀਰਾਂ ਨੇ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਤਾਂ ਆਖਰ ਅੱਜ ਹੀ ਸਮੱਸਿਆ ਕਿਉਂ ਆਈ? ਇਸ ਤੋਂ ਪਹਿਲਾਂ ਵੀ ਜੱਥੇ ਗਏ ਨੇ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਪਰ ਅੱਜ ਆਖਰ ਗ੍ਰਿਫਤਾਰੀ ਕਿਉਂ ਨਹੀਂ ਕੀਤੀ ਗਈ? ਕਿਉਂ ਪੁਲਿਸ ਪ੍ਰਸ਼ਾਸਨ ਗ੍ਰਿਫਤਾਰ ਨਹੀਂ ਕਰਨਾ ਚਾਹੁੰਦਾ? ਔਰ ਦੂਜੇ ਪਾਸੇ ਜਿਹੜੇ ਪੁਲਿਸ ਦੇ ਮੁੱਖ ਅਧਿਕਾਰੀ ਨੇ ਤਾਂ ਉਹਨਾਂ ਦੇ ਵੱਲੋਂ ਵੀ ਤਰਕ ਦਿੱਤਾ ਜਾ ਰਿਹਾ ਕਿ 144 ਧਾਰਾ ਚੰਡੀਗੜ੍ਹ ਦੇ ਵਿੱਚ ਲੱਗੀ ਹੋਈ ਹੈ। ਤਾਂ ਵੱਡੇ ਸਵਾਲੀਆ ਚਿੰਨ੍ਹ ਲੱਗਦੇ ਨੇ ਕਿ ਜਿਹੜੇ ਪਹਿਲਾਂ ਇਸ ਤੋਂ ਪਹਿਲਾਂ ਜਿਹੜੇ ਦੋ ਜਥਿਆਂ ਦੀ ਗ੍ਰਿਫਤਾਰੀ ਹੋਈ ਕਿ ਉਹਨਾਂ ਵਾਰ 144 ਧਾਰਾ ਨਹੀਂ ਸੀ ਲੱਗੀ। ਆਖਰ ਹੁਣ ਹੀ ਕਿਉਂ 144 ਧਾਰਾ ਦੀ ਜਿਹੜੀ ਕਹਿ ਸਕਦੇ ਕਿ ਦਲੀਲ ਦਿੱਤੀ ਜਾ ਰਹੀ ਹੈ? ਜੋ ਭਾਈ ਇਹਨੇ ਬਚਾ ਜੋ ਮੜੇਗਾ।
जानकारी है कि इनकी मांग क्या थी? सर आपके पास अभी क्या जानकारी है? सभी सर अभी खा के पंजाब के उत्ते वार करदा सब नहीं होती ਤੁਹਾਨੂੰ ਹੈ ਅਸੀਂ ਕੀ ਗਲਤ ਮੰਗਦੇ ਆ ਸਰ ਬੰਦੀ ਸਿੰਘਾਂ ਨੂੰ ਰਿਹਾਈ ਮੰਗਦੇ ਆ सर अभी आपके पास क्या इन्फॉर्मेशन है? ਸਰ ਕੀ ਗੱਲਬਾਤ ਕਰਦੇ ਹੋ ਤੁਸੀਂ ਇਹ ਮੋਰਚੇ ਦੇ ਅਸੀਂ ਕੀ सर बिना इन्फॉर्मेशन के आप यहाँ पे आ गए हैं? सर आपके पास कोई इन्फॉर्मेशन नहीं है सर अभी? सर उसके बिना आप यहाँ पे आ गए हैं? सर सर लोग आपको क्या देख रहे हैं सर? सर यहाँ पे संगत जो है सर संगत यहाँ पे नाम से अभी नहीं कर सकते एक पास ਸਰ ਬਾਹਰ ਤੋਂ ਪੱਥਰ ਹੀ ਬੱਚੇ ਆ ਬਹੁਤ ऑफिसर कह रहे हैं कि पूरी जानकारी उन्होंने नहीं है। नहीं जाना उससे ਸੰਗਤ ਦੀ ਗੱਲ ਹੋਈ ਸੰਗਤ ਦੀ ਗੱਲ ਕਰੋ ਜੀ ਸੰਗਤ ਦੀ ਗੱਲ ਕਰੋ ਸੰਗਤ ਵਿੱਚ ਗੱਲ ਕਰੋ ਜੀ ਅੱਗੇ ਨੂੰ ਮਾਰੋ ਸਾਰਾ ਕਲੋਨੀਆਂ ਦੇ ਵਿੱਚ ਲਾਠੀ ਚਾਰਜ ਕਿਉਂ ਕਰੀ ਹੈ ਜਿਨ੍ਹਾਂ ਨੇ ਕਰਵਾਈ ਉਹ ਵੀ ਤੁਹਾਡੇ ਸਾਹਮਣੇ ਆ ਪਹਿਲਾਂ ਮੈਂ ਸੰਗਤ ਦੇ ਨਾਲ ਇੱਥੇ ਆ ਕੇ ਗੱਲ ਕਰੇ ਜਿਹਨੇ ਗੱਲ ਕਰਨੀ ਹੈ ਭਈਆਂ ਦਾ ਪੱਥਰ ਕਰਾਏ ਉਧਰੋਂ ਸਾਰਾ ਦੀ ਯਾਰ ਕਰਨੇ ਕੋਈ ਹੈ ਇਹਨਾਂ ਬਾਹਰੋਂ ਕਹੀ ਹੈ ਪ੍ਰਵਾਸੀ ਦੇਸ਼ ਕਲੋਨੀ ਵਾਲੇ ਨੇ ਕਰ ਰਹੇ ਨੇ ਅਸੀਂ ਗੱਲ दो ऑफिसर कह रहे कि जानकारी नहीं है ਇੱਥੇ ਆਏ ਨੇ ਫਿਲਹਾਲ ਬਾਤ ਕਰਨੀ गिरफ्तारी देनी है पुलिस सानू गिरफ्तार करके जेल च सिटे और देश भरो अंदोलन जेड़ा हैगा वो हुण शुरू होएगा बोले सोनियाल ਇੱਥੇ ਜਿਹੜੇ ਮਜ਼ਦੂਰ ਲੋਕ ਸੀਗੇ ਉਹਨਾਂ ਤੋਂ ਜਾਣਬੁੱਝ ਕੇ ਦਿੱਲੀ ਆਪਣਾ ਚੰਡੀਗੜ੍ਹ ਪੁਲਿਸ ਹੈ ਇਹਨੇ ਮਰਾਏ ਨੇ ਸਿੱਖ ਨੌਜਵਾਨਾਂ ਦੇ ਪੱਥਰ ਕੋਠਿਆਂ ਤੇ ਖੜਾ ਕੇ ਬੰਦੇ ਸਾਨੂੰ ਸਾਡੇ ਭਰਾਵਾਂ ਦੇ ਨਾਲ ਨਾ ਲੜਾਓ ਜੋ ਗੱਲ ਵੀ ਕਰਦੇ ਕੁਝ ਨਹੀਂ ਹੋਇਆ ਪੱਥਰਬਾਜੀ ਨੇ ਉਹਨਾਂ ਨੇ ਮਾਹੌਲ ਬਣਾ ਲਿਆ ਸਾਡੇ ਪੱਥਰ ਕਿਉਂ ਮਰਾਏ ਨੇ ਤੁਸੀਂ ਕੋਠਿਆਂ ਤੇ ਖੜਾ ਕੇ ਪੱਥਰ ਕਿਉਂ ਮਰਾਏ ਅਸੀਂ ਵਾਹਿਗੁਰੂ ਦਾ ਉਹਨੇ ਸੰਗਤਾਂ ਜਾਪ ਕਰ ਰਹੀਆਂ ਨੇ ਕਿ ਤੁਸੀਂ ਮਕਾਰੀ ਦੇ ਨਾਲ ਪੱਥਰ ਮਰਾ ਰਹੇ ਹੋ ਸਾਡੇ ਦੇਖੋ ਨਹੀਂ ਸਾਰਾ ਤੁਸੀਂ ਲਾਠੀ ਚਾਰਜ ਕਰਾ ਰਹੇ ਹੋ ਸਾਡੇ ਬੰਦਿਆਂ ਤੇ ਦੇਖੋ ਤੁਸੀਂ ਵਾਟਰ ਕੈਨਨ ਆਸੇ ਬੰਦੇ ਵਾਹਿਗੁਰੂ ਦਾ ਜਾਪ ਕਰ ਰਹੇ ਹੋ ਯਾਰ ਗੱਲ ਕਰ ਲੈਣ ਦਿਓ सारे बैठो सिंगो बैठो ਆਪਾਂ ਵਿਚਾਰਾ ਕਰ ਲਈਏ बैठो डीएसपी जवाब पानी डंगा से करवाया डीएसपी का
ਅਸੀਂ ਨਹੀਂ ਕਹਿੰਦੇ ਆਪਾਂ ਨਹੀਂ ਗੱਲ ਮੰਨਾਂਗੇ ਸਰ ਬਾਹਰਲੇ ਅਸੀਂ ਇਹ ਤੇ ਸ਼ਾਂਤਮਈ ਇੱਥੇ ਵੀ ਧਰਨਾ ਲਾ ਕੇ ਬੈਠਾਂਗੇ ਇਹਨੂੰ ਬਲੌਕ ਕਰਾਂਗੇ ਸ਼ਾਂਤਮਈ ਡੰਡੇ ਮਾਰ ਕੇ ਇਹੋ ਕੰਮ ਕਰਾਂਗੇ ਹੁਣ ਅਸੀਂ ਉਹ ਕੌਮ ਆ ਜਿਨ੍ਹਾਂ ਨੇ ਗੰਗਸਰ ਜੈਤੋ ਦੇ ਮੋਰਚੇ ਦੇ ਵਿੱਚ ਆਪਣੇ ਹੱਥ ਥੱਲੇ ਰੱਖ ਕੇ ਅੰਗਰੇਜ਼ਾਂ ਤੋਂ ਲਾਠੀਆਂ ਖਾਧੀਆਂ। ਆਪਦਾ ਇਤਿਹਾਸ ਯਾਦ ਕਰੋ। ਜੇ ਅੰਦੋਲਨ ਸ਼ਾਂਤਮਈ ਹੈ, ਜੇ ਤੁਸੀਂ ਮਾੜੀ ਮੋਟੀ ਵੀ ਇੱਜ਼ਤ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਕਰਦੇ ਆ ਤਾਂ ਉਹਨਾਂ ਦਾ ਹੁਕਮ ਹੈ ਕਿ ਇਹਨੂੰ ਸ਼ਾਂਤਮਈ ਰੱਖਿਆ ਜਾਵੇ। ਜਿਸ ਦਿਨ ਉਹ ਜਥੇਦਾਰ ਕਹੇਗਾ ਕਿ ਇਹਨੂੰ ਤੁਸੀਂ ਅੱਗੇ ਵੱਧ ਕੇ ਹਿੰਸਕ ਕਰੋ, ਸਭ ਤੋਂ ਪਹਿਲਾਂ ਧੌਣ ਵਢਾਉਣ ਵਾਸਤੇ ਅਸੀਂ ਮੂਰੇ ਹੋਵਾਂਗੇ। ਤੁਹਾਡੇ ਨਾਲ ਵਾਅਦਾ ਕਰਦੇ ਬਾਪੂ ਜੀ ਬਾਦਸ਼ਾਹ ਅਣਜਾਣ ਹੈ ਦੱਸਿਆ ਜਾ ਰਿਹਾ ਕਿ ਬਾਹਰੋਂ ਬੰਦੇ ਨੇ ਪੱਥਰਬਾਜ਼ੀ ਕੀਤੀ ਹੈ। ਸਿਰਫ ਸਰਕਾਰ ਲਿਆਈ ਹੈ ਉਹਨਾਂ ਬੰਦਿਆਂ ਨੂੰ ਸਾਨੂੰ ਦਬਾਉਣ ਵਾਸਤੇ। ਇੱਕ ਭਈਆਂ ਨੂੰ ਲਿਆ ਕੇ ਤੇ ਹਮਲਾ ਕਰਾਇਆ ਗਿਆ ਜੋ ਬਹੁਤ ਸਰਾਸਰ ਗਲਤ ਹੈ। ਕੋਈ ਨਹੀਂ ਬਖਸ਼ਿਆ ਜਾਊਗਾ। ਪੁਲਿਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼
ਸੋ ਦਰਸ਼ਕੋ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਜਿਹੜਾ ਅੱਜ ਤੀਜਾ ਜਥਾ 31 ਸਿੰਘਾਂ ਦਾ ਜਿਹੜਾ ਗ੍ਰਿਫਤਾਰੀ ਦੇਣ ਵਾਸਤੇ ਤੋਰਿਆ ਗਿਆ ਤਾਂ ਲਾਈਵ ਤਸਵੀਰਾਂ ਦੇ ਵਿੱਚ ਆ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਤਾਂ ਪੁਲਿਸ ਪ੍ਰਸ਼ਾਸਨ ਦੀ ਵੀ ਵੱਡੀ ਗਿਣਤੀ ਹੈ। ਇਧਰਲੇ ਪਾਸੇ ਜੇ ਜ਼ਿਕਰ ਕੀਤਾ ਜਾਵੇ ਤਾਂ ਇੱਧਰ ਬੈਰੀਕੇਡਿੰਗ ਕੀਤੀ ਹੋਈ ਹੈ ਪਰ ਖਾਲਸਾਈ ਨਿਸ਼ਾਨਾਂ ਦੀ ਅਗਵਾਈ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਜੇ ਯੂਥ ਦੀ ਗੱਲ ਕੀਤੀ ਜਾਵੇ, ਨੌਜਵਾਨਾਂ ਦੀ ਸਿੱਖ ਸੰਗਤ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਤਾਦਾਦ ਹੈ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਇਧਰਲੇ ਪਾਸੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਨੌਜਵਾਨਾਂ ਦੇ ਵੱਲੋਂ ਬੰਦੀ ਸਿੰਘਾਂ ਦੇ ਜਿਹੜੇ ਬੈਨਰ ਨੇ, ਬੰਦੀ ਸਿੰਘ ਰਿਹਾਈ ਦੇ ਜਿਹੜੇ ਪੋਸਟਰ ਨੇ ਉਹ ਲੈ ਕੇ ਜਿਹੜਾ ਰਿਹਾਈ ਵਾਸਤੇ ਮੰਗ ਕੀਤੀ ਜਾ ਰਹੀ ਹੈ ਤਾਂ ਅਗਲੇ ਪਾਸੇ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤਾਂ ਉਹ ਵੀ ਜਿਹੜੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਲੱਗੀ ਹੈ, CRPF ਲੱਗੀ ਹੈ ਤਾਂ ਵੱਡੀ ਤਾਦਾਦ ਦੇ ਵਿੱਚ ਸੰਗਤ ਦੇ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜਕਾਰਿਆਂ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਕਰਦਿਆਂ ਹੋਇਆਂ ਜਿਹੜਾ ਇੱਥੇ ਸਤਨਾਮ ਵਾਹਿਗੁਰੂ ਦਾ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਕਹਿ ਸਕਦੇ ਹਾਂ ਕਿ ਇੱਥੇ ਰੋਸ ਪ੍ਰਦਰਸ਼ਨ ਵੀ ਕੀਤਾ। ਆਪਣੀ ਗੱਲ ਰੱਖਣ ਦਾ ਨਾਗਰਿਕ ਨੂੰ ਹੱਕ ਹੈ ਪਰ ਪੁਲਿਸ ਧੱਕੇਸ਼ਾਹੀ ਕਰ ਰਹੀ ਹੈ, ਸਾਨੂੰ ਜ਼ਬਰਦਸਤੀ ਰੋਕ ਰਹੀ ਹੈ। ਅਸੀਂ ਜਾ ਕੇ CM ਹਾਊਸ ਦੇ ਅੱਗੇ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਨਾਗਰਿਕ ਹੋਣ ਦੇ ਨਾਤੇ ਪਰ ਇਹ ਧੱਕੇਸ਼ਾਹੀਆਂ ਤੁਸੀਂ ਖੁਦ ਦੇਖਣੇ ਆ। ਅਸੀਂ ਜਦੋਂ ਸਰਕਾਰ ਸੁਣੇ ਆਪਣੀ ਆਵਾਜ਼ ਮੁੱਖ ਮੰਤਰੀ ਤੱਕ ਪਹੁੰਚਾਉਣਾ ਚਾਹਾਂਗੇ। ਗੱਲ ਕਰੀਏ ਨਾਕਿਆਂ ਦੀ ਤਾਂ ਇਹ ਨਾਕੇ ਆਪਣੇ ਤੁਸੀਂ ਪੰਜਾਬ ਦੇ ਬੰਦੇ ਤੁਸੀਂ ਗੱਲ ਤੁਸੀਂ ਵੀ ਗੁਰੂ ਗੋਬਿੰਦ ਜੀ ਦੀਆਂ ਪੱਗਾਂ ਬੰਨੀਆਂ, ਅਸੀਂ ਵੀ ਗੁਰੂ ਸਾਹਿਬ ਦੀਆਂ ਪੱਗਾਂ ਬੰਨੀਆਂ, ਫਿਰ ਆਪਣੇ ਫਰਕ ਦੱਸੋ ਕਿਆ ਹੈ। ਤੁਸੀਂ ਤਨਖਾਹ ਲੈਣੇ ਤਾਂ ਆਪਣੇ ਕਰ ਰਹੀ ਕਿਰਤ ਵਾਸਤੇ ਲੈਣੇ ਪਰ ਧਰਮ ਸਾਡਾ ਸਾਂਝਾ ਹੈ। ਤੁਹਾਡੀਆਂ ਲਾਵਾਂ ਵੀ ਗੁਰੂ ਦੇ ਨਾਲ ਹੋਈਆਂ, ਕੱਚੇ ਜੰਮੇ ਆ ਜਾਂ ਤੁਹਾਡੇ ਕੋਈ ਪ੍ਰੋਗਰਾਮ ਹੁੰਦਾ ਤੁਸੀਂ ਗੁਰੂ ਦਾ ਡੱਬਾ ਲੈ ਕੇ ਜਾਂਦੇ ਹੋ ਪਰ ਹੁਣ ਉਹਨਾਂ ਗੁਰੂਆਂ ਦੇ ਦੋਖੀਆਂ ਬਾਰੇ ਸਜ਼ਾ ਲੈਣ ਆਏ ਆ ਤਾਂ ਤੁਸੀਂ ਸਾਡੇ ਨਾਲ ਕੋਆਪਰੇਟ ਕਿਉਂ ਨਹੀਂ ਕਰਦੇ? ਦੇਖੋ ਪੁਲਿਸ ਨੇ ਦੇਖਣਾ, ਅਸੀਂ ਪਰ ਮੁੱਖ ਮੰਤਰੀ ਨੂੰ ਮਿਲਣਾ ਚਾਹੁੰਦੇ ਆ। ਇਹਨਾਂ ਨੇ ਗ੍ਰਿਫਤਾਰ ਗ੍ਰਿਫਤਾਰ ਕਰੇ ਸਾਡਾ ਮੁੱਖ ਮੰਤਰੀ, ਸਾਡਾ ਇਨਸਾਫ ਦੀ ਗੱਲ ਅਸੀਂ ਗੱਲ ਮੁੱਖ ਮੰਤਰੀ ਨਾਲ ਤਾਂ ਮਿਲਣ ਦਿਓ ਨਾ। ਦੇਖੋ ਜੀ ਸਾਨੂੰ ਮੁੱਖ ਮੰਤਰੀ ਨਾਲ ਮਿਲਣ ਦਿਓ। ਅਸੀਂ ਜਿਹੜੀ ਸਰਕਾਰ ਚੁਣੀ ਹੈ ਸਾਡੇ ਨਾਲ ਬੇਇਨਸਾਫੀ
ਕਾਨੂੰਨ ਦੀ ਮੰਗ ਕਰ ਰਹੇ ਹਾਂ ਜੀ, ਕਾਨੂੰਨ ਦੇ ਨਾਲ ਜੋ ਇਨਸਾਫ ਜੇ ਹੈ। ਤੁਸੀਂ ਟਾਈਮ ਲਿਆ ਹੋਇਆ ਤਾਂ ਅਸੀਂ ਪਤਾ ਕਰ ਅੱਜ ਸਾਨੂੰ ਕਾਨੂੰਨ ਦੇ ਤਹਿਤ ਟਾਈਮ ਬਹਿ ਜਾਓ 2 ਮਿੰਟ ਜੇ ਟਾਈਮ ਨਹੀਂ ਲਿਆ ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। 2 ਮਿੰਟ ਅਸੀਂ ਟਾਈਮ ਪੁੱਛ ਲੈਂਦੇ ਹਾਂ ਟਾਈਮ ਨਹੀਂ ਲਿਆ ਤਾਂ ਟਾਈਮ ਲੱਗ ਕਰਦੇ ਕੋਈ ਟਾਈਮ ਤੁਹਾਨੂੰ ਹੈਗਾ ਤੇ ਉਹਨਾਂ ਨੂੰ ਪਤਾ ਸਿੰਘ ਸਿੱਖ ਦਾ ਭਾਈ ਰਾਜੋਵਾਲਾ ਉਹਨਾਂ ਨੂੰ ਪਤਾ ਵੀ ਸਾਰੇ ਉਹਨਾਂ ਨੂੰ ਪਤਾ ਵੀ ਸਾਡੇ ਨਾਗਰਿਕ ਮੇਰੇ ਲਈ ਗੱਲ ਕਰਨ ਲਈ ਆ ਰਹੇ, ਉਹਨਾਂ ਨੂੰ ਖੁਦ ਸਮਾਂ ਰੱਖਣਾ ਚਾਹੀਦਾ ਸਾਡੇ ਲਈ। ਗੱਲ ਸੁਣੋ ਭਾਜੀ, ਇੱਕ ਗੱਲ ਸੁਣੋ, ਉਹ ਨਹੀਂ ਵੀ ਹੋਣਗੇ ਅਸੀਂ ਤਾਂ ਉੱਥੇ ਸਿਮਰਨ ਕਰਨਾ, ਅਸੀਂ ਕੋਈ ਲੜਨ ਥੋੜੋ ਚੱਲੇ ਆ। ਠੀਕ ਹੈ ਜੀ, ਸਾਨੂੰ ਸੀਐਮ ਤੱਕ ਦਾ ਅਸੀਂ ਇਹ ਦੇਸ਼ ਦੇ ਨਾਗਰਿਕ ਕਾਨੂੰਨ ਦੇ ਤਹਿਤ ਆਪਣੀ ਮੰਗ ਰੱਖ ਰਹੇ ਆ ਕਿ ਸਾਡੇ ਨਾਲ ਬੇਇਨਸਾਫੀਆਂ ਜੋ ਹੋ ਰਹੀਆਂ ਨੇ ਉਹਦੇ ਬਾਰੇ ਵਿਚਾਰਿਆ ਜਾਵੇ। ਅਸੀਂ ਆਪਣੀ ਮੰਗ ਲੈ ਕੇ ਆਪਣੇ ਮੁੱਖ ਮੰਤਰੀ ਵੱਲ ਜਾ ਰਹੇ ਹਾਂ ਕਿ ਅਸੀਂ ਇਸੇ ਦੇਸ਼ ਦੇ ਨਾਗਰਿਕ ਹਾਂ, ਸਾਡਾ ਉਹੀ ਕਾਨੂੰਨ ਹੈ। ਅਸੀਂ ਸ਼ਾਂਤਮਈ ਜਾ ਕੇ ਜੋ ਅੱਜ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ, ਉਹ ਬਹੁਤ ਸਾਰੇ ਮਸਲੇ ਨੇ, ਉਹਨਾਂ ਨੂੰ ਲੈ ਕੇ ਅਸੀਂ ਇਨਸਾਫ ਦੀ ਮੰਗ ਰੱਖ ਸਕਦੇ ਹਾਂ ਸਾਡੇ ਮੁੱਖ ਮੰਤਰੀ ਦੇ ਕੋਲ, ਤੇ ਸਾਨੂੰ ਰੋਕਿਆ ਨਾ ਜਾਵੇ, ਜਾਣ ਦਿੱਤਾ ਜਾਵੇ। ਟਾਈਮ ਨਹੀਂ ਲਿਆ ਅਸੀਂ ਟਾਈਮ ਲੈ ਦੇਣਾ ਤੁਹਾਨੂੰ 2 ਮਿੰਟ ਵੇਟ ਕਰ ਲਓ ਨਹੀਂ 2 ਮਿੰਟ ਟਾਈਮ ਤਾਂ ਲਿਆ ਨਹੀਂ, ਅੱਜ ਫਿਰ ਟਾਈਮ ਨਵਾਂ ਟਾਈਮ ਕਿਤੇ ਕਿਹੜਾ ਮਿਲ ਗਿਆ। ਕੋਈ ਰਿਟਰਨ ਕੋਈ ਰਿਟਰਨ ਤੇ ਦਿਖਾਓਗੇ ਟਾਈਮ। ਅਸੀਂ ਤਾਂ ਆਪਣੀ ਰਾਜਧਾਨੀ 'ਚ ਜਾ ਰਹੇ ਹਾਂ। ਤੁਹਾਡੀ ਸੀਆਰਟੀ ਦੱਸ ਦਿੰਦੀ ਹੈ ਜੀ ਵੀ ਉਹ ਮਿਲਣ ਲਈ ਆ ਰਹੇ ਨੇ। ਪੰਜਾਬ ਦੇ ਰਹਿਣ ਵਾਲੇ, ਤੁਸੀਂ ਵੀ ਰਹਿਣ ਵਾਲੇ ਹੀ ਆ। ਤੁਹਾਡੇ ਜਿਹੜੇ ਮੁਖਬਰ ਆਦਮੀ ਉਹਨਾਂ ਨੂੰ already ਦੱਸਿਆ ਹੋਇਆ ਦਫਾ ਉੱਥੇ 144 ਹੈ। ਅਗਰ ਤੁਸੀਂ ਟਾਈਮ ਲਿਆ ਹੋਇਆ ਤੇ ਅਸੀਂ ਪਤਾ ਕਰ ਨਹੀਂ, ਦਫਾ 144 ਦਾ ਤਾਂ ਹੈ ਵੀ ਅਸੀਂ ਕਿਹੜਾ ਉੱਥੇ ਕੋਈ ਪ੍ਰਦਰਸ਼ਨ ਕਰਨ ਚੱਲੇ ਆ, ਅਸੀਂ ਤਾਂ ਮੁੱਖ ਮੰਤਰੀ ਨੂੰ ਅਸੀਂ ਤੁਹਾਨੂੰ ਮਿਲਣ ਲਈ ਜਾ ਰਹੇ ਹਾਂ ਜੀ। ਉਹ ਤਾਂ ਇਹ ਹੁੰਦਾ ਵੀ 144 ਤਾਂ ਆਉਂਦੀ ਵੀ ਅਸੀਂ ਕੋਈ ਪ੍ਰਦਰਸ਼ਨ ਕਰਨਾ ਆ, ਕਿਸੇ ਖਿਲਾਫ ਉਹ ਕਰਨਾ, ਅਸੀਂ ਤਾਂ ਮਿਲਣ ਚੱਲੇ ਆ। ਨਹੀਂ ਉਹ ਤੇ ਅਸੀਂ ਮਿਲੂਗਾ, ਅਸੀਂ ਉੱਥੇ ਬੈਠ ਕੇ ਸਿਮਰਨ ਕਰਨਗੇ। ਠੀਕ ਹੈ ਜੀ, ਮਿਲਣ ਚੱਲੇ ਹੋ, ਕੋਈ ਟਾਈਮ ਲਿਆ ਨਹੀਂ ਲਿਆ ਤਾਂ ਟਾਈਮ ਲੈ ਦੇਣਾ, ਤੁਹਾਨੂੰ ਵੇਟ ਕਰਨਾ। ਟਾਈਮ ਤੁਸੀਂ ਲੈ ਕੇ ਦਿਓ ਜੀ, ਅਸੀਂ ਚੱਲਦੇ, ਚਲੋ ਸਾਨੂੰ ਪਾਰਕ ਵਿੱਚ ਬਿਠਾ ਦਿਓ ਮੁੱਖ ਮੰਤਰੀ ਨੂੰ। ਸਾਨੂੰ 1 ਮਿੰਟ ਗੱਲ ਕਰ ਲੈਣਾ, 2 ਮਿੰਟ ਵੇਟ ਕਰ ਲਓ ਠੀਕ। ਪ੍ਰਸ਼ਾਸਨ ਦੇ ਵੱਲੋਂ ਇਹ ਵਿਸ਼ਵਾਸ ਦਵਾਇਆ ਜਾ ਰਿਹਾ ਕਿ ਆ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਜਿਹੜਾ ਕਿਤੇ ਨਾ ਕਿਤੇ ਵਿਸ਼ਵਾਸ ਦਵਾਇਆ ਜਾ ਰਿਹਾ ਕਿ ਅਸੀਂ ਸਮਾਂ ਲੈ ਕੇ ਦੇਵਾਂਗੇ ਸੀਐਮ ਦੇ ਨਾਲ ਮਿਲਾਪ ਕਰਵਾਉਣ ਵਾਸਤੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜਾ ਇੱਧਰ ਵੀ ਨੌਜਵਾਨਾਂ ਦੇ ਵੱਲੋਂ ਜਿਹੜਾ ਅੱਗੇ ਵਧਣ ਵਾਸਤੇ ਜਿਹੜਾ ਅਪੀਲ ਕੀਤੀ ਜਾ ਰਹੀ ਹੈ ਸ਼ਾਂਤਮਈ ਤਰੀਕੇ ਦੇ ਨਾਲ। ਮੈਂ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਤਮਾਮ ਦ੍ਰਿਸ਼ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ। ਇਸ ਤਰੀਕੇ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਜਿਹੜੀ ਜੇ ਸੰਗਤ ਦਾ ਜ਼ਿਕਰ ਕੀਤਾ ਜਾਵੇ ਤਾਂ ਕਿਸ ਤਰੀਕੇ ਦੇ ਨਾਲ ਬਾਈ ਜੀ ਪੁਲਿਸ ਨੂੰ ਧੱਕੇ ਨਾ ਮਾਰੋ ਜੀ, ਮੀਡੀਆ ਨੂੰ ਧੱਕੇ ਨਾ ਮਾਰੋ ਪਲੀਜ਼। ਤਾਂ ਤੁਸੀਂ ਇਹ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਹੋ ਰਹੀ ਹੈ। ਬਾਹਰ ਪਾਰਕ ਵਿੱਚ ਬਿਠਾ ਦਿਓ ਕਿਤੇ ਵੀ। ਦੇਖੋ ਗੱਲ ਇਹ ਹੈ ਜਿਹੜੀ ਫੈਕਟ ਹੈ ਤੁਹਾਡੇ ਆਲਰੇਡੀ ਜਿਹੜੇ ਲੀਡਰ ਸੀਗੇ ਤੁਹਾਡੇ ਆਪਣੇ ਐਡਵੋਕੇਟ ਨੇ ਕੀ ਨਾਮ ਦਲਸ਼ੇਰ ਸਿੰਘ, ਉਹਨਾਂ ਨੂੰ ਵੀ ਪਤਾ ਹੈ। ਪਹਿਲਾਂ ਵੀ ਤੁਹਾਡੇ ਬੰਦੇ ਆਏ ਸੀ 144 ਉੱਥੇ ਲੱਗੀ ਹੋਈ ਹੈ। ਨਹੀਂ, ਸਾਡੇ ਲਈ ਤਾਂ ਸਾਰਾ ਕੁਝ ਹੈ ਜੀ। ਕਾਨੂੰਨ ਪੂਰਾ ਹੋ ਜਾਣ ਦੇ ਬਾਅਦ ਉਹਨਾਂ ਨੂੰ ਬੰਦੀਆਂ ਨੂੰ ਅੰਦਰੋਂ ਨਹੀਂ ਛੱਡਿਆ ਜਾਂਦਾ ਤੇ ਸਾਡੇ 144 ਵੀ ਲੱਗ ਜਾਂਦੀ ਹੈ। ਸਾਡੇ ਉਹਨਾਂ ਲਈ ਤਾਂ 44 ਹੈ ਹੀ ਨਹੀਂ ਜੀ, ਸਾਡੇ ਲਈ ਸਾਰਾ ਕੁਝ ਹੈ। ਮੀਟਿੰਗ ਵਾਲੀ ਗੱਲ ਹੈ, ਅਸੀਂ ਨਾਗਰਿਕ ਹਾਂ, ਸਾਰਾ ਅਸੀਂ ਦੇਸ਼ ਦੇ ਨਾਗਰਿਕ ਹਾਂ, ਅਸੀਂ ਵੀ ਵੋਟ ਪਾਈ ਹੈ। ਅਸੀਂ ਆਪਣੇ ਮੁੱਖ ਮੰਤਰੀ ਨੂੰ ਆਪਣਾ ਦੁੱਖ ਰੱਖਣਾ ਚਾਹੁੰਦੇ ਹਾਂ। ਸਾਰਾ ਅਸੀਂ ਆਪਣਾ ਸਿਰਫ ਗੱਲ ਰੱਖਣਾ ਚਾਹੁੰਦੇ ਹਾਂ ਆਪਣੇ ਮੁੱਖ ਮੰਤਰੀ ਸਾਹਿਬ ਅੱਗੇ। ਅਸੀਂ ਦੇਸ਼ ਦੇ ਨਾਗਰਿਕ ਹਾਂ, ਕਾਨੂੰਨ ਤਹਿਤ ਗੱਲ ਕਰ ਰਹੇ ਹਾਂ। ਜਾਂ ਸਾਨੂੰ ਬਗਾਨਗੀ ਦਾ ਅਹਿਸਾਸ ਹੋ ਰਿਹਾ, ਫਿਰ ਸਾਨੂੰ ਬਗਾਨੇ ਕਹਿ ਕੇ ਫਿਰ ਅੰਦਰ ਡੱਕਿਆ ਜਾਂਦਾ, ਖਾਲਿਸਤਾਨੀ ਕਹਿ ਕੇ। ਜੇਕਰ ਸਾਡੀ ਨਹੀਂ ਸੁਣਵਾਈ ਹੁੰਦੀ, ਇਹ ਕਾਨੂੰਨ ਸਾਡੇ ਲਈ ਵੀ ਤਾਂ ਹੈ ਵੀ ਅਸੀਂ ਆਪਣੇ ਮੁੱਖ ਮੰਤਰੀ ਨੂੰ ਮਿਲ ਸਕੀਏ। ਸਾਡੀ ਬੇਨਤੀ ਸੁਣੋ, ਜਿਹੜੇ ਗਏ ਆ ਠੀਕ ਹੈ, ਲੇਕਿਨ ਸਾਨੂੰ ਤਾਂ ਜਾਣ ਦਿਓ ਨਾ ਜੀ। ਕੋਈ ਸਿਸਟਮ ਹੁੰਦਾ ਉਹਨਾਂ ਨੂੰ ਗੱਲ ਹੋ ਸਾਰਾ ਰਾਜਾ ਨੂੰ ਪਰਜਾ ਦਾ ਆਪਣਾ ਗੱਲ ਦੱਸਣੀ ਆਪਣਾ ਅਧਿਕਾਰ ਹੈ। ਅਸੀਂ ਕੋਈ ਫਾਈਨੈਂਸ ਨਹੀਂ ਕਰਦੇ ਚੱਲੇ, ਕੋਈ ਲੜਨ ਕੋਈ ਅੱਜ ਤੱਕ ਜਾਬ ਤੇ ਜਿਹੜੇ ਹਾਂਜੀ ਹਾਂ, ਇਹ ਸਾਰਾ ਕੁਝ ਮੀਟਿੰਗ ਵਾਸਤੇ ਗਏ ਹੋਏ ਨੇ। ਇੱਕ ਵਾਰੀ ਉੱਥੋਂ ਕੁਝ ਆਉਣ ਦੋ, ਫਿਰ ਆਪਾਂ ਸਾਰਾ ਕੁਝ ਕਰ ਰਹੇ ਹਾਂ ਤੁਸੀਂ ਸਮਝਣਾ ਉਧਰ ਹੀ ਆ ਜਾ। ਉਹਨਾਂ ਨੇ ਸਾਨੂੰ ਭੇਜਤਾ ਉੱਥੇ ਅਰਦਾਸ ਕਰਕੇ ਵੀ ਜਾਓ। ਉਹਨਾਂ ਨੇ ਇਹੀ ਕਿਹਾ ਵੀ ਇੱਥੇ ਵਾਲੇ ਵੇਟ ਕਰਨਗੇ। ਉਹ ਦੇਖੋ, ਅਸੀਂ ਅਰਦਾਸ ਕਰਕੇ ਤੁਰ ਬੈਠਣ ਲਈ ਨਹੀਂ ਆਏ, ਅਸੀਂ ਖੜੇ ਆ। ਸਾਨੂੰ ਬਿਠਾ ਕੇ ਉਹਨਾਂ ਤੱਕ ਕੋਲ ਲੈ ਜਾਓ, ਗੱਡੀਆਂ ਵਿੱਚ ਬਹਿ ਜਾਾਂਗੇ। ਅਸੀਂ ਇੱਥੇ ਨਹੀਂ ਜੀ, ਉੱਥੇ ਬਿਠਾ ਕੇ ਸਾਨੂੰ ਲੈ ਜਾਓ। ਨਹੀਂ ਇੰਨੇ ਬੰਦੇ ਨਹੀਂ ਜਾ ਸਕਦੇ ਨਹੀਂ, ਉੱਥੇ ਤਾਂ ਫਿਰ 31 ਬੰਦੇ ਜਾਣਗੇ, ਬਾਕੀ ਇੱਥੇ ਰਹਿਣਗੇ, 31 ਜਾਣਗੇ। ਜੇ ਬੈਠ ਜਾਓ ਫਿਰ ਅਸੀਂ ਗੱਲ ਕਰਾਂਗੇ। ਅਜੇ ਤੁਸੀਂ ਇੱਥੇ ਰੁਕ ਜਾਓ। ਕਰੋ ਜੀ, ਕਰੋ। ਅਸੀਂ ਤੁਹਾਨੂੰ ਪਹਿਲਾਂ ਵੀ ਕਿਹਾ ਠੀਕ ਹੈ, ਕਰੋ। ਅਸੀਂ ਕੋਈ ਉੱਥੇ ਉਹ ਨਹੀਂ ਕਰਨਾ, ਅਸੀਂ ਸਿਰਫ ਨਾ ਕੇ ਉਹਨਾਂ ਨੂੰ ਆਪਣਾ ਦੁੱਖ ਦੱਸਣਾ। ਪੂਰਾ ਕਰਨਾ ਇੱਥੇ ਕਰ ਲਓ।
ਨਹੀਂ ਪਾਠ ਪੂਜਾ ਦੇਖੋ ਅਸੀਂ ਬੈਠਣ ਲਈ ਨਹੀਂ ਆਏ, ਬੈਠਾਂਗੇ ਨਹੀਂ ਕਿਉਂਕਿ ਅਰਦਾਸ ਕਰਕੇ ਤੁਰੇ ਅਸੀਂ ਖੜੇ ਆ। ਅਗਰ ਤੁਸੀਂ ਕੋਈ ਗੱਲਬਾਤ ਕਰਨੀ ਹੈ ਮੁੱਖ ਮੰਤਰੀ ਸਾਹਿਬ ਨਾਲ ਤਾਂ ਅਸੀਂ ਪ੍ਰਸ਼ਾਸਨ ਤੋਂ ਉਹਨਾਂ ਕੋਈ ਸਹਿਯੋਗ ਦੇਵਾਂਗੇ। ਉਸ ਤੋਂ ਬਾਅਦ ਸਾਨੂੰ ਦੱਸੋ ਕਦੋਂ ਸਮਾਂ ਅਸੀਂ ਮਿਲ ਕੇ ਆਪਣੀ ਗੱਲ ਰੱਖ ਸਕੀਏ। ਤੁਹਾਨੂੰ ਐਸਪੀ ਸਾਹਿਬ ਕਹਿ ਗਏ ਵੀ 12:30 ਦਾ ਟਾਈਮ ਹੈ, ਤੁਹਾਡੇ ਬੰਦੇ ਉੱਥੇ ਗੱਲ ਕਰ ਰਹੇ ਆ, ਜੋ ਵੀ ਅੱਗੋਂ ਹੁੰਦਾ ਤੁਹਾਨੂੰ ਦੱਸ ਦੇਣਾ, ਵੇਟ ਕਰ ਲਓ ਤੁਸੀਂ। ठीक है ना, सारी गल तो क्लियर ਉਹਨਾਂ करके ਆਰਾਮ ਨਾਲ ਬਿਠਾ ਲਓ, ਪਾਣੀ ਪੂਣੀ ਪਿਲਾਓ ਯਾਰ, ਮੰਗਾ ਲਓ ਪਾਣੀ। ਸਤਿ ਸ੍ਰੀ ਅਕਾਲ। ਬੰਦੀ ਸਿੰਘ ਬੰਦੀ ਸਿੰਘ ਸਾਡੇ ਹੱਕ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਿੱਖਾਂ ਨਾਲ ਬੇਇਨਸਾਫੀਆਂ ਬੰਦ ਕਰੋ, ਸਿੱਖਾਂ ਨਾਲ ਧੱਕੇਸ਼ਾਹੀਆਂ ਬੰਦ ਕਰੋ। ਭਗਵੰਤ ਮਾਨ ਜੀ ਹੋਸ਼ में आओ। पंजाब सरकार मुर्दाबाद, केंद्र सरकार मुर्दाबाद, बंदी सिंह बोले सो निहाल। हाँ जी नहीं जी, सारी संगत है जथा है ते सारी संगत की अगवाई विच नहीं साडा लोक हित मिशन दा जो जथा है टोल प्लाजा बड़ौदी तो कौमी इंसाफ मोर्चा की अगवाई विच समुची संगत जो हाजिर है वो इत्थे अज पहुंची है मुख्यमंत्री दे कोल। असीं देश दे नागरिक हां ते असीं कानून दे तहत अपनी गल रखण आए कि साडे नाल बेइंसाफियां हो रही ने, जो धक्केशाइयां ने। प्रजा दा हक है कि वो अपने राजा नूं अपना दुख दस सके। अज राजा साडी नहीं सुणदा, सानू रास्ते दे विच डक्किया गया। ਜਿਹੜੇ ਸਾਡੇ ਨਾਲ ਵੋਟਾਂ ਦੇ ਸਮੇਂ ਹੱਥ ਬੰਨ ਕੇ ਸਾਡੇ ਘਰਾਂ ਵਿੱਚ ਆਉਂਦੇ ਸੀ, ਅੱਜ ਅਸੀਂ ਧੁੱਪ ਲਈ ਵਿੱਚ ਖੜ ਕੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ ਆਪਣੇ ਹੱਕਾਂ ਦੀ ਗੱਲ ਕਰਨ ਲਈ। ਅੱਜ 31 ਬੰਦਿਆਂ ਵਿੱਚ ਕੌਣ-ਕੌਣ 31 ਜਿਹੜਾ ਜਥਾ ਉਹ ਚ ਕੌਣ-ਕੌਣ ਸ਼ਾਮਿਲ ਨੇ? ਕੋਈ 31 ਨਹੀਂ ਜਾਂਦਾ, ਸਾਰੇ ਹੀ ਆ ਗਏ, ਸਾਰੇ ਹੀ ਬੈਠੇ ਆ ਤੇ ਸਾਰੇ ਹਾਜ਼ਰ ਆ ਜਿੰਨੇ ਵੀ ਇੱਥੇ ਹੈਗੇ ਆ ਜੀ। ਇਹਨਾਂ ਨੇ ਕੀ ਕਰਨਾ ਅੱਗੇ ਪ੍ਰਸ਼ਾਸਨ ਨੇ, ਅਸੀਂ ਆਪਣੀ ਗੱਲ ਰੱਖਣ ਆਏ ਆ। ਗੱਲਬਾਤ ਚੱਲ ਰਹੀ ਸੀ ਹੁਣੀ ਪ੍ਰਸ਼ਾਸਨ ਦੇ ਨਾਲ। ਹਾਂਜੀ ਹੁਣ ਗੱਲਬਾਤ ਚੱਲ ਰਹੀ ਸੀ, ਪ੍ਰਸ਼ਾਸਨ ਕਹਿ ਰਿਹਾ ਥੋੜਾ ਸਮਾਂ ਮੰਗ ਰਿਹਾ ਕਿ ਅਸੀਂ ਗੱਲਬਾਤ ਕਰਕੇ ਤੁਹਾਨੂੰ ਮਿਲਾ ਦਿੰਨੇ ਆ। ਹੁਣ ਸੱਚਾਈ ਕੀ ਹੈ ਇਹ ਤੁਸੀਂ ਦੇਖ ਲਿਓ। ਅਸੀਂ ਤਾਂ ਇੱਥੇ ਖੜੇ ਆ, ਜਾਂ ਤਾਂ ਸਾਨੂੰ ਉਹਨਾਂ ਨਾਲ ਗੱਲ ਕਰਾਵੇ ਜਾਂ ਪ੍ਰਸ਼ਾਸਨ ਕੁਝ ਵੀ ਸਾਡੇ ਤੱਕ ਜੋ ਮਰਜ਼ੀ ਧੱਕੇਸ਼ਾਹੀ ਕਰਨੀ ਕਰ ਲਵੇ। ਅਸੀਂ ਇੱਥੇ ਸ਼ਾਂਤਮਈ ਖੜੇ ਆ ਆਪਣੇ ਹੱਕ ਲੈ ਕੇ। ਪਰ ਇੱਕ ਗੱਲ ਪ੍ਰਸ਼ਾਸਨ ਦੱਸ ਰਹੀ ਹੈ ਕਿ ਲੋਕਾਂ ਨੇ ਗੱਲ ਅੱਗੇ ਅਸੀਂ ਜ਼ਰੂਰ ਜਾਣਾ, ਇੱਥੇ ਨਹੀਂ ਅਸੀਂ ਬਹਿਣਾ, ਅੱਗੇ ਜ਼ਰੂਰ ਜਾਣਾ। ਥੋੜਾ ਜਿਹਾ ਅਸੀਂ ਇਹਨਾਂ ਨਾਲ ਕੋਆਪਰੇਟ ਜ਼ਰੂਰ ਕਰਾਂਗੇ, ਜਿੰਨਾ ਚਿਰ ਅਸੀਂ ਸਤਨਾਮ ਵਾਹਿਗੁਰੂ ਜਾਪ ਕਰਾ ਰਹੇ ਨਾ। ਅਸੀਂ ਪ੍ਰਸ਼ਾਸਨ ਨੂੰ ਦੱਸ ਦਈਏ ਕਿ ਤੁਹਾਡੇ ਨਾਲ ਅਸੀਂ ਕੋਆਪਰੇਟ ਕਰਾਂ, ਤੁਸੀਂ ਸਾਡੇ ਨਾਲ ਕੋਆਪਰੇਟ ਕਰੋ। ਨਹੀਂ ਗੱਲ ਸਾਨੂੰ ਜਥੇਦਾਰ ਸਾਹਿਬ ਹਰਵਾਰਾ ਜੀ ਦਾ ਹੁਕਮ ਹੈ ਕਿ ਸ਼ਾਂਤਮਈ ਰਹਿਣਾ, ਨਹੀਂ ਗੱਲ ਪ੍ਰਸ਼ਾਸਨ ਨੇ ਤਾਂ ਰੋਕਣਾ ਹੀ ਹੁੰਦਾ। ਧੱਕੇਸ਼ਾਹੀਆਂ ਕਰਨੀਆਂ ਇਹ ਸਰਕਾਰਾਂ ਨੇ, ਪਰ ਅਸੀਂ ਆਪਣੇ ਜੇ ਧੱਕੇਸ਼ਾਹੀਆਂ ਹੁੰਦੀਆਂ ਤਾਂ ਹੀ ਤਾਂ ਸਾਨੂੰ ਸੜਕਾਂ ਤੇ ਆਉਣਾ ਪਿਆ। ਅੱਜ ਜੇਕਰ ਅੱਜ ਉਮਰਾਂ ਹੰਢਾ ਚੁੱਕੇ ਨੇ, ਸਜ਼ਾ ਭੁਗਤ ਚੁੱਕੇ ਨੇ, ਅੱਜ ਵੀ ਅੰਦਰ ਨੇ ਜਿਨ੍ਹਾਂ ਤੋਂ ਦੇਸ਼ ਨੂੰ ਖਤਰਾ ਹੈ, ਧੀਆਂ ਭੈਣਾਂ ਦੀ ਇੱਜ਼ਤਾਂ ਨੂੰ ਖਤਰਾ, ਉਹ 20 ਦਿਨ ਬਾਅਦ ਬਾਹਰ ਆ ਜਾਂਦੇ ਨੇ। ਤੇ ਜਿਹੜਿਆਂ ਦੇ ਨਾਲ ਅੱਜ ਵੀ ਉਹਨਾਂ ਨੇ ਛੱਡਿਆ ਨਹੀਂ, ਜੇ ਉਹ ਮਨੁੱਖੀ ਅਧਿਕਾਰਾਂ ਲਈ ਲੜੇ ਸੀ, ਮਨੁੱਖੀ ਅਧਿਕਾਰਾਂ ਦੇ ਤਹਿਤ ਹੀ ਅਸੀਂ ਕਾਨੂੰਨ ਦੇ ਤਹਿਤ ਗੱਲ ਕਰ ਰਹੇ ਹਾਂ। ਆਪਣੇ ਰਾਜਾ ਕੋਲ ਪਰਜਾ ਆਪਣੇ ਗੱਲ ਰੱਖਣ ਆਈ, ਅਗਰ ਸਾਨੂੰ ਸੁਣਦੇ ਆ ਠੀਕ ਹੈ, ਨਹੀਂ ਫਿਰ ਅਸੀਂ ਆਪਣੇ ਆਪ ਵੱਧ ਕੇ ਅੱਗੇ ਜਾਵਾਂਗੇ। ਅੱਗੇ ਪ੍ਰਸ਼ਾਸਨ ਨੇ ਦੇਖਣਾ ਕਿ ਉਹਨਾਂ ਨੇ ਰਸਤਾ ਦੇਣਾ ਜਾਂ ਨਹੀਂ, ਤੇ ਅਸੀਂ ਤਾਂ ਤਿਆਰ ਹੋ ਕੇ ਅਰਦਾਸ ਕਰਕੇ ਆਏ ਹਾਂ। ਸਰਕਾਰ ਨਾਲ ਇਹਨਾਂ ਨੇ ਕਿਹਾ ਵੀ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਦੇਖੋ ਕੁਰਸੀਆਂ ਤੋਂ ਜਦੋਂ ਬਾਹਰ ਆਉਂਦੇ ਸਾਰੇ ਹੀ ਗੱਲ ਕਰਦੇ ਨੇ। ਪਹਿਲਾਂ ਅਕਾਲੀ ਦਲ ਨੇ ਵੀ ਕੀਤੀ, ਕਾਂਗਰਸ ਨੇ ਵੀ। ਇਸੇ ਮੁੱਦੇ ਤੇ ਅੱਜ ਆਮ ਆਦਮੀ ਪਾਰਟੀ ਬਣੀ ਸੀ। ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਮਿਲਣਗੀਆਂ, ਸਿੰਘਾਂ ਨੂੰ ਛੱਡਿਆ ਜਾਵੇਗਾ, ਨਸ਼ੇ ਬੰਦ ਹੋਣਗੇ। ਪਰ ਤਾਂ ਹੀ ਅਜੇ ਸਾਲ ਵੀ ਨਹੀਂ ਹੋਇਆ, ਸੜਕਾਂ ਤੇ ਉਤਰਨਾ ਪਿਆ ਲੋਕਾਂ ਨੂੰ ਵੋਟਾਂ ਪਾ ਕੇ, ਜੇਕਰ ਸੁਣਵਾਈ ਸਾਡੀ ਨਹੀਂ ਹੋ ਰਹੀ। ਆਪਣੇ ਜਥੇ ਨੂੰ ਕੀ ਕਹਿਣਾ ਚਾਹੁੰਦੇ ਹੋ ਸ਼ਾਂਤਮਈ ਬੈਠਣ ਦੇ ਲਈ? ਕਿਉਂਕਿ ਕੱਲ ਵੀ ਨਹੀਂ ਅਸੀਂ ਸ਼ਾਂਤਮਈ ਆਏ, ਪਰ ਬੈਠਣ ਲਈ ਨਹੀਂ ਆਏ। ਅਸੀਂ ਮਿਲਣ ਲਈ, ਮੁੱਖ ਮੰਤਰੀ ਸਾਹਿਬ ਸਾਨੂੰ ਬਿਠਾ ਲੈਣ, ਅਸੀਂ ਅਰਦਾਸ ਕਰਨ ਲਈ ਉਹਨਾਂ ਨੂੰ ਮਿਲਣ ਲਈ ਆਏ ਹਾਂ। ਅੱਜ ਕੀ ਦਿੱਕਤ ਹੈ? 31 ਦਾ ਜਿਹੜਾ ਹੈ ਇਹਨਾਂ ਨੇ ਸਾਤੋਂ ਸਮਾਂ ਮੰਗਿਆ ਜੀ 10 ਮਿੰਟ ਦਾ, ਉਸ ਤੋਂ ਬਾਅਦ ਸਪਸ਼ਟ ਕਰਦੇ ਆ ਕੀ ਕਰਦੇ ਆ ਉਹ ਦੇਖ ਲੈਣੇ। ਅਸੀਂ ਸਿਰਫ 10 ਮਿੰਟ ਲਈ ਇੱਥੇ ਖੜੇ ਆ ਜਨਾਬ। 144 ਲੱਗੀ ਹੋਈ ਹੈ ਜੀ ਸਰ। ਬਿਲਕੁਲ ਜੀ ਬਿਲਕੁਲ, ਫਿਰ ਸੰਘਰਸ਼ ਤਿੱਖਾ ਹੋਵੇਗਾ। ਜੇਕਰ ਸਰਕਾਰਾਂ ਸਾਡੀਆਂ ਨਹੀਂ ਕਰਦੀਆਂ ਤਾਂ 31 ਨਹੀਂ ਪੂਰੇ ਦੇ ਪੂਰੇ ਜਾ ਕੇ ਫਿਰ ਜਿੱਥੇ ਮਰਜ਼ੀ ਜੇਲ੍ਹਾਂ ਭਰ ਲੈਣ, ਫਿਰ ਪੂਰੀਆਂ ਸੰਗਤਾਂ ਤਿਆਰ ਹੋਣਗੀਆਂ। ਚੰਡੀਗੜ੍ਹ ਦੇ ਆਲੇ ਦੁਆਲੇ ਜਿਹੜਾ ਵੀ ਰਸਤਾ ਮਿਲਿਆ ਉਧਰ ਨੂੰ ਆਵਾਂਗੇ। ਫਿਰ ਇਹ ਤਾਂ ਅੱਜ ਤਾਂ ਹੁਣ ਆਪਾਂ ਉਰੇ ਨੂੰ ਆ ਰਹੇ ਨਾ ਦੱਸ ਕੇ ਵੀ ਸਾਨੂੰ ਮਿਲਾ ਦਿਓ। ਅਗਰ ਇਹ ਨਹੀਂ ਮਿਲਾਉਂਦੇ, ਜਿਹੜੇ ਪੰਜਾਬ ਚੋਂ ਰਸਤੇ ਆਉਂਦੇ ਸਾਰੇ ਰਸਤੇ ਨੂੰ ਕਿਤੇ ਨੂੰ ਜਾਵਾਂਗੇ।
ਆਪਣੇ ਤਰੀਕੇ ਨਾਲ ਸੀਐਮ ਨੂੰ ਮਿਲਣਾ ਹੀ ਹੈ ਜੀ, ਜਾਂ ਸੀਐਮ ਆ ਕੇ ਉਰੇ ਮਿਲ ਲਵੇ ਜਾਂ ਕੋਈ ਆਪਣਾ ਵੱਡਾ ਕੋਈ ਅਫਸਰ ਅਹੁਦੇਦਾਰ ਜਿਹਨੂੰ ਇਸ ਚੀਜ਼ ਦਾ ਨੌਲੇਜ ਹੋਵੇ ਉਸ ਬੰਦੇ ਨੂੰ ਭੇਜ ਦੇਵੇ। ਅਦਰਵਾਈਜ਼ ਸਾਨੂੰ ਮਜਬੂਰੀ ਹੈ ਸਾਡੀ, ਅਸੀਂ ਜਾਵਾਂਗੇ ਅੱਜ ਨਹੀਂ ਤਾਂ ਕੱਲ ਉੱਤੇ ਅਸੀਂ ਪਹੁੰਚਾਂਗੇ ਹੀ ਪਹੁੰਚਾਂਗੇ। ਪੰਜਾਬ ਪੁਲਿਸ ਨੂੰ ਚਾਹੀਦਾ, ਸਾਨੂੰ ਡੰਡੇ ਮਾਰਦੇ ਆ ਤੇ ਇਹ ਸਾਡੇ ਹੋ ਕੇ ਹੀ ਸਾਨੂੰ ਡੰਡੇ ਮਾਰਦੇ ਆ, ਇਹਨਾਂ ਨੂੰ ਥੋੜਾ ਚਾਹੀਦਾ ਵੇਖਣਾ ਸਾਡੇ ਵੱਲ। ਹਾਂ ਸਾਡੇ ਵੱਲ ਵੇਖਣ ਮਾੜਾ ਕੋ ਖਵਾਲੇ ਆ ਸਾਡੀ ਇਹਨਾਂ ਨੂੰ ਅਸੀਂ ਚਾਹੁੰਦੇ ਕਿ ਜ਼ਰੂਰ ਮਦਦ ਕਰਨਗੇ ਤੇ ਕਰਨੀ ਚਾਹੀਦੀ ਹੈ। ਕਾਨੂੰਨ ਨੂੰ ਠੀਕ ਹੈ ਪਾਲਣਾ ਅਸੀਂ ਵੀ ਕਰਨੀ, ਇਹਨਾਂ ਨੇ ਕਾਨੂੰਨ ਨੂੰ ਲਾਗੂ ਜੇਕਰ ਕਾਨੂੰਨ ਦੇ ਰਖਵਾਲੇ ਨੇ ਅਸੀਂ ਫਿਰ ਕਾਨੂੰਨ ਤਹਿਤ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਲੈਣ ਵਾਸਤੇ ਕਾਨੂੰਨ ਤਹਿਤ ਹੀ ਆਪਣੀ ਮੰਗ ਲੈ ਕੇ ਆਏ ਆ। ਫਿਰ ਇਹ ਸੁਣ ਕੇ ਹਾਂ ਠੀਕ ਆ ਪਰਜਾ ਆਈ ਆਪਣੇ ਰਾਜੇ ਨੂੰ ਮਿਲਣ, ਕਾਨੂੰਨ ਦੇ ਤਹਿਤ ਸਾਨੂੰ ਮਿਲਾ ਦੇਣ, ਇਹ ਤਾਂ ਸਾਡਾ ਰਾਈਟ ਬਣਦਾ ਨਾ ਕਾਨੂੰਨ ਦੇ ਤਹਿਤ ਆਪਣੇ ਰਾਜੇ ਨੂੰ ਮਿਲਣਾ। ਜੇਕਰ ਉਹ ਰਾਜਾ ਅੰਨਾ ਹੋ ਜਾਂਦਾ ਹੈ, ਕੁਛ ਹੋ ਜਾਂਦਾ ਹੈ, ਬੋਲਾ ਹੋ ਜਾਂਦਾ ਹੈ, ਤਾਂ ਸਾਨੂੰ ਅੱਜ ਇਹ ਬੋਲਣਾ ਪੈ ਰਿਹਾ ਹੈ। ਸੋ ਕੀ ਆਪਣੇ ਨਾਲ ਦੇ ਸਿੰਘਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ? ਅੱਜ ਲੋਕ ਹਿੱਤ ਜਥਾ ਤੁਹਾਡਾ ਕਢਾਉਣੀ ਹੈ ਕਿਉਂਕਿ ਕੱਲ ਜਿਹੜਾ ਜਥਾ ਸੀਗਾ ਵਾਰਿਸ ਪੰਜਾਬ ਦੇ ਦਾ, ਉਹਨਾਂ ਨੇ ਫਿਰ ਕਿਹਾ ਸੀ ਵੀ ਉਹਨਾਂ ਜਦ ਤੱਕ ਪੁਲਿਸ ਨਾਲ ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਸੀਐਮ ਮਾਨ ਨੂੰ ਮਿਲਣ ਵਾਸਤੇ ਮੀਟਿੰਗ ਵੀ ਚੱਲ ਰਹੀ ਹੈ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸਾਡੇ ਬੰਦੇ ਤੇ ਇੱਕ ਜਗਦਾਰੇ ਦੇ ਇੱਕ ਵੀ ਦੱਸੇ ਕੋਈ ਅਜੇ ਤਾਈਂ ਵੀ ਕੋਈ ਨਾ ਕੋਈ ਮਾੜਾ ਕੰਮ ਕੀਤਾ ਵਾ ਹੋਵੇ। ਠੀਕ ਆ ਉਹਨਾਂ ਨੇ ਇੱਕੋ ਸੋਚਤਾ, ਉਹਨੇ ਕਿੰਨਾ ਕੰਮ ਕੀਤਾ, ਕਿੰਨੇ ਮੁੰਡੇ ਜਾ ਕੇ ਮਰਵਾਏ ਆ। ਅੱਜ ਦਾ ਕੀ ਪ੍ਰੋਗਰਾਮ ਹੈ ਤੁਹਾਡਾ? ਪ੍ਰੋਗਰਾਮ ਜਾਣਾ ਮੁੱਖ ਮੰਤਰੀ ਨਾਲ ਗੱਲ ਕਰਾਂਗੇ। ਇਹ ਸਾਨੂੰ ਰੋਕੀ ਜਾਂਦੇ ਨੇ, ਕਿਉਂ ਰੋਕਦੇ ਆ? ਇਹ ਕਿਹਦੇ ਬਣਾਏ ਨੇ? ਤਨਖਾਹ ਸਾਡੀ ਦਿੰਦੇ ਆ, ਖੇਤੀ ਤੋਂ ਸਭ ਕੁਝ ਚੱਲਦਾ। ਕੋਈ ਓਐਸਡੀ ਕੋਈ ਆਇਆ ਤੁਹਾਡੇ ਕੋਲ? ਕੋਈ ਓਐਸਡੀ ਗੱਲ ਕਰਨ ਵੀ ਸਾਡੇ ਇੱਥੇ ਹੁਣ ਕਿਹੜਾ ਆਉਂਦਾ? ਦੇਖ ਲੈ ਮੁੰਡੇ ਖੜੇ ਆ ਮੂਰੇ, ਜਿਹੜਾ ਸਾਡਾ ਮੂਰੇ ਲੀਡਰ ਤੇਰੇ ਤੋਰਿਆ ਉਹ ਗੱਲ ਕਰੂਗਾ। ਸਾਨੂੰ ਰੋਕਦੇ ਕਿਉਂ ਨੇ ਇਹ? ਕੀ ਨਾਂ ਤੁਹਾਡਾ, ਕਿਹੜਾ ਜਥੇ ਚੋਂ ਆਏ ਹੋ? ਅਸੀਂ ਜਥੇ ਸਾਡਾ ਨਾਮ ਖਾਲਸਾ ਭਰਪੂਰ ਸਿੰਘ ਆ। ਅਸੀਂ ਆਇਆਂਗੇ ਗੁਰਦੁਆਰਾ ਸੰਤ ਆਸਰਮ ਈਸਰ ਫਤਿਹਗੜ੍ਹ 5 ਮਿੰਟ ਤੋਂ ਆਏ ਆ। ਸਵਾ ਲੱਖ ਖਾਲਸਾ ਦਾ ਕੱਲਾ ਲੈਣੀਆਂ ਹੁੰਦੀਆਂ ਉਰੋਂ ਇਹਨਾਂ ਜੀ ਆਣ ਕੇ ਵੋਟਾਂ ਮੰਗੀਆਂ ਉਹਨੇ। ਜਦੋਂ ਭਗਵੰਤ ਮਾਨ ਵੋਟਾਂ ਮੰਗਦਾ ਸੀ, ਇਹ ਸਾਡੇ ਜੀ ਆਣ ਕੇ ਵੋਟਾਂ ਮੰਗਦੇ, ਉਰੋਂ ਦੇ ਇਹਨੂੰ ਕਿਸੇ ਨੇ ਕੁਝ ਕਰ ਨਾ ਦਿੱਤਾ ਤੇ ਉਰੋਂ ਤੇ ਕਹਿੰਦੇ ਮੈਂ ਸਿਕਿਉਰਿਟੀ ਵੀ ਨਹੀਂ ਲੈਣੀ। ਹੁਣ ਸਾਰੇ ਜੀਆਂ ਨਾਲ ਸਿਕਿਉਰਿਟੀ ਤੇ ਸਿਉਨੇ ਨਾਲ ਲੱਦੇ ਪਏ ਨੇ। ਮੈਂ ਕਹਿੰਦਾ 2-2 ਕੁਆਂਟਲ ਇਹਨਾਂ ਦੇ ਸਿਉਨਾ ਪਾਇਆ। ਸਾਡੀ ਮਾਤਾ ਜਿਹੜੀ ਭਗਵੰਤ ਮਾਨ ਦੀ ਮਾਂ, ਸਾਡੀ ਵੀ ਚੱਲ ਮਾਂ ਸਤਿਕਾਰ ਕਰਨੇ। ਇਹਨਾਂ ਨਾਲ ਮੋਟਾ ਜਿਵੇਂ ਉਹ ਟਰਾਲੀ ਦੀ ਐਂਗਲ ਹੁੰਦੀ ਹੈ, ਏਡਾ ਮੋਟੇ ਇੱਥੇ ਕੜੇ ਪਾਏ ਆ ਤੇ ਉਰੋਂ ਆਂਦੇ ਸੀ ਅਸੀਂ ਆਹ ਨਹੀਂ ਕਰਨਾ, ਸਾਰਾ ਕੁਝ ਹੀ ਕਰਦੇ ਪਏ, ਸਿਕਿਉਰਿਟੀਆਂ ਵੀ ਲੈਂਦੇ ਪਏ ਨੇ। ਯਾਰ ਛੱਡਦੇ ਨਹੀਂ ਪਹਿਲੇ ਕੰਮ, ਜਿਵੇਂ ਪਹਿਲਾਂ ਉਵੇਂ ਹੀ ਹੋਟਲਾਂ 'ਚ ਰੋਟੀਆਂ ਖਾਂਦੀ, ਉਵੇਂ ਹੀ ਪੰਜਾਬ ਤੇ ਮੰਨ ਲਓ ਜਿਹੜਾ ਖਾਂਦੇ ਪੰਜਾਬ ਦਾ ਉਹੀ ਕੰਮ ਕਰਦੇ ਪਏ। ਬਦਲ ਗਿਆ ਨਾ ਨਾ ਸਾਈਕਲ ਤੋਂ ਵੀ ਭੈੜਾ ਨਿਕਲਿਆ ਇਹ ਬੰਦਾ। ਤੇ ਕੋਨੀ ਇਹ ਨੌਜਵਾਨ ਅਸੀਂ ਕਿਤੇ ਖੜੇ ਨਹੀਂ ਕਰ ਸਕਦੇ ਜੀ, ਭੁੱਲੇ ਵੇ ਅਸੀਂ ਮਗਰ ਲੱਗੇ ਫਿਰਦੇ ਜਿਵੇਂ ਦੀ ਰੇੜੀ ਤਰ੍ਹਾਂ ਜਿਹੜੇ ਸਾਡੇ ਨੇ ਉਹਨਾਂ ਸਾਰੇ ਤੁੰਨ ਦੇਣਗੇ। ਜਿਵੇਂ ਸਾਡੀ ਗੱਲ ਤੱਕ ਉਹਨਾਂ ਦੀ ਗੱਲ, ਜਿਵੇਂ ਇਹਨਾਂ ਨੇ ਦੂਜਾ ਆਪਣੇ ਆ ਬਾਦਲਾਂ ਨੂੰ ਜਿਹੜੇ ਕਹਿੰਦੀ ਅਸੀਂ ਸਾਡੀ ਕਿੱਲੇ ਨਾਲ ਵੱਜੀ ਏ, ਤੇ ਜਿਹੜੀ ਆ ਇੰਦਰਾ ਗਾਂਧੀ ਵਾਲਿਆਂ ਦੀ ਵੇ ਉੱਡ ਗਏ ਕਿ ਨਹੀਂ, ਉਹਦੇ ਜ਼ਮਾਨਤਾਂ ਹੀ ਜ਼ਬਤ ਹੋਈਆਂ। ਗਾਂ ਨੂੰ ਹੋਵੇਗਾ ਭਗਵੰਤ ਨਾਲ ਵੀ ਇਹੀ ਕੰਮ, ਨਾ ਯਾਦ ਇੱਥੇ ਲਗਾ ਲਓ ਇਹ ਕੰਮ ਹੀ ਹੋਣਾ। 2013 ਦੇ ਵਿੱਚ ਭਾਈ ਗੁਰਬਖਸ਼ ਸਿੰਘ ਨੂੰ ਮਿਲੇ ਸੀ ਬੰਦੀ ਸਿੰਘ, ਹਾਂਜੀ ਦਾਅਵਾ ਕਰਦੇ ਰਹੇ ਤੇ ਹੁਣ ਸਮੱਸਿਆ ਕੀ, ਉਹਨਾਂ ਨੂੰ ਰਿਹਾਈ ਕਿਉਂ ਨਹੀਂ ਕਰਨਾ ਚਾਹੁੰਦੇ? ਹਾਂ ਦਾ ਨਾਰਾ ਕਿਉਂ ਨਹੀਂ ਮਾਰਦੇ? ਇਹ ਜਿਹੜਾ ਦਿੱਲੀ ਦਾ ਗੱਲ ਤੇ ਦਿੱਲੀ ਦਾ ਨਾ ਰੌਲਾ ਤੇ ਦਿੱਲੀ ਦਾ ਹੱਥ ਠੋਕਾ ਬਣ ਗਿਆ। ਗੱਲ ਤੇ ਦਿੱਲੀ ਦੀ ਸਾਰੀ ਦਿੱਲੀ ਦੇ ਮਗਰ ਲਾ ਕੇ ਕੇਜਰੀਵਾਲ ਦੇ ਚੱਡੇ ਦੇ ਮਗਰ ਲਾ ਕੇ ਕੰਮ ਕਰਦਾ ਪਿਆ। ਇਹਨੂੰ ਪੰਜਾਬ ਦੀ ਜਨਤਾ ਨੇ ਬਣਾਇਆ ਸੀ, ਇਹਨੂੰ ਦਿੱਲੀ ਨੇ। ਜਿਹੜਾ ਦਿੱਲੀ ਦਾ ਥੱਲੇ ਲਾ ਕੇ ਕੰਮ ਕਰੇਗਾ ਜ਼ਿੰਦਗੀ 'ਚ ਪੰਜਾਬ ਦਾ ਭਲਾ ਨਹੀਂ ਸੋਚ ਸਕਦਾ। ਭਗਵੰਤ ਮਾਨ ਨੂੰ ਇੱਕ ਇਹ ਵੀ ਬੇਨਤੀ ਕਿ ਸੰਗਰੂਰ ਦੇ ਵਿੱਚ ਇਹਨਾਂ ਦੀ ਰਾਜਧਾਨੀ ਉੱਡ ਗਈ ਹੈ ਨਾ, ਜਾਂ ਗਾਂ ਹੁਣ ਜਿਹੜੀ ਆਉਣ ਵਾਲੇ 2024 ਇਹ ਉੱਡ ਜਾਣ ਦੇ, ਉਰੋਂ ਵੀ ਇਹਨਾਂ ਲੱਭਣਾ ਉਰੋਂ ਵੀ ਨਹੀਂਗਾ। ਇਹ ਮੈਂ ਕਹਿੰਦਾ ਨੌਜਵਾਨਾਂ ਨੂੰ ਇਹਨੂੰ ਗਾਂ ਸਬਕ ਸਿਖਾ ਦਿਓ। ਭਗਵੰਤ ਮਾਨ ਨੂੰ ਪਤਾ ਲੱਗ ਜੇ ਕਿ ਲੋਕਾਂ ਨਾਲ ਕਿਵੇਂ ਹੇਰਾਫੇਰੀਆਂ ਕਰਕੇ ਕੰਮ ਬਣਾਈਦਾ। ਕੱਲਾ ਕੁਰਸੀ ਦਾ ਭੁੱਖਾ ਨਿਕਲਿਆ, ਕੱਲਾ ਕੁਰਸੀ ਦਾ ਭੁੱਖਾ। ਜੇ ਕਾਂਗਰਸ ਦੇ ਨੁਮਾਇੰਦੇ ਦੀ ਗੱਲ ਕਰੀਏ, ਰਵਨੀਤ ਬਿੱਟੂ ਦੀ ਗੱਲ ਕਰੀਏ, ਹਾਲਾਂਕਿ ਉਹ ਕਾਨੂੰਨ ਦੀ ਗੱਲ ਕਰਦੇ, ਇੰਡੀਅਨ ਸੰਵਿਧਾਨ ਦੀ ਗੱਲ ਕਰਦੇ, ਲੱਗਦਾ ਨਹੀਂ ਕਿ ਜਿਹੜੇ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਭਾਰਤ ਦੇ ਨਿਜ਼ਾਮ ਦੇ ਅਨੁਸਾਰ, ਫਿਰ ਉਹਨਾਂ ਵਾਸਤੇ ਰਿਹਾਈ ਦੇ ਵਿੱਚ ਅੜਚਨ ਕਿਉਂ ਬਣਦੇ ਨੇ? ਰਵਨੀਤ ਬਿੱਟੂ ਹੋਣ ਜਾਂ ਹੋਰ ਬਿੱਟੂ ਦੇ ਬੇਅੰਤੇ ਪੁੱਛੜ ਦਾ ਪੋਤਰਾ, ਉਹ ਕੋਈ ਸੱਕਾ ਨਹੀਂ ਆਪਣਾ, ਕੋਈ ਆਪਣਾ ਬੇਲੀ ਨਹੀਂ। ਉਹਨੇ ਆਪਣੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਾਉਣਾ। ਉਹ ਤੇ ਕਹਿੰਦਾ ਸੀ ਕਿ ਜਦੋਂ ਦਿੱਲੀ ਕਹਿੰਦਾ ਸੀ ਜੀ ਉਹਨੇ ਰੱਦ ਕਰਤੇ ਆਪਣੇ ਮੰਨ ਲਓ ਇਹ ਬਿੱਲ, ਤੇ ਉਰੋਂ ਮੈਂ ਵੀ ਆਪਦਾ ਸਾਰੇ ਜੀ ਲਿਖ ਕੇ ਦੇ ਦਿਆਂਗੇ। ਤੇ ਕਿਤੇ ਅਸੀਂ ਪਹਿਲੀ ਗੱਲ ਇਹਨਾਂ ਦੇ ਭਿਖਾਰੀ ਨਹੀਂ, ਇਹਨਾਂ ਤੋਂ ਅਸੀਂ ਕੁਝ ਨਹੀਂ ਲਿਖਾਉਣਾ ਚਾਹੁੰਦੇ, ਪਰ ਇਹ ਆਪਦੀ ਜ਼ਬਾਨ ਤੇ ਇਹ ਥੁੱਕ ਕੇ ਜੀ ਚੱਟਦਾ ਪਿਆ। ਇਹਨੇ ਹੁਣ ਉਹ ਗੱਲ ਤੇ ਪੂਰਾ ਲਵੇ ਜਿਹੜਾ ਉਹ ਕੰਮ ਕੀਤਾ ਕਰੇ। ਹੈ ਇਹ ਕੋਈ ਬਿੱਟੂ ਬੁੱਟੂ ਬੁੱਚੜ ਸਾਰੇ ਇੱਕੋ ਹੀ ਇਹ ਥਾਲੀ ਤੇ ਚੱਟੇ ਪੱਟੇ।
ਇਹਨਾਂ ਦਾ ਤਬਾਰ ਨਹੀਂ ਕਰਨਾ ਚਾਹੀਦਾ। ਮੈਂ ਤੇ ਇਹ ਕਹਿਣਾ ਭਰਾਵਾਂ ਨੂੰ ਇਹ ਗਾਂ ਹੱਕ ਸੱਚ ਮੰਗਣ ਵਾਲੇ ਇੱਕ ਪਾਸੇ ਦੂਏ ਨੇ ਬਿਲਕੁਲ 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 ਦੋਗਲੇ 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 ਤੁਹਾਨੂੰ ਨਹੀਂ ਪਤਾ, ਸਾਰਿਆਂ ਨੂੰ ਪਤਾ ਤੁਹਾਨੂੰ ਕਿ ਕੀ ਸੱਚ ਆ ਕੀ ਗਲਤ ਆ। ਜਿਹੜਾ ਚੰਡੀਗੜ੍ਹ ਹੈ 22 ਪਿੰਡ ਜਾੜ ਕੇ ਪੰਜਾਬ ਦੇ ਬਣਿਆ ਹੈ, ਅੱਜ ਉੱਥੇ ਹੀ ਸਿੱਖਾਂ ਦੀ ਐਂਟਰੀ ਨਹੀਂ ਹੋ ਰਹੀ, ਕੀ ਕਹੋਗੇ? ਬਿਲਕੁਲ ਇਹ ਕੰਮ ਸਾਰਾ ਸਰਕਾਰਾਂ ਦਾ ਵੇਲ ਇਹ ਗੁਲਾਮੀ ਹੈ। ਆਹ ਵੇਖੋ ਕਿ ਉਹਨੇ ਕੀਤੀ ਆਪਦੀ ਕਿੱਡੀ ਬੇਅਬਦੀ ਕੀਤੀ ਤੇ ਕਈ ਗੁਰੂ ਦੀ ਬੇਅਬਦੀ ਕੀਤੀ ਤੇ ਆ ਵੇਖੋ ਕਿ ਧੀਆਂ ਭੈਣਾਂ ਨਾਲ ਤੇ ਲੋਕੀ ਪਹਿਲੀ ਗੱਲ ਬੇਸ਼ਰਮ ਕਿ ਜਿਹੜੇ ਆਉਂਦੇ ਪਰ ਮੈਂ ਤਾਂ ਸਿੱਧੀਆਂ ਗੱਲਾਂ ਕਰਾਂਗਾ ਪੇਂਡੂ ਵਾਲੀ ਕੋਂਦੀ ਗੁਫਾ 'ਚ ਘਲਾਉਂਦੇ ਧੀਆਂ ਭੈਣਾਂ ਨੂੰ। ਸ਼ਰਮੇ ਨਾਲ ਲੋਕਾਂ ਨੂੰ ਆਉਣੀ ਚਾਹੀਦੀ, ਡੁੱਬ ਕੇ ਮਰ ਜਾਣ ਕਿ ਆਪਦੀਆਂ ਧੀਆਂ ਨਾਲ ਹੀ ਮਾੜੇ ਚੰਗੇ ਕੰਮ ਇਹ ਕੁੜੇ ਪਖੰਡੀ ਤੋਂ ਕਰਾਉਂਦੇ ਤੇ ਉਹਨੂੰ ਗੁਰੂ ਮੰਨਦੇ। ਕਈ ਤਾਂ ਸਾਡੇ ਵੀ ਰਿਸ਼ਤੇਦਾਰ ਉਹਨੂੰ ਮੰਨਦੇ, ਕਹਿੰਦੇ ਕਿ ਪਹਿਲੇ ਗੁਰੂ ਨਹੀਂ ਸੀ ਜੇਲ੍ਹਾਂ 'ਚ ਗਏ। ਇਹ ਕੁੱਤਾ ਬੰਦਾ ਸਾਡੇ ਪਹਿਲੇ ਗੁਰੂਆਂ ਨਾਲ ਰਲ ਗਿਆ ਹੈ। ਇਹ ਪਖੰਡੀ ਸਰਕਾਰਾਂ ਦਾ, ਸਰਕਾਰਾਂ ਵੋਟਾਂ ਕਰਕੇ ਇਹਨੂੰ ਛੱਡਦੀਆਂ ਤੇ ਸਾਡੇ ਸਾਰੇ ਵੇਖੋ ਆਪਦੀਆਂ ਭੁਗਤੀ ਬੈਠੇ ਨੇ, ਸਜ਼ਾਵਾਂ ਵੀ ਤੇ ਨਹੀਂ ਕਰਦੇ। ਇਹ ਨੌਜਵਾਨਾਂ ਨੂੰ ਏਕਾ ਕਰਕੇ ਜਿਵੇਂ ਦਿੱਲੀ ਜਿੱਤੀ ਐਵੇਂ ਜਿੱਤਣੀ ਹੈ ਵੀ ਆਪਾਂ ਜਿੱਤਣਾ ਹੈ। ਆਪਦਾ ਮੁੱਛ ਦਾ ਸਵਾਲ ਹੈ। ਇਹ ਜਿਹੜਾ ਜਥਾ ਹੁਣ ਰੋਜ਼ ਇੱਥੇ ਆ ਕੇ ਕੱਲ ਸਤਨਾਮ ਵਾਹਿਗੁਰੂ ਜਾਪ ਕਰਕੇ ਮੁੜ ਗਿਆ, ਅੱਜ ਫੇਰ ਆ ਕੇ ਮਸਲਾ ਕੀ ਆ? ਹੁਣ ਮੁੱਖ ਮੰਤਰੀ ਦਾ ਮੁੱਖ ਮੰਗ ਕੀ ਹੈਗੀ ਤੁਹਾਡੀ? ਜੇ ਬਾਈ ਜੀ ਨਾ ਇਹਨਾਂ ਮਿਲਣ ਦਿੱਤਾ, ਇਹਨਾਂ ਯੋਧਿਆਂ ਨੇ ਸਭ ਤੋੜ ਕੇ ਮੁੱਖ ਮੰਤਰੀ ਦੀ ਕੋਠੀ ਦਾ ਘਰਾਓ ਵੀ ਕਰਨਗੇ। ਸਭ ਕੁਝ ਕਹਿੰਦੇ ਅਸੀਂ ਜਿਹੜੀਆਂ ਮੰਗਾਂ ਰੱਖੀਆਂ ਉਹਦੀਆਂ ਪੂਰੀਆਂ ਕਰਾਂਗੇ ਤੇ ਅਸੀਂ ਇੱਥੇ ਉੱਠਣਾ ਨਹੀਂ। ਅੱਗੇ ਮੋਦੀ ਵੀ ਕਹਿੰਦੇ ਮੈਂ ਨਹੀਂ ਕਦੀ ਮੰਨਿਆ ਤੇ ਉਹਦੀ ਧੌਣ 'ਚ ਗੋਡਾ ਦੇ ਕੇ ਮਨਾਏ ਬਿੱਲ। ਇਹ ਵੀ ਉਵੇਂ ਹੀ ਕੰਮ ਹੋਣਾ ਸਾਰਾ। ਜਗਤਾਰ ਸਿੰਘ ਹਵਾਰਾ ਦੀ ਪੇਸ਼ੀ ਨੂੰ ਲੈ ਕੇ ਮੇਨ ਮੰਗ ਹੈਗੀ ਆ ਵੀ ਪੇਸ਼ੀ ਫਿਜ਼ੀਕਲੀ ਇੱਥੇ ਹੋਣੀ ਚਾਹੀਦੀ ਹੈ। ਜੇ ਉਹਦੇ ਸਹਿਮਤੀ ਬਣ ਜਾਂਦੀ ਹੈ ਸ਼ਾਇਦ ਇਹ ਜਥੇ ਜਿਹੜੇ ਇੱਥੇ ਆਉਣੇ ਬੰਦ ਹੋ ਜਾਣ, ਮੋਰਚਾ ਉੱਥੇ ਚੱਲਦਾ ਰਹੇ। ਨਹੀਂ ਉਹ ਜੋ ਇਹਨਾਂ ਆਪਣੇ ਮੰਨ ਲਓ ਮੇਨ ਆਪਣੇ ਜਿਹੜੇ ਨੇ ਉਹਨਾਂ ਨੇ ਜੋ ਕਿਹਾ ਉਹ ਮੰਗਾਂ ਅਸੀਂ ਤੇ ਉਹਨਾਂ ਦੇ ਨਾਲ ਆ, ਉਹਨਾਂ ਦੇ ਪਿੱਛੇ ਆ। ਜੇ ਸਾਨੂੰ ਮਰਨਾ ਵੀ ਪਿਆ, ਸ਼ਹੀਦੀ ਵੀ ਦੇਣੀ ਪਈ, ਅਸੀਂ ਆਪਦੇ ਯੋਧਿਆਂ ਲਈ ਦਿਆਂਗੇ ਕਿ ਇੱਥੇ ਜੇ ਉਹ ਜਿੰਨਾ ਉਹਨਾਂ ਘਾਣ ਕੀਤਾ ਕੁੱਚੜ ਨੇ ਤੇ ਜੇ ਨਾ ਇਹ ਯੋਧੇ ਉਹਨੂੰ ਬਹੁਤਾ ਲਾਉਂਦੇ ਤੇ ਇੱਥੇ ਜ਼ਿਆਦਾ ਜਿਵੇਂ ਚੋਣ ਆ ਰਹੀ ਜਲੰਧਰ ਤੋਂ ਪਤਾ ਲੱਗ ਜੂਗਾ अजय ਲੋਕ ਸਮਝਾ ਦਿੰਦੇ ਲੋਕਾਂ ਕੋਲ ਤਾਕਤ ਹੈ। ਤਾਂ ਸੰਗਤ ਦੇ ਵੱਲੋਂ ਵੱਡਾ ਪ੍ਰੋਗਰਾਮ ਉਲੀਕ ਦਿੱਤਾ ਗਿਆ ਕਿ ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ 2 ਜੱਥੇ ਗਏ ਨੇ ਤਾਂ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਪਹਿਲੇ 2 ਦਿਨਾਂ ਦੇ ਵਿੱਚ। ਤਾਂ ਅੱਜ ਤੀਜਾ ਦਿਨ ਹੈ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਗ੍ਰਿਫਤਾਰੀ ਵੀ ਨਹੀਂ ਕੀਤੀ ਜਾ ਰਹੀ ਔਰ ਜਿੰਨੇ ਗ੍ਰਿਫਤਾਰੀਆਂ ਦੇਣ ਵਾਸਤੇ ਸਿੰਘ ਆਏ ਨੇ ਜਾਂ ਉਹਨਾਂ ਨਾਲ ਸੰਗਤ ਆਈ ਹੈ ਤਾਂ ਜਿਹੜੀ ਅੱਗੇ ਕੂਟ ਕਰਨ ਵਾਸਤੇ ਵੱਡਾ ਪ੍ਰੋਗਰਾਮ ਦਿੱਤਾ ਗਿਆ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਤਕਰੀਬਨ ਗਿਣਤੀ ਦੇ ਕੁਝ ਬਾਕੀ ਮਿੰਟ ਨੇ, ਅਗਲੇ ਕੁਝ ਮਿੰਟਾਂ ਦੇ ਵਿੱਚ ਕਿਸ ਤਰੀਕੇ ਦਾ ਪ੍ਰੋਗਰਾਮ ਦਿੱਤਾ ਜਾਂਦਾ ਹੈ। ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੇ ਮੋਰਚੇ ਦੀ ਅਗਵਾਈ ਕਰਨ ਵਾਸਤੇ ਅੱਜ ਸਿੰਘਾਂ ਦਾ ਜਥਾ ਆਇਆ ਹੈ ਜਾਂ ਹੋਰ ਕਰਮਚਾਰੀ ਆਏ ਨੇ, ਉਹਨਾਂ ਦੇ ਨਾਲ ਵਾਰਤਾਲਾਪ ਪੂਰੀ ਗੱਲਬਾਤ ਵੀ ਹੋ ਰਹੀ ਹੈ। ਤਾਂ ਇਹ ਵੀ ਜ਼ਿਕਰਯੋਗ ਰਹੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪੂਰਾ ਵਾਰਤਾਲਾਪ ਹੁੰਦਾ ਹੈ ਕਿ ਪੂਰੀ ਰੂਪਰੇਖਾ ਸਾਨੂੰ ਇੱਧਰ ਤੋਰਿਆ ਕਰਦੇ ਨੇ। ਨਹੀਂ ਉਹ ਹਾਈ ਕਮਾਂਡ ਆਪਣੀ ਗੱਲ ਮਾਰੀ ਸੀ ਤਾਂ ਸਾਨੂੰ ਜੋ ਅਰਦਾਸ ਕਰਕੇ ਭੇਜਿਆ ਉਹ ਤੁਹਾਨੂੰ ਅਸੀਂ ਕਰਨਾ ਦੱਸੋ ਉਹਦੇ ਕੋਈ ਪਿੱਛੇ ਮੁੜੀਏ। ਗੱਲ ਹੈ ਆਪਣੀ ਇਹੀ ਗੱਲ ਹੋਈ ਸੀ ਕਿ ਅੱਗੇ 144 ਮੈਜਿਸਟਰੇਟ ਸਾਹਿਬ ਨੇ ਕਹਿਤਾ ਅੱਗੇ ਨਹੀਂ ਜਾ ਸਕਦੇ, ਤੁਸੀਂ ਅਰੈਸਟ ਕਰ ਲਓ। ਹਾਂ ਤੁਸੀਂ ਜਿਹੜੇ ਅਰੈਸਟ ਕਰਨੇ ਤੁਸੀਂ ਬੰਦੇ ਚਲੋ ਦੱਸ ਤੁਸੀਂ ਦਿਓ। ਕਰੋ ਸਾਰੇ ਕਹਿ ਰਹੇ ਜੀ ਕਰੋ ਨਾ। ਮੈਂ ਗੱਲ ਕਰੋ ਨਾ ਜਿਹੜੀਆਂ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ 31 ਸਿੰਘ ਪਹਿਲਾਂ ਅਰੈਸਟ ਹੋਣਾ ਚਾਹੁੰਦੇ ਨੇ, ਜਿਸ ਤਰੀਕੇ ਦੇ ਨਾਲ ਪਹਿਲਾਂ ਕੀਤੇ ਗਏ ਨੇ, ਤਾਂ ਅੱਜ ਨਾਲ ਆਈ ਹੈ ਸਮਰਥਨ ਕਰਨ ਵਾਸਤੇ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਸਾਰੀ ਸੰਗਤ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਤਾਂ ਉਹਨਾਂ ਪੁਲਿਸ ਪ੍ਰਸ਼ਾਸਨ ਦੇ ਵਾਸਤੇ ਵੀ ਵੱਡੀ ਚੁਣੌਤੀ ਹੈ। ਤਾਂ ਕੁਝ ਮਿੰਟਾਂ ਤੱਕ ਜਿਹੜਾ ਅਗਲਾ ਦ੍ਰਿਸ਼ ਹੋਵੇਗਾ ਉਹ ਵੀ ਦੇਖਣ ਯੋਗ ਰਹੇਗਾ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲਬਾਤ ਹੋ ਰਹੀ ਹੈ। ਜਿਹੜੇ ਮੋਰਚੇ ਦੇ ਆਗੂਆਂ ਦੇ ਵਿੱਚੋਂ ਵੀ ਕੁਝ ਨੁਮਾਇੰਦੇ ਨੇ ਔਰ ਹੋਰ ਵੀ ਇੱਥੇ ਜਿਹੜੇ ਕਹਿ ਸਕਦੇ ਹਾਂ ਕਿ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਰਦਾਸਾਂ ਸੋਧ ਕੇ ਚੱਲੇ ਹੋਏ ਸਿੰਘ ਨੇ, ਉਹਨਾਂ ਦੀ ਕੀ ਪ੍ਰਤੀਕਿਰਿਆ ਰਹੇਗੀ, ਇਹ ਵੀ ਜਿਹੜਾ ਤਮਾਮ ਕੁਝ ਹੈ ਜ਼ਿਕਰਯੋਗ ਰਹੇਗਾ, ਦੇਖਣਯੋਗ ਰਹੇਗਾ। ਔਰ ਪੂਰੀ ਰੂਪਰੇਖਾ ਵੀ ਕਿਤੇ ਨਾ ਕਿਤੇ ਉਸ ਦੇ ਉੱਪਰ ਵੀ ਜਿਹੜੇ ਤਮਾਮ ਲੋਕ ਨੇ ਉਹਨਾਂ ਦਾ ਧਿਆਨ ਬਣਿਆ ਹੋਇਆ। ਆ ਰਿਹਾ ਸੁੱਚੇ ਰੋਗਲਾ ਮਨਾਇਆ ਇੱਕ ਮਿੰਟ ਹਾਂਜੀ ਜਿਹੜੀ ਹੈ ਜਥੇਬੰਦੀ ਦੇ ਬੰਦੇ ਤੁਹਾਡੇ ਜਿਹੜੇ ਮੈਂਬਰ ਲੈਵਲ ਤੇ ਮੀਟਿੰਗ ਉੱਥੇ ਆਲਰੇਡੀ ਚੱਲ ਰਹੀ ਹੈ। ਠੀਕ ਹੈ ਜੀ।
ਸਰਦਾਰ ਬਲਵਿੰਦਰ ਸਿੰਘ, ਐਡਵੋਕੇਟ ਦਿਲਸ਼ੇਰ, ਐਡਵੋਕੇਟ ਅਮਰ ਸਿੰਘ ਚਹਿਲ ਤੇ ਜਸਵਿੰਦਰ ਸਿੰਘ ਰਾਜਪੁਰਾ। ਠੀਕ ਹੈ ਜੀ। ਇਹ ਉਸ ਮੀਟਿੰਗ ਦੇ ਵਿੱਚ ਸ਼ਾਮਲ ਨੇ। ਠੀਕ ਹੈ। ਪੰਜਾਬ ਪੁਲਿਸ ਦੇ ਤੇ ਚੰਡੀਗੜ੍ਹ ਪੁਲਿਸ ਦੇ ਸੀਨੀਅਰ ਅਫਸਰਾਂ ਤੇ ਸਰਕਾਰ ਦੇ ਨੁਮਾਇੰਦੇ ਮੰਤਰੀ ਜਿਹੜੇ ਹੈਗੇ ਨੇ ਉਹ ਉੱਥੇ ਆਲਰੇਡੀ ਇਸ ਮੀਟਿੰਗ ਦੇ ਵਿੱਚ ਚੱਲ ਰਹੇ ਨੇ। ਬਾਕੀ ਜਿਵੇਂ ਮੀਟਿੰਗ ਤੋਂ ਫ੍ਰੀ ਹੁੰਦੇ ਤੁਸੀਂ ਇਹਨਾਂ ਤੋਂ ਸਰਦਾਰ ਬਲਵਿੰਦਰ ਸਿੰਘ ਹੋਣਾ ਤੋਂ ਜਾਂ ਐਡਵੋਕੇਟ ਦਿਲਸ਼ੇਰ ਜਾਂ ਐਡਵੋਕੇਟ ਅਮਰ ਸਿੰਘ ਚਾਹਲ ਜਾਂ ਜਸਵਿੰਦਰ ਸਿੰਘ ਰਾਜਪੁਰਾ ਤੋਂ ਤੁਸੀਂ ਕੋਈ ਵੀ ਅਪਡੇਟ ਜਿਹੜਾ ਲੈ ਸਕਦੇ। ਚਲੋ ਚੱਲਦੀਆਂ ਠੀਕ ਹੈ। ਹਾਂਜੀ ਭਾਜੀ ਨਹੀਂ ਤੁਹਾਡੇ ਹੀ ਨੁਮਾਇੰਦੇ ਨੇ, ਤੁਹਾਡੇ ਇਸੇ ਪਰਪਸ ਲਈ ਗਏ ਹੋਏ ਤੁਹਾਡੇ ਨੇ। ਨੁਮਾਇੰਦੇ ਨੇ ਜਿਹੜੇ ਮਕਸਦ ਵਾਸਤੇ ਸੁਣੋ, ਜਿਹੜੇ ਮਕਸਦ ਵਾਸਤੇ ਤੁਸੀਂ ਉਰੇ ਆਏ ਹੋ ਇਸੇ ਤੇ ਉੱਥੇ ਵਿਚਾਰ ਚਰਚਾ ਨਹੀਂ ਹੁੰਦੇ ਅਸੀਂ ਵੀ ਮੁੜ ਜੰਨੇ ਸਾਨੂੰ ਤਾਂ ਇਸ ਲਈ ਨਹੀਂ ਵੇਟ ਕਰ ਲਓ, ਨਹੀਂ ਦੇ ਰਹੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲਿਓ ਨਾ ਜਦੋਂ ਮੀਟਿੰਗ ਚੱਲ ਰਹੀ ਹੈ ਤਾਂ ਉਸ ਮਤਲਬ ਬਿਲਕੁਲ ਸੁਖਾਵੇਂ ਮਾਹੌਲ 'ਚ ਮੀਟਿੰਗ ਚੱਲ ਰਹੀ ਹੈ। ਤੁਸੀਂ ਬੋਲ ਕੇ ਦੱਸੋ ਫਿਰ ਜੋ ਸੁਖਾਵੇਂ ਮਾਹੌਲ ਤੁਸੀਂ ਆਪਣਾ ਕਰ ਲਓ, ਨਹੀਂ ਦੇਰ ਅਸੀਂ ਤੁਹਾਨੂੰ ਦੇਖੋ ਤੁਹਾਡੇ ਇਹ ਜਥੇਬੰਦੀ ਜਿਹੜੇ ਤੁਹਾਡੇ ਇੱਥੇ ਆਪਣਾ ਸੰਘਰਸ਼ ਵਿੱਢਿਆ ਹੋਇਆ ਹੈ ਇਹ ਸਾਰੇ ਸੰਘਰਸ਼ ਦੇ ਤੁਹਾਡੇ ਮੋਢੀ ਨੇ। ਜਦੋਂ ਇਹ ਤੁਹਾਡੇ ਲੀਡਰ ਜਿਹੜੇ ਮੋਢੀ ਨੇ ਇਹ ਮੀਟਿੰਗ ਕਰ ਰਹੇ ਨੇ ਤਾਂ ਇੱਥੇ ਆਪਾਂ ਨੂੰ ਨਹੀਂ ਦੇ ਚਲੋ ਇਹ ਆਪਾਂ 10-15 ਮਿੰਟ ਦਾ ਬਾਅਦ ਦਾ ਟਾਈਮ ਲਾਓ ਜੀ। ਹੋਰ ਕੋਈ ਉਹ ਇਹਨਾਂ ਨੂੰ ਪਤਾ ਜੀ ਜਿੰਨਾ ਵਿਚਾਰ ਜਦੋਂ ਤੱਕ ਮੀਟਿੰਗ ਹੈ ਡੀਕ ਮੈਂ ਕਹਿਣਾ ਜੀ ਗੱਲ ਸੁਣੋ, ਇੱਕ ਸੈਕਿੰਡ ਸੰਗਤ ਨਾਲ 10-15 ਮਿੰਟ ਗੱਲ ਕਰ ਲੈਂਦੇ ਨਹੀਂ ਇੱਕ ਮਿੰਟ ਮੇਰੀ ਗੱਲ ਸੁਣੋ। ਆਪਣਾ ਰਜੀਤਪੁਰ ਜੀ ਜਿਹੜੀ ਇੰਨੀ ਦੇਰ ਗੱਲ ਹੋਈ ਹੈ ਇਹੀ ਵੈਰੀਫਾਈ ਕਰ ਲਈ ਕਿ ਅਸੀਂ ਗਲਤ ਰਾਹ ਤੁਹਾਨੂੰ ਕੋਈ ਦਸੀਏ। ਦੇਖੋ ਜਿੰਨਾ ਚਿਰ ਅੰਦਰੋਂ ਮੈਂ ਫੋਨ ਤੇ ਫੋਨ ਨਹੀਂ ਕਰਦੇ ਚਲੋ ਸੀ ਉਹ ਠੀਕ ਹੈ, ਬਿਜ਼ੀ ਤੁਸੀਂ ਸੀਗੇ, ਗੱਲ ਨਹੀਂ ਹੋ ਅਗਰ ਸਕਦੀ। ਤੁਸੀਂ ਗ੍ਰਿਫਤਾਰ ਵੀ ਕਰ ਲੈਣੇ ਸ਼ਾਮੀ ਸਾਨੂੰ ਮਿਲ ਜਾਏਗਾ ਜੇ ਕੁਝ ਹੋਇਆ, ਪਰ ਇੰਨੀ ਜਲਦੀ ਦੇਖੋ ਹੋਣਾ ਨਹੀਂ ਹੋਣਾ ਵੀ ਆਪਾਂ ਇਦਾਂ ਜਥੇ ਦੇਖੋ ਐ ਹੁੰਦਾ ਹੈ, ਆਪਾਂ ਸਾਰੀ ਗੱਲਬਾਤ ਜਿਹੜੀ ਹੈ ਨਾ ਆਪਾਂ ਐਟ ਅ ਟਾਈਮ ਨਹੀਂ ਉਹਦਾ ਹੱਲ ਹੋ ਸਕਦਾ। ਜਦੋਂ ਆਪਾਂ ਟੇਬਲ ਤੇ ਬੈਠਦੇ ਹਾਂ ਗੱਲਬਾਤ ਹੁੰਦੇ ਆ ਉਹਦੇ ਕੋਈ ਲੀਗਲ ਤਰੀਕੇ ਹੁੰਦੇ ਨੇ ਕੰਮ ਹਰੇਕ ਕੰਮ ਕਰਨ ਦੇ, ਉਹ ਲੀਗਲ ਮੋਡੈਲਿਟੀਜ਼ ਆਪੇ ਡਿਸਕਸ ਕਰਨਗੇ। ਅਸੀਂ ਮੀਟਿੰਗ ਕਰ ਲਈ ਆਪਣੀ ਇਕੱਲੇ ਅਸੀਂ ਨਹੀਂ ਸਾਰਿਆਂ ਨਾਲ ਦੱਸ ਦੇ ਤੁਹਾਨੂੰ ਸਾਰੀ ਗੱਲ ਕਲੀਅਰ ਅੱਗੇ ਆ ਜਾਓ ਬਈ। ਦੋਵਾਂ ਦੇ ਨਾਲ ਮੀਟਿੰਗ ਚੱਲ ਰਹੀ ਹੈਗੀ ਹੈ ਤੇ ਕੀ ਉਸ ਤੋਂ ਬਾਅਦ ਪਰਮਿਸ਼ਨ ਨੂੰ ਲੈ ਕੇ ਇਸ ਜਥੇ ਦੀ ਜਾਂ ਫਿਰ ਜਿਸ ਲਈ ਮੋਰਚਾ ਲੱਗਾ ਉਹਨੂੰ ਲੈ ਕੇ ਚੱਲ ਰਹੀ ਹੈ? ਉਹ ਮੀਟਿੰਗ ਦੇ ਵਿੱਚ ਹੀ ਜਿਹੜਾ ਹੈਗਾ ਉਹ ਆਪੇ ਡਿਸਾਈਡ ਕਰਨਗੇ। ਮੋਰਚੇ ਦੇ ਜਿਹੜੇ ਮੋਹਰੀ ਆਗੂ ਹੈਗੇ ਨੇ ਉਹਨਾਂ ਦੇ ਨਾਲ ਸੀਨੀਅਰ ਪੁਲਿਸ ਆਫੀਸਰਸ ਪੰਜਾਬ ਪੁਲਿਸ ਦੇ ਤੇ ਚੰਡੀਗੜ੍ਹ ਪੁਲਿਸ ਦੇ ਜਿਹੜੇ ਨੇ ਉਹ ਤੇ ਨਾਲ ਸਰਕਾਰ ਦੇ ਨੁਮਾਇੰਦੇ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਮੀਟਿੰਗ ਚੱਲ ਰਹੀ ਹੈ। ਸੰਗਤ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਇਹ 1:15 ਤੇ ਉਹ ਕਹਿ ਰਹੇ ਸੀ ਕਿ ਅਸੀਂ ਜਾਵਾਂਗੇ 100 ਦੇ ਕਰੀਬ ਸੰਗਤ ਲੈ ਕੇ 144 ਨਹੀਂ ਹੁਣ ਇਹਨਾਂ ਦਾ ਗੱਲ ਹੋ ਗਈ ਹੈ ਤੇ ਮੰਨ ਗਏ ਨੇ ਵੇਟ ਕਰਨਗੇ। ਕਹਿੰਦੇ ਸਾਡਾ ਸਰ ਉਹ ਕਹਿੰਦੇ ਕਿ ਪੰਜ ਸਿੰਘ ਕਿ ਪੰਜ ਸਰਪੰਚ ਕੋਠੀ ਤੇ ਅੱਗੇ ਵੀ ਅਸੀਂ ਕੋਈ ਸਰਪੰਚਾਂ ਦੀ ਵੀ ਇਜਾਜ਼ਤ ਦੇਖੇ ਨਹੀਂ ਉਹ ਯੂਟੀ ਦੇ ਵਿੱਚ ਜਿਹੜਾ ਹੈਗਾ ਸੈਕਸ਼ਨ 144 ਲੱਗਿਆ ਹੋਇਆ ਤੇ ਪ੍ਰੋਟੈਸਟ ਮੈਕਸਿਮਮ ਕਿੰਨਾ ਹੁੰਦਾ ਸਰ ਉਹਦੇ ਵਿੱਚ ਪ੍ਰੋਟੈਸਟ ਦੀ ਇਜਾਜ਼ਤ ਨਹੀਂ ਹੁੰਦੀ। ਜੇ ਵੈਸੇ ਤੁਸੀਂ 4 ਜਾਂ 5 ਜਣੇ ਜਾ ਸਕਦੇ ਪ੍ਰੋਟੈਸਟ ਦੀ ਇਜਾਜ਼ਤ ਉਹਦੇ ਚ ਨਹੀਂ। ਪਰ ਉਹ ਕਹਿ ਰਿਹਾ ਸੀ ਜਾਬ ਸਰ ਉਹ ਨਾਮ ਸਿਮਰਨ ਨਹੀਂ ਕਰਨਾ ਉਹਨੇ ਪ੍ਰੋਟੈਸਟ ਤਾਂ ਕਹਿੰਦੇ ਅਸੀਂ ਕਰਨਾ ਨਹੀਂ। ਇਟ ਇਜ਼ ਪਾਰਟ ਆਫ ਪ੍ਰੋਟੈਸਟ। ਸਰ ਤਾਂ ਨਾਮ ਹੈ ਸਰ ਇਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਉਹ ਆਪਾਂ ਕਰ ਸਕਦੇ ਆਪਾਂ ਘਰਾਂ ਚ ਆਮ ਵੀ ਕਰਦੇ ਉਹ ਕੋਈ ਪ੍ਰੋਬਲਮ ਨਹੀਂ। ਫਿਰ ਇਹ ਤਾਂ ਸਰ ਇਜਾਜ਼ਤ ਦਿੰਦਾ ਸਰ ਕਿਤੇ ਵੀ ਜਪ ਲਓ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆ ਜਿਹੜਾ 31 ਸਿੰਘਾਂ ਦਾ ਜੱਥਾ ਉਹਨਾਂ ਦੇ ਨਾਲ ਜਿਹੜੀ ਸਮੁੱਚੇ ਰੂਪ ਦੇ ਵਿੱਚ ਸੰਗਤ ਹੈ ਉਹਨਾਂ ਦੇ ਵੱਲੋਂ ਅੱਗੇ ਚਾਲਾ ਪਾਉਣ ਵਾਸਤੇ ਜਿਹੜੀ ਤਿਆਰੀ ਆਰੰਭੀ ਹੋਈ ਹੈ ਤਾਂ ਇੱਥੇ ਵੀ ਪ੍ਰਣ ਕੀਤਾ ਗਿਆ ਕਿ ਉਹ ਬੈਰੀਕੇਡ ਤੋੜ ਕੇ ਜਾਂ ਤੇ ਅੱਗੇ ਜਾਣਾ ਚਾਹੁੰਦੇ ਨੇ ਜਾਂ ਉਹਨਾਂ ਨੂੰ ਸੀਐਮ ਭਗਵੰਤ ਮਾਨ ਦੇ ਨਾਲ ਉਹਨਾਂ ਦਾ ਮਿਲਾਪ ਕਰਵਾ ਦਿੱਤਾ ਜਾਵੇ। ਉਹ ਜਿਹੜੀਆਂ ਆਪਣੀਆਂ ਮੰਗਾਂ ਨੇ ਰੱਖਣਾ ਚਾਹੁੰਦੇ ਨੇ ਔਰ ਸ਼ਾਂਤਮਈ ਤਰੀਕੇ ਦੇ ਨਾਲ ਵਾਹਿਗੁਰੂ ਦਾ ਸਿਮਰਨ ਕੀਤਾ ਜਾ ਰਿਹਾ ਹੈ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਪੂਰਾ ਦ੍ਰਿਸ਼ ਦੇਖ ਸਕਦੇ ਹੋ ਤਾਂ ਕਿਸ ਤਰੀਕੇ ਦੇ ਨਾਲ ਜਿਹੜੇ ਸਿੰਘ ਕਹਿ ਸਕਦੇ ਆ ਕਿ 31 ਸਿੰਘ ਅਰਦਾਸਾ ਕਰਕੇ ਤੁਰੇ ਹੋਏ ਨੇ ਤਾਂ ਉਹਨਾਂ ਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਮੁੱਖ ਨੁਮਾਇੰਦੇ ਨੇ ਉਹਨਾਂ ਦੇ ਵੱਲੋਂ ਰੋਕਣ ਦੀਆਂ ਵੀ ਲਗਾਤਾਰ ਕੋਸ਼ਿਸ਼ਾਂ ਨਿਰੰਤਰ ਜਾਰੀ ਨੇ। ਤਾਂ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਖਾਲਸਾਈ ਨਿਸ਼ਾਨਾਂ ਦੀ ਅਗਵਾਈ ਦੇ ਵਿੱਚ ਸੰਗਤ ਦੇ ਵੱਲੋਂ ਪ੍ਰਣ ਕਰਕੇ ਜਿਹੜਾ ਅੱਗੇ ਲੰਘਣ ਵਾਸਤੇ ਜਿਹੜਾ ਅਪੀਲ ਕੀਤੀ ਜਾ ਰਹੀ ਹੈ। ਇਹਦਾ ਕੁਝ ਨਹੀਂ ਹੈਗਾ ਬੈਰੀਕੇਡ ਸਾਨੂੰ ਨਹੀਂ ਪਰਵਾਹ ਹੈਗੀ ਬੈਰੀਪੁਰੀ ਗੇਟਾਂ ਦੀ। ਸ਼ਾਂਤਮਈ ਰੱਖੋਗੇ ਤੁਸੀਂ ਪ੍ਰਦਰਸ਼ਨ ਬਾਕੀ ਦੇਖਦੇ ਜੀ ਜੋ ਸਾਡੀ ਭੜਕਾ ਰਹੇ ਸਾਨੂੰ ਅਸੀਂ ਸ਼ਾਂਤਮੰਦੀ ਨਾਲ ਇਹ ਚੱਲ ਰਿਹਾ ਜੀ ਪ੍ਰੋਗਰਾਮ ਸਾਡਾ ਸ਼ਾਂਤਮੰਦੀ ਨਾਲ ਚੱਲ ਰਿਹਾ। ਜੋ ਸਾਨੂੰ ਸਾਡੀ ਜਥੇਬੰਦੀ ਕਹੂਗੀ ਅਸੀਂ ਉਹਨਾਂ ਦੇ ਨਾਲ ਸਹਿਮਤ ਆ। ਪਰ ਸਾਨੂੰ ਹੁਣ ਨਿਤਨੇਮ ਤੋਂ ਵੀ ਲੋਕ ਕਹਿ ਰਹੇ ਜਾ ਰਹੇ ਆ ਤੁਸੀਂ ਕਹਿੰਦੇ ਰੋਡ ਤੇ ਆਪਣਾ ਘਰਾਂ ਬੈਠ ਕੇ ਨਿਤਨੇਮ ਕਰ ਸਕਦੇ ਹੋ। ਤੁਸੀਂ ਕਹਿੰਦੇ ਦੱਸੋ ਇਹ ਕਿਹੜਾ ਇਨਸਾਫ ਆ ਜੀ ਸਾਡੇ ਨਾਲ? ਇੱਕ ਬਲਾਤਕਾਰੀ ਨੂੰ ਤੁਸੀਂ 2-2 ਵਾਰੀ ਪਰੋਲਾ ਦੇ ਰਹੇ ਹੈ ਜਿਹੜੇ ਧੀਆਂ ਭੈਣਾਂ ਦੇ ਨਾਲ ਰੇਪ ਕਰ ਰਹੇ ਤੁਹਾਡੇ ਨਾਲ ਉਹਨਾਂ ਨੂੰ ਰੇਪ ਦੇ ਰਹੇ ਉਹਨਾਂ ਦੀ ਸਜ਼ਾ ਵੀ ਮਾਫ ਕੀਤੀ ਜਾ ਰਹੀ ਆ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾ ਰਹੀ। ਆ ਗੰਜੇ ਵਰਗੇ ਆ ਦੇਖ ਲਓ ਲੁਧਿਆਣੇ 'ਚ ਜਿਹੜੇ ਗੰਦ ਮੰਦ ਜੇ ਬੈਠੇ ਆ ਇਹ ਆਵੇ ਤਾਂ ਕੱਲੇ ਨਾਲ ਕੱਲਾ ਆਵੇ ਪਾੜ ਕੇ ਨਾ ਸਿੱਟ ਦਈਏ ਇਹਨਾਂ ਨੂੰ ਦੱਸ ਦੇਵੇ ਖਾਲਸਾ ਕਿੱਦਾਂ ਦਾ ਹੁੰਦਾ। ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਅੱਗੇ ਜਾਣ ਵਾਸਤੇ ਜਿਹੜੀਆਂ ਤਿਆਰੀਆਂ ਆਰੰਭੀਆਂ ਹੋਈਆਂ ਨੇ ਤਾਂ ਅਗਲੀ ਪੂਰੀ ਰਣਨੀਤੀ ਕੀ ਰਹੇਗੀ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਅੱਗੇ ਜਾ ਸਕਦੇ ਹਨ। ਤੇ
ਜਿਹੜਾ ਤੁਸੀਂ ਇਹ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਵਾਰ-ਵਾਰ ਰੋਕਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਨਿਰੰਤਰ ਜਾਰੀ ਨੇ। ਤਾਂ ਇੱਧਰ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਮੈਂ ਪਿਛਲੇ ਪਾਸੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਕੈਮਰਾ ਘੁਮਾ ਕੇ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਅਜੇ ਤਕਰੀਬਨ ਗਿਣਤੀ ਦੀ ਸੰਗਤ ਹੈ, ਨੌਜਵਾਨ ਨੇ ਉਹ ਅੱਗੇ ਜਾਣਾ ਚਾਹੁੰਦੇ ਨੇ, ਪਰ ਜਿਹੜੇ ਗਿਣਤੀ ਦੇ ਸਿੰਘ ਨੇ ਜਾਂ ਸੰਗਤ ਹੈ, ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ, ਉਹਨਾਂ ਨੂੰ ਅੱਗੇ ਲੰਘਣ ਵਾਸਤੇ ਫਿਰ ਰੋਕਿਆ ਕਿਉਂ ਜਾ ਰਿਹਾ ਹੈ? ਕਿਉਂਕਿ ਸ਼ਾਂਤਮਈ ਤਰੀਕੇ ਦੇ ਨਾਲ ਹੈ, ਗੁਰਬਾਣੀ ਦਾ ਜਾਪ ਕੀਤਾ ਜਾ ਰਿਹਾ, ਵਾਹਿਗੁਰੂ ਦਾ ਸਿਮਰਨ ਕੀਤਾ ਜਾ ਰਿਹਾ। ਤਾਂ ਫਿਰ ਆਖਰ ਪੁਲਿਸ ਪ੍ਰਸ਼ਾਸਨ ਦੀ ਸਮੱਸਿਆ ਕੀ ਹੈ ਜਾਂ ਪ੍ਰਸ਼ਾਸਨ, ਚੰਡੀਗੜ੍ਹ ਪ੍ਰਸ਼ਾਸਨ ਦਾ ਜ਼ਿਕਰ ਕੀਤਾ ਜਾਵੇ ਤਾਂ ਜਿਹੜੀ ਉਹਨਾਂ ਦੇ ਸਾਹਮਣੇ ਅਸਲ ਦੇ ਵਿੱਚ ਭਾਵਨਾ ਕੀ ਹੈ ਲੰਘਣ ਵਾਸਤੇ, ਜਿਹੜਾ ਕਿਉਂ ਰੋਕਿਆ ਜਾ ਰਿਹਾ ਹੈ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਦ੍ਰਿਸ਼ ਸਾਂਝਾ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵੱਖ-ਵੱਖ ਤਰੀਕਿਆਂ ਦੇ ਨਾਲ ਰੋਕਣ ਦੀਆਂ ਕੋਸ਼ਿਸ਼ਾਂ ਨਿਰੰਤਰ ਜਾਰੀ ਨੇ ਤੇ ਜਿਹੜੀਆਂ तमाम ਤਸਵੀਰਾਂ ਨੇ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਤਾਂ ਆਖਰ ਅੱਜ ਹੀ ਸਮੱਸਿਆ ਕਿਉਂ ਆਈ? ਇਸ ਤੋਂ ਪਹਿਲਾਂ ਵੀ ਜੱਥੇ ਗਏ ਨੇ, ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ, ਪਰ ਅੱਜ ਆਖਰ ਗ੍ਰਿਫਤਾਰੀ ਕਿਉਂ?
आपके पास क्या इन्फॉर्मेशन है ਸਰ ਕੀ ਗੱਲਬਾਤ ਕਰਨਾ ਚਾਹੁੰਦੇ ਸੀ ਇਹ ਮੋਰਚੇ ਦੇ ਅਸਲੀ ਸਰ ਕੀ सर बिना इन्फॉर्मेशन के आप यहाँ पे आ गए हैं सर आपके पास कोई इन्फॉर्मेशन नहीं है सर अभी सर उसके बिना आप यहाँ पे आ गए हैं सर सर लोग आपको क्या देख रहे हैं सर यहाँ पे संगत जो है सर संगत यहाँ पे नाम से नहीं कर सकते ਸਰ ਬਾਹਰ ਤੋਂ ਪੱਥਰ ਹੀ ਵੱਜੇ ਆ ਬਹੁਤ ऑफिसर कह रहे हैं कि पूरी जानकारी उन्होंने नहीं है ਨਹੀਂ ਜਾਣਾ ਉੱਥੇ ਸੰਗਤ ਦੀ ਗੱਲ ਹੋ ਰਹੀ ਸੰਗਤ ਦੀ ਗੱਲ ਕਰੋ ਜੀ ਸੰਗਤ ਦੀ ਗੱਲ ਕਰੋ ਸੰਗਤ ਵਿੱਚ ਗੱਲ ਕਰੋ ਜੀ ਅੱਗੇ ਨੂੰ ਸਾਰਾ ਕਲੋਨੀਆਂ ਦੇ ਲਾਠੀ ਚਾਰਜ ਕਿਉਂ ਕਰੀ ਹੈ ਜਿਨ੍ਹਾਂ ਨੇ ਕਰਵਾਈ ਉਹ ਵੀ ਤੁਹਾਡੇ ਸਾਹਮਣੇ ਆ ਪਹਿਲਾਂ ਮੈਂ ਸੰਗਤ ਦੇ ਨਾਲ ਇੱਥੇ ਆ ਕੇ ਗੱਲ ਕਰੇ ਜਿਹਨੇ ਗੱਲ ਕਰਨੀ ਹੈ ਭਈਆਂ ਦਾ ਪੱਥਰ ਕਰਾਏ ਉਧਰੋਂ ਸਾਰਾ ਯਾਰ ਕਰਨੇ ਕੋਈ ਹੈ ਇਹਨਾਂ ਬਾਹਰੋਂ ਕਰੀ ਹੈ ਪ੍ਰਵਾਸੀ ਦੀ ਸਕੂਟਰੀ ਵਾਲੇ ਨੇ ਕਰ ਰਹੇ ਨੇ ਅਸੀਂ ਗੱਲਬਾਤ दो ऑफिसर कह रहे कि जानकारी नहीं है ਇੱਥੇ ਆਏ ਨੇ ਅਸੀਂ ਫਿਲਹਾਲ ਬਾਤ ਕਰਨੀ गिरफ्तारी देनी है पुलिस सानू गिरफ्तार करके जेल च सिटे और देश भरो अंदोलन ਜਿਹੜਾ ਹੈਗਾ ਉਹ ਹੁਣ ਸ਼ੁਰੂ ਹੋਏਗਾ ਬੋਲੇ ਸੋਨਿਆਲ ਇੱਥੇ ਜਿਹੜੇ ਮਜ਼ਦੂਰ ਲੋਕ ਸੀਗੇ ਉਹਨਾਂ ਤੋਂ ਜਾਣ ਬੁੱਝ ਕੇ ਦਿੱਲੀ ਆਪਣਾ ਚੰਡੀਗੜ੍ਹ ਪੁਲਿਸ ਹੈ ਇਹਨੇ ਮਰਾਏ ਨੇ ਸਿੱਖ ਨੌਜਵਾਨਾਂ ਦੇ ਪੱਥਰ ਕੋਠਿਆਂ ਤੇ ਖੜਾ ਕੇ ਬੰਦੇ ਸਾਨੂੰ ਸਾਡੇ ਭਰਾਵਾਂ ਦੇ ਨਾਲ ਲੜਾਓ ਜੋ ਗੱਲ ਵੀ ਕਰਦੇ ਇੱਧਰੋਂ ਕੁਝ ਨਹੀਂ ਹੋਇਆ ਪੱਥਰਬਾਜੀ ਨੇ ਉਹਨਾਂ ਨੇ ਮਾਹੌਲ ਬਣਾ ਲਿਆ ਸਾਡੇ ਪੱਥਰ ਕਿਉਂ ਮਰਾਏ ਨੇ ਤੁਸੀਂ ਕੋਠਿਆਂ ਤੇ ਖੜਾ ਕੇ ਪੱਥਰ ਕਿਉਂ ਮਰਾਏ ਅਸੀਂ ਵਾਹਿਗੁਰੂ ਦਾ ਉਹਨੇ ਸੰਗਤਾਂ ਜਾਪ ਕਰ ਰਹੀਆਂ ਨੇ ਕਿ ਤੁਸੀਂ ਮਕਾਰੀ ਦੇ ਨਾਲ ਪੱਥਰ ਮਰਾ ਰਹੇ ਹੋ ਸਾਡੇ ਦੇਖੋ ਨਹੀਂ ਸਾਰਾ ਤੁਸੀਂ ਲਾਠੀ ਚਾਰਜ ਕਰਾ ਰਹੇ ਹੋ ਸਾਡੇ ਬੰਦਿਆਂ ਦੇ ਤੁਸੀਂ ਵਾਟਰ ਕੈਨਨ ਆਸੇ ਬੰਦੇ ਵਾਹਿਗੁਰੂ ਦਾ ਜਾਪ ਕਰ ਰਹੇ ਹੋ ਯਾਰ ਗੱਲ ਕਰ ਲੈਣ ਦਿਓ ਪੰਜਾਬ ਦੇ ਉੱਤੇ ਵਾਰ ਕਰਦੇ ਜੇ ਸ਼ਰਮ ਨਹੀਂ ਆਉਂਦੀ ਸਾਰੇ ਬੈਠੋ ਸਿੰਘੋ ਬੈਠੋ ਆਪਾਂ ਵਿਚਾਰਾ ਕਰ ਲਈਏ ਬੈਠੋ ਦੇ ਬਾਰੇ ਕੀ ਕਹੋਗੇ
ਨਹੀਂ ਕਹਿੰਦੇ ਆਪਾਂ ਨਹੀਂ ਜਾਣਾ ਜੀ ਅਸੀਂ ਨਹੀਂ ਗੱਲ ਮੰਨਾਂਗੇ ਸਰ ਬਾਹਰ ਦੇ ਅਸੀਂ ਇਹ ਤੇ ਸ਼ਾਂਤਮਈ ਇੱਥੇ ਵੀ ਧਰਨਾ ਲਾ ਕੇ ਬੈਠਾਂਗੇ ਇਹਨੂੰ ਬਲੌਕ ਕਰਾਂਗੇ ਸ਼ਾਂਤਮਈ ਸ਼ਾਂਤਮਈ ਹੋ ਗਿਆ ਜੀ ਬਾਬਾ ਜੀ ਨੇ ਨਾਲ ਵੀ ਡੰਡੇ ਮਾਰ ਕੇ ਭਜਾਉਂਦੇ ਹੋਰ ਇਹੋ ਕੰਮ ਕਰਾਂਗੇ ਹੁਣ ਅਸੀਂ ਉਹ ਕੌਮ ਆ ਜਿਨ੍ਹਾਂ ਨੇ ਗੰਗਸਰ ਜੈਤੋ ਦੇ ਮੋਰਚੇ ਦੇ ਵਿੱਚ ਆਪਣੇ ਹੱਥ ਥੱਲੇ ਰੱਖ ਕੇ ਅੰਗਰੇਜ਼ਾਂ ਤੋਂ ਲਾਠੀਆਂ ਖਾਧੀਆਂ। ਆਪਦਾ ਇਤਿਹਾਸ ਯਾਦ ਕਰੋ। ਜੇ ਇਸ ਤਰ੍ਹਾਂ ਬੀਬੀਆਂ ਅੱਜ ਜੋ ਇਹਨਾਂ ਨੇ ਸਰਕਾਰ ਨੇ ਘਿਨਾਉਣੀ ਹਰਕਤ ਕੀਤੀ ਹੈ ਇਹ ਠੀਕ ਨਹੀਂ ਇਹਨਾਂ ਵਾਸਤੇ। ਮੰਗਾਂ ਹੁਣ ਮਹੀਨੇ ਤੋਂ ਅਜੇ ਤੱਕ ਉਹਨਾਂ ਨੂੰ ਮੰਗਾਂ ਦਾ ਪਤਾ ਨਹੀਂ ਲੱਗਿਆ। 1 ਮਹੀਨੇ ਤੋਂ ਮੋਰਚਾ ਲੱਗਿਆ ਵਾ ਅਜੇ ਤੱਕ ਅਣਜਾਣ ਹੈ ਬਾਪੂ ਜੀ ਪ੍ਰਸ਼ਾਸਨ ਅਣਜਾਣ ਹੈ। ਦੱਸਿਆ ਜਾ ਰਿਹਾ ਕਿ ਬਾਹਰੋਂ ਬੰਦੇ ਨੇ ਪੱਤਰਬਾਜ਼ੀ ਕੀਤੀ ਹੈ। ਇਹ ਸਿਰਫ ਸਰਕਾਰ ਲਿਆਈ ਹੈ ਉਹਨਾਂ ਬੰਦਿਆਂ ਨੂੰ ਸਾਨੂੰ ਦਬਾਉਣ ਵਾਸਤੇ। ਇੱਕ ਭਈਆਂ ਨੂੰ ਲਿਆ ਕੇ ਤੇ ਹਮਲਾ ਕਰਾਇਆ ਗਿਆ ਜੋ ਬਹੁਤ ਸਰਾਸਰ ਗਲਤ ਹੈ। ਕੋਈ ਨਹੀਂ ਬਖਸ਼ਿਆ ਜਾਊਗਾ। ਪੁਲਿਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼
ਵੀ ਕਰਨਾ। ਸੋ ਦਰਸ਼ਕੋ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਜਿਹੜਾ ਅੱਜ ਤੀਜਾ ਜਥਾ 31 ਸਿੰਘਾਂ ਦਾ ਜਿਹੜਾ ਗ੍ਰਿਫਤਾਰੀ ਦੇਣ ਵਾਸਤੇ ਤੋਰਿਆ ਗਿਆ ਤਾਂ ਲਾਈਵ ਤਸਵੀਰਾਂ ਦੇ ਵਿੱਚ ਆ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਤਾਂ ਪੁਲਿਸ ਪ੍ਰਸ਼ਾਸਨ ਦੀ ਵੀ ਵੱਡੀ ਗਿਣਤੀ ਹੈ। ਇਧਰਲੇ ਪਾਸੇ ਜੇ ਜ਼ਿਕਰ ਕੀਤਾ ਜਾਵੇ ਤਾਂ ਇੱਧਰ ਬੈਰੀਕੇਡਿੰਗ ਕੀਤੀ ਹੋਈ ਹੈ, ਪਰ ਖਾਲਸਾਈ ਨਿਸ਼ਾਨਾਂ ਦੀ ਅਗਵਾਈ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਜੇ ਯੂਥ ਦੀ ਗੱਲ ਕੀਤੀ ਜਾਵੇ, ਨੌਜਵਾਨਾਂ ਦੀ ਸਿੱਖ ਸੰਗਤ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਤਾਦਾਦ ਹੈ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਇਧਰਲੇ ਪਾਸੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਨੌਜਵਾਨਾਂ ਦੇ ਵੱਲੋਂ ਬੰਦੀ ਸਿੰਘਾਂ ਦੇ ਜਿਹੜੇ ਬੈਨਰ ਨੇ, ਬੰਦੀ ਸਿੰਘ ਰਿਹਾਈ ਦੇ ਜਿਹੜੇ ਪੋਸਟਰ ਨੇ ਉਹ ਲੈ ਕੇ ਜਿਹੜਾ ਰਿਹਾਈ ਵਾਸਤੇ ਮੰਗ ਕੀਤੀ ਜਾ ਰਹੀ ਹੈ। ਤਾਂ ਅਗਲੇ ਪਾਸੇ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤਾਂ ਉਹ ਵੀ ਜਿਹੜੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਲੱਗੀ ਹੈ, CRPF ਲੱਗੀ ਹੈ। ਤਾਂ ਵੱਡੀ ਤਾਦਾਦ ਦੇ ਵਿੱਚ ਸੰਗਤ ਦੇ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜਕਾਰਿਆਂ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਕਰਦਿਆਂ ਹੋਇਆਂ ਜਿਹੜਾ ਇੱਥੇ ਸਤਨਾਮ ਵਾਹਿਗੁਰੂ ਦਾ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਕਹਿ ਸਕਦੇ ਹਾਂ ਕਿ ਇੱਥੇ ਰੋਸ ਪ੍ਰਦਰਸ਼ਨ ਵੀ ਕੀਤਾ। ਆਪਣੀ ਗੱਲ ਰੱਖਣ ਦਾ ਨਾਗਰਿਕ ਨੂੰ ਹੱਕ ਹੈ, ਪਰ ਪੁਲਿਸ ਧੱਕੇਸ਼ਾਹੀ ਕਰ ਰਹੀ ਹੈ, ਸਾਨੂੰ ਜ਼ਬਰਦਸਤੀ ਰੋਕ ਰਹੀ ਹੈ। ਅਸੀਂ ਜਾ ਕੇ CM ਹਾਊਸ ਦੇ ਅੱਗੇ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਨਾਗਰਿਕ ਹੋਣ ਦੇ ਨਾਤੇ, ਪਰ ਇਹ ਧੱਕੇਸ਼ਾਹੀਆਂ ਤੁਸੀਂ ਖੁਦ ਦੇਖਣੇ ਆ। ਅਸੀਂ ਜਦੋਂ ਸਰਕਾਰ ਸੁਣੇ ਆਪਣੀ ਆਵਾਜ਼ ਮੁੱਖ ਮੰਤਰੀ ਤੱਕ ਪਹੁੰਚਾਉਣਾ ਚਾਹਾਂਗੇ। ਗੱਲ ਕਰੀਏ ਨਾਕਿਆਂ ਦੀ ਤਾਂ ਇਹ ਨਾਕੇ ਆਪਣੇ ਤੁਸੀਂ ਪੰਜਾਬ ਦੇ ਬੰਦੇ ਤੁਸੀਂ ਵੀ ਗੁਰੂ ਗੋਬਿੰਦ ਜੀ ਦੀਆਂ ਪੱਗਾਂ ਬੰਨੀਆਂ, ਅਸੀਂ ਵੀ ਗੁਰੂ ਸਾਹਿਬ ਦੀਆਂ ਪੱਗਾਂ ਬੰਨੀਆਂ, ਫਿਰ ਆਪਣੇ ਫਰਕ ਦੱਸੋ ਕਿਆ ਹੈ। ਤੁਸੀਂ ਤਨਖਾਹ ਲੈਣੇ ਤਾਂ ਆਪਣੇ ਕਰ ਰਹੀ ਕਿਰਤ ਵਾਸਤੇ ਲੈਣੇ, ਪਰ ਧਰਮ ਸਾਡਾ ਸਾਂਝਾ ਹੈ। ਤੁਹਾਡੀਆਂ ਲਾਵਾਂ ਵੀ ਗੁਰੂ ਦੇ ਨਾਲ ਹੋਈਆਂ, ਤੁਹਾਡੇ ਬੱਚੇ ਜੰਮੇ ਆ ਜਾਂ ਤੁਹਾਡੇ ਕੋਈ ਪ੍ਰੋਗਰਾਮ ਹੁੰਦਾ ਤੁਸੀਂ ਗੁਰੂ ਦਾ ਡੱਬਾ ਲੈ ਕੇ ਜਾਂਦੇ ਹੋ, ਪਰ ਹੁਣ ਉਹਨਾਂ ਗੁਰੂਆਂ ਦੇ ਦੋਖੀਆਂ ਬਾਰੇ ਸਜ਼ਾ ਲੈਣ ਆਏ ਆ ਤਾਂ ਤੁਸੀਂ ਸਾਡੇ ਨਾਲ ਕੋਵਿਡ ਕਿਉਂ ਨਹੀਂ ਕਰਦੇ? ਦੇਖੋ ਪੁਲਿਸ ਨੇ ਦੇਖਣਾ, ਅਸੀਂ ਪਰ ਮੁੱਖ ਮੰਤਰੀ ਨੂੰ ਮਿਲਣਾ ਚਾਹੁੰਦੇ ਆ। ਇਹਨਾਂ ਨੇ ਗ੍ਰਿਫਤਾਰ ਗ੍ਰਿਫਤਾਰ ਕਰੇ ਸਾਡਾ ਮੁੱਖ ਮੰਤਰੀ, ਸਾਡਾ ਇਨਸਾਫ ਦੀ ਗੱਲ ਅਸੀਂ ਗੱਲ ਮੁੱਖ ਮੰਤਰੀ ਨਾਲ ਤਾਂ ਮਿਲਣ ਦਿਓ ਨਾ। ਦੇਖੋ ਜੀ ਸਾਨੂੰ ਮੁੱਖ ਮੰਤਰੀ ਨਾਲ ਮਿਲਣ ਦਿਓ। ਅਸੀਂ ਜਿਹੜੀ ਸਰਕਾਰ ਚੁਣੀ ਹੈ ਸਾਡੇ ਨਾਲ ਬੇਇਨਸਾਫੀ
ਕਰ ਰਹੇ ਹਾਂ ਜੀ ਕਾਨੂੰਨ ਦੇ ਨਾਲ ਜੋ ਇਨਸਾਫ ਜੇ ਹੈ। ਤੁਸੀਂ ਟਾਈਮ ਲਿਆ ਹੋਇਆ ਤਾਂ ਅਸੀਂ ਪਤਾ ਕਰ ਅੱਜ ਸਾਨੂੰ ਕਾਨੂੰਨ ਦੇ ਤਹਿਤ ਟਾਈਮ ਬਹਿ ਜਾਓ 2 ਮਿੰਟ ਜੇ ਟਾਈਮ ਨਹੀਂ ਲਿਆ ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। 2 ਮਿੰਟ ਨਾ ਅਸੀਂ ਟਾਈਮ ਪੁੱਛ ਲੈਂਦੇ ਹਾਂ ਟਾਈਮ ਨਹੀਂ ਲਿਆ ਤਾਂ ਟਾਈਮ ਲਾ ਕਰਦੇ ਕੋਈ ਟਾਈਮ ਨੂੰ ਤੁਹਾਨੂੰ ਹੈਗਾ ਤੇ ਉਹਨਾਂ ਨੂੰ ਪਤਾ ਸਿੰਘ ਸਿੱਖ ਦਾ ਭਾਈ ਰਾਜੋਵਾਲਾ ਉਹਨਾਂ ਨੂੰ ਪਤਾ ਵੀ ਸਾਰੇ ਉਹਨਾਂ ਨੂੰ ਪਤਾ ਵੀ ਸਾਡੇ ਨਾਗਰਿਕ ਮੇਰੇ ਲਈ ਗੱਲ ਕਰਨ ਲਈ ਆ ਰਹੇ ਉਹਨਾਂ ਨੂੰ ਖੁਦ ਸਮਾਂ ਰੱਖਣਾ ਚਾਹੀਦਾ ਸਾਡੇ ਲਈ। ਗੱਲ ਸੁਣੋ ਭਾਜੀ, ਇੱਕ ਗੱਲ ਸੁਣੋ, ਉਹ ਨਹੀਂ ਵੀ ਹੋਣਗੇ ਅਸੀਂ ਤਾਂ ਉੱਥੇ ਸਿਮਰਨ ਕਰਨਾ, ਅਸੀਂ ਕੋਈ ਲੜਨ ਥੋੜੋ ਚੱਲੇ ਆ। ਅਸੀਂ ਪਤਾ ਕਰਾ ਲਈ ਠੀਕ ਹੈ ਜੀ, ਸਾਨੂੰ ਸੀਐਮ ਹਾਲ ਤੱਕ ਦਾ ਅਸੀਂ ਇਹ ਦੇਸ਼ ਦੇ ਨਾਗਰਿਕਾਂ ਕਾਨੂੰਨ ਦੇ ਤਹਿਤ ਆਪਣੀ ਮੰਗ ਰੱਖ ਰਹੇ ਆ ਕਿ ਸਾਡੇ ਨਾਲ ਬੇਇਨਸਾਫੀਆਂ ਜੋ ਹੋ ਰਹੀਆਂ ਨੇ ਉਹਦੇ ਬਾਰੇ ਵਿਚਾਰਿਆ ਜਾਵੇ। ਅਸੀਂ ਆਪਣੀ ਮੰਗ ਲੈ ਕੇ ਆਪਣੇ ਮੁੱਖ ਮੰਤਰੀ ਵੱਲ ਜਾ ਰਹੇ ਹਾਂ ਕਿ ਅਸੀਂ ਇਸੇ ਦੇਸ਼ ਦੇ ਨਾਗਰਿਕ ਹਾਂ, ਸਾਡਾ ਉਹੀ ਕਾਨੂੰਨ ਹੈ। ਅਸੀਂ ਸ਼ਾਂਤਮਈ ਜਾ ਕੇ ਜੋ ਅੱਜ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ, ਉਹ ਬਹੁਤ ਸਾਰੇ ਮਸਲੇ ਨੇ, ਉਹਨਾਂ ਨੂੰ ਲੈ ਕੇ ਅਸੀਂ ਇਨਸਾਫ ਦੀ ਮੰਗ ਰੱਖ ਸਕਦੇ ਹਾਂ ਸਾਡੇ ਮੁੱਖ ਮੰਤਰੀ ਦੇ ਕੋਲ, ਤੇ ਸਾਨੂੰ ਰੋਕਿਆ ਨਾ ਜਾਵੇ, ਜਾਣ ਦਿੱਤਾ ਜਾਵੇ। ਟਾਈਮ ਨਹੀਂ ਲਿਆ ਅਸੀਂ ਟਾਈਮ ਲੈ ਦੇਣਾ ਤੁਹਾਨੂੰ 2 ਮਿੰਟ ਵੇਟ ਕਰ ਲਓ ਨਹੀਂ 2 ਮਿੰਟ ਟਾਈਮ ਤਾਂ ਲਿਆ ਨਹੀਂ ਅੱਜ ਫੇਰ ਟਾਈਮ ਨਵਾਂ ਟਾਈਮ ਕਿਤੇ ਕਿਹੜਾ ਮਿਲ ਗਿਆ ਕੋਈ ਰਿਟਰਨ ਟਾਈਮ ਤਾਂ ਲੈਣਾ ਟਾਈਮ ਕੋਈ ਰਿਟਰਨ ਚ ਦਿਖਾਉਂਗਾ ਟਾਈਮ ਅਸੀਂ ਤਾਂ ਆਪਣੀ ਰਾਜਧਾਨੀ 'ਚ ਜਾ ਰਹੇ ਹਾਂ। ਤੁਹਾਡੀ ਸੀਆਰਡੀ ਦੱਸ ਦਿੰਦੀ ਹੈ ਜੀ ਵੀ ਉਹ ਮਿਲਣ ਲਈ ਆ ਰਹੇ ਨੇ। ਪੰਜਾਬ ਦੇ ਰਹਿਣ ਵਾਲੇ ਆ, ਤੁਸੀਂ ਵੀ ਰਹਿਣ ਵਾਲੇ ਹੀ ਆ। ਤੁਹਾਡੇ ਜਿਹੜੇ ਮੁੱਦੇਰ ਆਦਮੀ ਉਹਨਾਂ ਨੂੰ ਆਲਰੇਡੀ ਦੱਸਿਆ ਹੋਇਆ ਦਫਾ ਉੱਥੇ 144 ਹੈ। ਅਗਰ ਤੁਸੀਂ ਟਾਈਮ ਲਿਆ ਹੋਇਆ ਤੇ ਅਸੀਂ ਪਤਾ ਕਰ ਨਹੀਂ, ਦਫਾ 144 ਦਾ ਤਾਂ ਹੈ ਵੀ ਅਸੀਂ ਕਿਹੜਾ ਉੱਥੇ ਕੋਈ ਪ੍ਰਦਰਸ਼ਨ ਕਰਨ ਚੱਲੇ ਆ, ਅਸੀਂ ਤਾਂ ਮੁੱਖ ਮੰਤਰੀ ਨੂੰ ਅਸੀਂ ਤਾਂ ਉਹਨੂੰ ਮਿਲਣ ਲਈ ਜਾ ਰਹੇ ਹਾਂ ਜੀ ਉਹ ਤਾਂ ਇਹ ਹੁੰਦਾ ਵੀ 144 ਦਾ ਤਾਂ ਆਉਂਦੀ ਵੀ ਅਸੀਂ ਕੋਈ ਪ੍ਰਦਰਸ਼ਨ ਕਰਨਾ ਆ, ਕਿਸੇ ਖਿਲਾਫ ਉਹ ਕਰਨਾ, ਅਸੀਂ ਤਾਂ ਮਿਲਣ ਚੱਲੇ ਆ। ਨਹੀਂ ਉਹ ਤੇ ਅਸੀਂ ਮਿਲੂਗਾ, ਅਸੀਂ ਉੱਥੇ ਬੈਠ ਕੇ ਸਿਮਰਨ ਕਰਨਗੇ। ਠੀਕ ਹੈ ਜੀ, ਮਿਲਣ ਚੱਲੇ ਹੋ, ਕੋਈ ਟਾਈਮ ਲਿਆ ਨਹੀਂ ਲਿਆ ਤਾਂ ਅਸੀਂ ਟਾਈਮ ਲੈ ਦਿੰਦੇ ਤੁਹਾਨੂੰ ਵੇਟ ਕਰਨਾ। ਟਾਈਮ ਤੁਸੀਂ ਲੈ ਕੇ ਦਿਓ ਜੀ, ਅਸੀਂ ਚੱਲਦੇ, ਚਲੋ ਸਾਨੂੰ ਪਾਰਕ ਵਿੱਚ ਬਿਠਾ ਦਿਓ ਮੁੱਖ ਮੰਤਰੀ ਨੂੰ। ਸਾਨੂੰ 1 ਮਿੰਟ ਗੱਲ ਕਰ ਲੈਂਦੇ 2 ਮਿੰਟ ਵੇਟ ਕਰ ਲਓ ਠੀਕ। ਪ੍ਰਸ਼ਾਸਨ ਦੇ ਵੱਲੋਂ ਇਹ ਵਿਸ਼ਵਾਸ ਦਿਵਾਇਆ ਜਾ ਰਿਹਾ ਕਿ ਆ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਜਿਹੜਾ ਕਿਤੇ ਨਾ ਕਿਤੇ ਵਿਸ਼ਵਾਸ ਦਿਵਾਇਆ ਜਾ ਰਿਹਾ ਕਿ ਅਸੀਂ ਸਮਾਂ ਲੈ ਕੇ ਦੇਵਾਂਗੇ ਸੀਐਮ ਦੇ ਨਾਲ ਮਿਲਾਪ ਕਰਵਾਉਣ ਵਾਸਤੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜਾ ਇੱਧਰ ਵੀ ਨੌਜਵਾਨਾਂ ਦੇ ਵੱਲੋਂ ਜਿਹੜਾ ਅੱਗੇ ਵਧਣ ਵਾਸਤੇ ਜਿਹੜਾ ਅਪੀਲ ਕੀਤੀ ਜਾ ਰਹੀ ਹੈ ਸ਼ਾਂਤਮਈ ਤਰੀਕੇ ਦੇ ਨਾਲ। ਇਹ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਤਮਾਮ ਦ੍ਰਿਸ਼ ਹੈ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇਸ ਤਰੀਕੇ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਜਿਹੜੀ ਜੇ ਸੰਗਤ ਦਾ ਜ਼ਿਕਰ ਕੀਤਾ ਜਾਵੇ ਤਾਂ ਕਿਸ ਤਰੀਕੇ ਦੇ ਨਾਲ ਬਾਈ ਜੀ ਪੁਲਿਸ ਨੂੰ ਧੱਕੇ ਨਾ ਮਾਰੋ ਜੀ, ਮੀਡੀਆ ਨੂੰ ਧੱਕੇ ਨਾ ਮਾਰੋ ਪਲੀਜ਼। ਤਾਂ ਤੁਸੀਂ ਇਹ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਹੋ ਰਹੀ ਹੈ। ਬਾਹਰ ਪਾਰਕ ਵਿੱਚ ਬਿਠਾ ਦਿਓ ਕਿਤੇ ਵੀ। ਦੇਖੋ ਗੱਲ ਇਹ ਹੈ ਜਿਹੜੀ ਫੈਕਟ ਹੈ ਤੁਹਾਡੇ ਆਲਰੇਡੀ ਜਿਹੜੇ ਲੀਡਰ ਸੀਗੇ ਤੁਹਾਡੇ ਆਪਣੇ ਐਡਵੋਕੇਟ ਨੇ ਕੀ ਨਾਮ ਦਲਸ਼ੇਰ ਸਿੰਘ ਉਹਨਾਂ ਨੂੰ ਵੀ ਪਤਾ ਹੈ। ਪਹਿਲਾਂ ਵੀ ਤੁਹਾਡੇ ਬੰਦੇ ਆਏ ਸੀ 144 ਉੱਥੇ ਲੱਗੀ ਹੋਈ ਹੈ। ਨਹੀਂ ਸਾਡੇ ਲਈ ਤਾਂ ਸਾਰਾ ਕੁਝ ਹੈ ਜੀ। ਕਾਨੂੰਨ ਪੂਰਾ ਹੋ ਜਾਣ ਦੇ ਬਾਅਦ ਉਹਨਾਂ ਨੂੰ ਬੰਦੀਆਂ ਨੂੰ ਅੰਦਰੋਂ ਨਹੀਂ ਛੱਡਿਆ ਜਾਂਦਾ। ਉੱਥੇ ਸਾਤੇ 144 ਵੀ ਲੱਗ ਜਾਂਦੀ ਹੈ। ਸਾਡੇ ਉਹਨਾਂ ਲਈ ਤਾਂ 44 ਹੈ ਹੀ ਨਹੀਂ ਜੀ, ਸਾਡੇ ਲਈ ਸਾਰਾ ਕੁਝ ਹੈ। ਮੀਟਿੰਗ ਵਾਲੀ ਗੱਲ ਹੈ। ਅਸੀਂ ਨਾਗਰਿਕ ਹਾਂ, ਸਾਰਾ ਅਸੀਂ ਦੇਸ਼ ਦੇ ਨਾਗਰਿਕ ਹਾਂ। ਅਸੀਂ ਵੀ ਵੋਟ ਪਾਈ ਹੈ। ਅਸੀਂ ਆਪਣੇ ਮੁੱਖ ਮੰਤਰੀ ਨੂੰ ਆਪਣਾ ਦੁੱਖ ਰੱਖਣਾ ਚਾਹੁੰਦੇ ਹਾਂ। ਮੀਟਿੰਗ ਵਾਸਤੇ ਹੋ ਰਹੀ ਹੈ ਜਿਹੋ ਜਿਹਾ ਪਤਾ ਲੱਗ ਜੂਗਾ ਉਹਨੇ ਦੇ ਵੇਟ ਕਰ ਸਾਰਾ ਅਸੀਂ ਆਪਣਾ ਸਿਰਫ ਗੱਲ ਰੱਖਣਾ ਚਾਹੁੰਦੇ ਹਾਂ ਆਪਣੇ ਮੁੱਖ ਮੰਤਰੀ ਸਾਹਿਬ ਅੱਗੇ। ਅਸੀਂ ਦੇਸ਼ ਦੇ ਨਾਗਰਿਕ ਹਾਂ, ਕਾਨੂੰਨ ਤਹਿਤ ਗੱਲ ਕਰ ਰਹੇ ਹਾਂ। ਜਾਂ ਸਾਨੂੰ ਬਗਾਨਗੀ ਦਾ ਅਹਿਸਾਸ ਹੋ ਰਿਹਾ, ਫਿਰ ਸਾਨੂੰ ਬਗਾਨੇ ਕਹਿ ਕੇ ਫਿਰ ਅੰਦਰ ਡੱਕਿਆ ਜਾਂਦਾ, ਖਾਲਿਸਤਾਨੀ ਕਹਿ ਕੇ। ਜੇਕਰ ਸਾਡੀ ਨਹੀਂ ਸੁਣਵਾਈ ਹੁੰਦੀ, ਇਹ ਕਾਨੂੰਨ ਸਾਡੇ ਲਈ ਵੀ ਤਾਂ ਹੈ ਵੀ ਅਸੀਂ ਆਪਣੇ ਮੁੱਖ ਮੰਤਰੀ ਨੂੰ ਮਿਲ ਸਕੀਏ। ਸੁਣੋ ਸਾਡੀ ਬੇਨਤੀ ਸੁਣੋ, ਜਿਹੜੇ ਗਏ ਆ ਠੀਕ ਹੈ, ਲੇਕਿਨ ਸਾਨੂੰ ਤਾਂ ਜਾਣ ਦਿਓ ਨਾ ਜੀ। ਕੋਈ ਸਿਸਟਮ ਹੁੰਦਾ ਉਹਨਾਂ ਨੂੰ ਗੱਲ ਹੋਣਾ। ਸਾਰਾ ਰਾਜਾ ਨੂੰ ਪ੍ਰਜਾ ਦਾ ਆਪਣਾ ਗੱਲ ਦੱਸਣੀ ਆਪਣਾ ਅਧਿਕਾਰ ਹੈ। ਅਸੀਂ ਕੋਈ ਫਾਈਨੈਂਸ ਨਹੀਂ ਕਰਦੇ ਚੱਲੇ, ਕੋਈ ਲੜਨ ਨਹੀਂ ਚੱਲੇ, ਕੋਈ ਪਰਚਾ ਨਹੀਂ ਹੋਣਾ। ਅੱਜ ਤੱਕ ਪੰਜਾਬ ਤੇ ਜਿਹੜੇ ਹਾਂਜੀ ਹਾਂ, ਇਹ ਸਾਰਾ ਕੁਝ ਮੀਟਿੰਗ ਵਾਸਤੇ ਗਏ ਹੋਏ ਨੇ। ਇੱਕ ਵਾਰੀ ਉੱਥੋਂ ਕੁਝ ਆਉਣ ਦੋ, ਫਿਰ ਆਪਾਂ ਸਾਰਾ ਕਰ ਰਹੇ ਹਾਂ ਤੁਸੀਂ ਸਮਝਣਾ ਦੇ ਰਹੇ ਉਧਰ ਹੀ ਆ ਜਾ। ਉਹਨਾਂ ਨੇ ਸਾਨੂੰ ਭੇਜਤਾ ਉੱਥੇ ਅਰਦਾਸ ਕਰਕੇ ਵੀ ਜਾਓ। ਉਹਨਾਂ ਨੇ ਇਹੀ ਕਿਹਾ ਵੀ ਇੱਥੇ ਵਾਲੇ ਵੇਟ ਕਰਨਗੇ। ਉਹ ਦੇਖੋ ਅਸੀਂ ਅਰਦਾਸ ਕਰਕੇ ਤੁਰ ਬੈਠਣ ਲਈ ਨਹੀਂ ਆਏ, ਅਸੀਂ ਖੜੇ ਆ। ਸਾਨੂੰ ਬਿਠਾ ਕੇ ਉਹਨਾਂ ਤੱਕ ਕੋਲ ਲੈ ਜਾਓ, ਗੱਡੀਆਂ ਵਿੱਚ ਬਹਿ ਜਾਾਂਗੇ। ਅਸੀਂ ਇੱਥੇ ਨਹੀਂ ਜੀ, ਉੱਥੇ ਬਿਠਾ ਕੇ ਸਾਨੂੰ ਲੈ ਜਾਓ।
ਨਹੀਂ ਇੰਨੇ ਬੰਦੇ ਨਹੀਂ ਜਾ ਸਕਦੇ ਇੱਥੇ ਨਹੀਂ ਉੱਥੇ ਤਾਂ 31 ਬੰਦੇ ਜਾਣਗੇ, ਬਾਕੀ ਇੱਥੇ ਰਹਿਣਗੇ 31 ਜਾਣਗੇ। ਚਲੋ ਜੇ ਬੈਠ ਜਾਓ ਫਿਰ ਅਸੀਂ ਗੱਲ ਕਰਾਂਗੇ। ਅਜੇ ਤੁਸੀਂ ਇੱਥੇ ਰੁਕ ਜਾਓ ਤੁਹਾਨੂੰ ਕਰੋ ਜੀ ਕਰੋ ਅਸੀਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਠੀਕ ਹੈ ਕਰੋ। ਅਸੀਂ ਕੋਈ ਉੱਥੇ ਉਹ ਨਹੀਂ ਕਰਨਾ, ਅਸੀਂ ਸਿਰਫ ਨਾ ਕੇ ਉਹਨਾਂ ਨੂੰ ਆਪਣਾ ਦੁੱਖ ਦੱਸਣਾ। ਪੂਰਾ ਕਰਨਾ ਇੱਥੇ ਕਰ ਲਓ, ਬੈਠ ਜਾਓ ਨਹੀਂ ਪਾਠ ਪੂਜਾ ਦੇਖੋ ਜੀ ਬੈਠਣ ਲਈ ਨਹੀਂ ਆਏ, ਬੈਠਾਂਗੇ ਨਹੀਂ ਕਿਉਂਕਿ ਅਰਦਾਸ ਕਰਕੇ ਤੁਰੇ ਅਸੀਂ ਖੜੇ ਆ। ਅਗਰ ਤੁਸੀਂ ਕੋਈ ਗੱਲਬਾਤ ਕਰਨੀ ਹੈ ਮੁੱਖ ਮੰਤਰੀ ਸਾਹਿਬ ਨਾਲ ਤਾਂ ਅਸੀਂ ਪ੍ਰਸ਼ਾਸਨ ਤੋਂ ਉਹਨਾਂ ਕੋ ਸਹਿਯੋਗ ਦੇਵਾਂਗੇ। ਉਸ ਤੋਂ ਬਾਅਦ ਸਾਨੂੰ ਦੱਸੋ ਕਦੋਂ ਸਮਾਂ ਅਸੀਂ ਮਿਲ ਕੇ ਆਪਣੀ ਗੱਲ ਰੱਖ ਸਕੀਏ। ਤੁਹਾਨੂੰ ਐਸਪੀ ਸਾਹਿਬ ਕਹਿ ਗਏ ਵੀ 12:30 ਦਾ ਟਾਈਮ ਹੈ, ਤੁਹਾਡੇ ਬੰਦੇ ਉੱਥੇ ਗੱਲ ਕਰ ਰਹੇ ਆ, ਜੋ ਵੀ ਅੱਗੋਂ ਹੁੰਦਾ ਤੁਹਾਨੂੰ ਦੱਸ ਦੇਣਾ। ਵੇਟ ਕਰ ਲਓ ਤੁਸੀਂ ठीक है ना सारे गल तो ਹੁਣ ਇਧਰ ਆਰਾਮ ਨਾਲ ਬਿਠਾ ਲਓ, ਪਾਣੀ ਪੂਣੀ ਪਿਲਾਓ ਯਾਰ। ਸਤਿ ਸ੍ਰੀ ਅਕਾਲ। ਬੰਦੀ ਸਿੰਘ ਬੰਦੀ ਸਿੰਘ ਸਾਡੇ ਹੱਕ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਿੱਖਾਂ ਨਾਲ ਬੇਇਨਸਾਫੀਆਂ ਬੰਦ ਕਰੋ, ਸਿੱਖਾਂ ਨਾਲ ਧੱਕੇਸ਼ਾਹੀਆਂ ਬੰਦ ਕਰੋ। ਭਗਵੰਤ ਮਾਨ ਜੀ ਹੋਸ਼ ਮੇ ਆਓ, ਪੰਜਾਬ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਬੰਦੀ ਸਿੰਘ ਬੋਲੇ ਸੋ ਨਿਹਾਲ। ਹਾਂਜੀ ਜੱਥਾ ਜਾ ਰਿਹਾ ਅੱਜ ਨਹੀਂ ਜੀ ਸਾਰੀ ਸੰਗਤ ਹੈ ਜਥਾ ਹੈ ਤੇ ਸਾਰੀ ਸੰਗਤ ਦੀ ਅਗਵਾਈ ਵਿੱਚ ਆਪਣੀ ਇੰਟਰੋਡਕਸ਼ਨ ਦਿਓ। ਨਹੀਂ ਸਾਡਾ ਇਹ ਲੋਕ ਹਿੱਤ ਮਿਸ਼ਨ ਦਾ ਜੋ ਜਥਾ ਹੈ ਟੋਲ ਪਲਾਜ਼ਾ ਬੜੌਦੀ ਤੋਂ ਕੌਮੀ ਇਨਸਾਫ ਮੋਰਚਾ ਦੀ ਅਗਵਾਈ ਵਿੱਚ ਸਮੁੱਚੀ ਸੰਗਤ ਜੋ ਹਾਜ਼ਰ ਹੈ ਉਹ ਇੱਥੇ ਅੱਜ ਪਹੁੰਚੀ ਹੈ ਮੁੱਖ ਮੰਤਰੀ ਦੇ ਕੋਲ। ਅਸੀਂ ਦੇਸ਼ ਦੇ ਨਾਗਰਿਕ ਹਾਂ ਤੇ ਅਸੀਂ ਕਾਨੂੰਨ ਦੇ ਤਹਿਤ ਆਪਣੀ ਗੱਲ ਰੱਖਣ ਆਏ ਕਿ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ ਨੇ, ਜੋ ਧੱਕੇਸ਼ਾਹੀਆਂ ਨੇ। ਪ੍ਰਜਾ ਦਾ ਹੱਕ ਹੈ ਕਿ ਉਹ ਆਪਣੇ ਰਾਜਾ ਨੂੰ ਆਪਣਾ ਦੁੱਖ ਦੱਸ ਸਕੇ। ਅੱਜ ਰਾਜਾ ਸਾਡੀ ਨਹੀਂ ਸੁਣਦਾ, ਸਾਨੂੰ ਰਸਤੇ ਦੇ ਵਿੱਚ ਡੱਕਿਆ ਗਿਆ। ਜਿਹੜੇ ਸਾਡੇ ਨਾਲ ਵੋਟਾਂ ਦੇ ਸਮੇਂ ਹੱਥ ਬੰਨ ਕੇ ਸਾਡੇ ਘਰਾਂ ਵਿੱਚ ਆਉਂਦੇ ਸੀ, ਅੱਜ ਅਸੀਂ ਧੁੱਪ ਲਈ ਵਿੱਚ ਖੜ ਕੇ ਉਹਦਾ ਇੰਤਜ਼ਾਰ ਕਰ ਰਹੇ ਹਾਂ ਆਪਣੇ ਹੱਕਾਂ ਦੀ ਗੱਲ ਕਰਨ ਲਈ। ਅੱਜ 31 ਬੰਦਿਆਂ ਵਿੱਚ ਕੌਣ-ਕੌਣ 31 ਜਿਹੜਾ ਜਥਾ ਉਹ ਕੌਣ-ਕੌਣ ਸ਼ਾਮਿਲ ਨੇ? ਕੋਈ 31 ਨਹੀਂ ਜਾਂਦਾ, ਸਾਰੇ ਹੀ ਆ ਗਏ, ਸਾਰੇ ਹੀ ਬੈਠੇ ਆ ਤੇ ਸਾਰੇ ਹਾਜ਼ਰ ਆ ਜਿੰਨੇ ਵੀ ਇੱਥੇ ਹੈਗੇ ਆ ਜੀ। ਇਹਨਾਂ ਨੇ ਕੀ ਕਰਨਾ ਅੱਗੇ ਪ੍ਰਸ਼ਾਸਨ ਨੇ, ਅਸੀਂ ਆਪਣੀ ਗੱਲ ਰੱਖਣ ਆਏ ਆ। ਗੱਲਬਾਤ ਚੱਲ ਰਹੀ ਸੀ ਹੁਣੀ ਪ੍ਰਸ਼ਾਸਨ ਦੇ ਨਾਲ। ਹਾਂਜੀ ਹੁਣ ਗੱਲਬਾਤ ਚੱਲ ਰਹੀ ਸੀ। ਪ੍ਰਸ਼ਾਸਨ ਕਹਿ ਰਿਹਾ ਥੋੜਾ ਸਮਾਂ ਮੰਗ ਰਿਹਾ ਕਿ ਅਸੀਂ ਗੱਲਬਾਤ ਕਰਕੇ ਤੁਹਾਨੂੰ ਮਿਲਾ ਦਿੰਨੇ ਆ। ਹੁਣ ਸੱਚਾਈ ਕੀ ਹੈ ਤੁਸੀਂ ਦੇਖ ਲਿਓ। ਅਸੀਂ ਤਾਂ ਇੱਥੇ ਖੜੇ ਆ, ਜਾਂ ਤਾਂ ਸਾਨੂੰ ਉਹਨਾਂ ਨਾਲ ਗੱਲ ਕਰਾਵੇ ਜਾਂ ਪ੍ਰਸ਼ਾਸਨ ਕੁਝ ਵੀ ਸਾਡੇ ਤੱਕ ਜੋ ਮਰਜ਼ੀ ਧੱਕੇਸ਼ਾਹੀ ਕਰਨੀ ਕਰ ਲਵੇ। ਅਸੀਂ ਇੱਥੇ ਸ਼ਾਂਤਮਈ ਖੜੇ ਆ ਆਪਣੇ ਹੱਕ ਲੈ ਕੇ। ਪਰ ਇੱਕ ਗੱਲ ਪ੍ਰਸ਼ਾਸਨ ਨੂੰ ਦੱਸ ਦਈਏ, ਅੱਗੇ ਅਸੀਂ ਜ਼ਰੂਰ ਜਾਣਾ, ਇੱਥੇ ਨਹੀਂ ਅਸੀਂ ਬਹਿਣਾ, ਅੱਗੇ ਜ਼ਰੂਰ ਜਾਣਾ। ਥੋੜਾ ਜਿਹਾ ਅਸੀਂ ਇਹਨਾਂ ਨਾਲ ਕੋਆਪਰੇਟ ਜ਼ਰੂਰ ਕਰਾਂਗੇ। ਜਿੰਨਾ ਚਿਰ ਅਸੀਂ ਸਤਨਾਮ ਵਾਹਿਗੁਰੂ ਜਾਪ ਕਰਾ ਰਹੇ ਨਾ, ਅਸੀਂ ਪ੍ਰਸ਼ਾਸਨ ਨੂੰ ਦੱਸ ਦਈਏ ਕਿ ਤੁਹਾਡੇ ਨਾਲ ਅਸੀਂ ਕੋਆਪਰੇਟ ਕਰਾਂ, ਤੁਸੀਂ ਸਾਡੇ ਨਾਲ ਕੋਆਪਰੇਟ ਕਰੋ। ਨਹੀਂ ਗੱਲ ਸਾਨੂੰ ਜਹੇਦਾਰ ਸਾਹਿਬ ਹਰਵਾਰਾ ਜੀ ਦਾ ਹੁਕਮ ਹੈ ਕਿ ਸ਼ਾਂਤਮਈ ਰਹਿਣਾ। ਨਹੀਂ ਗੱਲ ਪ੍ਰਸ਼ਾਸਨ ਨੇ ਤਾਂ ਰੋਕਣਾ ਹੀ ਹੁੰਦਾ, ਧੱਕੇਸ਼ਾਹੀਆਂ ਕਰਨੀਆਂ ਇਹ ਸਰਕਾਰਾਂ ਨੇ। ਪਰ ਅਸੀਂ ਆਪਣੇ ਜੇ ਧੱਕੇਸ਼ਾਹੀਆਂ ਹੁੰਦੀਆਂ ਤਾਂ ਹੀ ਤਾਂ ਸਾਨੂੰ ਸੜਕਾਂ ਤੇ ਆਉਣਾ ਪਿਆ। ਅੱਜ ਜੇਕਰ ਅੱਜ ਉਮਰਾਂ ਹੰਢਾ ਚੁੱਕੇ ਨੇ, ਸਜ਼ਾ ਭੁਗਤ ਚੁੱਕੇ ਨੇ, ਅੱਜ ਵੀ ਅੰਦਰ ਨੇ ਜਿਨ੍ਹਾਂ ਤੋਂ ਦੇਸ਼ ਨੂੰ ਖਤਰਾ ਹੈ, ਧੀਆਂ ਭੈਣਾਂ ਦੀ ਇੱਜ਼ਤਾਂ ਨੂੰ ਖਤਰਾ, ਉਹ 20 ਦਿਨ ਬਾਅਦ ਬਾਹਰ ਆ ਜਾਂਦੇ ਨੇ। ਤੇ ਜਿਹੜਿਆਂ ਦੇ ਨਾਲ ਅੱਜ ਵੀ ਉਹਨਾਂ ਨੂੰ ਛੱਡਿਆ ਨਹੀਂ। ਜੇ ਉਹ ਮਨੁੱਖੀ ਅਧਿਕਾਰਾਂ ਲਈ ਲੜੇ ਸੀ, ਮਨੁੱਖੀ ਅਧਿਕਾਰਾਂ ਦੇ ਤਹਿਤ ਹੀ ਅਸੀਂ ਕਾਨੂੰਨ ਦੇ ਤਹਿਤ ਗੱਲ ਕਰ ਰਹੇ ਹਾਂ। ਆਪਣੇ ਰਾਜਾ ਕੋਲ ਪ੍ਰਜਾ ਆਪਣੇ ਗੱਲ ਰੱਖਣ ਆਈ ਆ। ਅਗਰ ਸਾਨੂੰ ਸੁਣਦੇ ਆ ਠੀਕ ਹੈ, ਨਹੀਂ ਫਿਰ ਅਸੀਂ ਆਪਣੇ ਆਪ ਵੱਧ ਕੇ ਅੱਗੇ ਜਾਵਾਂਗੇ। ਅੱਗੇ ਪ੍ਰਸ਼ਾਸਨ ਨੇ ਦੇਖਣਾ ਕਿ ਉਹਨਾਂ ਨੇ ਰਸਤਾ ਦੇਣਾ ਜਾਂ ਨਹੀਂ, ਤੇ ਅਸੀਂ ਤਾਂ ਤਿਆਰ ਹੋ ਕੇ ਅਰਦਾਸ ਕਰਕੇ ਆਏ ਹਾਂ। ਗੱਲਬਾਤ ਚੱਲ ਰਹੀ ਹੈ। ਸਰਕਾਰ ਨਾਲ ਇਹਨਾਂ ਨੇ ਕਿਹਾ ਵੀ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਦੇਖੋ ਕੁਰਸੀਆਂ ਤੋਂ ਜਦੋਂ ਬਾਹਰ ਆਉਂਦੇ ਸਾਰੇ ਹੀ ਗੱਲ ਕਰਦੇ ਨੇ। ਪਹਿਲਾਂ ਅਕਾਲੀ ਦਲ ਨੇ ਵੀ ਕੀਤੀ, ਕਾਂਗਰਸ ਨੇ ਵੀ। ਇਸੇ ਮੁੱਦੇ ਤੇ ਅੱਜ ਆਮ ਆਦਮੀ ਪਾਰਟੀ ਬਣੀ ਸੀ। ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਮਿਲਣਗੀਆਂ, ਸਿੰਘਾਂ ਨੂੰ ਛੱਡਿਆ ਜਾਵੇਗਾ, ਨਸ਼ੇ ਬੰਦ ਹੋਣਗੇ। ਪਰ ਤਾਂ ਹੀ ਅਜੇ ਸਾਲ ਵੀ ਨਹੀਂ ਹੋਇਆ, ਸੜਕਾਂ ਤੇ ਉਤਰਨਾ ਪਿਆ ਲੋਕਾਂ ਨੂੰ ਵੋਟਾਂ ਪਾ ਕੇ। ਜੇ ਸੁਣਵਾਈ ਸਾਡੀ ਨਹੀਂ ਹੋ ਰਹੀ। ਆਪਣੇ ਜਥੇ ਨੂੰ ਕੀ ਕਹਿਣਾ ਚਾਹੁੰਦੇ ਹੋ ਸ਼ਾਂਤਮਈ ਬੈਠਣ ਦੇ ਲਈ? ਕਿਉਂਕਿ ਕੱਲ ਵੀ ਨਹੀਂ ਅਸੀਂ ਸ਼ਾਂਤਮਈ ਹੋਏ ਪਰ ਬੈਠਣ ਲਈ ਨਹੀਂ ਆਏ, ਅਸੀਂ ਮਿਲਣ ਲਈ। ਮੁੱਖ ਮੰਤਰੀ ਸਾਹਿਬ ਸਾਨੂੰ ਬਿਠਾ ਲੈਣ, ਅਸੀਂ ਅਰਦਾਸ ਕਰਨ ਲਈ ਉਹਨਾਂ ਨੂੰ ਮਿਲਣ ਲਈ ਆਏ ਹਾਂ। ਨੂੰ ਜਾਣ ਦਿੱਤਾ ਗਿਆ, ਗੱਲਬਾਤ ਹੋਈ ਹੈ। ਅੱਜ ਕੀ ਦਿੱਕਤ ਹੈ 31 ਦਾ ਜਿਹੜਾ ਹੈ? ਇਹਨਾਂ ਨੇ ਸਾਤੋਂ ਸਮਾਂ ਮੰਗਿਆ ਜੀ 10 ਮਿੰਟ ਦਾ, ਉਸ ਤੋਂ ਬਾਅਦ ਸਪਸ਼ਟ ਕਰਦੇ ਆ ਕੀ ਕਰਦੇ ਆ ਉਹ ਦੇਖ ਲੈਣੇ। ਅਸੀਂ ਸਿਰਫ 10 ਮਿੰਟ ਲਈ ਇੱਥੇ ਖੜੇ ਆ। ਜਨਾਬ 144 ਲੱਗੀ ਹੋਈ ਹੈ ਜੀ ਸਰ। ਬਿਲਕੁਲ ਜੀ ਬਿਲਕੁਲ। ਫਿਰ ਸੰਘਰਸ਼ ਤਿੱਖਾ ਹੋਵੇਗਾ। ਜੇਕਰ ਸਰਕਾਰਾਂ ਸਾਡੀਆਂ ਨਹੀਂ ਕਰਦੀਆਂ ਤਾਂ 31 ਨਹੀਂ ਪੂਰੇ ਦੇ ਪੂਰੇ ਜਾ ਕੇ ਫਿਰ ਜਿੱਥੇ ਮਰਜ਼ੀ ਜੇਲ੍ਹਾਂ ਭਰ ਲੈਣ, ਫਿਰ ਪੂਰੀਆਂ ਸੰਗਤਾਂ ਤਿਆਰ ਹੋਣਗੀਆਂ। ਆਉਣਾ ਫਿਰ ਚੰਡੀਗੜ੍ਹ ਦੇ ਆਲੇ ਦੁਆਲੇ ਜਿਹੜਾ ਵੀ ਰਸਤਾ ਮਿਲਿਆ ਉਧਰ ਨੂੰ ਆਵਾਂਗੇ। ਫਿਰ ਇਹ ਇੱਕ ਵਾਰ ਇਹ ਤਾਂ ਅੱਜ ਤਾਂ ਹੁਣ ਆਪਾਂ ਉਰੇ ਨੂੰ ਆ ਰਹੇ ਨਾ ਦੱਸ ਕੇ ਵੀ ਸਾਨੂੰ ਮਿਲਾ ਦਿਓ। ਅਗਰ ਇਹ ਨਹੀਂ ਮਿਲਾਉਂਦੇ, ਜਿਹੜੇ ਪੰਜਾਬ ਚੋਂ ਰਸਤੇ ਆਉਂਦੇ ਸਾਰੇ ਰਸਤੇ ਨੂੰ ਕਿਤੇ ਨੂੰ ਜਾਵਾਂਗੇ।
ਆਪਣੇ ਤਰੀਕੇ ਨਾਲ ਸੀਐਮ ਨੂੰ ਮਿਲਣਾ ਹੀ ਹੈ ਜੀ, ਜਾਂ ਸੀਐਮ ਆ ਕੇ ਉਰੇ ਮਿਲ ਲਵੇ, ਜਾਂ ਕੋਈ ਆਪਣਾ ਵੱਡਾ ਕੋਈ ਅਫਸਰ ਅਹੁਦੇਦਾਰ ਜਿਹਨੂੰ ਇਸ ਚੀਜ਼ ਦਾ ਨੌਲੇਜ ਹੋਵੇ ਉਸ ਬੰਦੇ ਨੂੰ ਭੇਜ ਦੇਵੇ। ਅਦਰਵਾਈਜ਼ ਸਾਨੂੰ ਮਜਬੂਰੀ ਹੈ ਸਾਡੀ, ਅਸੀਂ ਜਾਵਾਂਗੇ ਅੱਜ ਨਹੀਂ ਤਾਂ ਕੱਲ ਉੱਤੇ ਅਸੀਂ ਪਹੁੰਚਾਂਗੇ ਹੀ ਪਹੁੰਚਾਂਗੇ। ਪੰਜਾਬ ਪੁਲਿਸ ਨੂੰ ਚਾਹੀਦਾ, ਸਾਨੂੰ ਡੰਡੇ ਮਾਰਦੇ ਆ ਤੇ ਇਹ ਸਾਡੇ ਹੋ ਕੇ ਹੀ ਸਾਨੂੰ ਡੰਡੇ ਮਾਰਦੇ ਆ, ਇਹਨਾਂ ਨੂੰ ਥੋੜਾ ਚਾਹੀਦਾ ਵੇਖਣਾ ਸਾਡੇ ਵੱਲ। ਹਾਂ, ਸਾਡੇ ਵੱਲ ਵੇਖਣ ਮਾੜਾ ਕੋ ਖਵਾਲੇ ਆ ਸਾਡੀ ਇਹਨਾਂ ਨੂੰ ਅਸੀਂ ਚਾਹੁੰਦੇ ਕਿ ਜ਼ਰੂਰ ਮਦਦ ਕਰਨਗੇ ਤੇ ਕਰਨੀ ਚਾਹੀਦੀ ਹੈ। ਕਾਨੂੰਨ ਨੂੰ ਠੀਕ ਹੈ ਪਾਲਣਾ ਅਸੀਂ ਵੀ ਕਰਨੀ, ਇਹਨਾਂ ਨੇ ਕਾਨੂੰਨ ਨੂੰ ਲਾਗੂ, ਜੇਕਰ ਕਾਨੂੰਨ ਦੇ ਰਖਵਾਲੇ ਨੇ ਅਸੀਂ ਫਿਰ ਕਾਨੂੰਨ ਤਹਿਤ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਲੈਣ ਵਾਸਤੇ ਕਾਨੂੰਨ ਤਹਿਤ ਹੀ ਆਪਣੀ ਮੰਗ ਲੈ ਕੇ ਆਏ ਆ। ਫਿਰ ਇਹ ਸੁਣ ਕੇ ਹਾਂ ਠੀਕ ਹੈ ਪਰਜਾ ਆਈ ਆਪਣੇ ਰਾਜੇ ਨੂੰ ਮਿਲਣ, ਕਾਨੂੰਨ ਦੇ ਤਹਿਤ ਸਾਨੂੰ ਮਿਲਾ ਦੇਣ, ਇਹ ਤਾਂ ਸਾਡਾ ਰਾਈਟ ਬਣਦਾ ਨਾ ਕਾਨੂੰਨ ਦੇ ਤਹਿਤ ਆਪਣੇ ਰਾਜੇ ਨੂੰ ਮਿਲਣਾ। ਜੇਕਰ ਉਹ ਰਾਜਾ ਅੰਨਾ ਹੋ ਜਾਂਦਾ ਹੈ, ਕੁਛ ਹੋ ਜਾਂਦਾ ਹੈ, ਬੋਲਾ ਹੋ ਜਾਂਦਾ ਹੈ, ਤਾਂ ਸਾਨੂੰ ਅੱਜ ਇਹ ਬੋਲਣਾ ਪੈ ਰਿਹਾ ਹੈ। ਸੋ ਕੀ ਆਪਣੇ ਨਾਲ ਦੇ ਸਿੰਘਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ? ਅੱਜ ਲੋਕ ਹਿੱਤ ਜਥਾ ਤੁਹਾਡਾ ਬੜੌਤੀ ਤੋਂ ਆਇਆ ਹੈਗਾ, ਕਿਉਂਕਿ ਕੱਲ ਜਿਹੜਾ ਜਥਾ ਸੀਗਾ ਵਾਰਿਸ ਪੰਜਾਬ ਦੇ ਦਾ, ਉਹਨਾਂ ਨੇ ਫਿਰ ਕਿਹਾ ਸੀ ਵੀ ਉਹਨਾਂ ਜਦ ਤੱਕ ਪੁਲਿਸ ਨਾਲ ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਸੀਐਮ ਮਾਨ ਨੂੰ ਮਿਲਣ ਵਾਸਤੇ ਮੀਟਿੰਗ ਵੀ ਚੱਲ ਰਹੀ ਹੈ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸਾਡੇ ਬੰਦੇ ਤੇ ਇੱਕ ਜਗਤਾਰੇ ਤੇ ਇੱਕ ਵੀ ਦੱਸੇ ਕੋਈ ਐਸਾ ਹੀ ਵੀ ਕੋਈ ਨਾ ਕੋਈ ਮਾੜਾ ਕੰਮ ਕੀਤਾ ਹੋਵੇ। ਠੀਕ ਆ, ਉਹਨਾਂ ਨੇ ਇੱਕ ਸੋਚਤਾ, ਉਹਨੇ ਕਿੰਨਾ ਕੰਮ ਕੀਤਾ, ਕਿੰਨੇ ਮੁੰਡੇ ਜਾ ਕੇ ਮਰਵਾਏ ਆ। ਅੱਜ ਦਾ ਕੀ ਪ੍ਰੋਗਰਾਮ ਹੈ ਤੁਹਾਡਾ? ਪ੍ਰੋਗਰਾਮ ਜਾਣਾ ਮੁੱਖ ਮੰਤਰੀ ਨਾਲ ਗੱਲ ਕਰਾਂਗੇ। ਇਹ ਸਾਨੂੰ ਰੋਕੀ ਜਾਂਦੇ ਨੇ, ਕਿਉਂ ਰੋਕਦੇ ਆ? ਇਹ ਕਿਹਦੇ ਬਣਾਏ ਨੇ? ਤਨਖਾਹ ਸਾਡੀ ਦਿੰਦੇ ਆ, ਖੇਤੀ ਤੋਂ ਸਭ ਕੁਝ ਚੱਲਦਾ। ਕੋਈ ਓਐਸਡੀ ਕੋਈ ਆਇਆ ਤੁਹਾਡੇ ਕੋਲ? ਕੋਈ ਓਐਸਡੀ ਗੱਲ ਕਰਨ ਵੀ ਸਾਡੇ ਇੱਥੇ ਹੁਣ ਕਿਹੜਾ ਆਉਂਦਾ? ਦੇਖ ਲੈ ਮੁੰਡੇ ਖੜੇ ਆ ਮੂਰੇ, ਜਿਹੜਾ ਸਾਡਾ ਮੂਰੇ ਲੀਡਰ ਤੇਰੇ ਤੋਰਿਆ ਉਹ ਗੱਲ ਕਰੂਗਾ। ਸਾਨੂੰ ਰੋਕਦੇ ਕਿਉਂ ਨੇ ਇਹ? ਕੀ ਨਾ ਤੁਹਾਡਾ ਕਿਹੜਾ ਜਥੇ ਚੋਂ ਆਏ ਹੋ? ਅਸੀਂ ਜਥੇ ਸਾਡਾ ਨਾਮ ਖਾਲਸਾ ਭਰਪੂਰ ਸਿੰਘ ਆ। ਅਸੀਂ ਆਏਾਂਗੇ ਗੁਰਦੁਆਰਾ ਸੰਤ ਆਸ਼ਰਮ ਈਸਰ ਫਤਿਹਗੜ੍ਹ ਪੰਜਗਰੇ ਪਿੰਡ ਤੋਂ ਆਏ ਆ। ਸਵਾ ਲੱਖ ਖਾਲਸਾ ਕਾ ਕੱਲਾ ਲੈਣੀਆਂ ਹੁੰਦੀਆਂ ਉਰੋਂ ਇਹਨਾਂ 'ਚ ਹੀ ਆਣ ਕੇ ਵੋਟਾਂ ਮੰਗੀਆਂ ਉਹਨੇ। ਜਦੋਂ ਭਗਵੰਤ ਮਾਨ ਵੋਟਾਂ ਮੰਗਦਾ ਸੀ, ਇਹ ਸਾਡੇ 'ਚ ਆਣ ਕੇ ਵੋਟਾਂ ਮੰਗਦੇ, ਉਰੋਂ ਦੇ ਇਹਨੂੰ ਕਿਸੇ ਨੇ ਕੁਝ ਕਰ ਨਾ ਦਿੱਤਾ ਤੇ ਉਰੋਂ ਤੇ ਕਹਿੰਦੇ ਮੈਂ ਸਿਕਿਉਰਿਟੀ ਵੀ ਨਹੀਂ ਲੈਣੀ। ਹੁਣ ਸਾਰੇ ਜੀਆਂ ਨਾਲ ਸਿਕਿਉਰਿਟੀ ਤੇ ਸਿਉਨੇ ਨਾਲ ਲੱਦੇ ਪਏ ਨੇ। ਮੈਂ ਕਹਿੰਦਾ 2-2 ਕੁਆਂਟਲ ਇਹਨਾਂ ਦੇ ਸਿਉਨਾ ਪਾਇਆ। ਸਾਡੀ ਮਾਤਾ ਜਿਹੜੀ ਭਗਵੰਤ ਮਾਨ ਦੀ ਮਾਂ, ਸਾਡੀ ਵੀ ਚੱਲ ਮਾਂ ਸਤਿਕਾਰ ਕਰਨੇ, ਇਹਨਾਂ ਨਾਲ ਮੋਟਾ ਜਿਵੇਂ ਉਹ ਟਰਾਲੀ ਦੇ ਐਂਗਲ ਹੁੰਦੀ ਏਡਾ ਨਾ ਮੋਟੇ ਇੱਥੇ ਖੜੇ ਪਾਏ ਆ ਤੇ ਉਰੋਂ ਦੇ ਅਸੀਂ ਆਹ ਨਹੀਂ ਕਰਨਾ, ਸਾਰਾ ਕੁਝ ਹੀ ਕਰਦੇ ਪਏ, ਸਿਕਿਉਰਿਟੀਆਂ ਵੀ ਲੈਂਦੇ ਪਏ ਨੇ। ਯਾਰ ਛੱਡਦੇ ਨਹੀਂ ਪਹਿਲੇ ਕੰਮ, ਜਿਵੇਂ ਪਹਿਲਾਂ ਉਵੇਂ ਹੀ ਹੋਟਲਾਂ 'ਚ ਰੋਟੀਆਂ ਖਾਂਦੇ, ਉਵੇਂ ਹੀ ਪੰਜਾਬ ਤੇ ਮੰਨ ਲਓ ਜਿਹੜਾ ਖਾਂਦੇ ਪੰਜਾਬ ਦਾ ਉਹੀ ਕੰਮ ਕਰਦੇ ਪਏ। ਨਾ ਨਾ ਸਾਈਕਲ ਤੋਂ ਵੀ ਭੈੜਾ ਨਿਕਲਿਆ ਇਹ ਬੰਦਾ। ਤੇ ਕੋਨੀ ਇਹ ਨੌਜਵਾਨ ਅਸੀਂ ਕਿਤੇ ਖੜੇ ਨਹੀਂ ਕਰ ਸਕਦੇ ਜੀ, ਭੁੱਲੇ ਵੇ ਸੀ ਮਗਰ ਲੱਗੇ ਫਿਰਦੇ ਜਿਵੇਂ ਉਦਾਂ ਦੀ ਰੇੜੀ ਤਰ੍ਹਾਂ ਜਿਹੜੇ ਸਾਡੇ ਨੇ ਉਹਨਾਂ ਸਾਰੇ ਤੁੰਨ ਦੇਣਗੇ। ਜਿਵੇਂ ਸਾਡੀ ਗੱਲ ਤੱਕ ਉਹਨਾਂ ਦੀ ਗੱਲ, ਜਿਵੇਂ ਇਹਨਾਂ ਨੇ ਦੂਜਾ ਆਪਣੇ ਆ ਬਾਦਲਾਂ ਨੂੰ ਜਿਹੜੇ ਕਹਿੰਦੀ ਅਸੀਂ ਸਾਡੀ ਕਿੱਲੇ ਨਾਲ ਵੱਜੀ ਏ, ਤੇ ਜਿਹੜੀ ਆ ਇੰਦਰਾ ਗਾਂਧੀ ਵਾਲਿਆਂ ਦੀ ਵੇ ਉੱਡ ਗਏ ਕਿ ਨਹੀਂ, ਉਹਦੇ ਜ਼ਮਾਨਤਾਂ ਹੀ ਜ਼ਬਤ ਹੋਈਆਂ। ਗਾਂ ਨੂੰ ਹੋਵੇਗਾ ਭਗਵੰਤ ਨਾਲ ਵੀ ਇਹੀ ਕੰਮ, ਨਾ ਹੋਇਆ ਤਾਂ ਇੱਥੇ ਲਗਾ ਲਓ, ਇਹ ਕੰਮ ਹੀ ਹੋਣਾ। 2013 ਦੇ ਵਿੱਚ ਭਾਈ ਗੁਰਬਖਸ਼ ਸਿੰਘ ਨੂੰ ਮਿਲੇ ਸੀ ਬੰਦੀ ਸਿੰਘ, ਹਾਂਜੀ ਦਾਅਵਾ ਕਰਦੇ ਰਹਿੰਦੇ ਨੇ। ਹੁਣ ਸਮੱਸਿਆ ਕੀ, ਉਹਨਾਂ ਨੂੰ ਰਿਹਾਈ ਕਿਉਂ ਨਹੀਂ ਕਰਨਾ ਚਾਹੁੰਦੇ? ਹਾਂ ਦਾ ਨਾਰਾ ਕਿਉਂ ਨਹੀਂ ਮਾਰਦੇ? ਇਹ ਜਿਹੜਾ ਦਿੱਲੀ ਦਾ ਗੱਲ ਤੇ ਦਿੱਲੀ ਦਾ ਨਾ ਰੌਲਾ ਤੇ ਦਿੱਲੀ ਦਾ ਹੱਥ ਠੋਕਾ ਬਣ ਗਿਆ। ਗੱਲ ਤੇ ਦਿੱਲੀ ਦੀ ਸਾਰੀ ਦਿੱਲੀ ਦੇ ਮਗਰ ਲਾ ਕੇ, ਕੇਜਰੀਵਾਲ ਦੇ ਚੱਡੇ ਦੇ ਮਗਰ ਲਾ ਕੇ ਕੰਮ ਕਰਦਾ ਪਿਆ। ਇਹਨੂੰ ਪੰਜਾਬ ਦੀ ਜਨਤਾ ਨੇ ਬਣਾਇਆ ਸੀ, ਇਹਨੂੰ ਦਿੱਲੀ ਨੇ, ਜਿਹੜਾ ਦਿੱਲੀ ਦਾ ਥੱਲੇ ਲਾ ਕੇ ਕੰਮ ਕਰੇਗਾ ਜ਼ਿੰਦਗੀ 'ਚ ਪੰਜਾਬ ਦਾ ਭਲਾ ਨਹੀਂ ਸੋਚ ਸਕਦਾ। ਭਗਵੰਤ ਮਾਨ ਨੂੰ ਇੱਕ ਇਹ ਵੀ ਬੇਨਤੀ ਕਿ ਸੰਗਰੂਰ ਦੇ ਵਿੱਚ ਇਹਨਾਂ ਦੀ ਰਾਜਧਾਨੀ ਉੱਡ ਗਈ ਹੈ ਨਾ, ਜਾਂ ਗਾਂ ਹੁਣ ਜਿਹੜੀ ਆਉਣ ਵਾਲੇ 2024 ਇਹ ਉੱਡ ਜਾਣ ਦੇ, ਉਰੋਂ ਵੀ ਇਹਨਾਂ ਲੱਭਣਾ ਉਰੋਂ ਵੀ ਨਹੀਂਗਾ। ਇਹ ਮੈਂ ਕਹਿੰਦਾ ਨੌਜਵਾਨਾਂ ਨੂੰ ਇਹਨੂੰ ਗਾਂ ਸਬਕ ਸਿਖਾ ਦਿਓ। ਭਗਵੰਤ ਮਾਨ ਨੂੰ ਪਤਾ ਲੱਗ ਜੇ ਕਿ ਲੋਕਾਂ ਨਾਲ ਕਿਵੇਂ ਹੇਰਾਫੇਰੀਆਂ ਕਰਕੇ ਕੰਮ ਬਣਾਈਦਾ। ਕੱਲਾ ਕੁਰਸੀ ਦਾ ਭੁੱਖਾ ਨਿਕਲਿਆ, ਕੱਲਾ ਕੁਰਸੀ ਦਾ ਭੁੱਖਾ। ਜੇ ਕਾਂਗਰਸ ਦੇ ਨੁਮਾਇੰਦੇ ਦੀ ਗੱਲ ਕਰੀਏ, ਰਵਨੀਤ ਬਿੱਟੂ ਦੀ ਗੱਲ ਕਰੀਏ, ਹਾਲਾਂਕਿ ਉਹ ਕਾਨੂੰਨ ਦੀ ਗੱਲ ਕਰਦੇ, ਇੰਡੀਅਨ ਸੰਵਿਧਾਨ ਦੀ ਗੱਲ ਕਰਦੇ, ਲੱਗਦਾ ਨਹੀਂ ਕਿ ਜਿਹੜੇ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਭਾਰਤ ਦੇ ਨਿਜ਼ਾਮ ਦੇ ਅਨੁਸਾਰ, ਫਿਰ ਉਹਨਾਂ ਵਾਸਤੇ ਰਿਹਾਈ ਦੇ ਵਿੱਚ ਅੜਚਨ ਕਿਉਂ ਬਣਦੇ ਨੇ? ਰਵਨੀਤ ਬਿੱਟੂ ਹੋਣ ਜਾਂ ਹੋਰ ਬਿੱਟੂ ਦੇ ਬੇਅੰਤੇ ਪੁੱਛੜ ਦਾ ਪੋਤਰਾ, ਉਹ ਕੋਈ ਸੱਕਾ ਨਹੀਂ ਆਪਣਾ, ਕੋਈ ਆਪਣਾ ਬੇਲੀ ਨਹੀਂ। ਉਹਨੇ ਆਪਣੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਾਉਣਾ। ਉਹ ਤੇ ਕਹਿੰਦਾ ਸੀ ਕਿ ਜਦੋਂ ਦਿੱਲੀ ਕਹਿੰਦਾ ਸੀ ਜੀ ਉਹਨੇ ਰੱਦ ਕਰਤੇ ਆਪਣੇ ਮੰਨ ਲਓ ਇਹ ਬਿੱਲ, ਤੇ ਉਰੋਂ ਮੈਂ ਵੀ ਆਪਦਾ ਸਾਰੇ ਜੀ ਲਿਖ ਕੇ ਦੇ ਦਿਆਂਗੇ। ਤੇ ਕਿਤੇ ਅਸੀਂ ਪਹਿਲੀ ਗੱਲ ਇਹਨਾਂ ਦੇ ਭਿਖਾਰੀ ਨਹੀਂ, ਇਹਨਾਂ ਤੋਂ ਅਸੀਂ ਕੁਝ ਨਹੀਂ ਲਿਖਾਉਣਾ ਚਾਹੁੰਦੇ, ਪਰ ਇਹ ਆਪਦੀ ਜ਼ਬਾਨ ਤੇ ਇਹ ਥੁੱਕ ਕੇ ਜੀ ਚੱਟਦਾ ਪਿਆ। ਇਹਨੇ ਹੁਣ ਉਹ ਗੱਲ ਤੇ ਪੂਰਾ ਲਵੇ, ਜਿਹੜਾ ਉਹ ਕੰਮ ਕੀਤਾ ਕਰੇ। ਹੈ ਇਹ ਕੋਈ ਬਿੱਟੂ ਬੁੱਟੂ ਬੁੱਚੜ ਸਾਰੇ ਇੱਕੋ ਹੀ, ਇਹ ਥਾਲੀ ਤੇ ਚੱਟੇ ਪੱਟੇ,
ਇਹਨਾਂ ਦਾ ਤਬਾਰ ਨਹੀਂ ਕਰਨਾ ਚਾਹੀਦਾ। ਮੈਂ ਤੇ ਇਹ ਕਹਿਣਾ ਭਰਾਵਾਂ ਨੂੰ ਕਿ ਗਾਂ ਹੱਕ ਸੱਚ ਮੰਗਣ ਵਾਲੇ ਇੱਕ ਪਾਸੇ ਦੂਏ ਨੇ ਬਿਲਕੁਲ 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 ਦੋਗਲੇ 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 ਉਹਨੂੰ ਨਹੀਂ ਪਤਾ, ਸਾਰਿਆਂ ਨੂੰ ਪਤਾ ਕਿ ਕੀ ਸੱਚ ਆ ਕੀ ਗਲਤ ਆ। ਜਿਹੜਾ ਚੰਡੀਗੜ੍ਹ ਹੈ 22 ਪਿੰਡ ਜਾੜ ਕੇ ਪੰਜਾਬ ਦੇ ਬਣਿਆ ਹੈ, ਅੱਜ ਉੱਥੇ ਸਿੱਖਾਂ ਦੀ ਐਂਟਰੀ ਨਹੀਂ ਹੋ ਰਹੀ, ਕੀ ਕਹੋਗੇ? ਬਿਲਕੁਲ ਇਹ ਕੰਮ ਸਾਰਾ ਸਰਕਾਰਾਂ ਦਾ ਵੇਲ ਇਹ ਗੁਲਾਮੀ ਹੈ। ਆਹ ਵੇਖੋ ਕਿ ਉਹਨੇ ਕੀਤੀ ਆਪਦੀ ਕਿੱਡੀ ਬੇਅਬਦੀ ਕੀਤੀ ਤੇ ਕਈ ਗੁਰੂ ਦੀ ਬੇਅਬਦੀ ਕੀਤੀ ਤੇ ਆ ਵੇਖੋਗੇ ਧੀਆਂ ਭੈਣਾਂ ਨਾਲ ਤੇ ਲੋਕੀ ਪਹਿਲੀ ਗੱਲ ਬੇਸ਼ਰਮ ਕਿ ਜਿਹੜੇ ਆਉਂਦੇ ਪਰ ਮੈਂ ਤਾਂ ਸਿੱਧੀਆਂ ਗੱਲਾਂ ਕਰਾਂਗਾ ਪੇਂਡੂ ਵਾਲੀ ਕੋਂਦੀ ਗੁਫਾ 'ਚ ਘਲਾਉਂਦੇ ਧੀਆਂ ਭੈਣਾਂ ਨੂੰ। ਸ਼ਰਮੇ ਨਾਲ ਲੋਕਾਂ ਨੂੰ ਆਉਣੀ ਚਾਹੀਦੀ, ਡੁੱਬ ਕੇ ਮਰ ਜਾਣ ਕਿ ਆਪਦੀਆਂ ਧੀਆਂ ਨਾਲ ਹੀ ਮਾੜੇ ਚੰਗੇ ਕੰਮ ਇਹ ਕੁੜੇ ਪਖੰਡੀ ਤੋਂ ਕਰਾਉਂਦੇ ਤੇ ਉਹਨੂੰ ਗੁਰੂ ਮੰਨਦੇ। ਕਈ ਤਾਂ ਸਾਡੇ ਵੀ ਰਿਸ਼ਤੇਦਾਰ ਉਹਨੂੰ ਮੰਨਦੇ, ਕਹਿੰਦੇ ਕਿ ਪਹਿਲੇ ਗੁਰੂ ਨਹੀਂ ਸੀ ਜੇਲ੍ਹਾਂ 'ਚ ਗਏ। ਇਹ ਕੁੱਤਾ ਬੰਦਾ ਸਾਡੇ ਪਹਿਲੇ ਗੁਰੂਆਂ ਨਾਲ ਰਲ ਗਿਆ ਹੈ। ਇਹ ਪਖੰਡੀ ਸਰਕਾਰਾਂ ਦਾ, ਸਰਕਾਰਾਂ ਵੋਟਾਂ ਕਰਕੇ ਇਹਨੂੰ ਛੱਡਦੀਆਂ ਤੇ ਸਾਡੇ ਸਾਰੇ ਵੇਖੋ ਆਪਦੀਆਂ ਭੁਗਤੀ ਬੈਠੇ ਨੇ, ਸਜ਼ਾਵਾਂ ਵੀ ਤੇ ਨਹੀਂ ਕਰਦੇ। ਇਹ ਨੌਜਵਾਨਾਂ ਨੂੰ ਏਕਾ ਕਰਕੇ ਜਿਵੇਂ ਦਿੱਲੀ ਜਿੱਤੀ ਐਵੇਂ ਜਿੱਤਣੀ ਇਹ ਵੀ ਆਪਾਂ ਜਿੱਤਣਾ ਆ। ਆਪਦਾ ਮੁੱਛ ਦਾ ਸਵਾਲ ਹੈ। ਇਹ ਜਿਹੜਾ ਜਥਾ ਹੁਣ ਰੋਜ਼ ਇੱਥੇ ਆ ਕੇ ਕੱਲ ਸਤਨਾਮ ਵਾਹਿਗੁਰੂ ਜਾਪ ਕਰਕੇ ਮੁੜ ਗਿਆ, ਅੱਜ ਫੇਰ ਆ ਕੇ ਮਸਲਾ ਕੀ ਆ ਹੁਣ? ਮੁੱਖ ਮੰਤਰੀ ਦਾ ਮੁੱਖ ਮੰਗ ਕੀ ਹੈਗੀ ਤੁਹਾਡੀ? ਜੇ ਬਾਈ ਜੀ ਨਾ ਇਹਨਾਂ ਮਿਲਣ ਦਿੱਤਾ, ਇਹਨਾਂ ਯੋਧਿਆਂ ਨੇ ਸਭ ਤੋੜ ਕੇ ਮੁੱਖ ਮੰਤਰੀ ਦੀ ਕੋਠੀ ਦਾ ਘਰਾਓ ਵੀ ਕਰਨਗੇ। ਸਭ ਕੋ ਕਹਿੰਦੇ ਆਈ ਜਿਹੜੀਆਂ ਮੰਗਾਂ ਰੱਖੀਆਂ ਉਹਦੀਆਂ ਪੂਰੀਆਂ ਕਰਾਂਗੇ ਤੇ ਅਸੀਂ ਇੱਥੇ ਉੱਠਣਾ ਨਹੀਂ। ਅੱਗੇ ਮੋਦੀ ਵੀ ਕਹਿੰਦੇ ਮੈਂ ਨਹੀਂ ਕਦੀ ਮੰਨਿਆ ਤੇ ਉਹਦੀ ਧੌਣ ਚ ਗੋਡਾ ਦੇ ਕੇ ਮਨਾਏ ਬਿੱਲ। ਇਹ ਵੀ ਉਵੇਂ ਹੀ ਕੰਮ ਹੋਣਾ ਸਾਰਾ। ਜਗਤਾਰ ਸਿੰਘ ਹਵਾਰਾ ਦੀ ਪੇਸ਼ੀ ਨੂੰ ਲੈ ਕੇ ਮੇਨ ਮੰਗ ਹੈਗੀ ਹੈ ਵੀ ਪੇਸ਼ੀ ਫਿਜ਼ੀਕਲੀ ਇੱਥੇ ਹੋਣੀ ਚਾਹੀਦੀ ਹੈ। ਜੇ ਉਹਦੇ ਸਹਿਮਤੀ ਬਣ ਜਾਂਦੀ ਹੈ ਸ਼ਾਇਦ ਇਹ ਜਥੇ ਜਿਹੜੇ ਇੱਥੇ ਆਉਣੇ ਬੰਦ ਹੋ ਜਾਣ, ਮੋਰਚਾ ਉੱਥੇ ਚੱਲਦਾ ਰਹੇ। ਨਹੀਂ ਉਹ ਜੋ ਇਹਨਾਂ ਆਪਣੇ ਮੰਨ ਲਓ ਮੇਨ ਆਪਣੇ ਜਿਹੜੇ ਨੇ ਉਹਨਾਂ ਨੇ ਜੋ ਕਿਹਾ ਉਹ ਮੰਗਾਂ ਅਸੀਂ ਤੇ ਉਹਨਾਂ ਦੇ ਨਾਲ ਆ, ਉਹਨਾਂ ਦੇ ਪਿੱਛੇ ਆ। ਜੇ ਸਾਨੂੰ ਮਰਨਾ ਵੀ ਪਿਆ, ਸ਼ਹੀਦੀ ਵੀ ਦੇਣੀ ਪਈ, ਅਸੀਂ ਆਪਦੇ ਯੋਧਿਆਂ ਲਈ ਦਿਆਂਗੇ ਕਿ ਇੱਥੇ ਜੇ ਉਹ ਜਿੰਨਾ ਉਹਨਾਂ ਘਾਣ ਕੀਤਾ ਉੱਚੜਨੇ ਤੇ ਜੇ ਨਾ ਇਹ ਯੋਧੇ ਨੂੰ ਸੋਧਾ ਲਾਉਂਦੇ ਤੇ ਇੱਥੇ ਜੱਜਾਂ ਫਿਰ ਜਿਵੇਂ ਚੋਣ ਆ ਰਹੀ ਜਲੰਧਰ ਤੋਂ ਪਤਾ ਲੱਗ ਜੂਗਾ ਉਹ ਇਹ ਅਜੇ ਤਾਂ ਫਿਰ ਲੋਕ ਸਮਝਾ ਦਿੰਦੇ ਲੋਕਾਂ ਕੋਲ ਤਾਰਾਂ ਤਾਂ ਸੰਗਤ ਦੇ ਵੱਲੋਂ ਵੱਡਾ ਪ੍ਰੋਗਰਾਮ ਉਲੀਕ ਦਿੱਤਾ ਗਿਆ ਕਿ ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ 2 ਜੱਥੇ ਗਏ ਨੇ ਤਾਂ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਪਹਿਲੇ 2 ਦਿਨਾਂ ਦੇ ਵਿੱਚ। ਤਾਂ ਅੱਜ ਤੀਜਾ ਦਿਨ ਹੈ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਗ੍ਰਿਫਤਾਰੀ ਵੀ ਨਹੀਂ ਕੀਤੀ ਜਾ ਰਹੀ ਔਰ ਜਿੰਨੇ ਗ੍ਰਿਫਤਾਰੀਆਂ ਦੇਣ ਵਾਸਤੇ ਸਿੰਘ ਆਏ ਨੇ ਜਾਂ ਉਹਨਾਂ ਦੇ ਨਾਲ ਸੰਗਤ ਆਈ ਹੈ ਤਾਂ ਜਿਹੜੀ ਅੱਗੇ ਕੂਟ ਕਰਨ ਵਾਸਤੇ ਵੱਡਾ ਪ੍ਰੋਗਰਾਮ ਦਿੱਤਾ ਗਿਆ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਤਕਰੀਬਨ ਗਿਣਤੀ ਦੇ ਕੁਝ ਬਾਕੀ ਮਿੰਟ ਨੇ, ਅਗਲੇ ਕੁਝ ਮਿੰਟਾਂ ਦੇ ਵਿੱਚ ਕਿਸ ਤਰੀਕੇ ਦਾ ਪ੍ਰੋਗਰਾਮ ਦਿੱਤਾ ਜਾਂਦਾ ਹੈ। ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੇ ਮੋਰਚੇ ਦੀ ਅਗਵਾਈ ਕਰਨ ਵਾਸਤੇ ਅੱਜ ਸਿੰਘਾਂ ਦਾ ਜਥਾ ਆਇਆ ਹੈ ਜਾਂ ਹੋਰ ਕਰਮਚਾਰੀ ਆਏ ਨੇ, ਉਹਨਾਂ ਦੇ ਨਾਲ ਵਾਰਤਾਲਾਪ ਪੂਰੀ ਗੱਲਬਾਤ ਵੀ ਹੋ ਰਹੀ ਹੈ। ਤਾਂ ਇਹ ਵੀ ਜ਼ਿਕਰਯੋਗ ਰਹੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪੂਰਾ ਵਾਰਤਾਲਾਪ ਹੁੰਦਾ ਹੈ ਕਿ ਪੂਰੀ ਰੂਪਰੇਖਾ ਸਾਨੂੰ ਇੱਧਰ ਤੋਰਿਆ ਕਰਦੇ ਨੇ। ਨਹੀਂ ਉਹ ਹਾਈ ਕਮਾਂਡ ਆਪਣੀ ਗੱਲ ਮਾਰੀ ਸੀ ਤਾਂ ਸਾਨੂੰ ਜੋ ਅਰਦਾਸ ਕਰਕੇ ਭੇਜਿਆ ਉਹ ਤਾਂ ਅਸੀਂ ਕਰਨਾ ਦੱਸੋ ਉਹਦੇ ਪਿੱਛੇ ਮੁੜੀਏ। ਗੱਲ ਹੈ ਆਪਣੀ ਇਹੀ ਗੱਲ ਹੋਈ ਸੀ ਕਿ ਅੱਗੇ 144 ਮੈਜਿਸਟ੍ਰੇਟ ਸਾਹਿਬ ਨੇ ਕਹਿਤਾ ਅੱਗੇ ਨਹੀਂ ਜਾ ਸਕਦੇ, ਤੁਸੀਂ ਅਰੈਸਟ ਕਰ ਲਓ। ਜਿਹੜੇ ਅਰੈਸਟ ਕਰਨੇ ਤੁਸੀਂ ਬੰਦੇ ਦੱਸ ਦਿਓ। ਸਾਰੇ ਜਾ ਰਹੇ ਜੀ, ਕਰੋ ਉਹਨਾਂ ਨੂੰ। ਮੈਂ ਗੱਲ ਕਰ ਰਿਹਾ ਜਿਹੜੀਆਂ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ 31 ਸਿੰਘ ਪਹਿਲਾਂ ਅਰੈਸਟ ਹੋਣਾ ਚਾਹੁੰਦੇ ਨੇ, ਜਿਸ ਤਰੀਕੇ ਦੇ ਨਾਲ ਪਹਿਲਾਂ ਕੀਤੇ ਗਏ ਨੇ, ਤਾਂ ਅੱਜ ਨਾਲ ਆਈ ਹੈ ਸਮਰਥਨ ਕਰਨ ਵਾਸਤੇ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਸਾਰੀ ਸੰਗਤ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਤਾਂ ਉਹਨਾਂ ਪੁਲਿਸ ਪ੍ਰਸ਼ਾਸਨ ਦੇ ਵਾਸਤੇ ਵੀ ਵੱਡੀ ਚੁਣੌਤੀ ਹੈ। ਤਾਂ ਕੁਝ ਮਿੰਟਾਂ ਤੱਕ ਜਿਹੜਾ ਅਗਲਾ ਦ੍ਰਿਸ਼ ਹੋਵੇਗਾ ਉਹ ਵੀ ਦੇਖਣ ਯੋਗ ਰਹੇਗਾ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲਬਾਤ ਹੋ ਰਹੀ ਹੈ। ਜਿਹੜੇ ਮੋਰਚੇ ਦੇ ਆਗੂਆਂ ਦੇ ਵਿੱਚੋਂ ਵੀ ਕੁਝ ਨੁਮਾਇੰਦੇ ਨੇ ਔਰ ਹੋਰ ਵੀ ਇੱਥੇ ਜਿਹੜੇ ਕਹਿ ਸਕਦੇ ਹਾਂ ਕਿ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਰਦਾਸਾਂ ਸੋਧ ਕੇ ਚੱਲੇ ਹੋਏ ਸਿੰਘ ਨੇ, ਉਹਨਾਂ ਦੀ ਕੀ ਪ੍ਰਤੀਕਿਰਿਆ ਰਹੇਗੀ, ਇਹ ਵੀ ਜਿਹੜਾ ਤਮਾਮ ਕੁਝ ਹੈ ਜ਼ਿਕਰਯੋਗ ਰਹੇਗਾ, ਦੇਖਣਯੋਗ ਰਹੇਗਾ। ਔਰ ਪੂਰੀ ਰੂਪਰੇਖਾ ਵੀ ਕਿਤੇ ਨਾ ਕਿਤੇ ਉਸ ਦੇ ਉੱਪਰ ਵੀ ਜਿਹੜੇ ਤਮਾਮ ਲੋਕ ਨੇ ਉਹਨਾਂ ਦਾ ਧਿਆਨ ਬਣਿਆ ਹੋਇਆ ਹੈ। ਆ ਰਿਹਾ ਸੁੱਚੇ ਪ੍ਰੋਗਰਾਮ ਬਣਾਇਆ ਕਾਲਜ ਸਾਹਿਬ ਇੱਕ ਮਿੰਟ। ਸਾਡੀ ਜਿਹੜੀ ਹੈ ਜਥੇਬੰਦੀ ਦੇ ਬੰਦੇ ਤੁਹਾਡੇ ਜਿਹੜੇ ਮੈਂਬਰ ਲੈਵਲ ਤੇ ਮੀਟਿੰਗ ਉੱਥੇ ਆਲਰੇਡੀ ਚੱਲ ਰਹੀ ਹੈ। ਠੀਕ ਹੈ ਜੀ।
ਸਰਦਾਰ ਪ੍ਰਵਿੰਦਰ ਸਿੰਘ, ਐਡਵੋਕੇਟ ਦਿਲਸ਼ੇਰ, ਐਡਵੋਕੇਟ ਅਮਰ ਸਿੰਘ ਚਹਿਲ ਤੇ ਜਸਵਿੰਦਰ ਸਿੰਘ ਰਾਜਪੁਰਾ। ਠੀਕ ਹੈ ਇਹ ਉਸ ਮੀਟਿੰਗ ਦੇ ਵਿੱਚ ਸ਼ਾਮਲ ਨੇ। ਠੀਕ ਹੈ। ਪੰਜਾਬ ਪੁਲਿਸ ਦੇ ਤੇ ਚੰਡੀਗੜ੍ਹ ਪੁਲਿਸ ਦੇ ਸੀਨੀਅਰ ਅਫਸਰਾਨ ਤੇ ਸਰਕਾਰ ਦੇ ਨੁਮਾਇੰਦੇ ਮੰਤਰੀ ਜਿਹੜੇ ਹੈਗੇ ਨੇ ਉਹ ਉੱਥੇ ਆਲਰੇਡੀ ਇਸ ਮੀਟਿੰਗ ਦੇ ਵਿੱਚ ਚੱਲ ਰਹੇ ਨੇ। ਬਾਕੀ ਜਿਵੇਂ ਮੀਟਿੰਗ ਤੋਂ ਫ੍ਰੀ ਹੁੰਦੇ ਆ ਤੁਸੀਂ ਇਹਨਾਂ ਤੋਂ ਸਰਦਾਰ ਬਲਵਿੰਦਰ ਸਿੰਘ ਹੋਣਾ ਤੋਂ ਜਾਂ ਐਡਵੋਕੇਟ ਦਿਲਸ਼ੇਰ ਜਾਂ ਐਡਵੋਕੇਟ ਅਮਰ ਸਿੰਘ ਚਾਹਲ ਜਾਂ ਜਸਵਿੰਦਰ ਸਿੰਘ ਰਾਜਪੁਰਾ ਤੋਂ ਤੁਸੀਂ ਕੋਈ ਵੀ ਅਪਡੇਟ ਜਿਹੜਾ ਲੈ ਸਕਦੇ ਚਲੋ ਚੱਲਦੀਆਂ ਠੀਕ ਹੈ ਨਹੀਂ ਤੁਹਾਡੇ ਨੁਮਾਇੰਦੇ ਨੇ ਤੁਹਾਡੇ ਇਸੇ ਪਰਪਸ ਲਈ ਗਏ ਤੁਹਾਡੇ ਨੁਮਾਇੰਦੇ ਨੇ ਜਿਹੜੇ ਮਕਸਦ ਵਾਸਤੇ ਸੁਣੋ ਜਿਹੜੇ ਮਕਸਦ ਵਾਸਤੇ ਤੁਸੀਂ ਉਰੇ ਆਏ ਹੋ ਇਸੇ ਤੇ ਉੱਥੇ ਵਿਚਾਰ ਚਰਚਾ ਨਹੀਂ ਹੁੰਦੇ ਅਸੀਂ ਵੀ ਮੁੜ ਜੰਨੇ ਸਾਨੂੰ ਤਾਂ ਇਸ ਲਈ ਵੇਟ ਕਰ ਲਓ ਨਹੀਂ ਦੇ ਰਹੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲਿਓ ਨਾ ਜਦੋਂ ਮੀਟਿੰਗ ਚੱਲ ਰਹੀ ਹੈ ਤਾਂ ਉਸ ਮਤਲਬ ਬਿਲਕੁਲ ਸੁਖਾਵੇਂ ਮਾਹੌਲ 'ਚ ਮੀਟਿੰਗ ਚੱਲ ਰਹੀ ਹੈ। ਤੁਸੀਂ ਬੋਲ ਕੇ ਦੱਸੋ ਫਿਰ ਜੋ ਸੁਖਾਵੇਂ ਮਾਹੌਲ ਤੁਸੀਂ ਆਪਣਾ ਕਰ ਲਓ ਨਹੀਂ ਦੇ ਰਹੇ ਅਸੀਂ ਤੁਹਾਨੂੰ ਦੇਖੋ ਤੁਹਾਡੇ ਇਹ ਜਥੇਬੰਦੀ ਜਿਹੜੇ ਤੁਹਾਡੇ ਇੱਥੇ ਆਪਣਾ ਸੰਘਰਸ਼ ਵਿੱਢਿਆ ਹੋਇਆ ਹੈ ਇਹ ਸਾਰੇ ਸੰਘਰਸ਼ ਦੇ ਤੁਹਾਡੇ ਮੋਢੀ ਨੇ। ਜਦੋਂ ਇਹ ਤੁਹਾਡੇ ਲੀਡਰ ਜਿਹੜੇ ਮੋਢੀ ਨੇ ਇਹ ਮੀਟਿੰਗ ਕਰ ਰਹੇ ਨੇ ਤਾਂ ਇੱਥੇ ਆਪਾਂ ਨੂੰ ਨਹੀਂ ਦੇ ਰਿਹਾ ਇਹ ਆਪਾਂ 10-15 ਮਿੰਟ ਦਾ ਬਾਅਦ ਦਾ ਟਾਈਮ ਲਾਓ ਜੀ। ਦੇਖੋ ਇਹ ਇਹਨਾਂ ਨੂੰ ਪਤਾ ਹੈ ਜੀ ਜਿੰਨਾ ਵਿਚਾਰ ਜਦੋਂ ਤੱਕ ਮੀਟਿੰਗ ਹੈ ਠੀਕ ਮੈਂ ਹੈ। ਕਹਿਣਾ ਜੀ ਗੱਲ ਸੁਣੋ ਇੱਕ ਸੈਕਿੰਡ ਸੰਗਤ ਨਾਲ 10-15 ਮਿੰਟ ਗੱਲ ਕਰ ਲੈਂਦੇ ਨਹੀਂ ਇੱਕ ਮਿੰਟ ਮੇਰੀ ਗੱਲ ਸੁਣੋ ਆਪਣਾ ਅਜੀਤ ਜੀ ਜਿਹੜੀ ਇੰਨੀ ਦੇਰ ਗੱਲ ਹੋਈ ਹੈ ਇਹੀ ਵੈਰੀਫਾਈ ਕਰ ਲਈ ਕਿ ਅਸੀਂ ਗਲਤ ਨਾ ਤੁਹਾਨੂੰ ਕੋਈ ਦਸੀਏ। ਦੇਖੋ ਜਿੰਨਾ ਚਿਰ ਅੰਦਰੋਂ ਮੈਂ ਫੋਨ ਤੇ ਫੋਨ ਕਰ ਰਿਹਾ ਸੀ ਉਹ ਬਿਜ਼ੀ ਸੀ ਗੱਲ ਨਹੀਂ ਹੋ ਸਕਦੀ। ਤੁਸੀਂ ਗ੍ਰਿਫਤਾਰ ਵੀ ਕਰ ਲੈਣੇ ਸ਼ਾਮੀ ਸਾਨੂੰ ਮਿਲ ਜਾਏਗਾ ਜੇ ਕੁਝ ਹੋਇਆ ਪਰ ਇੰਨੀ ਜਲਦੀ ਦੇਖੋ ਹੋਣਾ ਨਹੀਂ ਹੋਣਾ ਵੀ ਆਪਾਂ ਇਦਾਂ ਜਥੇ ਆਪਾਂ ਸਾਰੀ ਗੱਲਬਾਤ ਜਿਹੜੀ ਹੈ ਨਾ ਆਪਾਂ ਐਟ ਅ ਟਾਈਮ ਨਹੀਂ ਉਹਦਾ ਹੱਲ ਹੋ ਸਕਦਾ। ਜਦੋਂ ਆਪਾਂ ਟੇਬਲ ਤੇ ਬੈਠਦੇ ਹਾਂ ਗੱਲਬਾਤ ਹੁੰਦੇ ਉਹਦੇ ਕੋਈ ਲੀਗਲ ਤਰੀਕੇ ਹੁੰਦੇ ਨੇ ਕੰਮ ਹਰੇਕ ਕੰਮ ਕਰਨ ਦੇ ਉਹ ਲੀਗਲ ਮੋਡੈਲਿਟੀਜ਼ ਆਪੇ ਡਿਸਕਸ ਕਰਨਗੇ। ਅਸੀਂ ਮੀਟਿੰਗ ਕਰ ਲਈ ਆਪਣੀ ਇਕੱਲੇ ਅਸੀਂ ਲੱਗੇ ਸਾਰਿਆਂ ਨਾਲ ਦੱਸਦੇ ਤੁਹਾਨੂੰ ਸਾਰੀ ਗੱਲ ਕਲੀਅਰ ਅੱਗੇ ਆ ਜਾਓ ਬਈ ਦੋਵਾਂ ਦੇ ਨਾਲ ਮੀਟਿੰਗ ਚੱਲ ਰਹੀ ਹੈਗੀ ਹੈ ਤੇ ਕੀ ਉਸ ਤੋਂ ਬਾਅਦ ਪਰਮਿਸ਼ਨ ਨੂੰ ਲੈ ਕੇ ਇਸ ਜਥੇ ਦੀ ਜਾਂ ਫਿਰ ਜਿਸ ਲਈ ਮੋਰਚਾ ਲੱਗਾ ਉਹਨੂੰ ਲੈ ਕੇ ਚੱਲ ਰਹੀ ਹੈ? ਉਹ ਮੀਟਿੰਗ ਦੇ ਵਿੱਚ ਹੀ ਜਿਹੜਾ ਹੈਗਾ ਉਹ ਆਪੇ ਡਿਸਾਈਡ ਕਰਨਗੇ। ਮੋਰਚੇ ਦੇ ਜਿਹੜੇ ਮੋਹਰੀ ਆਗੂ ਹੈਗੇ ਨੇ ਉਹਨਾਂ ਦੇ ਨਾਲ ਸੀਨੀਅਰ ਪੁਲਿਸ ਆਫੀਸਰਸ ਪੰਜਾਬ ਪੁਲਿਸ ਦੇ ਤੇ ਚੰਡੀਗੜ੍ਹ ਪੁਲਿਸ ਦੇ ਜਿਹੜੇ ਨੇ ਉਹ ਤੇ ਨਾਲ ਸਰਕਾਰ ਦੇ ਨੁਮਾਇੰਦੇ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਮੀਟਿੰਗ ਚੱਲ ਰਹੀ ਹੈ। ਸੰਗਤ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਇਹ 1:15 ਤੇ ਉਹ ਕਹਿ ਰਹੇ ਸੀ ਕਿ ਅਸੀਂ ਜਾਵਾਂਗੇ 100 ਦੇ ਕਰੀਬ ਸੰਗਤ ਲੈ ਕੇ 144 ਨਹੀਂ ਹੁਣ ਇਹਨਾਂ ਦਾ ਗੱਲ ਹੋ ਗਈ ਹੈ ਤੇ ਮੰਨ ਗਏ ਨੇ ਵੇਟ ਕਰਨਗੇ। ਕਹਿੰਦੇ ਸਾਡਾ ਸ਼ਾਂਤ ਕਹਿੰਦੇ ਕਿ ਪੰਜ ਸਿੰਘ ਕਿ ਪੰਜ ਸਰਪੰਚ ਕੋਠੀ ਦੇ ਅੱਗੇ ਵੀ ਅਸੀਂ ਕੋਈ ਸਰਪੰਚਾਂ ਦੀ ਵੀ ਇਜਾਜ਼ਤ ਦੇਖੇ ਨਹੀਂ ਉਹ ਯੂਟੀ ਦੇ ਵਿੱਚ ਜਿਹੜਾ ਹੈਗਾ ਸੈਕਸ਼ਨ 144 ਲੱਗਿਆ ਹੋਇਆ ਤੇ ਪ੍ਰੋਟੈਸਟ ਮੈਕਸਿਮਮ ਕਿੰਨਾ ਹੁੰਦਾ ਸਰ ਉਹਦੇ ਵਿੱਚ ਪ੍ਰੋਟੈਸਟ ਦੀ ਇਜਾਜ਼ਤ ਨਹੀਂ ਹੁੰਦੀ। ਜੇ ਵੈਸੇ ਤੁਸੀਂ 4 ਜਾਂ 5 ਜਣੇ ਜਾ ਸਕਦੇ ਪ੍ਰੋਟੈਸਟ ਦੀ ਇਜਾਜ਼ਤ ਉਹਦੇ ਚ ਨਹੀਂ। ਪਰ ਉਹ ਕਹਿ ਰਿਹਾ ਸੀ ਜਾਬ ਸਰ ਉਹ ਨਾਮ ਸਿਮਰਨ ਨਹੀਂ ਕਰਨਾ ਉਹਨੇ ਪ੍ਰੋਟੈਸਟ ਤਾਂ ਕਹਿੰਦੇ ਅਸੀਂ ਕਰਨਾ ਨਹੀਂ। ਇਟ ਇਜ਼ ਪਾਰਟ ਆਫ ਪ੍ਰੋਟੈਸਟ। ਸਰ ਤਾਂ ਨਾਮ ਹੈ ਸਰ ਇਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਉਹ ਆਪਾਂ ਕਰ ਸਕਦੇ ਆਪਾਂ ਘਰਾਂ ਚ ਆਮ ਵੀ ਕਰਦੇ ਹਾਂ ਉਹ ਕੋਈ ਪ੍ਰੋਬਲਮ ਨਹੀਂ। ਫਿਰ ਇਹ ਸਰ ਇਜਾਜ਼ਤ ਦਿੰਦਾ ਸਰ ਕਿਤੇ ਵੀ ਜਪ ਲਓ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆ ਜਿਹੜਾ 31 ਸਿੰਘਾਂ ਦਾ ਜਥਾ ਉਹਨਾਂ ਦੇ ਨਾਲ ਜਿਹੜੀ ਸਮੁੱਚੇ ਰੂਪ ਦੇ ਵਿੱਚ ਸੰਗਤ ਹੈ ਉਹਨਾਂ ਦੇ ਵੱਲੋਂ ਅੱਗੇ ਚਾਲਾ ਪਾਉਣ ਵਾਸਤੇ ਜਿਹੜੀ ਤਿਆਰੀ ਆਰੰਭੀ ਹੋਈ ਹੈ ਤਾਂ ਇੱਥੇ ਵੀ ਪ੍ਰਣ ਕੀਤਾ ਗਿਆ ਕਿ ਉਹ ਬੈਰੀਕੇਡ ਤੋੜ ਕੇ ਜਾਂ ਤੇ ਅੱਗੇ ਜਾਣਾ ਚਾਹੁੰਦੇ ਨੇ ਜਾਂ ਉਹਨਾਂ ਨੂੰ ਸੀਐਮ ਭਗਵੰਤ ਮਾਨ ਦੇ ਨਾਲ ਉਹਨਾਂ ਦਾ ਮਿਲਾਪ ਕਰਵਾ ਦਿੱਤਾ ਜਾਵੇ। ਉਹ ਜਿਹੜੀਆਂ ਆਪਣੀਆਂ ਮੰਗਾਂ ਨੇ ਰੱਖਣਾ ਚਾਹੁੰਦੇ ਨੇ ਔਰ ਸ਼ਾਂਤਮਈ ਤਰੀਕੇ ਦੇ ਨਾਲ ਵਾਹਿਗੁਰੂ ਦਾ ਸਿਮਰਨ ਕੀਤਾ ਜਾ ਰਿਹਾ ਹੈ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਪੂਰਾ ਦ੍ਰਿਸ਼ ਦੇਖ ਸਕਦੇ ਹੋ ਤਾਂ ਕਿਸ ਤਰੀਕੇ ਦੇ ਨਾਲ ਜਿਹੜੇ ਸਿੰਘ ਕਹਿ ਸਕਦੇ ਆ ਕਿ 31 ਸਿੰਘ ਅਰਦਾਸਾ ਕਰਕੇ ਤੁਰੇ ਹੋਏ ਨੇ ਤਾਂ ਉਹਨਾਂ ਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਮੁੱਖ ਨੁਮਾਇੰਦੇ ਨੇ ਉਹਨਾਂ ਦੇ ਵੱਲੋਂ ਰੋਕਣ ਦੀਆਂ ਵੀ ਲਗਾਤਾਰ ਕੋਸ਼ਿਸ਼ਾਂ ਨਿਰੰਤਰ ਜਾਰੀ ਨੇ। ਤਾਂ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਖਾਲਸਾਈ ਨਿਸ਼ਾਨਾਂ ਦੀ ਅਗਵਾਈ ਦੇ ਵਿੱਚ ਸੰਗਤ ਦੇ ਵੱਲੋਂ ਪ੍ਰਣ ਕਰਕੇ ਜਿਹੜਾ ਅੱਗੇ ਲੰਘਣ ਵਾਸਤੇ ਜਿਹੜਾ ਅਪੀਲ ਕੀਤੀ ਜਾ ਰਹੀ ਹੈ। ਇਹਦਾ ਕੁਝ ਨਹੀਂ ਹੈਗਾ ਬੈਰੀਕੇਡ ਸਾਨੂੰ ਨਹੀਂ ਪਰਵਾਹ ਹੈ ਕਿ ਬੈਰੀਪੁਰੀ ਗੇਟਾਂ ਦੀ ਸ਼ਾਂਤਮਈ ਰੱਖੋਗੇ ਤੁਸੀਂ ਪ੍ਰਦਰਸ਼ਨ ਬਾਕੀ ਦੇਖਦੇ ਜੀ ਜੋ ਸਾਡੀ ਭੜਕਾ ਰਹੇ ਸਾਨੂੰ ਅਸੀਂ ਸ਼ਾਂਤਮਈ ਨਾਲ ਇਹ ਚੱਲ ਰਿਹਾ ਜੀ ਪ੍ਰੋਗਰਾਮ ਸਾਡਾ ਸ਼ਾਂਤਮਈ ਨਾਲ ਚੱਲ ਰਿਹਾ ਜੋ ਸਾਨੂੰ ਸਾਡੀ ਜਥੇਬੰਦੀ ਕਹੂਗੀ ਅਸੀਂ ਉਹਨਾਂ ਦੇ ਨਾਲ ਸਹਿਮਤ ਆ ਪਰ ਸਾਨੂੰ ਨਿਤਨੇਮ ਤੋਂ ਵੀ ਲੋਕ ਕਹਿ ਰਹੇ ਜਾ ਰਹੇ ਆ ਤੁਸੀਂ ਕਹਿੰਦੇ ਰੋਡ ਤੇ ਆਪਣਾ ਘਰਾਂ ਬੈਠ ਕੇ ਨਿਤਨੇਮ ਕਰ ਸਕਦੇ ਹੋ ਤੁਸੀਂ ਕਹਿੰਦੇ ਦੱਸੋ ਇਹ ਕਿਹੜਾ ਇਨਸਾਫ ਆ ਜੀ ਸਾਡੇ ਨਾਲ ਇੱਕ ਬਲਾਤਕਾਰੀ ਨੂੰ ਤੁਸੀਂ 2-2 ਵਾਰੀ ਪਰੋਲਾ ਦੇ ਰਹੇ ਹੈ ਜਿਹੜਾ ਧੀਆਂ ਭੈਣਾਂ ਦੇ ਨਾਲ ਰੇਪ ਕਰ ਰਹੇ ਤੁਹਾਡੇ ਨਾਲ ਉਹਨਾਂ ਨੂੰ ਰੇਪ ਦੇ ਰਹੇ ਉਹਨਾਂ ਦੀ ਸਜ਼ਾ ਵੀ ਮਾਫ ਕੀਤੀ ਜਾ ਰਹੀ ਆ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾ ਰਹੀ ਆ ਗੰਜੇ ਵਰਗੇ ਆ ਦੇਖ ਲਓ ਲੁਧਿਆਣੇ 'ਚ ਜਿਹੜੇ ਗੰਦ ਮੰਦ ਜੇ ਬੈਠੇ ਆ ਇਹ ਆਵੇ ਤਾਂ ਇਕੱਲੇ ਨਾ ਇਕੱਲਾ ਆਵੇ ਪਾੜ ਕੇ ਨਾ ਸਿੱਟਦੀ ਇਹਨਾਂ ਨੂੰ ਦੱਸ ਦੇਵੇ ਖਾਲਸਾ ਕਿੱਦਾਂ ਦਾ ਹੁੰਦਾ। ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਅੱਗੇ ਜਾਣ ਵਾਸਤੇ ਜਿਹੜੀਆਂ ਤਿਆਰੀਆਂ ਆਰੰਭੀਆਂ ਹੋਈਆਂ ਨੇ ਤਾਂ ਅਗਲੀ ਪੂਰੀ ਰਣਨੀਤੀ ਕੀ ਰਹੇਗੀ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਅੱਗੇ ਜਾ ਸਕਦੇ ਹਨ ਤੇ
ਜਿਹੜਾ ਤੁਸੀਂ ਇਹ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਵਾਰ-ਵਾਰ ਰੋਕਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਨਿਰੰਤਰ ਜਾਰੀ ਨੇ। ਤਾਂ ਇੱਧਰ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਮੈਂ ਪਿਛਲੇ ਪਾਸੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਕੈਮਰਾ ਘੁਮਾ ਕੇ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਅਜੇ ਤਕਰੀਬਨ ਗਿਣਤੀ ਦੀ ਸੰਗਤ ਹੈ, ਨੌਜਵਾਨ ਨੇ ਉਹ ਅੱਗੇ ਜਾਣਾ ਚਾਹੁੰਦੇ ਨੇ, ਪਰ ਜਿਹੜੇ ਗਿਣਤੀ ਦੇ ਸਿੰਘ ਨੇ ਜਾਂ ਸੰਗਤ ਹੈ, ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ, ਉਹਨਾਂ ਨੂੰ ਅੱਗੇ ਲੰਘਣ ਵਾਸਤੇ ਫਿਰ ਰੋਕਿਆ ਕਿਉਂ ਜਾ ਰਿਹਾ ਹੈ? ਕਿਉਂਕਿ ਸ਼ਾਂਤਮਈ ਤਰੀਕੇ ਦੇ ਨਾਲ ਹੈ, ਗੁਰਬਾਣੀ ਦਾ ਜਾਪ ਕੀਤਾ ਜਾ ਰਿਹਾ, ਵਾਹਿਗੁਰੂ ਦਾ ਸਿਮਰਨ ਕੀਤਾ ਜਾ ਰਿਹਾ। ਤਾਂ ਫਿਰ ਆਖਰ ਪੁਲਿਸ ਪ੍ਰਸ਼ਾਸਨ ਦੀ ਸਮੱਸਿਆ ਕੀ ਹੈ ਜਾਂ ਪ੍ਰਸ਼ਾਸਨ, ਚੰਡੀਗੜ੍ਹ ਪ੍ਰਸ਼ਾਸਨ ਦਾ ਜ਼ਿਕਰ ਕੀਤਾ ਜਾਵੇ ਤਾਂ ਜਿਹੜੀ ਉਹਨਾਂ ਦੇ ਸਾਹਮਣੇ ਅਸਲ ਦੇ ਵਿੱਚ ਭਾਵਨਾ ਕੀ ਹੈ ਲੰਘਣ ਵਾਸਤੇ, ਜਿਹੜਾ ਕਿਉਂ ਰੋਕਿਆ ਜਾ ਰਿਹਾ ਹੈ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਦ੍ਰਿਸ਼ ਸਾਂਝਾ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵੱਖ-ਵੱਖ ਤਰੀਕਿਆਂ ਦੇ ਨਾਲ ਰੋਕਣ ਦੀਆਂ ਕੋਸ਼ਿਸ਼ਾਂ ਨਿਰੰਤਰ ਜਾਰੀ ਨੇ ਤੇ ਜਿਹੜੀਆਂ तमाम ਤਸਵੀਰਾਂ ਨੇ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਤਾਂ ਆਖਰ ਅੱਜ ਹੀ ਸਮੱਸਿਆ ਕਿਉਂ ਆਈ? ਇਸ ਤੋਂ ਪਹਿਲਾਂ ਵੀ ਜੱਥੇ ਗਏ ਨੇ, ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ, ਪਰ ਅੱਜ ਆਖਰ ਗ੍ਰਿਫਤਾਰੀ ਕਿਉਂ ਨਹੀਂ ਕੀਤੀ ਗਈ? ਕਿਉਂ ਪੁਲਿਸ ਪ੍ਰਸ਼ਾਸਨ ਗ੍ਰਿਫਤਾਰ ਨਹੀਂ ਕਰਨਾ ਚਾਹੁੰਦਾ? ਔਰ ਦੂਜੇ ਪਾਸੇ ਜਿਹੜੇ ਪੁਲਿਸ ਦੇ ਮੁੱਖ ਅਧਿਕਾਰੀ ਨੇ ਤਾਂ ਉਹਨਾਂ ਦੇ ਵੱਲੋਂ ਵੀ ਤਰਕ ਦਿੱਤਾ ਜਾ ਰਿਹਾ ਕਿ 144 ਧਾਰਾ ਚੰਡੀਗੜ੍ਹ ਦੇ ਵਿੱਚ ਲੱਗੀ ਹੋਈ ਹੈ। ਤਾਂ ਵੱਡੇ ਸਵਾਲੀਆ ਚਿੰਨ੍ਹ ਲੱਗਦੇ ਨੇ ਕਿ ਜਿਹੜੇ ਪਹਿਲਾਂ ਇਸ ਤੋਂ ਪਹਿਲਾਂ ਜਿਹੜੇ ਦੋ ਜੱਥਿਆਂ ਦੀ ਗ੍ਰਿਫਤਾਰੀ ਹੋਈ ਕਿ ਉਹਨਾਂ ਵਾਰ 144 ਧਾਰਾ ਨਹੀਂ ਸੀ ਲੱਗੀ, ਆਖਰ ਹੁਣ ਹੀ ਕਿਉਂ 144 ਧਾਰਾ ਦੀ ਜਿਹੜੀ ਕਹਿ ਸਕਦੇ ਕਿ ਦਲੀਲ ਦਿੱਤੀ ਜਾ ਰਹੀ ਹੈ? ਜੋ ਭਾਈ ਇਹਨਾਂ ਬਚਾ ਜੋ ਮੜੇਗਾ।
ਇਨਫੋਰਮੇਸ਼ਨ ਸਰ ਕੀ ਗੱਲਬਾਤ ਕਰਦੇ ਹੋ ਤੁਸੀਂ ਇਹ ਮੋਰਚੇ ਦੇ ਐਕਟਿਵਿਸਟ ਕੀ सर बिना इन्फॉर्मेशन के आप यहाँ पे आ गए हैं सर, आपके पास कोई इन्फॉर्मेशन नहीं है सर अभी सर, उसके बिना आप यहाँ पे आ गए हैं सर। सर लोग आपको क्या देख रहे हैं सर यहाँ पे संगत जो है सर, संगत यहाँ पे नाम से नहीं कर सकते ਸਰ ਬਾਹਰ ਤੋਂ ਪੱਥਰ ਹੀ ਬੱਜੇ ਆ ਬਹੁਤ ऑफिसर कह रहे हैं कि पूरी जानकारी उन्होंने नहीं है। ਬਿਆਨ ਆਇਆ ਸੀ ਕੀ ਕਰਨਾ ਹੈ ਅਸੀਂ ਕਰਾਂਗੇ ਨਹੀਂ ਜਾਣਾ ਉੱਥੇ ਸੰਗਤ ਦੀ ਗੱਲ ਹੋਈ ਸੰਗਤ ਦੀ ਗੱਲ ਕਰੋ ਜੀ ਸੰਗਤ ਦੀ ਗੱਲ ਕਰੋ ਸੰਗਤ ਵਿੱਚ ਗੱਲ ਕਰੋ ਜੀ ਅੱਗੇ ਨੂੰ ਮਾਰੋ ਅੱਗੇ ਨੂੰ ਸਾਰਾ ਕਲੋਨੀਆਂ ਦੇ ਵਿੱਚ ਲਾਠੀ ਚਾਰਜ ਕਿਉਂ ਕਰੀ ਹੈ ਜਿਨ੍ਹਾਂ ਨੇ ਕਰਵਾਈ ਉਹ ਵੀ ਤੁਹਾਡੇ ਸਾਹਮਣੇ ਆ ਪਹਿਲਾਂ ਇੱਥੇ ਆ ਕੇ ਗੱਲ ਕਰੇ ਜਿਹਨੇ ਗੱਲ ਕਰਨੀ ਹੈ ਭਈਆਂ ਦਾ ਪੱਥਰ ਕਰਾਏ ਉਧਰੋਂ ਸਾਰਾ ਦੀ ਕੋਈ ਹੈ ਇਹਨਾਂ ਬਾਰੋਂ ਕਹੀ ਹੈ ਪ੍ਰਵਾਸੀ ਬਿਸਕੁਟ ਨਹੀਂ ਵਾਲੇ ਨੈਸਟ ਕਰ ਰਹੇ ਨੇ ਅਸੀਂ ਗੱਲ ਤਾਂ ਵੀ तो ऑफिसर कह रहे कि जानकारी नहीं है ਇੱਥੇ ਆ ਕੇ ਕਰ ਇੱਥੇ ਆਏ ਨੇ ਅਸੀਂ गिरफ्तारी देनी है पुलिस सानू गिरफ्तार करके जेल च सिटे और देश भरो अंदोलन जेड़ा हैगा वो हुण शुरू होएगा। ਬੋਲੇ ਸੋਨਿਆਲ ਇੱਥੇ ਜਿਹੜੇ ਮਜ਼ਦੂਰ ਲੋਕ ਸੀਗੇ ਉਹਨਾਂ ਤੋਂ ਜਾਣਬੁੱਝ ਕੇ ਦਿੱਲੀ ਆਪਣਾ ਚੰਡੀਗੜ੍ਹ ਪੁਲਿਸ ਹੈ ਇਹਨੇ ਮਰਾਏ ਨੇ ਸਿੱਖ ਨੌਜਵਾਨਾਂ ਦੇ ਪੱਥਰ ਕੋਠਿਆਂ ਤੇ ਖੜਾ ਕੇ ਬੰਦੇ सानू साडे भरावां दे नाल ना लड़ाओ जो गल भी करनी ਇੱਧਰੋਂ ਕੁਝ ਨਹੀਂ ਹੋਇਆ ਪੱਥਰਬਾਜੀ ਨੇ ਉਹਨਾਂ ਨੇ ਮਾਹੌਲ ਬਣਾ ਲਿਆ ਸਾਡੇ ਪੱਥਰ ਕਿਉਂ ਮਰਾਏ ਨੇ ਤੁਸੀਂ ਕੋਠਿਆਂ ਤੇ ਖੜਾ ਕੇ ਪੱਥਰ ਕਿਉਂ ਮਰਾਏ ਅਸੀਂ ਵਾਹਿਗੁਰੂ ਦਾ ਉਹਨੇ ਸੰਗਤਾਂ ਜਾਪ ਕਰ ਰਹੀਆਂ ਨੇ ਤੇ ਤੁਸੀਂ ਮਕਾਰੀ ਦੇ ਨਾਲ ਪੱਥਰ ਮਰਾ ਰਹੇ ਹੋ ਸਾਡੇ देखो ਨਹੀਂ ਸਾਰਾ ਤੁਸੀਂ ਲਾਠੀ ਚਾਰਜ ਕਰਾ ਰਹੇ ਹੋ ਸਾਡੇ ਬੰਦਿਆਂ ਤੇ ਤੁਸੀਂ ਵਾਟਰ ਕੈਨਨ ਆਸੇ ਬੰਦੇ ਵਾਹਿਗੁਰੂ ਦਾ ਜਾਪ ਕਰ ਰਹੇ ਹੋ ਉਹ ਯਾਰ ਗੱਲ ਕਰ ਲੈ ਦਿਓ ਪੰਜਾਬ ਦੇ ਉੱਤੇ ਵਾਰ ਕਰਦੇ ਜੇ ਕਰਨੀ ਹੁੰਦੀ ਸਾਰੇ ਬੈਠੋ ਸਿੰਘੋ ਬੈਠੋ ਆਪਾਂ ਵਿਚਾਰਾ ਕਰ ਲਈਏ ਬੈਠੋ ਇੱਧਰ ਆਓ ਡੀਐਸਪੀ ਜਵਾਬ ਪਾਣੀ ਡੰਗਾ ਰੱਖਿਆ ਇੱਧਰ ਕਰਵਾਈਆਂ ਡੀਐਸਪੀ ਦਾ ਕਲਾਸ ਦਾ ਕੰਮ ਹੈ ਡੀਐਸਪੀ ਸਾਹਿਬ ਬੋਲੀਏ ਤਸਵੀਰਾਂ यार
ਅਸੀਂ ਨਹੀਂ ਕਹਿੰਦੇ ਆਪਾਂ ਨਹੀਂ ਗੱਲ ਮੰਨਾਂਗੇ ਸਰ ਬਾਹਰਲੇ ਅਸੀਂ ਇਹ ਤੇ ਸ਼ਾਂਤਮਈ ਇੱਥੇ ਵੀ ਧਰਨਾ ਲਾ ਕੇ ਬੈਠਾਂਗੇ ਇਹਨੂੰ ਬਲੌਕ ਕਰਾਂਗੇ ਸ਼ਾਂਤਮਈ ਡੰਡੇ ਮਾਰ ਕੇ ਇਹੋ ਕੰਮ ਕਰਾਂਗੇ ਹੁਣ ਅਸੀਂ ਉਹ ਕੌਮ ਆ ਜਿਨ੍ਹਾਂ ਨੇ ਗੰਗਸਰ ਜੈਤੋ ਦੇ ਮੋਰਚੇ ਦੇ ਵਿੱਚ ਆਪਣੇ ਹੱਥ ਥੱਲੇ ਰੱਖ ਕੇ ਅੰਗਰੇਜ਼ਾਂ ਤੋਂ ਲਾਠੀਆਂ ਖਾਧੀਆਂ। ਆਪਦਾ ਇਤਿਹਾਸ ਯਾਦ ਕਰੋ। ਜੇ ਅੰਦੋਲਨ ਸ਼ਾਂਤਮਈ ਹੈ, ਜੇ ਤੁਸੀਂ ਮਾੜੀ ਮੋਟੀ ਵੀ ਇੱਜ਼ਤ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਕਰਦੇ ਆ ਤਾਂ ਉਹਨਾਂ ਦਾ ਹੁਕਮ ਹੈ ਕਿ ਇਹਨੂੰ ਸ਼ਾਂਤਮਈ ਰੱਖਿਆ ਜਾਵੇ। ਜਿਸ ਦਿਨ ਉਹ ਜਥੇਦਾਰ ਕਹੇਗਾ ਕਿ ਇਹਨੂੰ ਤੁਸੀਂ ਅੱਗੇ ਵੱਧ ਕੇ ਹਿੰਸਕ ਕਰੋ, ਸਭ ਤੋਂ ਪਹਿਲਾਂ ਧੌਣ ਵਢਾਉਣ ਵਾਸਤੇ ਅਸੀਂ ਮੂਰੇ ਹੋਵਾਂਗੇ। ਤੁਹਾਡੇ ਨਾਲ ਵਾਅਦਾ ਕਰਦੇ ਬਾਪੂ ਜੀ ਭਾਸ਼ਣ ਅਣਜਾਣ ਨੇ ਦੱਸਿਆ ਜਾ ਰਿਹਾ ਕਿ ਬਾਹਰੋਂ ਬੰਦੇ ਨੇ ਪੱਤਰਬਾਜ਼ੀ ਕੀਤੀ ਹੈ। ਇਹ ਸਿਰਫ ਸਰਕਾਰ ਲਿਆਈ ਹੈ ਉਹਨਾਂ ਬੰਦਿਆਂ ਨੂੰ ਸਾਨੂੰ ਦਬਾਉਣ ਵਾਸਤੇ। ਇੱਕ ਭਈਆਂ ਨੂੰ ਲਿਆ ਕੇ ਤੇ ਹਮਲਾ ਕਰਾਇਆ ਗਿਆ ਜੋ ਬਹੁਤ ਸਰਾਸਰ ਗਲਤ ਹੈ। ਕੋਈ ਨਹੀਂ ਬਖਸ਼ਿਆ ਜਾਊਗਾ। ਪੁਲਿਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼
ਸੋ ਦਰਸ਼ਕੋ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਜਿਹੜਾ ਅੱਜ ਤੀਜਾ ਜਥਾ 31 ਸਿੰਘਾਂ ਦਾ ਜਿਹੜਾ ਗ੍ਰਿਫਤਾਰੀ ਦੇਣ ਵਾਸਤੇ ਤੋਰਿਆ ਗਿਆ ਤਾਂ ਲਾਈਵ ਤਸਵੀਰਾਂ ਦੇ ਵਿੱਚ ਆ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਤਾਂ ਪੁਲਿਸ ਪ੍ਰਸ਼ਾਸਨ ਦੀ ਵੀ ਵੱਡੀ ਗਿਣਤੀ ਹੈ। ਇਧਰਲੇ ਪਾਸੇ ਜੇ ਜ਼ਿਕਰ ਕੀਤਾ ਜਾਵੇ ਤਾਂ ਇੱਧਰ ਬੈਰੀਕੇਡਿੰਗ ਕੀਤੀ ਹੋਈ ਹੈ ਪਰ ਖਾਲਸਾਈ ਨਿਸ਼ਾਨਾਂ ਦੀ ਅਗਵਾਈ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਜੇ ਯੂਥ ਦੀ ਗੱਲ ਕੀਤੀ ਜਾਵੇ, ਨੌਜਵਾਨਾਂ ਦੀ ਸਿੱਖ ਸੰਗਤ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਤਾਦਾਦ ਹੈ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਇਧਰਲੇ ਪਾਸੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਨੌਜਵਾਨਾਂ ਦੇ ਵੱਲੋਂ ਬੰਦੀ ਸਿੰਘਾਂ ਦੇ ਜਿਹੜੇ ਬੈਨਰ ਨੇ, ਬੰਦੀ ਸਿੰਘ ਰਿਹਾਈ ਦੇ ਜਿਹੜੇ ਪੋਸਟਰ ਨੇ ਉਹ ਲੈ ਕੇ ਜਿਹੜਾ ਰਿਹਾਈ ਵਾਸਤੇ ਮੰਗ ਕੀਤੀ ਜਾ ਰਹੀ ਹੈ ਤਾਂ ਅਗਲੇ ਪਾਸੇ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤਾਂ ਉਹ ਵੀ ਜਿਹੜੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਲੱਗੀ ਹੈ, CRPF ਲੱਗੀ ਹੈ ਤਾਂ ਵੱਡੀ ਤਾਦਾਦ ਦੇ ਵਿੱਚ ਸੰਗਤ ਦੇ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜਕਾਰਿਆਂ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਕਰਦਿਆਂ ਹੋਇਆਂ ਜਿਹੜਾ ਇੱਥੇ ਸਤਨਾਮ ਵਾਹਿਗੁਰੂ ਦਾ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਕਹਿ ਸਕਦੇ ਹਾਂ ਕਿ ਇੱਥੇ ਰੋਸ ਪ੍ਰਦਰਸ਼ਨ ਵੀ ਕੀਤਾ। ਆਪਣੀ ਗੱਲ ਰੱਖਣ ਦਾ ਨਾਗਰਿਕ ਨੂੰ ਹੱਕ ਹੈ ਪਰ ਪੁਲਿਸ ਧੱਕੇਸ਼ਾਹੀ ਕਰ ਰਹੀ ਹੈ, ਸਾਨੂੰ ਜ਼ਬਰਦਸਤੀ ਰੋਕ ਰਹੀ ਹੈ। ਅਸੀਂ ਜਾ ਕੇ CM ਹਾਊਸ ਦੇ ਅੱਗੇ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਨਾਗਰਿਕ ਹੋਣ ਦੇ ਨਾਤੇ ਪਰ ਧੱਕੇਸ਼ਾਹੀਆਂ ਤੁਸੀਂ ਖੁਦ ਦੇਖਣੇ ਆ। ਅਸੀਂ ਜਦੋਂ ਸਰਕਾਰ ਸੁਣੇ ਆਪਣੀ ਆਵਾਜ਼ ਮੁੱਖ ਮੰਤਰੀ ਤੱਕ ਪਹੁੰਚਾਉਣਾ ਚਾਹਾਂਗੇ। ਗੱਲ ਕਰੀਏ ਨਾਕਿਆਂ ਦੀ ਤਾਂ ਇਹ ਨਾਕੇ ਆਪਣੇ ਤੁਸੀਂ ਪੰਜਾਬ ਦੇ ਬੰਦੇ ਤੁਸੀਂ ਗੱਲ ਤੁਸੀਂ ਵੀ ਗੁਰੂ ਗੋਬਿੰਦ ਜੀ ਦੀਆਂ ਪੱਗਾਂ ਬੰਨੀਆਂ, ਅਸੀਂ ਵੀ ਗੁਰੂ ਸਾਹਿਬ ਦੀਆਂ ਪੱਗਾਂ ਬੰਨੀਆਂ, ਫਿਰ ਆਪਣੇ ਫਰਕ ਦੱਸੋ ਕਿਆ ਹੈ। ਤੁਸੀਂ ਤਨਖਾਹ ਲੈਣੇ ਤਾਂ ਆਪਣੇ ਕਰ ਰਹੀ ਦੇ ਵਾਸਤੇ ਲੈਣੇ ਪਰ ਧਰਮ ਸਾਡਾ ਸਾਂਝਾ ਹੈ। ਤੁਹਾਡੀਆਂ ਲਾਵਾਂ ਵੀ ਗੁਰੂ ਦੇ ਨਾਲ ਹੋਈਆਂ, ਤੁਹਾਡੇ ਬੱਚੇ ਜੰਮੇ ਆ ਜਾਂ ਤੁਹਾਡੇ ਕੋਈ ਪ੍ਰੋਗਰਾਮ ਹੁੰਦਾ ਤੁਸੀਂ ਗੁਰੂ ਦਾ ਡੱਬਾ ਲੈ ਕੇ ਜਾਂਦੇ ਹੋ ਪਰ ਹੁਣ ਉਹਨਾਂ ਗੁਰੂਆਂ ਦੇ ਦੋਖੀਆਂ ਬਾਰੇ ਸਜ਼ਾ ਲੈਣ ਆਏ ਆ ਤਾਂ ਤੁਸੀਂ ਸਾਡੇ ਨਾਲ ਕੋਆਪਰੇਟ ਕਿਉਂ ਨਹੀਂ ਕਰਦੇ? ਦੇਖੋ ਪੁਲਿਸ ਨੇ ਦੇਖਣਾ, ਅਸੀਂ ਪਰ ਮੁੱਖ ਮੰਤਰੀ ਨੂੰ ਮਿਲਣਾ ਚਾਹੁੰਦੇ ਆ। ਇਹਨਾਂ ਨੇ ਗ੍ਰਿਫਤਾਰ ਕਰਨਾ, ਗ੍ਰਿਫਤਾਰ ਕਰੇ। ਸਾਡਾ ਮੁੱਖ ਮੰਤਰੀ ਸਾਡਾ ਇਨਸਾਫ ਦੀ ਗੱਲ ਅਸੀਂ ਗੱਲ ਕਰਨੀ। ਮੁੱਖ ਮੰਤਰੀ ਨਾਲ ਤਾਂ ਮਿਲਣ ਦਿਓ ਨਾ। ਦੇਖੋ ਜੀ ਸਾਨੂੰ ਮੁੱਖ ਮੰਤਰੀ ਨਾਲ ਮਿਲਣ ਦਿਓ। ਅਸੀਂ ਜਿਹੜੀ ਸਰਕਾਰ ਚੁਣੀ ਹੈ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ
ਆਪਣੇ ਨੂੰ। ਅਸੀਂ ਕਾਨੂੰਨ ਦੀ ਮੰਗ ਕਰ ਰਹੇ ਹਾਂ ਜੀ, ਕਾਨੂੰਨ ਦੇ ਨਾਲ ਜੋ ਇਨਸਾਫ ਜੇ ਹੈ। ਤੁਸੀਂ ਟਾਈਮ ਲਿਆ ਹੋਇਆ ਤਾਂ ਅਸੀਂ ਪਤਾ ਕਰ ਅੱਜ ਸਾਨੂੰ ਕਾਨੂੰਨ ਦੇ ਤਹਿਤ ਟਾਈਮ ਬਹਿ ਜਾਓ 2 ਮਿੰਟ, ਜੇ ਟਾਈਮ ਨਹੀਂ ਲਿਆ ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। 2 ਮਿੰਟ ਅਸੀਂ ਟਾਈਮ ਪੁੱਛ ਲੈਂਦੇ ਹਾਂ। ਟਾਈਮ ਨਹੀਂ ਲਿਆ ਤਾਂ ਟਾਈਮ ਲੈ ਕਰਦੇ ਕੋਈ ਟਾਈਮ ਨੂੰ ਤੁਹਾਨੂੰ ਹੈਗਾ ਤੇ ਉਹਨਾਂ ਨੂੰ ਪਤਾ ਸਿੰਘ ਸਿੱਖ ਦਾ ਭਾਈ ਰਾਜੋ ਵਾਲਾ ਉਹਨਾਂ ਨੂੰ ਪਤਾ ਵੀ ਸਾਰੇ ਉਹਨਾਂ ਨੂੰ ਪਤਾ ਵੀ ਸਾਡੇ ਨਾਗਰਿਕ ਮੇਰੇ ਲਈ ਗੱਲ ਕਰਨ ਲਈ ਆ ਰਹੇ, ਉਹਨਾਂ ਨੂੰ ਖੁਦ ਸਮਾਂ ਰੱਖਣਾ ਚਾਹੀਦਾ ਸਾਡੇ ਲਈ। ਗੱਲ ਸੁਣੋ ਭਾਜੀ, ਇੱਕ ਗੱਲ ਸੁਣੋ, ਉਹ ਨਹੀਂ ਵੀ ਹੋਣਗੇ ਅਸੀਂ ਤਾਂ ਉੱਥੇ ਸਿਮਰਨ ਕਰਨਾ, ਅਸੀਂ ਕੋਈ ਲੜਨ ਥੋੜੋ ਚੱਲੇ ਆ। ਅਸੀਂ ਪਤਾ ਕਰਾ ਲਈ। ਠੀਕ ਹੈ ਜੀ, ਸਾਨੂੰ ਸੀਐਮ ਤੱਕ ਦਾ ਅਸੀਂ ਇਹ ਦੇਸ਼ ਦੇ ਨਾਗਰਿਕਾਂ ਕਾਨੂੰਨ ਦੇ ਤਹਿਤ ਆਪਣੀ ਮੰਗ ਰੱਖ ਰਹੇ ਹਾਂ ਕਿ ਸਾਡੇ ਨਾਲ ਬੇਇਨਸਾਫੀਆਂ ਜੋ ਹੋ ਰਹੀਆਂ ਨੇ ਉਹਦੇ ਬਾਰੇ ਵਿਚਾਰਿਆ ਜਾਵੇ। ਅਸੀਂ ਆਪਣੀ ਮੰਗ ਲੈ ਕੇ ਆਪਣੇ ਮੁੱਖ ਮੰਤਰੀ ਵੱਲ ਜਾ ਰਹੇ ਹਾਂ ਕਿ ਅਸੀਂ ਇਸੇ ਦੇਸ਼ ਦੇ ਨਾਗਰਿਕ ਹਾਂ, ਸਾਡਾ ਉਹੀ ਕਾਨੂੰਨ ਹੈ। ਅਸੀਂ ਸ਼ਾਂਤਮਈ ਜਾ ਕੇ ਜੋ ਅੱਜ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ, ਉਹ ਬਹੁਤ ਸਾਰੇ ਮਸਲੇ ਨੇ, ਉਹਨਾਂ ਨੂੰ ਲੈ ਕੇ ਅਸੀਂ ਇਨਸਾਫ ਦੀ ਮੰਗ ਰੱਖ ਸਕਦੇ ਹਾਂ ਸਾਡੇ ਮੁੱਖ ਮੰਤਰੀ ਦੇ ਕੋਲ, ਤੇ ਸਾਨੂੰ ਰੋਕਿਆ ਨਾ ਜਾਵੇ, ਜਾਣ ਦਿੱਤਾ ਜਾਵੇ। ਟਾਈਮ ਨਹੀਂ ਲਿਆ, ਅਸੀਂ ਟਾਈਮ ਲੈ ਦੇਣਾ ਤੁਹਾਨੂੰ। 2 ਮਿੰਟ ਵੇਟ ਕਰ ਲਓ। ਨਹੀਂ 2 ਮਿੰਟ ਦਾ ਲਿਆ ਨਹੀਂ, ਅੱਜ ਫੇਰ ਟਾਈਮ ਨਵਾਂ ਟਾਈਮ ਕਿਤੇ ਕਿਹੜਾ ਮਿਲ ਗਿਆ? ਕੋਈ ਰਿਟਰਨ ਕੋਈ ਰਿਟਰਨ ਤੇ ਦਿਖਾਉਂਗੇ ਟਾਈਮ। ਅਸੀਂ ਤਾਂ ਆਪਣੀ ਰਾਜਧਾਨੀ 'ਚ ਜਾ ਰਹੇ ਹਾਂ। ਤੁਹਾਡੀ ਸੀਆਰਟੀ ਦੱਸ ਦਿੰਦੀ ਹੈ ਜੀ ਵੀ ਉਹ ਮਿਲਣ ਲਈ ਆ ਰਹੇ ਨੇ। ਪੰਜਾਬ ਦੇ ਰਹਿਣ ਵਾਲੇ ਆ, ਤੁਸੀਂ ਵੀ ਰਹਿਣ ਵਾਲੇ ਹੀ ਆ। ਤੁਹਾਡੇ ਜਿਹੜੇ ਮੁੱਦੇ ਆਦਮੀ ਉਹਨਾਂ ਨੂੰ ਆਲਰੇਡੀ ਦੱਸਿਆ ਹੋਇਆ, ਦਫਾ ਉੱਥੇ 144 ਹੈ। ਅਗਰ ਤੁਸੀਂ ਟਾਈਮ ਲਿਆ ਹੋਇਆ ਤੇ ਅਸੀਂ ਪਤਾ ਕਰ ਨਹੀਂ, ਦਫਾ 144 ਦਾ ਤਾਂ ਹੈ ਵੀ ਅਸੀਂ ਕਿਹੜਾ ਉੱਥੇ ਕੋਈ ਪ੍ਰਦਰਸ਼ਨ ਕਰਨ ਚੱਲੇ ਆ, ਅਸੀਂ ਤਾਂ ਮੁੱਖ ਮੰਤਰੀ ਨੂੰ ਅਸੀਂ ਤੁਹਾਨੂੰ ਮਿਲਣ ਲਈ ਜਾ ਰਹੇ ਹਾਂ ਜੀ। ਉਹ ਤਾਂ ਇਹ ਹੁੰਦਾ ਵੀ 144 ਤਾਂ ਆਉਂਦੀ ਵੀ ਅਸੀਂ ਕੋਈ ਪ੍ਰਦਰਸ਼ਨ ਕਰਨਾ ਆ, ਕਿਸੇ ਖਿਲਾਫ ਉਹ ਕਰਨਾ, ਅਸੀਂ ਤਾਂ ਮਿਲਣ ਚੱਲੇ ਆ। ਨਹੀਂ ਉੱਥੇ ਅਸੀਂ ਮਿਲੂਗਾ, ਅਸੀਂ ਉੱਥੇ ਬੈਠ ਕੇ ਸਿਮਰਨ ਕਰਨਗੇ। 5 ਬੰਦੇ ਜਾਣ। ਠੀਕ ਹੈ ਜੀ, ਮਿਲਣ ਚੱਲੇ ਹੋ, ਕੋਈ ਟਾਈਮ ਲਿਆ ਨਹੀਂ ਲਿਆ ਤਾਂ ਟਾਈਮ ਲੈ ਦੇਣੇ, ਤੁਹਾਨੂੰ ਵੇਟ ਕਰਨਾ। ਟਾਈਮ ਤੁਸੀਂ ਲੈ ਕੇ ਦਿਓ ਜੀ, ਅਸੀਂ ਚੱਲਦੇ, ਚਲੋ ਸਾਨੂੰ ਪਾਰਕ ਵਿੱਚ ਬਿਠਾ ਦਿਓ ਮੁੱਖ ਮੰਤਰੀ ਨੂੰ। ਸਾਨੂੰ 1 ਮਿੰਟ ਗੱਲ ਕਰ ਲੈਣਾ, 2 ਮਿੰਟ ਵੇਟ ਕਰ ਲਓ ਤੁਸੀਂ। ਠੀਕ। ਪ੍ਰਸ਼ਾਸਨ ਦੇ ਵੱਲੋਂ ਇਹ ਵਿਸ਼ਵਾਸ ਦਿਵਾਇਆ ਜਾ ਰਿਹਾ ਕਿ ਆ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਜਿਹੜਾ ਕਿਤੇ ਨਾ ਕਿਤੇ ਵਿਸ਼ਵਾਸ ਦਿਵਾਇਆ ਜਾ ਰਿਹਾ ਕਿ ਅਸੀਂ ਸਮਾਂ ਲੈ ਕੇ ਦੇਵਾਂਗੇ ਸੀਐਮ ਦੇ ਨਾਲ ਮਿਲਾਪ ਕਰਵਾਉਣ ਵਾਸਤੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜਾ ਇੱਧਰ ਵੀ ਨੌਜਵਾਨਾਂ ਦੇ ਵੱਲੋਂ ਜਿਹੜਾ ਅੱਗੇ ਵਧਣ ਵਾਸਤੇ ਜਿਹੜਾ ਅਪੀਲ ਕੀਤੀ ਜਾ ਰਹੀ ਹੈ ਸ਼ਾਂਤਮਈ ਤਰੀਕੇ ਦੇ ਨਾਲ। ਮੈਂ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਤਮਾਮ ਦ੍ਰਿਸ਼ ਹੈ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇਸ ਤਰੀਕੇ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਜਿਹੜੀ ਜੇ ਸੰਗਤ ਦਾ ਜ਼ਿਕਰ ਕੀਤਾ ਜਾਵੇ ਤਾਂ ਕਿਸ ਤਰੀਕੇ ਦੇ ਨਾਲ। ਬਾਈ ਜੀ ਪੁਲਿਸ ਨੂੰ ਧੱਕੇ ਨਾ ਮਾਰੋ ਜੀ, ਮੀਡੀਆ ਨੂੰ ਧੱਕੇ ਨਾ ਮਾਰੋ ਪਲੀਜ਼। ਤਾਂ ਤੁਸੀਂ ਇਹ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਹੋ ਰਹੀ ਹੈ। ਬਾਹਰ ਪਾਰਕ ਵਿੱਚ ਬਿਠਾ ਦਿਓ ਕਿਤੇ ਵੀ। ਦੇਖੋ ਗੱਲ ਇਹ ਹੈ, ਜਿਹੜੀ ਫੈਕਟ ਹੈ ਤੁਹਾਡੇ ਆਲਰੇਡੀ ਜਿਹੜੇ ਲੀਡਰ ਸੀਗੇ ਤੁਹਾਡੇ ਆਪਣੇ ਐਡਵੋਕੇਟ ਨੇ ਕੀ ਨਾਮ ਦਲਸ਼ੇਰ ਸਿੰਘ, ਉਹਨਾਂ ਨੂੰ ਵੀ ਪਤਾ ਹੈ। ਪਹਿਲਾਂ ਵੀ ਤੁਹਾਡੇ ਬੰਦੇ ਆਏ ਸੀ, 144 ਉੱਥੇ ਲੱਗੀ ਹੋਈ ਹੈ। ਨਹੀਂ, ਸਾਡੇ ਲਈ ਤਾਂ ਸਾਰਾ ਕੁਝ ਹੈ ਜੀ। ਕਾਨੂੰਨ ਪੂਰਾ ਹੋ ਜਾਣ ਤੇ ਬਾਅਦ ਉਹਨਾਂ ਨੂੰ ਬੰਦੀਆਂ ਨੂੰ ਅੰਦਰੋਂ ਨਹੀਂ ਛੱਡਿਆ ਜਾਂਦਾ। ਉੱਥੇ ਸਾਡੇ 144 ਵੀ ਲੱਗ ਜਾਂਦੀ ਹੈ। ਸਾਡੇ ਉਹਨਾਂ ਲਈ ਤਾਂ 44 ਹੈ ਹੀ ਨਹੀਂ ਜੀ, ਸਾਡੇ ਲਈ ਸਾਰਾ ਕੁਝ ਹੈ। ਮੀਟਿੰਗ ਵਾਲੀ ਗੱਲ ਹੈ, ਅਸੀਂ ਨਾਗਰਿਕ ਹਾਂ, ਸਾਰਾ ਅਸੀਂ ਦੇਸ਼ ਦੇ ਨਾਗਰਿਕ ਹਾਂ। ਅਸੀਂ ਵੀ ਵੋਟ ਪਾਈ ਹੈ। ਅਸੀਂ ਆਪਣੇ ਮੁੱਖ ਮੰਤਰੀ ਨੂੰ ਆਪਣਾ ਦੁੱਖ ਰੱਖਣਾ ਚਾਹੁੰਦੇ ਹਾਂ। ਮੀਟਿੰਗ ਵਾਸਤੇ ਹੋ ਰਹੀ ਹੈ, ਜਿਹੋ ਜਿਹਾ ਪਤਾ ਲੱਗ ਜੂਗਾ ਉਹਨੇ ਦੇ ਵੇਟ ਕਰ। ਸਾਰਾ ਅਸੀਂ ਆਪਣਾ ਸਿਰਫ ਗੱਲ ਰੱਖਣਾ ਚਾਹੁੰਦੇ ਹਾਂ ਆਪਣੇ ਮੁੱਖ ਮੰਤਰੀ ਸਾਹਿਬ ਅੱਗੇ। ਅਸੀਂ ਦੇਸ਼ ਦੇ ਨਾਗਰਿਕ ਹਾਂ, ਕਾਨੂੰਨ ਤਹਿਤ ਗੱਲ ਕਰ ਰਹੇ ਹਾਂ। ਜਾਂ ਸਾਨੂੰ ਬਗਾਨਗੀ ਦਾ ਅਹਿਸਾਸ ਹੋ ਰਿਹਾ, ਫਿਰ ਸਾਨੂੰ ਬਗਾਨੇ ਕਹਿ ਕੇ ਫਿਰ ਅੰਦਰ ਡੱਕਿਆ ਜਾਂਦਾ, ਖਾਲਿਸਤਾਨੀ ਕਹਿ ਕੇ। ਜੇਕਰ ਸਾਡੀ ਨਹੀਂ ਸੁਣਵਾਈ ਹੁੰਦੀ, ਇਹ ਕਾਨੂੰਨ ਸਾਡੇ ਲਈ ਵੀ ਤਾਂ ਹੈ ਵੀ ਅਸੀਂ ਆਪਣੇ ਮੁੱਖ ਮੰਤਰੀ ਨੂੰ ਮਿਲ ਸਕੀਏ। ਥੋੜਾ ਸਾਡੀ ਬੇਨਤੀ ਸੁਣੋ, ਜਿਹੜੇ ਗਏ ਆ ਠੀਕ ਹੈ, ਲੇਕਿਨ ਸਾਨੂੰ ਤਾਂ ਜਾਣ ਦਿਓ ਨਾ ਜੀ। ਕੋਈ ਸਿਸਟਮ ਹੁੰਦਾ ਉਹਨਾਂ ਨੂੰ ਗੱਲ ਹੋ ਲੈ। ਸਾਰਾ ਰਾਜਾ ਨੂੰ ਪਰਜਾ ਦਾ ਆਪਣਾ ਗੱਲ ਦੱਸਣੀ ਆਪਣਾ ਅਧਿਕਾਰ ਹੈ। ਅਸੀਂ ਕੋਈ ਫਾਈਨੈਂਸ ਨਹੀਂ ਕਰਨ ਚੱਲੇ, ਕੋਈ ਲੜਨ ਨਹੀਂ ਕੋਈ ਅੱਜ ਤੱਕ ਪੰਜਾਬ ਤੇ ਜਿਹੜੇ ਹਾਂਜੀ ਹਾਂ, ਇਹ ਸਾਰਾ ਕੁਝ ਮੀਟਿੰਗ ਵਾਸਤੇ ਗਏ ਹੋਏ ਨੇ। ਇੱਕ ਵਾਰੀ ਉੱਥੋਂ ਕੁਝ ਆਉਣ ਦੋ, ਫਿਰ ਆਪਾਂ ਸਾਰਾ ਕਰ ਰਹੇ ਹਾਂ। ਤੁਸੀਂ ਸਮਝਣਾ ਦੇ ਉਹਨਾਂ ਨੇ ਸਾਨੂੰ ਭੇਜਤਾ ਉੱਥੇ ਅਰਦਾਸ ਕਰਕੇ ਵੀ ਜਾਓ। ਉਹਨਾਂ ਨੇ ਇਹੀ ਕਿਹਾ ਵੀ ਇੱਥੇ ਵਾਲੇ ਵੇਟ ਕਰਨਗੇ। ਉਹ ਦੇਖੋ, ਅਸੀਂ ਅਰਦਾਸ ਕਰਕੇ ਤੁਰ ਬੈਠਣ ਲਈ ਨਹੀਂ ਆਏ, ਅਸੀਂ ਖੜੇ ਆ। ਸਾਨੂੰ ਬਿਠਾ ਕੇ ਉਹਨਾਂ ਤੱਕ ਕੋਲ ਲੈ ਜਾਓ, ਗੱਡੀਆਂ ਵਿੱਚ ਬਹਿ ਜਾਾਂਗੇ। ਅਸੀਂ ਇੱਥੇ ਨਹੀਂ ਜੀ, ਉੱਥੇ ਬਿਠਾ ਕੇ ਸਾਨੂੰ ਲੈ ਜਾਓ। ਨਹੀਂ ਇੰਨੇ ਬੰਦੇ ਨਹੀਂ ਜਾ ਸਕਦੇ ਉੱਥੇ ਤਾਂ ਫਿਰ 31 ਬੰਦੇ ਜਾਣਗੇ, ਬਾਕੀ ਇੱਥੇ ਰਹਿਣਗੇ 31 ਜਾਣਗੇ। ਅਜੇ ਬੈਠ ਜਾਓ, ਫਿਰ ਅਸੀਂ ਗੱਲ ਕਰਾਂਗੇ। ਅਜੇ ਤੁਸੀਂ ਇੱਥੇ ਰੁਕ ਜਾਓ। ਕਰੋ ਜੀ, ਕਰੋ। ਅਸੀਂ ਤੁਹਾਨੂੰ ਪਹਿਲਾਂ ਵੀ ਕਿਹਾ ਠੀਕ ਹੈ, ਕਰੋ। ਅਸੀਂ ਕੋਈ ਉੱਥੇ ਉਹ ਨਹੀਂ ਕਰਨਾ। ਅਸੀਂ ਸਿਰਫ ਨਾ ਕੇ ਉਹਨਾਂ ਨੂੰ ਆਪਣਾ ਦੁੱਖ ਦੱਸਣਾ।
ਨਹੀਂ ਪਾਠ ਪੂਜਾ ਦੇਖੋ ਜੀ ਬੈਠਣ ਲਈ ਨਹੀਂ ਆਏ, ਬੈਠਾਂਗੇ ਨਹੀਂ ਕਿਉਂਕਿ ਅਰਦਾਸ ਕਰਕੇ ਤੁਰੇ ਅਸੀਂ ਖੜੇ ਆ। ਅਗਰ ਤੁਸੀਂ ਕੋਈ ਗੱਲਬਾਤ ਕਰਨੀ ਹੈ ਮੁੱਖ ਮੰਤਰੀ ਸਾਹਿਬ ਨਾਲ ਤਾਂ ਅਸੀਂ ਪ੍ਰਸ਼ਾਸਨ ਤੋਂ ਉਹਨਾਂ ਕੋਲ ਸਹਿਯੋਗ ਦੇਵਾਂਗੇ। ਉਸ ਤੋਂ ਬਾਅਦ ਸਾਨੂੰ ਦੱਸੋ ਕਦੋਂ ਸਮਾਂ ਅਸੀਂ ਮਿਲ ਕੇ ਆਪਣੀ ਗੱਲ ਰੱਖ ਸਕੀਏ। ਤੁਹਾਨੂੰ ਐਸਪੀ ਸਾਹਿਬ ਕਹਿ ਗਏ ਵੀ 12:30 ਦਾ ਟਾਈਮ ਹੈ, ਤੁਹਾਡੇ ਬੰਦੇ ਉੱਥੇ ਗੱਲ ਕਰ ਰਹੇ ਆ, ਜੋ ਵੀ ਅੱਗੋਂ ਹੁੰਦਾ ਤੁਹਾਨੂੰ ਦੱਸ ਦੇਣਾ, ਵੇਟ ਕਰ ਲਓ ਤੁਸੀਂ। ठीक है ना सारी गल तो क्लियर ਉਹਨਾਂ ਦੇ ਆਰਾਮ ਨਾਲ ਬਿਠਾ ਲਓ, ਪਾਣੀ ਪੂਣੀ ਪਿਲਾਓ ਯਾਰ, ਮੰਗਾਓ ਪਾਣੀ। ਸ੍ਰੀ ਅਕਾਲ। ਬੰਦੀ ਸਿੰਘ ਬੰਦੀ ਸਿੰਘ ਸਾਡੇ ਹੱਕ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਿੱਖਾਂ ਨਾਲ ਬੇਇਨਸਾਫੀਆਂ ਬੰਦ ਕਰੋ, ਸਿੱਖਾਂ ਨਾਲ ਧੱਕੇਸ਼ਾਹੀਆਂ ਬੰਦ ਕਰੋ। ਭਗਵੰਤ ਮਾਨ ਜੀ ਹੋਸ਼ में आओ, पंजाब सरकार मुर्दाबाद, केंद्र सरकार मुर्दाबाद, बंदी सिंह बोले सो निहाल। हाँ जी नहीं जी सारी संगत जथा है ते सारी संगत की अगवाई ਵਿੱਚ नहीं साडा लोक हित मिशन ਦਾ जो जथा है टोल प्लाजा बड़ौदी तो कौमी इंसाफ मोर्चा की अगवाई ਵਿੱਚ ਸਮੁੱਚੀ ਸੰਗਤ जो हाजिर है वो ਇੱਥੇ ਅੱਜ ਪਹੁੰਚੀ ਹੈ ਮੁੱਖ ਮੰਤਰੀ ਦੇ ਕੋਲ। ਅਸੀਂ ਦੇਸ਼ ਦੇ ਨਾਗਰਿਕ ਹਾਂ ਤੇ ਅਸੀਂ ਕਾਨੂੰਨ ਦੇ ਤਹਿਤ ਆਪਣੀ ਗੱਲ ਰੱਖਣ ਆਏ ਕਿ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ ਨੇ, ਜੋ ਧੱਕੇਸ਼ਾਹੀਆਂ ਨੇ। ਪ੍ਰਜਾ ਦਾ ਹੱਕ ਹੈ ਕਿ ਉਹ ਆਪਣੇ ਰਾਜਾ ਨੂੰ ਆਪਣਾ ਦੁੱਖ ਦੱਸ ਸਕੇ। ਅੱਜ ਰਾਜਾ ਸਾਡੀ ਨਹੀਂ ਸੁਣਦਾ, ਸਾਨੂੰ ਰਸਤੇ ਦੇ ਵਿੱਚ ਡੱਕਿਆ ਗਿਆ। ਜਿਹੜੇ ਸਾਡੇ ਨਾਲ ਵੋਟਾਂ ਦੇ ਸਮੇਂ ਹੱਥ ਬੰਨ ਕੇ ਸਾਡੇ ਘਰਾਂ ਵਿੱਚ ਆਉਂਦੇ ਸੀ, ਅੱਜ ਅਸੀਂ ਧੁੱਪ ਲਈ ਵਿੱਚ ਖੜ ਕੇ ਉਹਦਾ ਇੰਤਜ਼ਾਰ ਕਰ ਰਹੇ ਹਾਂ ਆਪਣੇ ਹੱਕਾਂ ਦੀ ਗੱਲ ਕਰਨ ਲਈ। ਅੱਜ 31 ਬੰਦਿਆਂ ਵਿੱਚ ਕੌਣ-ਕੌਣ 31 ਜਿਹੜਾ ਜਥਾ ਉਹ ਚ ਕੌਣ-ਕੌਣ ਸ਼ਾਮਿਲ ਨੇ? ਕੋਈ 31 ਨਹੀਂ ਜਾਂਦਾ, ਸਾਰੇ ਹੀ ਆ ਗਏ, ਸਾਰੇ ਹੀ ਬੈਠੇ ਆ ਤੇ ਸਾਰੇ ਹਾਜ਼ਰ ਆ ਜਿੰਨੇ ਵੀ ਇੱਥੇ ਹੈਗੇ ਆ ਜੀ। ਇਹਨਾਂ ਨੇ ਕੀ ਕਰਨਾ ਅੱਗੇ ਪ੍ਰਸ਼ਾਸਨ ਨੇ, ਅਸੀਂ ਆਪਣੀ ਗੱਲ ਰੱਖਣ ਆਏ ਆ। ਗੱਲਬਾਤ ਚੱਲ ਰਹੀ ਸੀ ਉਹਨੀ ਪ੍ਰਸ਼ਾਸਨ ਦੇ ਨਾਲ। ਹਾਂਜੀ ਹੁਣ ਗੱਲਬਾਤ ਚੱਲ ਰਹੀ ਸੀ, ਪ੍ਰਸ਼ਾਸਨ ਕਹਿ ਰਿਹਾ ਥੋੜਾ ਸਮਾਂ ਮੰਗ ਰਿਹਾ ਕਿ ਅਸੀਂ ਗੱਲਬਾਤ ਕਰਕੇ ਤੁਹਾਨੂੰ ਮਿਲਾ ਦਿੰਨੇ ਆ। ਹੁਣ ਸੱਚਾਈ ਕੀ ਹੈ ਇਹ ਤੁਸੀਂ ਦੇਖ ਲਿਓ। ਅਸੀਂ ਤਾਂ ਇੱਥੇ ਖੜੇ ਆ, ਜਾਂ ਤਾਂ ਸਾਨੂੰ ਉਹਨਾਂ ਨਾਲ ਗੱਲ ਕਰਾਵੇ ਜਾਂ ਪ੍ਰਸ਼ਾਸਨ ਕੁਝ ਵੀ ਸਾਡੇ ਤੇ ਜੋ ਮਰਜ਼ੀ ਧੱਕੇਸ਼ਾਹੀ ਕਰਨੀ ਕਰ ਲਵੇ। ਅਸੀਂ ਇੱਥੇ ਸ਼ਾਂਤਮਈ ਖੜੇ ਆ ਆਪਣੇ ਹੱਕ ਲੈ ਕੇ। ਪਰ ਇੱਕ ਗੱਲ ਪ੍ਰਸ਼ਾਸਨ ਦੱਸ ਦਈਏ, ਲੋਕਾਂ ਨੇ ਗੱਲ ਅੱਗੇ ਅਸੀਂ ਜ਼ਰੂਰ ਜਾਣਾ, ਇੱਥੇ ਨਹੀਂ ਅਸੀਂ ਬਹਿਣਾ, ਅੱਗੇ ਜ਼ਰੂਰ ਜਾਣਾ। ਥੋੜਾ ਜਿਹਾ ਅਸੀਂ ਇਹਨਾਂ ਨਾਲ ਕੋਆਪਰੇਟ ਜ਼ਰੂਰ ਕਰਾਂਗੇ, ਜਿੰਨਾ ਚਿਰ ਅਸੀਂ ਸਤਨਾਮ ਵਾਹਿਗੁਰੂ ਜਾਪ ਕਰਾ ਰਹੇ ਨਾ। ਅਸੀਂ ਪ੍ਰਸ਼ਾਸਨ ਨੂੰ ਦੱਸ ਦਈਏ ਕਿ ਤੁਹਾਡੇ ਨਾਲ ਅਸੀਂ ਕੋਆਪਰੇਟ ਕਰਾਂ, ਤੁਸੀਂ ਸਾਡੇ ਨਾਲ ਕੋਆਪਰੇਟ ਕਰੋ। ਨਹੀਂ ਗੱਲ ਸਾਨੂੰ ਜਹੇਦਾਰ ਸਾਹਿਬ ਹਰਵਾਰਾ ਜੀ ਦਾ ਹੁਕਮ ਹੈ ਕਿ ਸ਼ਾਂਤਮਈ ਰਹਿਣਾ, ਨਹੀਂ ਗੱਲ ਪ੍ਰਸ਼ਾਸਨ ਨੇ ਤਾਂ ਰੋਕਣਾ ਹੀ ਹੁੰਦਾ, ਧੱਕੇਸ਼ਾਹੀਆਂ ਕਰਨੀਆਂ ਇਹ ਸਰਕਾਰਾਂ ਨੇ। ਪਰ ਅਸੀਂ ਆਪਣੇ ਜੇ ਧੱਕੇਸ਼ਾਹੀਆਂ ਹੁੰਦੀਆਂ ਤਾਂ ਹੀ ਤਾਂ ਸਾਨੂੰ ਸੜਕਾਂ ਤੇ ਆਉਣਾ ਪਿਆ ਅੱਜ। ਜੇਕਰ ਅੱਜ ਉਮਰਾਂ ਹੰਢਾ ਚੁੱਕੇ ਨੇ, ਸਜ਼ਾ ਭੁਗਤ ਚੁੱਕੇ ਨੇ, ਅੱਜ ਵੀ ਅੰਦਰ ਨੇ ਜਿਨ੍ਹਾਂ ਤੋਂ ਦੇਸ਼ ਨੂੰ ਖਤਰਾ ਹੈ, ਧੀਆਂ ਭੈਣਾਂ ਦੀ ਇੱਜ਼ਤਾਂ ਨੂੰ ਖਤਰਾ, ਉਹ 20 ਦਿਨ ਬਾਅਦ ਬਾਹਰ ਆ ਜਾਂਦੇ ਨੇ। ਤੇ ਜਿਹੜਿਆਂ ਦੇ ਨਾਲ ਅੱਜ ਵੀ ਉਹਨਾਂ ਨੂੰ ਛੱਡਿਆ ਨਹੀਂ, ਜੇ ਉਹ ਮਨੁੱਖੀ ਅਧਿਕਾਰਾਂ ਲਈ ਲੜੇ ਸੀ, ਮਨੁੱਖੀ ਅਧਿਕਾਰਾਂ ਦੇ ਤਹਿਤ ਹੀ ਅਸੀਂ ਕਾਨੂੰਨ ਦੇ ਤਹਿਤ ਗੱਲ ਕਰ ਰਹੇ ਹਾਂ। ਆਪਣੇ ਰਾਜਾ ਕੋਲ ਪਰਜਾ ਆਪਣੇ ਗੱਲ ਰੱਖਣ ਆਈ, ਅਗਰ ਸਾਨੂੰ ਸੁਣਦੇ ਆ ਠੀਕ ਹੈ, ਨਹੀਂ ਫਿਰ ਅਸੀਂ ਆਪਣੇ ਆਪ ਵੱਧ ਕੇ ਅੱਗੇ ਜਾਵਾਂਗੇ। ਅੱਗੇ ਪ੍ਰਸ਼ਾਸਨ ਨੇ ਦੇਖਣਾ ਕਿ ਉਹਨਾਂ ਨੇ ਰਸਤਾ ਦੇਣਾ ਜਾਂ ਨਹੀਂ, ਤੇ ਅਸੀਂ ਤਾਂ ਤਿਆਰ ਹੋ ਕੇ ਅਰਦਾਸ ਕਰਕੇ ਆਏ ਹਾਂ। ਸਰਕਾਰ ਨਾਲ ਇਹਨਾਂ ਨੇ ਕਿਹਾ ਵੀ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਦੇਖੋ ਕੁਰਸੀਆਂ ਤੋਂ ਜਦੋਂ ਬਾਹਰ ਹੁੰਦੇ ਸਾਰੇ ਹੀ ਗੱਲ ਕਰਦੇ ਨੇ। ਪਹਿਲਾਂ ਅਕਾਲੀ ਦਲ ਨੇ ਵੀ ਕੀਤੀ, ਕਾਂਗਰਸ ਨੇ ਵੀ। ਇਸੇ ਮੁੱਦੇ ਤੇ ਅੱਜ ਆਮ ਆਦਮੀ ਪਾਰਟੀ ਬਣੀ ਸੀ। ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਮਿਲਣਗੀਆਂ, ਸਿੰਘਾਂ ਨੂੰ ਛੱਡਿਆ ਜਾਵੇਗਾ, ਨਸ਼ੇ ਬੰਦ ਹੋਣਗੇ। ਪਰ ਤਾਂ ਹੀ ਅਜੇ ਸਾਲ ਵੀ ਨਹੀਂ ਹੋਇਆ, ਸੜਕਾਂ ਤੇ ਉਤਰਨਾ ਪਿਆ ਲੋਕਾਂ ਨੂੰ ਵੋਟਾਂ ਪਾ ਕੇ, ਜੇ ਸੁਣਵਾਈ ਸਾਡੀ ਨਹੀਂ ਹੋ ਰਹੀ। ਆਪਣੇ ਜਥੇ ਨੂੰ ਕੀ ਕਹਿਣਾ ਚਾਹੁੰਦੇ ਹੋ ਸ਼ਾਂਤਮਈ ਬੈਠਣ ਦੇ ਲਈ? ਕਿਉਂਕਿ ਕੱਲ ਵੀ ਨਹੀਂ ਅਸੀਂ ਸ਼ਾਂਤਮਈ ਹੋਏ ਪਰ ਬੈਠਣ ਲਈ ਨਹੀਂ ਆਏ, ਅਸੀਂ ਮਿਲਣ ਲਈ। ਮੁੱਖ ਮੰਤਰੀ ਸਾਹਿਬ ਸਾਨੂੰ ਬਿਠਾ ਲੈਣ, ਅਸੀਂ ਅਰਦਾਸ ਕਰਨ ਲਈ ਉਹਨਾਂ ਨੂੰ ਮਿਲਣ ਲਈ ਆਏ ਹਾਂ। ਅੱਜ ਕੀ ਦਿੱਕਤ ਹੈ? 31 ਦਾ ਜਿਹੜਾ ਹੈ ਇਹਨਾਂ ਨੇ ਸਾਤੋਂ ਸਮਾਂ ਮੰਗਿਆ ਜੀ 10 ਮਿੰਟ ਦਾ, ਉਸ ਤੋਂ ਬਾਅਦ ਸਪਸ਼ਟ ਕਰਦੇ ਆ ਕੀ ਕਰਦੇ ਆ ਉਹ ਦੇਖ ਲੈਣੇ। ਅਸੀਂ ਸਿਰਫ 10 ਮਿੰਟ ਲਈ ਇੱਥੇ ਖੜੇ ਆ ਜਨਾਬ। 144 ਲੱਗੀ ਹੋਈ ਹੈ ਜੀ ਸਰ। ਬਿਲਕੁਲ ਜੀ ਬਿਲਕੁਲ, ਫਿਰ ਸੰਘਰਸ਼ ਤਿੱਖਾ ਹੋਵੇਗਾ। ਜੇਕਰ ਸਰਕਾਰਾਂ ਸਾਡੀਆਂ ਨਹੀਂ ਕਰਦੀਆਂ ਤਾਂ 31 ਨਹੀਂ ਪੂਰੇ ਦੇ ਪੂਰੇ ਜਾ ਕੇ ਫਿਰ ਜਿੱਥੇ ਮਰਜ਼ੀ ਜੇਲ੍ਹਾਂ ਭਰ ਲੈਣ, ਫਿਰ ਪੂਰੀਆਂ ਸੰਗਤਾਂ ਤਿਆਰ ਹੋਣਗੀਆਂ। ਚੰਡੀਗੜ੍ਹ ਦੇ ਆਲੇ ਦੁਆਲੇ ਜਿਹੜਾ ਵੀ ਰਸਤਾ ਮਿਲਿਆ ਉਧਰ ਨੂੰ ਆਵਾਂਗੇ। ਇਹ ਇੱਕ ਵਾਰ ਇਹ ਤਾਂ ਅੱਜ ਤਾਂ ਹੁਣ ਆਪਾਂ ਉਰੇ ਨੂੰ ਆ ਰਹੇ ਨਾ ਦੱਸ ਕੇ ਵੀ ਸਾਨੂੰ ਮਿਲਾ ਦਿਓ। ਅਗਰ ਇਹ ਨਹੀਂ ਮਿਲਾਉਂਦੇ, ਜਿਹੜੇ ਪੰਜਾਬ ਚੋਂ ਰਸਤੇ ਆਉਂਦੇ ਸਾਰੇ ਰਸਤੇ ਨੂੰ ਕਿਤੇ ਨੂੰ ਅਸੀਂ ਆਪਣੇ ਤਰੀਕੇ ਨਾਲ ਸੀਐਮ ਨੂੰ ਮਿਲਣਾ ਹੀ ਹੈ ਜੀ। ਜਾਂ ਸੀਐਮ ਆ ਕੇ ਉਰੇ ਮਿਲ ਲਵੇ ਜਾਂ ਕੋਈ ਆਪਣਾ
ਵੱਡਾ ਕੋਈ ਅਫਸਰ ਅਹੁਦੇਦਾਰ ਜਿਹਨੂੰ ਇਸ ਚੀਜ਼ ਦਾ ਨੌਲੇਜ ਹੋਵੇ ਉਸ ਬੰਦੇ ਨੂੰ ਭੇਜ ਦੇਵੇ। ਅਦਰਵਾਈਜ਼ ਸਾਨੂੰ ਮਜਬੂਰੀ ਹੈ ਸਾਡੀ, ਅਸੀਂ ਜਾਵਾਂਗੇ ਅੱਜ ਨਹੀਂ ਤਾਂ ਕੱਲ ਉੱਤੇ ਅਸੀਂ ਪਹੁੰਚਾਂਗੇ ਹੀ ਪਹੁੰਚਾਂਗੇ। ਪੰਜਾਬ ਪੁਲਿਸ ਨੂੰ ਚਾਹੀਦਾ, ਸਾਨੂੰ ਡੰਡੇ ਮਾਰਦੇ ਆ ਤੇ ਸਾਡੇ ਹੋ ਕੇ ਹੀ ਸਾਨੂੰ ਡੰਡੇ ਮਾਰਦੇ ਆ, ਇਹਨਾਂ ਨੂੰ ਥੋੜਾ ਚਾਹੀਦਾ ਵੇਖਣਾ ਸਾਡੇ ਵੱਲ। ਹਾਂ ਸਾਡੇ ਵੱਲ ਵੇਖਣ ਮਾੜਾ ਕੋ ਖਵਾਲੇ ਆ ਸਾਡੀ ਇਹਨਾਂ ਨੂੰ ਅਸੀਂ ਚਾਹੁੰਦੇ ਕਿ ਜ਼ਰੂਰ ਮਦਦ ਕਰਨਗੇ ਤੇ ਕਰਨੀ ਚਾਹੀਦੀ ਹੈ। ਕਾਨੂੰਨ ਨੂੰ ਠੀਕ ਹੈ ਪਾਲਣਾ ਅਸੀਂ ਵੀ ਕਰਨੀ, ਇਹਨਾਂ ਨੇ ਕਾਨੂੰਨ ਨੂੰ ਲਾਗੂ ਜੇਕਰ ਕਾਨੂੰਨ ਦੇ ਰਖਵਾਲੇ ਨੇ ਅਸੀਂ ਫਿਰ ਕਾਨੂੰਨ ਤਹਿਤ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਲੈਣ ਵਾਸਤੇ ਕਾਨੂੰਨ ਤਹਿਤ ਹੀ ਆਪਣੀ ਮੰਗ ਲੈ ਕੇ ਆਏ ਆ। ਫਿਰ ਇਹ ਸੁਣ ਕੇ ਹਾਂ ਠੀਕ ਹੈ ਪਰਜਾ ਆਈ ਆਪਣੇ ਰਾਜੇ ਨੂੰ ਮਿਲਣ, ਕਾਨੂੰਨ ਦੇ ਤਹਿਤ ਸਾਨੂੰ ਮਿਲਾ ਦੇਣ, ਇਹ ਤਾਂ ਸਾਡਾ ਰਾਈਟ ਬਣਦਾ ਨਾ ਕਾਨੂੰਨ ਦੇ ਤਹਿਤ ਆਪਣੇ ਰਾਜੇ ਨੂੰ ਮਿਲਣਾ। ਜੇਕਰ ਉਹ ਰਾਜਾ ਅੰਨਾ ਹੋ ਜਾਂਦਾ ਹੈ, ਕੁਛ ਹੋ ਜਾਂਦਾ ਹੈ, ਬੋਲਾ ਹੋ ਜਾਂਦਾ ਹੈ, ਤਾਂ ਸਾਨੂੰ ਅੱਜ ਇਹ ਬੋਲਣਾ ਪੈ ਰਿਹਾ ਹੈ। ਸੋ ਕੀ ਆਪਣੇ ਨਾਲ ਦੇ ਸਿੰਘਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ? ਅੱਜ ਲੋਕ ਹਿੱਤ ਜਥਾ ਤੁਹਾਡਾ ਬੜੌਤੀ ਤੋਂ ਆਇਆ ਹੈਗਾ, ਕਿਉਂਕਿ ਕੱਲ ਜਿਹੜਾ ਜਥਾ ਸੀਗਾ ਵਾਰਿਸ ਪੰਜਾਬ ਦੇ ਦਾ, ਉਹਨਾਂ ਨੇ ਫਿਰ ਕਿਹਾ ਸੀ ਵੀ ਉਹਨਾਂ ਜਦ ਤੱਕ ਪੁਲਿਸ ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਸੀਐਮ ਮਾਨ ਨੂੰ ਮਿਲਣ ਵਾਸਤੇ ਮੀਟਿੰਗ ਵੀ ਚੱਲ ਰਹੀ ਹੈ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸਾਡੇ ਬੰਦੇ ਤੇ ਇੱਕ ਜਗਦਾਰੇ ਤੇ ਇੱਕ ਵੀ ਦੱਸੇ ਕੋਈ ਐਸਾ ਹੀ ਵੀ ਕੋਈ ਨਾ ਕੋਈ ਮਾੜਾ ਕੰਮ ਕੀਤਾ ਵਾ ਹੋਵੇ। ਠੀਕ ਆ, ਉਹਨਾਂ ਨੇ ਇੱਕ ਸੋਚਤਾ ਉਹਨੇ ਕਿੰਨਾ ਕੰਮ ਕੀਤਾ, ਕਿੰਨੇ ਮੁੰਡੇ ਜਾ ਕੇ ਮਰਵਾਏ ਆ। ਅੱਜ ਦਾ ਕੀ ਪ੍ਰੋਗਰਾਮ ਹੈ ਤੁਹਾਡਾ? ਪ੍ਰੋਗਰਾਮ ਜਾਣਾ ਮੁੱਖ ਮੰਤਰੀ ਨਾਲ ਗੱਲ ਕਰਾਂਗੇ। ਇਹ ਸਾਨੂੰ ਰੋਕੀ ਜਾਂਦੇ ਨੇ, ਕਿਉਂ ਰੋਕਦੇ ਆ? ਇਹ ਕਿਹਦੇ ਬਣਾਏ ਨੇ? ਤਨਖਾਹ ਸਾਡੀ ਦਿੰਦੇ ਆ, ਖੇਤੀ ਤੋਂ ਸਭ ਕੁਝ ਚੱਲਦਾ। ਕੋਈ ਓਐਸਡੀ ਕੋਈ ਆਇਆ ਤੁਹਾਡੇ ਕੋਲ? ਕੋਈ ਓਐਸਡੀ ਗੱਲ ਕਰਨ ਵੀ ਸਾਡੇ ਇੱਥੇ ਹੁਣ ਕਿਹੜਾ ਆਉਂਦਾ? ਦੇਖ ਲੈ ਮੁੰਡੇ ਖੜੇ ਆ ਮੂਰੇ, ਜਿਹੜਾ ਸਾਡਾ ਮੂਰੇ ਲੀਡਰ ਤੇਰੇ ਤੋਰਿਆ ਉਹ ਗੱਲ ਕਰੂਗਾ। ਸਾਨੂੰ ਰੋਕਦੇ ਕਿਉਂ ਨੇ ਇਹ? ਕੀ ਨਾ ਤੁਹਾਡਾ ਕਿਹੜਾ ਜਥੇ ਚੋਂ ਆਏ ਹੋ? ਅਸੀਂ ਜਥੇ ਸਾਡਾ ਨਾਮ ਖਾਲਸਾ ਭਰਪੂਰ ਸਿੰਘ ਆ। ਅਸੀਂ ਆਇਆਂਗੇ ਗੁਰਦੁਆਰਾ ਸੰਤ ਆਸ਼ਰਮ ਈਸਰ ਫਤਿਹਗੜ੍ਹ 5 ਕਿਲੋਮੀਟਰ ਤੋਂ ਆਏ ਆ। ਸਵਾ ਲੱਖ ਖਾਲਸਾ ਦਾ ਕੱਲਾ ਲੈਣੀਆਂ ਹੁੰਦੀਆਂ ਉਦੋਂ ਇਹਨਾਂ 'ਚ ਹੀ ਆਣ ਕੇ ਵੋਟਾਂ ਮੰਗੀਆਂ ਉਹਨੇ। ਜਦੋਂ ਭਗਵੰਤ ਮਾਨ ਵੋਟਾਂ ਮੰਗਦਾ ਸੀ, ਇਹ ਸਾਡੇ 'ਚ ਆਣ ਕੇ ਵੋਟਾਂ ਮੰਗਦੇ, ਉਦੋਂ ਦੇ ਇਹਨੂੰ ਕਿਸੇ ਨੇ ਕੁਝ ਕਰ ਨਾ ਦਿੱਤਾ ਤੇ ਉਦੋਂ ਤੇ ਕਹਿੰਦੇ ਮੈਂ ਸਿਕਿਉਰਿਟੀ ਵੀ ਨਹੀਂ ਲੈਣੀ। ਹੁਣ ਸਾਰੇ ਜੀਆਂ ਨਾਲ ਸਿਕਿਉਰਿਟੀ ਤੇ ਸਿਉਨੇ ਨਾਲ ਲੱਦੇ ਪਏ ਨੇ। ਮੈਂ ਕਹਿੰਦਾ 2-2 ਕੁਆਂਟਲ ਇਹਨਾਂ ਦੇ ਸਿਉਨਾ ਪਾਇਆ। ਸਾਡੀ ਮਾਤਾ ਜਿਹੜੀ ਭਗਵੰਤ ਮਾਨ ਦੀ ਮਾਂ, ਸਾਡੀ ਵੀ ਚੱਲ ਮਾਂ ਸਤਿਕਾਰ ਕਰਨੇ, ਇਹਨਾਂ ਨਾਲ ਮੋਟਾ ਜਿਵੇਂ ਉਹ ਟਰਾਲੀ ਦੇ ਐਂਗਲ ਹੁੰਦੀ ਏਡਾ ਨਾ ਮੋਟੇ ਇੱਥੇ ਕੜੇ ਪਾਏ ਆ ਤੇ ਉਦੋਂ ਆਂਦੇ ਸੀ ਅਸੀਂ ਆਹ ਨਹੀਂ ਕਰਨਾ, ਸਾਰਾ ਕੁਝ ਹੀ ਕਰਦੇ ਪਏ, ਸਿਕਿਉਰਿਟੀਆਂ ਵੀ ਲੈਂਦੇ ਪਏ ਨੇ। ਯਾਰ ਛੱਡਦੇ ਨਹੀਂ ਪਹਿਲੇ ਕੰਮ, ਜਿਵੇਂ ਪਹਿਲਾਂ ਉਵੇਂ ਹੀ ਹੋਟਲਾਂ 'ਚ ਰੋਟੀਆਂ ਖਾਂਦੀ, ਉਵੇਂ ਹੀ ਪੰਜਾਬ ਤੇ ਮੰਨ ਲਓ ਜਿਹੜਾ ਖਾਂਦੇ ਪੰਜਾਬ ਦਾ ਉਹੀ ਕੰਮ ਕਰਦੇ ਪਏ। ਨਾ ਨਾ ਸਾਈਕਲ ਤੋਂ ਵੀ ਭੈੜਾ ਨਿਕਲਿਆ ਇਹ ਬੰਦਾ। ਤੇ ਕੋਨੀ ਇਹ ਨੌਜਵਾਨ ਅਸੀਂ ਕਿਤੇ ਖੜੇ ਨਹੀਂ ਕਰ ਸਕਦੇ ਜੀ, ਭੁੱਲੇ ਵੇ ਸੀ ਮਗਰ ਲੱਗੇ ਫਿਰਦੇ ਜਿਵੇਂ ਦੀ ਰੇੜੀ ਤਰ੍ਹਾਂ ਜਿਹੜੇ ਸਾਡੇ ਨੇ ਤੁੰਨ ਦੇਣਗੇ। ਜਿਵੇਂ ਸਾਡੀ ਗੱਲ ਤੱਕ ਉਹਨਾਂ ਦੀ ਗੱਲ, ਜਿਵੇਂ ਇਹਨਾਂ ਨੇ ਦੂਜਾ ਆਪਣੇ ਆ ਬਾਦਲਾਂ ਨੂੰ ਜਿਹੜੇ ਕਹਿੰਦੀ ਅਸੀਂ ਸਾਡੀ ਕਿੱਲੇ ਨਾਲ ਵੱਜੀ ਏ, ਤੇ ਜਿਹੜੀ ਆ ਇੰਦਰਾ ਗਾਂਧੀ ਵਾਲਿਆਂ ਦੀ ਵੇ ਉੱਡ ਗਏ ਕਿ ਨਹੀਂ, ਉਹਦੇ ਜ਼ਮਾਨਤਾਂ ਹੀ ਜ਼ਬਤ ਹੋਈਆਂ। ਗਾਂ ਨੂੰ ਹੋਵੇਗਾ ਭਗਵੰਤ ਨਾਲ ਵੀ ਇਹੀ ਕੰਮ ਨਾ ਹੋਇਆ ਤਾਂ ਇੱਥੇ ਲਗਾ ਲਓ, ਇਹ ਕੰਮ ਹੀ ਹੋਣਾ। 2013 ਦੇ ਵਿੱਚ ਭਾਈ ਗੁਰਬਖਸ਼ ਸਿੰਘ ਨੂੰ ਮਿਲੇ ਸੀ ਬੰਦੀ ਸਿੰਘਾਂ, ਹਾਂਜੀ ਦਾਅਵਾ ਕਰਦੇ ਰਹੇ ਤੇ ਹੁਣ ਸਮੱਸਿਆ ਕੀ, ਉਹਨਾਂ ਨੂੰ ਰਿਹਾਈ ਕਿਉਂ ਨਹੀਂ ਕਰਨਾ ਚਾਹੁੰਦੇ? ਹਾਂ ਦਾ ਨਾਰਾ ਕਿਉਂ ਨਹੀਂ ਮਾਰਦੇ? ਇਹ ਜਿਹੜਾ ਦਿੱਲੀ ਦਾ ਗੱਲ ਤੇ ਦਿੱਲੀ ਦਾ ਨਾ ਰੌਲਾ ਤੇ ਦਿੱਲੀ ਦਾ ਹੱਥ ਠੋਕਾ ਬਣ ਗਿਆ। ਗੱਲ ਤੇ ਦਿੱਲੀ ਦੀ ਸਾਰੀ ਦਿੱਲੀ ਦੇ ਮਗਰ ਲਾ ਕੇ, ਕੇਜਰੀਵਾਲ ਦੇ ਚੱਡੇ ਦੇ ਮਗਰ ਲਾ ਕੇ ਕੰਮ ਕਰਦਾ ਪਿਆ। ਇਹਨੂੰ ਪੰਜਾਬ ਦੀ ਜਨਤਾ ਨੇ ਬਣਾਇਆ ਸੀ, ਇਹਨੂੰ ਦਿੱਲੀ ਨੇ, ਜਿਹੜਾ ਦਿੱਲੀ ਦਾ ਥੱਲੇ ਲਾ ਕੇ ਕੰਮ ਕਰੇਗਾ ਜ਼ਿੰਦਗੀ 'ਚ ਪੰਜਾਬ ਦਾ ਭਲਾ ਨਹੀਂ ਸੋਚ ਸਕਦਾ। ਭਗਵੰਤ ਮਾਨ ਨੂੰ ਇੱਕ ਇਹ ਵੀ ਬੇਨਤੀ ਕਿ ਸੰਗਰੂਰ ਦੇ ਵਿੱਚ ਇਹਨਾਂ ਦੀ ਰਾਜਧਾਨੀ ਉੱਡ ਗਈ ਹੈ ਨਾ, ਜਾਂ ਗਾਂ ਹੁਣ ਜਿਹੜੀ ਆਉਣ ਵਾਲੇ 2024 ਇਹ ਉੱਡ ਜਾਣ ਦੇ, ਉਰੋਂ ਵੀ ਇਹਨਾਂ ਲੱਭਣਾ ਉਰੋਂ ਵੀ ਨਹੀਂਗਾ। ਇਹ ਮੈਂ ਕਹਿੰਦਾ ਨੌਜਵਾਨਾਂ ਨੂੰ ਇਹਨੂੰ ਗਾਂ ਸਬਕ ਸਿਖਾ ਦਿਓ। ਭਗਵੰਤ ਮਾਨ ਨੂੰ ਪਤਾ ਲੱਗ ਜੇ ਕਿ ਲੋਕਾਂ ਨਾਲ ਕਿਵੇਂ ਹੇਰਾਫੇਰੀਆਂ ਕਰਕੇ ਕੰਮ ਬਣਾਈਦਾ। ਕੱਲਾ ਕੁਰਸੀ ਦਾ ਭੁੱਖਾ ਨਿਕਲਿਆ, ਕੱਲਾ ਕੁਰਸੀ ਦਾ ਭੁੱਖਾ। ਜੇ ਕਾਂਗਰਸ ਦੇ ਨੁਮਾਇੰਦੇ ਦੀ ਗੱਲ ਕਰੀਏ, ਰਵਨੀਤ ਬਿੱਟੂ ਦੀ ਗੱਲ ਕਰੀਏ, ਹਾਲਾਂਕਿ ਉਹ ਕਾਨੂੰਨ ਦੀ ਗੱਲ ਕਰਦੇ, ਇੰਡੀਅਨ ਸੰਵਿਧਾਨ ਦੀ ਗੱਲ ਕਰਦੇ, ਲੱਗਦਾ ਨਹੀਂ ਕਿ ਜਿਹੜੇ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਭਾਰਤ ਦੇ ਨਿਜ਼ਾਮ ਦੇ ਅਨੁਸਾਰ, ਫਿਰ ਉਹਨਾਂ ਵਾਸਤੇ ਰਿਹਾਈ ਦੇ ਵਿੱਚ ਅੜਚਨ ਕਿਉਂ ਬਣਦੇ ਨੇ? ਰਵਨੀਤ ਬਿੱਟੂ ਹੋਣ ਜਾਂ ਹੋਰ ਬਿੱਟੂ ਦੇ ਬੇਅੰਤੇ ਬੁੱਚੜ ਦਾ ਪੋਤਰਾ, ਉਹ ਕੋਈ ਸੱਕਾ ਨਹੀਂ ਆਪਣਾ, ਕੋਈ ਆਪਣਾ ਬੇਲੀ ਨਹੀਂ। ਉਹਨੇ ਆਪਣੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਾਉਣਾ। ਉਹ ਤੇ ਕਹਿੰਦਾ ਸੀ ਕਿ ਜਦੋਂ ਦਿੱਲੀ ਕਹਿੰਦਾ ਸੀ ਜੀ ਉਹਨੇ ਰੱਦ ਕਰਤੇ ਆਪਣੇ ਮੰਨ ਲਓ ਇਹ ਬਿੱਲ, ਤੇ ਉਦੋਂ ਮੈਂ ਵੀ ਆਪਦਾ ਸਾਰੇ ਜੀ ਲਿਖ ਕੇ ਦੇ ਦਿਆਂਗੇ। ਤੇ ਕਿਤੇ ਅਸੀਂ ਪਹਿਲੀ ਗੱਲ ਇਹਨਾਂ ਦੇ ਭਿਖਾਰੀ ਨਹੀਂ, ਇਹਨਾਂ ਤੋਂ ਅਸੀਂ ਕੁਝ ਨਹੀਂ ਲਿਖਾਉਣਾ ਚਾਹੁੰਦੇ, ਪਰ ਇਹ ਆਪਦੀ ਜ਼ਬਾਨ ਤੇ ਇਹ ਥੁੱਕ ਕੇ ਜੀ ਚੱਟਦਾ ਪਿਆ। ਇਹਨੇ ਹੁਣ ਉਹ ਗੱਲ ਤੇ ਪੂਰਾ ਲਵੇ ਜਿਹੜਾ ਉਹ ਕੰਮ ਕੀਤਾ ਕਰੇ। ਇਹ ਕੋਈ ਬਿੱਟੂ ਬੁੱਟੂ ਬੁੱਚੜ ਸਾਰੇ ਇੱਕੋ ਹੀ, ਇਹ ਥਾਲੀ ਤੇ ਚੱਟੇ ਪੱਟੇ
ਇਹਨਾਂ ਦਾ ਤਬਾਰ ਨਹੀਂ ਕਰਨਾ ਚਾਹੀਦਾ। ਮੈਂ ਤੇ ਇਹ ਕਹਿਣਾ ਭਰਾਵਾਂ ਨੂੰ ਕਿ ਗਾਂ ਸੱਚ ਮੰਗਣ ਵਾਲੇ ਇੱਕ ਪਾਸੇ ਦੂਏ ਨੇ ਬਿਲਕੁਲ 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 ਦੋਗਲੇ ਤੁਹਾਨੂੰ ਨਹੀਂ ਪਤਾ, ਸਾਰਿਆਂ ਨੂੰ ਪਤਾ ਕੀ ਸੱਚ ਆ ਕੀ ਗਲਤ ਆ। ਜਿਹੜਾ ਚੰਡੀਗੜ੍ਹ ਹੈ 22 ਪਿੰਡ ਜਾੜ ਕੇ ਪੰਜਾਬ ਦੇ ਬਣਿਆ ਹੈ, ਅੱਜ ਉੱਥੇ ਸਿੱਖਾਂ ਦੀ ਐਂਟਰੀ ਨਹੀਂ ਹੋ ਰਹੀ, ਕੀ ਕਹੋਗੇ? ਬਿਲਕੁਲ ਇਹ ਕੰਮ ਸਾਰਾ ਸਰਕਾਰਾਂ ਦਾ ਵੇਲ ਇਹ ਗੁਲਾਮੀ ਹੈ। ਆ ਵੇਖੋ ਕਿ ਉਹਨੇ ਕੀਤੀ ਆਪਦੀ ਕਿੱਡੀ ਬੇਅਬਦੀ ਕੀਤੀ ਤੇ ਕਈ ਗੁਰੂ ਦੀ ਬੇਅਬਦੀ ਕੀਤੀ ਤੇ ਆ ਵੇਖੋਗੇ ਧੀਆਂ ਭੈਣਾਂ ਨਾਲ ਤੇ ਲੋਕੀ ਪਹਿਲੀ ਗੱਲ ਬੇਸ਼ਰਮ ਕਿ ਜਿਹੜੇ ਆਉਂਦੇ ਪਰ ਮੈਂ ਤਾਂ ਸਿੱਧੀਆਂ ਗੱਲਾਂ ਕਰਾਂਗਾ ਪੇਂਡੂ ਵਾਲੀ ਕਹਿੰਦੀ ਗੁਫਾ 'ਚ ਘਲਾਉਂਦੇ ਧੀਆਂ ਭੈਣਾਂ ਨੂੰ ਸ਼ਰਮੇ ਨਾਲ ਲੋਕਾਂ ਨੂੰ ਆਉਣੀ ਚਾਹੀਦੀ ਡੁੱਬ ਕੇ ਮਰ ਜਾਣ ਕਿ ਆਪਦੀਆਂ ਧੀਆਂ ਨਾਲ ਹੀ ਮਾੜੇ ਚੰਗੇ ਕੰਮ ਇਹ ਕੁੜੇ ਪਖੰਡੀ ਤੋਂ ਕਰਾਉਂਦੇ ਤੇ ਉਹਨੂੰ ਗੁਰੂ ਮੰਨਦੇ। ਕਈ ਤਾਂ ਸਾਡੇ ਵੀ ਰਿਸ਼ਤੇਦਾਰ ਉਹਨੂੰ ਮੰਨਦੇ, ਕਹਿੰਦੇ ਕਿ ਪਹਿਲੇ ਗੁਰੂ ਨਹੀਂ ਸੀ ਜੇਲ੍ਹਾਂ 'ਚ ਗਏ। ਇਹ ਕੁੱਤਾ ਬੰਦਾ ਸਾਡੇ ਪਹਿਲੇ ਗੁਰੂਆਂ ਨਾਲ ਰਲ ਗਿਆ ਹੈ। ਇਹ ਪਖੰਡੀ ਸਰਕਾਰਾਂ ਦਾ ਸਰਕਾਰਾਂ ਵੋਟਾਂ ਕਰਕੇ ਇਹਨੂੰ ਛੱਡਦੀਆਂ ਤੇ ਸਾਡੇ ਸਾਰੇ ਵੇਖੋ ਆਪਦੀਆਂ ਭੁਗਤੀ ਬੈਠੇ ਨੇ, ਸਜ਼ਾਵਾਂ ਵੀ ਤੇ ਨਹੀਂ ਕਰਦੇ। ਇਹ ਨੌਜਵਾਨਾਂ ਨੂੰ ਏਕਾ ਕਰਕੇ ਜਿਵੇਂ ਦਿੱਲੀ ਜਿੱਤੀ ਐਵੇਂ ਜਿੱਤਣੀ ਹੈ ਵੀ ਆਪਾਂ ਜਿੱਤਣਾ ਆ ਆਪਦਾ ਮੁੱਛ ਦਾ ਸਵਾਲ ਹੈ। ਇਹ ਜਿਹੜਾ ਜਥਾ ਹੁਣ ਰੋਜ਼ ਇੱਥੇ ਆ ਕੇ ਕੱਲ ਸਤਨਾਮ ਵਾਹਿਗੁਰੂ ਜਾਪ ਕਰਕੇ ਮੁੜ ਗਿਆ, ਅੱਜ ਫੇਰ ਆ ਕੇ ਮਸਲਾ ਕੀ ਆ ਹੁਣ? ਮੁੱਖ ਮੰਤਰੀ ਤੱਕ ਮੁੱਖ ਮੰਗ ਕੀ ਹੈਗੀ ਤੁਹਾਡੀ? ਜੇ ਬਾਈ ਜੀ ਨਾ ਇਹਨਾਂ ਮਿਲਣ ਦਿੱਤਾ ਇਹਨਾਂ ਯੋਧਿਆਂ ਨੇ ਸਭ ਤੋੜ ਕੇ ਮੁੱਖ ਮੰਤਰੀ ਦੀ ਕੋਠੀ ਦਾ ਘਰਾਓ ਵੀ ਕਰਨਗੇ। ਸਭ ਕੋ ਕਹਿੰਦੇ ਅਸੀਂ ਜਿਹੜੀਆਂ ਮੰਗਾਂ ਰੱਖੀਆਂ ਉਹਦੀਆਂ ਪੂਰੀਆਂ ਕਰਾਂਗੇ ਤੇ ਅਸੀਂ ਇੱਥੇ ਉੱਠਣਾ ਨਹੀਂ। ਅੱਗੇ ਮੋਦੀ ਵੀ ਕਹਿੰਦੇ ਮੈਂ ਨਹੀਂ ਕਦੀ ਮੰਨਿਆ ਤੇ ਉਹਦੀ ਧੌਣ 'ਚ ਗੋਡਾ ਦੇ ਕੇ ਮਨਾਏ ਬਿੱਲ। ਇਹ ਵੀ ਉਵੇਂ ਹੀ ਕੰਮ ਹੋਣਾ ਸਾਰਾ। ਜਗਤਾਰ ਸਿੰਘ ਹਵਾਰਾ ਦੀ ਪੇਸ਼ੀ ਨੂੰ ਲੈ ਕੇ ਮੇਨ ਮੰਗ ਹੈਗੀ ਹੈ ਵੀ ਪੇਸ਼ੀ ਫਿਜ਼ੀਕਲੀ ਇੱਥੇ ਹੋਣੀ ਚਾਹੀਦੀ ਹੈ। ਜੇ ਉਹਦੇ ਸਹਿਮਤੀ ਬਣ ਜਾਂਦੀ ਹੈ ਸ਼ਾਇਦ ਇਹ ਜਥੇ ਜਿਹੜੇ ਇੱਥੇ ਆਉਣੇ ਬੰਦ ਹੋ ਜਾਣ, ਮੋਰਚਾ ਉੱਥੇ ਚੱਲਦਾ ਰਹੇ। ਨਹੀਂ ਉਹ ਜੋ ਇਹਨਾਂ ਆਪਣੇ ਮੰਨ ਲਓ ਮੇਨ ਆਪਣੇ ਜਿਹੜੇ ਨੇ ਉਹਨਾਂ ਨੇ ਜੋ ਕਿਹਾ ਉਹ ਮੰਗਾਂ ਅਸੀਂ ਤੇ ਉਹਨਾਂ ਦੇ ਨਾਲ ਆ, ਉਹਨਾਂ ਦੇ ਪਿੱਛੇ ਆ। ਜੇ ਸਾਨੂੰ ਮਰਨਾ ਵੀ ਪਿਆ ਸ਼ਹੀਦੀ ਵੀ ਦੇਣੀ ਪਈ ਅਸੀਂ ਆਪਦੇ ਯੋਧਿਆਂ ਲਈ ਦਿਆਂਗੇ ਕਿ ਇੱਥੇ ਜੇ ਉਹ ਜਿੰਨਾ ਉਹਨਾਂ ਘਾਣ ਕੀਤਾ ਉੱਚੜਨੇ ਤੇ ਜੇ ਨਾ ਇਹ ਯੋਧੇ ਨੂੰ ਦੋਧਾ ਲਾਉਂਦੇ ਤੇ ਇੱਥੇ ਜਿਵੇਂ ਚੋਣ ਆ ਰਹੀ ਜਲੰਧਰ ਉਹ ਪਤਾ ਲੱਗ ਜੂਗਾ। ਅਜੇ ਲੋਕ ਸਮਝਾ ਦਿੰਦੇ ਲੋਕਾਂ ਕੋਲ ਤਾਕਤ ਹੈ। ਤਾਂ ਸੰਗਤ ਦੇ ਵੱਲੋਂ ਵੱਡਾ ਪ੍ਰੋਗਰਾਮ ਉਲੀਕ ਦਿੱਤਾ ਗਿਆ ਕਿ ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ 2 ਜੱਥੇ ਗਏ ਨੇ ਤਾਂ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਪਹਿਲੇ 2 ਦਿਨਾਂ ਦੇ ਵਿੱਚ। ਤਾਂ ਅੱਜ ਤੀਜਾ ਦਿਨ ਹੈ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਗ੍ਰਿਫਤਾਰੀ ਵੀ ਨਹੀਂ ਕੀਤੀ ਜਾ ਰਹੀ ਔਰ ਜਿੰਨੇ ਗ੍ਰਿਫਤਾਰੀਆਂ ਦੇਣ ਵਾਸਤੇ ਸਿੰਘ ਆਏ ਨੇ ਜਾਂ ਉਹਨਾਂ ਦੇ ਨਾਲ ਸੰਗਤ ਆਈ ਹੈ ਤਾਂ ਜਿਹੜੀ ਅੱਗੇ ਕੂਟ ਕਰਨ ਵਾਸਤੇ ਵੱਡਾ ਪ੍ਰੋਗਰਾਮ ਦਿੱਤਾ ਗਿਆ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਤਕਰੀਬਨ ਗਿਣਤੀ ਦੇ ਕੁਝ ਬਾਕੀ ਮਿੰਟ ਨੇ, ਅਗਲੇ ਕੁਝ ਮਿੰਟਾਂ ਦੇ ਵਿੱਚ ਕਿਸ ਤਰੀਕੇ ਦਾ ਪ੍ਰੋਗਰਾਮ ਦਿੱਤਾ ਜਾਂਦਾ ਹੈ। ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੇ ਮੋਰਚੇ ਦੀ ਅਗਵਾਈ ਕਰਨ ਵਾਸਤੇ ਅੱਜ ਸਿੰਘਾਂ ਦਾ ਜਥਾ ਆਇਆ ਹੈ ਜਾਂ ਹੋਰ ਕਰਮਚਾਰੀ ਆਏ ਨੇ ਉਹਨਾਂ ਦੇ ਨਾਲ ਵਾਰਤਾਲਾਪ ਪੂਰੀ ਗੱਲਬਾਤ ਵੀ ਹੋ ਰਹੀ ਹੈ। ਤਾਂ ਇਹ ਵੀ ਜ਼ਿਕਰਯੋਗ ਰਹੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪੂਰਾ ਵਾਰਤਾਲਾਪ ਹੁੰਦਾ ਹੈ ਕਿ ਪੂਰੀ ਰੂਪਰੇਖਾ ਸਾਨੂੰ ਇੱਧਰ ਤੋਰਿਆ ਕਰਦੇ ਨਹੀਂ ਉਹ ਹਾਈ ਕਮਾਂਡ ਆਪਣੀ ਗੱਲ ਮਾਰੀ ਸੀ ਤਾਂ ਸਾਨੂੰ ਜੋ ਅਰਦਾਸ ਕਰਕੇ ਭੇਜਿਆ ਉਹ ਤੁਹਾਨੂੰ ਅਸੀਂ ਕਰਨਾ ਦੱਸੋ ਉਹਦੇ ਪਿੱਛੇ ਮੁੜੀਏ। ਗੱਲ ਹੈ ਆਪਣੀ ਇਹੀ ਗੱਲ ਹੋਈ ਸੀ ਕਿ ਅੱਗੇ 144 ਮੈਜਿਸਟਰੇਟ ਸਾਹਿਬ ਨੇ ਕਹਿਤਾ ਅੱਗੇ ਨਹੀਂ ਜਾ ਸਕਦੇ, ਤੁਸੀਂ ਅਰੈਸਟ ਕਰ ਲਓ। ਜਿਹੜੇ ਅਰੈਸਟ ਕਰਨੇ ਤੁਸੀਂ ਬੰਦੇ ਦੱਸ ਦਿਓ। ਸਾਰੇ ਕਰੋ ਨਾ ਜਿਹੜੀਆਂ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ 31 ਸਿੰਘ ਪਹਿਲਾਂ ਅਰੈਸਟ ਹੋਣਾ ਚਾਹੁੰਦੇ ਨੇ ਜਿਸ ਤਰੀਕੇ ਦੇ ਨਾਲ ਪਹਿਲਾਂ ਕੀਤੇ ਗਏ ਨੇ, ਤਾਂ ਅੱਜ ਨਾਲ ਆਈ ਹੈ ਸਮਰਥਨ ਕਰਨ ਵਾਸਤੇ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਸਾਰੀ ਸੰਗਤ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਤਾਂ ਉਹਨਾਂ ਪੁਲਿਸ ਪ੍ਰਸ਼ਾਸਨ ਦੇ ਵਾਸਤੇ ਵੀ ਵੱਡੀ ਚੁਣੌਤੀ ਹੈ। ਤਾਂ ਕੁਝ ਮਿੰਟਾਂ ਤੱਕ ਜਿਹੜਾ ਅਗਲਾ ਦ੍ਰਿਸ਼ ਹੋਵੇਗਾ ਉਹ ਵੀ ਦੇਖਣ ਯੋਗ ਰਹੇਗਾ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲਬਾਤ ਹੋ ਰਹੀ ਹੈ। ਜਿਹੜੇ ਮੋਰਚੇ ਦੇ ਆਗੂਆਂ ਦੇ ਵਿੱਚੋਂ ਵੀ ਕੁਝ ਨੁਮਾਇੰਦੇ ਨੇ ਔਰ ਹੋਰ ਵੀ ਇੱਥੇ ਜਿਹੜੇ ਕਹਿ ਸਕਦੇ ਹਾਂ ਕਿ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਰਦਾਸਾਂ ਸੋਧ ਕੇ ਚੱਲੇ ਹੋਏ ਸਿੰਘ ਨੇ ਉਹਨਾਂ ਦੀ ਕੀ ਪ੍ਰਤੀਕਿਰਿਆ ਰਹੇਗੀ, ਇਹ ਵੀ ਜਿਹੜਾ ਤਮਾਮ ਕੁਝ ਹੈ ਜ਼ਿਕਰਯੋਗ ਰਹੇਗਾ, ਦੇਖਣਯੋਗ ਰਹੇਗਾ। ਔਰ ਪੂਰੀ ਰੂਪਰੇਖਾ ਵੀ ਕਿਤੇ ਨਾ ਕਿਤੇ ਉਸ ਦੇ ਉੱਪਰ ਵੀ ਹੈ ਜਿਹੜੇ ਤਮਾਮ ਲੋਕ ਨੇ ਉਹਨਾਂ ਦਾ ਧਿਆਨ ਬਣਿਆ ਹੋਇਆ। ਆ ਰਿਹਾ ਸੁੱਚੇ ਪ੍ਰੋਗਰਾਮ ਆਇਆ ਇੱਕ ਮਿੰਟ ਹਾਂਜੀ ਜਿਹੜੀ ਹੈ ਜਥੇਬੰਦੀ ਦੇ ਬੰਦੇ ਤੁਹਾਡੇ ਜਿਹੜੇ ਮੈਂਬਰ ਲੈਵਲ ਤੇ ਮੀਟਿੰਗ ਉੱਥੇ ਆਲਰੇਡੀ ਚੱਲ ਰਹੀ ਹੈ। ਠੀਕ ਹੈ ਜੀ।
ਸਰਦਾਰ ਬਲਵਿੰਦਰ ਸਿੰਘ, ਐਡਵੋਕੇਟ ਦਿਲਸ਼ੇਰ, ਐਡਵੋਕੇਟ ਅਮਰ ਸਿੰਘ ਚਹਿਲ ਤੇ ਜਸਵਿੰਦਰ ਸਿੰਘ ਰਾਜਪੁਰਾ। ਠੀਕ ਹੈ ਜੀ। ਇਹ ਉਸ ਮੀਟਿੰਗ ਦੇ ਵਿੱਚ ਸ਼ਾਮਲ ਨੇ। ਠੀਕ ਹੈ। ਪੰਜਾਬ ਪੁਲਿਸ ਦੇ ਤੇ ਚੰਡੀਗੜ੍ਹ ਪੁਲਿਸ ਦੇ ਸੀਨੀਅਰ ਅਫਸਰਾਨ ਤੇ ਸਰਕਾਰ ਦੇ ਨੁਮਾਇੰਦੇ ਮੰਤਰੀ ਜਿਹੜੇ ਹੈਗੇ ਨੇ ਉਹ ਉੱਥੇ ਆਲਰੇਡੀ ਇਸ ਮੀਟਿੰਗ ਦੇ ਵਿੱਚ ਚੱਲ ਰਹੇ ਨੇ। ਬਾਕੀ ਜਿਵੇਂ ਮੀਟਿੰਗ ਤੋਂ ਫ੍ਰੀ ਹੁੰਦੇ ਆ ਤੁਸੀਂ ਇਹਨਾਂ ਤੋਂ ਸਰਦਾਰ ਬਲਵਿੰਦਰ ਸਿੰਘ ਹੋਣਾ ਤੋਂ ਜਾਂ ਐਡਵੋਕੇਟ ਦਿਲਸ਼ੇਰ ਜਾਂ ਐਡਵੋਕੇਟ ਅਮਰ ਸਿੰਘ ਚਾਹਲ ਜਾਂ ਜਸਵਿੰਦਰ ਸਿੰਘ ਰਾਜਪੁਰਾ ਤੋਂ ਤੁਸੀਂ ਕੋਈ ਵੀ ਅਪਡੇਟ ਜਿਹੜਾ ਲੈ ਸਕਦੇ ਚਲੋ ਚੱਲਦੀਆਂ ਠੀਕ ਹੈ ਨਹੀਂ ਤੁਹਾਡੇ ਹੀ ਨੁਮਾਇੰਦੇ ਨੇ, ਤੁਹਾਡੇ ਇਸੇ ਪਰਪਸ ਲਈ ਗਏ ਤੁਹਾਡੇ ਨੁਮਾਇੰਦੇ ਨੇ ਜਿਹੜੇ ਮਕਸਦ ਵਾਸਤੇ ਸੁਣੋ, ਜਿਹੜੇ ਮਕਸਦ ਵਾਸਤੇ ਤੁਸੀਂ ਉਰੇ ਆਏ ਹੋ ਇਸੇ ਤੇ ਉੱਥੇ ਵਿਚਾਰ ਚਰਚਾ ਨਹੀਂ ਹੁੰਦੇ ਅਸੀਂ ਵੀ ਮੁੜ ਜੰਨੇ ਸਾਨੂੰ ਤਾਂ ਇਸ ਲਈ ਵੇਟ ਕਰ ਲਓ, ਨਹੀਂ ਦੇ ਰਹੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲਿਓ ਨਾ ਜਦੋਂ ਮੀਟਿੰਗ ਚੱਲ ਰਹੀ ਹੈ ਤਾਂ ਉਸ ਮਤਲਬ ਬਿਲਕੁਲ ਸੁਖਾਵੇਂ ਮਾਹੌਲ 'ਚ ਮੀਟਿੰਗ ਚੱਲ ਰਹੀ ਹੈ। ਤੁਸੀਂ ਬੋਲ ਕੇ ਦੱਸੋ ਫਿਰ ਜੋ ਸੁਖਾਵੇਂ ਮਾਹੌਲ ਤੁਸੀਂ ਆਪਣਾ ਕਰ ਲਓ, ਨਹੀਂ ਦੇਰ ਅਸੀਂ ਤੁਹਾਨੂੰ ਦੇਖੋ ਤੁਹਾਡੇ ਇਹ ਜਥੇਬੰਦੀ ਜਿਹੜੇ ਤੁਹਾਡੇ ਇੱਥੇ ਆਪਣਾ ਸੰਘਰਸ਼ ਵਿੱਢਿਆ ਹੋਇਆ ਹੈ ਇਹ ਸਾਰੇ ਸੰਘਰਸ਼ ਦੇ ਤੁਹਾਡੇ ਮੋਢੀ ਨੇ। ਜਦੋਂ ਇਹ ਤੁਹਾਡੇ ਲੀਡਰ ਜਿਹੜੇ ਮੋਢੀ ਨੇ ਇਹ ਮੀਟਿੰਗ ਕਰ ਰਹੇ ਨੇ ਤਾਂ ਇੱਥੇ ਕਾਪਰ ਹੋਣੇ ਦੇ ਆਪਾਂ 10-15 ਮਿੰਟ ਦਾ ਬਾਅਦ ਦਾ ਟਾਈਮ ਲਾਓ ਹੋਰ ਕੋਈ ਉਹ ਇਹਨਾਂ ਨੂੰ ਪਤਾ ਹੈ ਜੀ ਜਿੰਨਾ ਵਿਚਾਰ ਜਦੋਂ ਮੀਟਿੰਗ ਹੈ ਡੀਕ ਮੈਂ ਕਹਿਣਾ ਜੀ ਗੱਲ ਸੁਣੋ ਇੱਕ ਸੈਕਿੰਡ ਸੰਗਤ ਨਾਲ 10-15 ਮਿੰਟ ਗੱਲ ਕਰ ਲੈਂਦੇ ਨਹੀਂ ਇੱਕ ਮਿੰਟ ਮੇਰੀ ਗੱਲ ਸੁਣੋ। ਆਪਣਾ ਅਜੀਤਪੁਰ ਜੀ ਜਿਹੜੀ ਇੰਨੀ ਦੇਰ ਗੱਲ ਹੋਈ ਹੈ ਇਹੀ ਵੈਰੀਫਾਈ ਕਰ ਲਈ ਕਿ ਅਸੀਂ ਗਲਤ ਨਾ ਤੁਹਾਨੂੰ ਕੋਈ ਦਸੀਏ। ਦੇਖੋ ਜਿੰਨਾ ਚਿਰ ਅੰਦਰੋਂ ਮੈਂ ਫੋਨ ਤੇ ਫੋਨ ਕਰ ਰਿਹਾ ਸੀ ਉਹ ਬਿਜ਼ੀ ਸੀਗੇ ਗੱਲ ਨਹੀਂ ਹੋ ਸਕਦੀ। ਤੁਸੀਂ ਗ੍ਰਿਫਤਾਰ ਵੀ ਕਰ ਲੈਣੇ ਸ਼ਾਮੀ ਸਾਨੂੰ ਮਿਲ ਜਾਏਗਾ ਜੇ ਕੁਝ ਹੋਇਆ ਪਰ ਇੰਨੀ ਜਲਦੀ ਦੇਖੋ ਹੋਣਾ ਨਹੀਂ ਹੋਣਾ ਵੀ ਆਪਾਂ ਇਦਾਂ ਜਥੇ ਆਪਾਂ ਸਾਰੀ ਗੱਲਬਾਤ ਜਿਹੜੀ ਹੈ ਨਾ ਆਪਾਂ ਐਟ ਅ ਟਾਈਮ ਨਹੀਂ ਉਹਦਾ ਹੱਲ ਹੋ ਸਕਦਾ। ਜਦੋਂ ਆਪਾਂ ਟੇਬਲ ਤੇ ਬੈਠਦੇ ਆ ਗੱਲਬਾਤ ਹੁੰਦੇ ਆ ਉਹਦੇ ਕੋਈ ਲੀਗਲ ਤਰੀਕੇ ਹੁੰਦੇ ਨੇ ਕੰਮ ਹਰੇਕ ਕੰਮ ਕਰਨ ਦੇ ਉਹ ਲੀਗਲ ਮੋਡੈਲਿਟੀਜ਼ ਆਪੇ ਡਿਸਕਸ ਕਰਨਗੇ। ਅਸੀਂ ਮੀਟਿੰਗ ਕਰ ਲਈ ਆਪਣੀ ਇਕੱਲੇ ਅਸੀਂ ਲੱਗੇ ਸਾਰਿਆਂ ਨਾਲ ਦੱਸ ਦੇ ਤੁਹਾਨੂੰ ਸਾਰੀ ਗੱਲ ਕਲੀਅਰ ਕਰਾਂਗੇ ਅੱਗੇ ਆ ਜਾਓ ਬਈ ਦੋਵਾਂ ਦੇ ਨਾਲ ਮੀਟਿੰਗ ਚੱਲ ਰਹੀ ਹੈਗੀ ਹੈ ਤੇ ਕੀ ਉਸ ਤੋਂ ਬਾਅਦ ਪਰਮਿਸ਼ਨ ਨੂੰ ਲੈ ਕੇ ਇਸ ਜਥੇ ਦੀ ਜਾਂ ਫਿਰ ਜਿਸ ਲਈ ਮੋਰਚਾ ਲੱਗਾ ਉਹਨੂੰ ਲੈ ਕੇ ਚੱਲ ਰਹੀ ਹੈ? ਉਹ ਮੀਟਿੰਗ ਦੇ ਵਿੱਚ ਹੀ ਜਿਹੜਾ ਹੈਗਾ ਉਹ ਆਪੇ ਡਿਸਾਈਡ ਕਰਨਗੇ। ਮੋਰਚੇ ਦੇ ਜਿਹੜੇ ਮੋਹਰੀ ਆਗੂ ਹੈਗੇ ਨੇ ਉਹਨਾਂ ਦੇ ਨਾਲ ਸੀਨੀਅਰ ਪੁਲਿਸ ਆਫੀਸਰਸ ਪੰਜਾਬ ਪੁਲਿਸ ਦੇ ਤੇ ਚੰਡੀਗੜ੍ਹ ਪੁਲਿਸ ਦੇ ਜਿਹੜੇ ਨੇ ਉਹ ਤੇ ਨਾਲ ਸਰਕਾਰ ਦੇ ਨੁਮਾਇੰਦੇ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਮੀਟਿੰਗ ਚੱਲ ਰਹੀ ਹੈ। ਸੰਗਤ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਇਹ 1:15 ਤੇ ਉਹ ਕਹਿ ਰਹੇ ਸੀ ਕਿ ਅਸੀਂ ਜਾਵਾਂਗੇ 100 ਦੇ ਕਰੀਬ ਸੰਗਤ ਲੈ ਕੇ 144 ਨਹੀਂ ਹੁਣ ਇਹਨਾਂ ਦਾ ਗੱਲ ਹੋ ਗਈ ਹੈ ਤੇ ਮੰਨ ਗਏ ਨੇ ਵੇਟ ਕਰਨਗੇ। ਕਹਿੰਦੇ ਸਾਡਾ ਸ਼ਾਂਤ ਕਹਿੰਦੇ ਕਿ ਪੰਜ ਸਿੰਘ ਕਿ ਪੰਜ ਸਰਪੰਚ ਕੋਠੀ ਤੇ ਅੱਗੇ ਵੀ ਅਸੀਂ ਕੋਈ ਸਰਪੰਚਾਂ ਦੀ ਵੀ ਇਜਾਜ਼ਤ ਦੇਖੇ ਨਹੀਂ ਉਹ ਯੂਟੀ ਦੇ ਵਿੱਚ ਜਿਹੜਾ ਹੈਗਾ ਸੈਕਸ਼ਨ 144 ਲੱਗਿਆ ਹੋਇਆ ਤੇ ਪ੍ਰੋਟੈਸਟ ਮੈਕਸਿਮਮ ਕਿੰਨਾ ਹੁੰਦਾ ਸਰ ਉਹਦੇ ਵਿੱਚ ਪ੍ਰੋਟੈਸਟ ਦੀ ਇਜਾਜ਼ਤ ਨਹੀਂ ਹੁੰਦੀ। ਜੇ ਵੈਸੇ ਤੁਸੀਂ 4 ਜਾਂ 5 ਜਣੇ ਜਾ ਸਕਦੇ ਪ੍ਰੋਟੈਸਟ ਦੀ ਇਜਾਜ਼ਤ ਉਹਦੇ ਚ ਨਹੀਂ। ਪਰ ਉਹ ਕਹਿ ਰਿਹਾ ਸੀ ਜਾਬ ਸਰ ਉਹ ਨਾਮ ਸਿਮਰਨ ਨਹੀਂ ਕਰਨਾ ਉਹਨੇ ਪ੍ਰੋਟੈਸਟ ਤਾਂ ਕਹਿੰਦੇ ਅਸੀਂ ਕਰਨਾ ਨਹੀਂ। ਇਟ ਇਜ਼ ਪਾਰਟ ਆਫ ਪ੍ਰੋਟੈਸਟ। ਸਰ ਤਾਂ ਨਾਮ ਹੈ ਸਰ ਇਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਉਹ ਆਪਾਂ ਕਰ ਸਕਦੇ ਆਪਾਂ ਘਰਾਂ ਚ ਆਮ ਵੀ ਕਰਦੇ ਹਾਂ ਉਹ ਕੋਈ ਪ੍ਰੋਬਲਮ ਨਹੀਂ। ਫਿਰ ਇਹ ਤਾਂ ਸਰ ਇਜਾਜ਼ਤ ਦਿੰਦਾ ਸਰ ਕਿਤੇ ਵੀ ਜਪ ਲਓ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆ ਜਿਹੜਾ 31 ਸਿੰਘਾਂ ਦਾ ਜੱਥਾ ਉਹਨਾਂ ਦੇ ਨਾਲ ਜਿਹੜੀ ਸਮੁੱਚੇ ਰੂਪ ਦੇ ਵਿੱਚ ਸੰਗਤ ਹੈ ਉਹਨਾਂ ਦੇ ਵੱਲੋਂ ਅੱਗੇ ਚਾਲਾ ਪਾਉਣ ਵਾਸਤੇ ਜਿਹੜੀ ਤਿਆਰੀ ਆਰੰਭੀ ਹੋਈ ਹੈ ਤਾਂ ਇੱਥੇ ਵੀ ਪ੍ਰਣ ਕੀਤਾ ਗਿਆ ਕਿ ਉਹ ਬੈਰੀਕੇਡ ਤੋੜ ਕੇ ਜਾਂ ਤੇ ਅੱਗੇ ਜਾਣਾ ਚਾਹੁੰਦੇ ਨੇ ਜਾਂ ਉਹਨਾਂ ਨੂੰ ਸੀਐਮ ਭਗਵੰਤ ਮਾਨ ਦੇ ਨਾਲ ਉਹਨਾਂ ਦਾ ਮਿਲਾਪ ਕਰਵਾ ਦਿੱਤਾ ਜਾਵੇ। ਉਹ ਜਿਹੜੀਆਂ ਆਪਣੀਆਂ ਮੰਗਾਂ ਨੇ ਰੱਖਣਾ ਚਾਹੁੰਦੇ ਨੇ ਔਰ ਸ਼ਾਂਤਮਈ ਤਰੀਕੇ ਦੇ ਨਾਲ ਵਾਹਿਗੁਰੂ ਦਾ ਸਿਮਰਨ ਕੀਤਾ ਜਾ ਰਿਹਾ ਹੈ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਪੂਰਾ ਦ੍ਰਿਸ਼ ਦੇਖ ਸਕਦੇ ਹੋ ਤਾਂ ਕਿਸ ਤਰੀਕੇ ਦੇ ਨਾਲ ਜਿਹੜੇ ਸਿੰਘ ਕਹਿ ਸਕਦੇ ਆ ਕਿ 31 ਸਿੰਘ ਅਰਦਾਸਾ ਕਰਕੇ ਤੁਰੇ ਹੋਏ ਨੇ ਤਾਂ ਉਹਨਾਂ ਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਮੁੱਖ ਨੁਮਾਇੰਦੇ ਨੇ ਉਹਨਾਂ ਦੇ ਵੱਲੋਂ ਰੋਕਣ ਦੀਆਂ ਵੀ ਲਗਾਤਾਰ ਕੋਸ਼ਿਸ਼ਾਂ ਨਿਰੰਤਰ ਜਾਰੀ ਨੇ। ਤਾਂ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਖਾਲਸਾਈ ਨਿਸ਼ਾਨਾਂ ਦੀ ਅਗਵਾਈ ਦੇ ਵਿੱਚ ਸੰਗਤ ਦੇ ਵੱਲੋਂ ਪ੍ਰਣ ਕਰਕੇ ਜਿਹੜਾ ਅੱਗੇ ਲੰਘਣ ਵਾਸਤੇ ਜਿਹੜਾ ਅਪੀਲ ਕੀਤੀ ਜਾ ਰਹੀ ਹੈ। ਇਹਦਾ ਕੁਝ ਨਹੀਂ ਹੈਗਾ ਬੈਰੀਕੇਡ ਸਾਨੂੰ ਨਹੀਂ ਪਰਵਾਹ ਹੈਗੀ ਬੈਰੀਪੁਰੀ ਗੇਟਾਂ ਦੀ। ਇਹ ਤਾਂ ਕੰਦਾ ਕਰ ਦੇਣਾ ਸ਼ਾਂਤਮਈ ਰੱਖੋਗੇ ਤੁਸੀਂ ਪ੍ਰਦਰਸ਼ਨ ਬਾਕੀ ਦੇਖਦੇ ਜੀ ਜੋ ਸਾਡੀ ਭੜਕਾ ਰਹੇ ਸਾਨੂੰ ਅਸੀਂ ਸ਼ਾਂਤਮਈ ਨਾਲ ਹੀ ਚੱਲ ਰਿਹਾ ਜੀ ਪ੍ਰੋਗਰਾਮ ਸਾਡਾ ਸ਼ਾਂਤਮਈ ਨਾਲ ਚੱਲ ਰਿਹਾ ਜੋ ਸਾਨੂੰ ਸਾਡੀ ਜਥੇਬੰਦੀ ਕਹੂਗੀ ਅਸੀਂ ਉਹਨਾਂ ਦੇ ਨਾਲ ਸਹਿਮਤ ਆ। ਪਰ ਸਾਨੂੰ ਨਿਤਨੇਮ ਤੋਂ ਵੀ ਲੋਕ ਕਹਿ ਰਹੇ ਜਾ ਰਹੇ ਆ ਤੁਸੀਂ ਕਹਿੰਦੇ ਰੋਡ ਤੇ ਆਪਣਾ ਘਰਾਂ ਬੈਠ ਕੇ ਨਿਤਨੇਮ ਕਰ ਸਕਦੇ ਤੁਸੀਂ ਕਹਿੰਦੇ ਦੱਸੋ ਇਹ ਕਿਹੜਾ ਇਨਸਾਫ ਆ ਜੀ ਸਾਡੇ ਨਾਲ। ਇੱਕ ਬਲਾਤਕਾਰੀ ਨੂੰ ਤੁਸੀਂ 2-2 ਵਾਰੀ ਪਰੋਲਾ ਦੇ ਰਹੇ ਹੈ ਜਿਹੜਾ ਧੀਆਂ ਭੈਣਾਂ ਦੇ ਨਾਲ ਰੇਪ ਕਰ ਰਹੇ ਤੁਹਾਡੇ ਨਾਲ ਉਹਨਾਂ ਨੂੰ ਰੇਪ ਦੇ ਰਹੇ ਉਹਨਾਂ ਦੀ ਸਜ਼ਾ ਵੀ ਮਾਫ ਕੀਤੀ ਜਾ ਰਹੀ ਆ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾ ਰਹੀ ਆ ਗੰਜੇ ਵਰਗੇ ਆ ਦੇਖ ਲਓ ਲੁਧਿਆਣੇ 'ਚ ਜਿਹੜੇ ਗੰਦ ਮੰਦ ਜੇ ਬੈਠੇ ਆ ਇਹ ਆਵੇ ਤਾਂ ਕੱਲੇ ਨਾ ਕੱਲਾ ਆਵੇ ਪਾੜ ਕੇ ਨਾ ਸਿੱਟਦੀ ਇਹਨਾਂ ਨੂੰ ਦੱਸ ਦੇਵੇ ਖਾਲਸਾ ਕਿੱਦਾਂ ਦਾ ਹੁੰਦਾ
ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਅੱਗੇ ਜਾਣ ਵਾਸਤੇ ਜਿਹੜੀਆਂ ਤਿਆਰੀਆਂ ਆਰੰਭੀਆਂ ਹੋਈਆਂ ਨੇ, ਤਾਂ ਅਗਲੀ ਪੂਰੀ ਰਣਨੀਤੀ ਕੀ ਰਹੇਗੀ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਅੱਗੇ ਜਾ ਸਕਦੇ ਹਨ। ਤੇ ਜਿਹੜਾ ਤੁਸੀਂ ਇਹ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਵਾਰ-ਵਾਰ ਰੋਕਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਨਿਰੰਤਰ ਜਾਰੀ ਨੇ। ਤਾਂ ਇੱਧਰ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਮੈਂ ਪਿਛਲੇ ਪਾਸੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਕੈਮਰਾ ਘੁਮਾ ਕੇ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਅਜੇ ਤਕਰੀਬਨ ਗਿਣਤੀ ਦੀ ਸੰਗਤ ਹੈ, ਨੌਜਵਾਨ ਨੇ ਉਹ ਅੱਗੇ ਜਾਣਾ ਚਾਹੁੰਦੇ ਨੇ, ਪਰ ਜਿਹੜੇ ਗਿਣਤੀ ਦੇ ਸਿੰਘ ਨੇ ਜਾਂ ਸੰਗਤ ਹੈ, ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ, ਉਹਨਾਂ ਨੂੰ ਅੱਗੇ ਲੰਘਣ ਵਾਸਤੇ ਫਿਰ ਰੋਕਿਆ ਕਿਉਂ ਜਾ ਰਿਹਾ ਹੈ? ਕਿਉਂਕਿ ਸ਼ਾਂਤਮਈ ਤਰੀਕੇ ਦੇ ਨਾਲ ਹੈ, ਗੁਰਬਾਣੀ ਦਾ ਜਾਪ ਕੀਤਾ ਜਾ ਰਿਹਾ, ਵਾਹਿਗੁਰੂ ਦਾ ਸਿਮਰਨ ਕੀਤਾ ਜਾ ਰਿਹਾ। ਤਾਂ ਫਿਰ ਆਖਰ ਪੁਲਿਸ ਪ੍ਰਸ਼ਾਸਨ ਦੀ ਸਮੱਸਿਆ ਕੀ ਹੈ ਜਾਂ ਪ੍ਰਸ਼ਾਸਨ, ਚੰਡੀਗੜ੍ਹ ਪ੍ਰਸ਼ਾਸਨ ਦਾ ਜ਼ਿਕਰ ਕੀਤਾ ਜਾਵੇ ਤਾਂ ਜਿਹੜੀ ਉਹਨਾਂ ਦੇ ਸਾਹਮਣੇ ਅਸਲ ਦੇ ਵਿੱਚ ਭਾਵਨਾ ਕੀ ਹੈ ਲੰਘਣ ਵਾਸਤੇ, ਜਿਹੜਾ ਕਿਉਂ ਰੋਕਿਆ ਜਾ ਰਿਹਾ ਹੈ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਦ੍ਰਿਸ਼ਕਾਰ ਸਾਂਝਾ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵੱਖ-ਵੱਖ ਤਰੀਕਿਆਂ ਦੇ ਨਾਲ ਰੋਕਣ ਦੀਆਂ ਕੋਸ਼ਿਸ਼ਾਂ ਨਿਰੰਤਰ ਜਾਰੀ ਨੇ। ਤੇ ਜਿਹੜੀਆਂ तमाम ਤਸਵੀਰਾਂ ਨੇ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਤਾਂ ਆਖਰ ਅੱਜ ਹੀ ਸਮੱਸਿਆ ਕਿਉਂ ਆਈ? ਇਸ ਤੋਂ ਪਹਿਲਾਂ ਵੀ ਜੱਥੇ ਗਏ ਨੇ, ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ, ਪਰ ਅੱਜ ਆਖਰ ਗ੍ਰਿਫਤਾਰੀ ਕਿਉਂ ਨਹੀਂ ਕੀਤੀ ਗਈ? ਕਿਉਂ ਪੁਲਿਸ ਪ੍ਰਸ਼ਾਸਨ ਗ੍ਰਿਫਤਾਰ ਨਹੀਂ ਕਰਨਾ ਚਾਹੁੰਦਾ? ਔਰ ਦੂਜੇ ਪਾਸੇ ਜਿਹੜੇ ਪੁਲਿਸ ਦੇ ਮੁੱਖ ਅਧਿਕਾਰੀ ਨੇ, ਤਾਂ ਉਹਨਾਂ ਦੇ ਵੱਲੋਂ ਵੀ ਤਰਕ ਦਿੱਤਾ ਜਾ ਰਿਹਾ ਕਿ 144 ਧਾਰਾ ਚੰਡੀਗੜ੍ਹ ਦੇ ਵਿੱਚ ਲੱਗੀ ਹੋਈ ਹੈ। ਤਾਂ ਵੱਡੇ ਸਵਾਲੀਆ ਚਿੰਨ੍ਹ ਲੱਗਦੇ ਨੇ ਕਿ ਜਿਹੜੇ ਪਹਿਲਾਂ ਇਸ ਤੋਂ ਪਹਿਲਾਂ ਜਿਹੜੇ ਦੋ ਜੱਥਿਆਂ ਦੀ ਗ੍ਰਿਫਤਾਰੀ ਹੋਈ, ਕਿ ਉਹਨਾਂ ਵਾਰ 144 ਧਾਰਾ ਨਹੀਂ ਸੀ ਲੱਗੀ? ਆਖਰ ਹੁਣ ਹੀ ਕਿਉਂ 144 ਧਾਰਾ ਦੀ ਜਿਹੜੀ ਕਹਿ ਸਕਦੇ ਕਿ ਦਲੀਲ ਦਿੱਤੀ ਜਾ ਰਹੀ ਹੈ? ਜੋ ਭਾਈ ਇਹਨੇ ਬਚਾ ਜੋ ਮੜੇਗਾ।
आपके पास क्या इन्फॉर्मेशन है सर? ਸਰ ਕੀ ਗੱਲਬਾਤ ਕਰਨਾ ਚਾਹੁੰਦੇ ਸੀ ਇਹ ਮੋਰਚੇ ਦੇ ਅਸਲੀ ਸਰ ਕੀ सर बिना इन्फॉर्मेशन के आप यहाँ पे आ गए हैं? सर आपके पास कोई इन्फॉर्मेशन नहीं है सर अभी? सर उसके बिना आप यहाँ पे आ गए हैं? सर सर आपको क्या देख रहे हैं सर? सर यहाँ पे संगत जो है सर संगत यहाँ पे नाम से नहीं कर सकते ਸਰ ਬਾਹਰ ਤੋਂ ਪੱਥਰ ਹੀ ਵੱਜੇ ਆ ਬਹੁਤ तो ऑफिसर कह रहे हैं कि पूरी जानकारी उन्होंने नहीं है। ਕੀ ਕਰਨਾ ਹੈ ਅਸੀਂ ਕਰਾਂਗੇ ਨਹੀਂ ਜਾਣਾ ਉੱਥੇ ਸੰਗਤ ਦੀ ਗੱਲ ਹੋਈ ਸੰਗਤ ਦੀ ਗੱਲ ਕਰੋ ਜੀ ਸੰਗਤ ਦੀ ਗੱਲ ਕਰੋ ਸੰਗਤ ਵਿੱਚ ਗੱਲ ਕਰੋ ਜੀ ਅੱਗੇ ਤੋਂ ਮਾਰੋ ਸਾਰਾ ਕਲੋਨੀਆਂ ਦੇ ਲਾਠੀ ਚਾਰਜ ਕਿਉਂ ਕਰੀ ਹੈ ਜਿਨ੍ਹਾਂ ਨੇ ਕਰਵਾਈ ਉਹ ਵੀ ਤੁਹਾਡੇ ਸਾਹਮਣੇ ਆ ਪਹਿਲਾਂ ਮੈਂ ਸੰਗਤ ਦੇ ਨਾਲ ਇੱਥੇ ਆ ਕੇ ਗੱਲ ਕਰੇ ਜਿਹਨੇ ਗੱਲ ਕਰਨੀ ਹੈ ਭਈਆਂ ਦਾ ਪੱਥਰ ਬਣਾਏ ਉਧਰੋਂ ਬਾਹਰੋਂ ਕਰੀ ਹੈ ਪ੍ਰਵਾਸੀ ਸਕੂਲ ਨਹੀਂ ਵਾਲੇ ਟੈਸਟ ਕਰ ਰਹੇ ਨੇ ਅਸੀਂ ਗੱਲ दो ऑफिसर कह रहे कि जानकारी नहीं है ਇੱਥੇ ਆ ਕੇ आए नहीं ਅਸੀਂ गिरफ्तारी देनी है पुलिस सानू गिरफ्तार करके जेल च सिटे और देश भरो अंदोलन ਜਿਹੜਾ ਹੈਗਾ ਉਹ ਹੁਣ ਸ਼ੁਰੂ ਹੋਏਗਾ ਬੋਲੇ ਸੋਨਿਆਲ ਇੱਥੇ ਜਿਹੜੇ ਮਜ਼ਦੂਰ ਲੋਕ ਸੀਗੇ ਉਹਨਾਂ ਤੋਂ ਜਾਣਬੁੱਝ ਕੇ ਦਿੱਲੀ ਆਪਣਾ ਚੰਡੀਗੜ੍ਹ ਪੁਲਿਸ ਹੈ ਇਹਨੇ ਮਰਾਏ ਨੇ ਸਿੱਖ ਨੌਜਵਾਨਾਂ ਦੇ ਪੱਥਰ ਕੋਠਿਆਂ ਤੇ ਖੜਾ ਕੇ ਬੰਦੇ ਸਾਨੂੰ ਸਾਡੇ ਭਰਾਵਾਂ ਦੇ ਨਾਲ ਨਾ ਲੜਾਓ ਜੋ ਗੱਲ ਵੀ ਕਰਦੇ ਇਧਰੋਂ ਕੁਝ ਨਹੀਂ ਹੋਇਆ ਪੱਥਰਬਾਜੀ ਨੇ ਉਹਨਾਂ ਨੇ ਮਾਹੌਲ ਬਣਾ ਲਿਆ ਸਾਡੇ ਪੱਥਰ ਕਿਉਂ ਮਰਾਏ ਨੇ ਤੁਸੀਂ ਕੋਠਿਆਂ ਤੇ ਖੜਾ ਕੇ ਪੱਥਰ ਕਿਉਂ ਮਰਾਏ ਅਸੀਂ ਵਾਹਿਗੁਰੂ ਦਾ ਉਹਨੇ ਸੰਗਤਾਂ ਜਾਪ ਕਰ ਰਹੀਆਂ ਨੇ ਤੇ ਤੁਸੀਂ ਮਕਾਰੀ ਦੇ ਨਾਲ ਪੱਥਰ ਮਰਾ ਰਹੇ ਹੋ ਸਾਡੇ ਦੇਖੋ ਨਹੀਂ ਸਰ ਤੁਸੀਂ ਲਾਠੀ ਚਾਰਜ ਕਰਾ ਰਹੇ ਹੋ ਸਾਡੇ ਬੰਦਿਆਂ ਦੇ ਦੇਖੋ ਤੁਸੀਂ ਵਾਟਰ ਕੈਨਨ ਆਸੇ ਬੰਦੇ ਵਾਹਿਗੁਰੂ ਦਾ ਜਾਪ ਕਰ ਰਹੇ ਹੋ ਯਾਰ ਗੱਲ ਕਰ ਲੈਣ ਦਿਓ ਪੰਜਾਬ ਦੇ ਉੱਤੇ ਵਾਰ ਕਰਦੇ ਜੇ ਕਰਨੀ ਹੋ ਜੀ ਸਾਰੇ ਬੈਠੋ ਸਿੰਘੋ ਬੈਠੋ ਆਪਾਂ ਵਿਚਾਰਾ ਕਰ ਲਈਏ ਬੈਠੋ ਡੀਐਸਪੀ ਚਲਾਇਆ ਪਾਣੀ ਡੰਗਾ ਰੱਖਿਆ ਇਸੇ ਚਲਾਇਆ ਡੀਐਸਪੀ ਦਾ ਕਲਾਸ ਦਾ ਕੰਮ ਹੈ ਡੀਐਸਪੀ ਸਾਹਿਬ ਮਾਰਚ ਦਾ ਤਸਵੀਰਾਂ ਯਾਰ ਅਸੀਂ ਨਹੀਂ ਕਹਿੰਦੇ
ਅਸੀਂ ਇਹ ਤੇ ਸ਼ਾਂਤਮਈ ਇੱਥੇ ਵੀ ਧਰਨਾ ਲਾ ਕੇ ਬੈਠਾਂਗੇ ਇਹਨੂੰ ਬਲੌਕ ਕਰਨ ਤੇ ਸ਼ਾਂਤਮਈ ਸ਼ਾਂਤਮਈ ਹੋ ਗਿਆ ਜੀ ਬਾਬਾ ਜੀ ਨੇ ਇਸ ਨਾਲ ਵੀ ਡੰਡੇ ਮਾਰ ਕੇ ਇਹੋ ਕੰਮ ਕਰਾਂਗੇ ਹੁਣ ਅਸੀਂ ਉਹ ਕੌਮ ਆ ਜਿਨ੍ਹਾਂ ਨੇ ਗੰਗਸਰ ਜੈਤੋ ਦੇ ਮੋਰਚੇ ਦੇ ਵਿੱਚ ਆਪਣੇ ਹੱਥ ਥੱਲੇ ਰੱਖ ਕੇ ਅੰਗਰੇਜ਼ਾਂ ਤੋਂ ਲਾਠੀਆਂ ਖਾਧੀਆਂ। ਆਪਦਾ ਇਤਿਹਾਸ ਯਾਦ ਕਰੋ। ਜੇ ਅੰਦੋਲਨ ਸ਼ਾਂਤਮਈ ਹੈ, ਜੇ ਤੁਸੀਂ ਮਾੜੀ ਮੋਟੀ ਵੀ ਇੱਜ਼ਤ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਕਰਦੇ ਆ ਤਾਂ ਉਹਨਾਂ ਦਾ ਹੁਕਮ ਹੈ ਕਿ ਇਹਨੂੰ ਸ਼ਾਂਤਮਈ ਰੱਖਿਆ ਜਾਵੇ। ਜਿਸ ਦਿਨ ਉਹ ਜਥੇਦਾਰ ਕਹੇਗਾ ਕਿ ਇਹਨੂੰ ਤੁਸੀਂ ਅੱਗੇ ਵੱਧ ਕੇ ਹਿੰਸਕ ਕਰੋ, ਸਭ ਤੋਂ ਪਹਿਲਾਂ ਧੌਣ ਵਢਾਉਣ ਵਾਸਤੇ ਅਸੀਂ ਮੂਰੇ ਹੋਵਾਂਗੇ। ਤੁਹਾਡੇ ਨਾਲ ਵਾਅਦਾ ਕਰਦੇ ਬਾਪੂ ਜੀ ਬਾਦਸ਼ਾਹ ਨਾਲ ਜਾਣੇ ਦੱਸਿਆ ਜਾ ਰਿਹਾ ਕਿ ਬਾਹਰੋਂ ਬੰਦੇ ਨੇ ਪੱਥਰਬਾਜ਼ੀ ਕੀਤੀ ਹੈ। ਸਿਰਫ ਸਰਕਾਰ ਲਿਆਈ ਹੈ ਉਹਨਾਂ ਬੰਦਿਆਂ ਨੂੰ ਸਾਨੂੰ ਦਬਾਉਣ ਵਾਸਤੇ। ਇੱਕ ਭਈਆਂ ਨੂੰ ਲਿਆ ਕੇ ਤੇ ਹਮਲਾ ਕਰਾਇਆ ਗਿਆ ਜੋ ਬਹੁਤ ਸਰਾਸਰ ਗਲਤ ਹੈ। ਕੋਈ ਨਹੀਂ ਬਖਸ਼ਿਆ ਜਾਊਗਾ। ਪੁਲਿਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼
ਸੋ ਦਰਸ਼ਕੋ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਜਿਹੜਾ ਅੱਜ ਤੀਜਾ ਜਥਾ 31 ਸਿੰਘਾਂ ਦਾ ਜਿਹੜਾ ਗ੍ਰਿਫਤਾਰੀ ਦੇਣ ਵਾਸਤੇ ਤੋਰਿਆ ਗਿਆ ਤਾਂ ਲਾਈਵ ਤਸਵੀਰਾਂ ਦੇ ਵਿੱਚ ਆ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਤਾਂ ਪੁਲਿਸ ਪ੍ਰਸ਼ਾਸਨ ਦੀ ਵੀ ਵੱਡੀ ਗਿਣਤੀ ਹੈ। ਇਧਰਲੇ ਪਾਸੇ ਜੇ ਜ਼ਿਕਰ ਕੀਤਾ ਜਾਵੇ ਤਾਂ ਇੱਧਰ ਬੈਰੀਕੇਡਿੰਗ ਕੀਤੀ ਹੋਈ ਹੈ ਪਰ ਖਾਲਸਾਈ ਨਿਸ਼ਾਨਾਂ ਦੀ ਅਗਵਾਈ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਜੇ ਯੂਥ ਦੀ ਗੱਲ ਕੀਤੀ ਜਾਵੇ, ਨੌਜਵਾਨਾਂ ਦੀ ਸਿੱਖ ਸੰਗਤ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਤਾਦਾਦ ਹੈ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਇਧਰਲੇ ਪਾਸੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਨੌਜਵਾਨਾਂ ਦੇ ਵੱਲੋਂ ਬੰਦੀ ਸਿੰਘਾਂ ਦੇ ਜਿਹੜੇ ਬੈਨਰ ਨੇ, ਬੰਦੀ ਸਿੰਘ ਰਿਹਾਈ ਦੇ ਜਿਹੜੇ ਪੋਸਟਰ ਨੇ ਉਹ ਲੈ ਕੇ ਜਿਹੜਾ ਰਿਹਾਈ ਵਾਸਤੇ ਮੰਗ ਕੀਤੀ ਜਾ ਰਹੀ ਹੈ। ਤਾਂ ਅਗਲੇ ਪਾਸੇ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤਾਂ ਉਹ ਵੀ ਜਿਹੜੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਲੱਗੀ ਹੈ, CRPF ਲੱਗੀ ਹੈ। ਤਾਂ ਵੱਡੀ ਤਾਦਾਦ ਦੇ ਵਿੱਚ ਸੰਗਤ ਦੇ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜਕਾਰਿਆਂ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਕਰਦਿਆਂ ਹੋਇਆਂ ਜਿਹੜਾ ਇੱਥੇ ਸਤਨਾਮ ਵਾਹਿਗੁਰੂ ਦਾ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਕਹਿ ਸਕਦੇ ਹਾਂ ਕਿ ਇੱਥੇ ਰੋਸ ਪ੍ਰਦਰਸ਼ਨ ਵੀ ਕੀਤਾ। ਆਪਣੀ ਗੱਲ ਰੱਖਣ ਦਾ ਨਾਗਰਿਕ ਨੂੰ ਹੱਕ ਹੈ ਪਰ ਪੁਲਿਸ ਧੱਕੇਸ਼ਾਹੀ ਕਰ ਰਹੀ ਹੈ, ਸਾਨੂੰ ਜ਼ਬਰਦਸਤੀ ਰੋਕ ਰਹੀ ਹੈ। ਅਸੀਂ ਜਾ ਕੇ CM ਹਾਊਸ ਦੇ ਅੱਗੇ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਨਾਗਰਿਕ ਹੋਣ ਦੇ ਨਾਤੇ ਪਰ ਧੱਕੇਸ਼ਾਹੀਆਂ ਤੁਸੀਂ ਖੁਦ ਦੇਖਣੇ ਆ। ਅਸੀਂ ਜਦੋਂ ਸਰਕਾਰ ਸੁਣੇ ਆਪਣੀ ਆਵਾਜ਼ ਮੁੱਖ ਮੰਤਰੀ ਤੱਕ ਪਹੁੰਚਾਉਣਾ ਚਾਹਾਂਗੇ। ਤੁਸੀਂ ਵੀ ਗੁਰੂ ਗੋਬਿੰਦ ਜੀ ਦੀਆਂ ਪੱਗਾਂ ਬੰਨੀਆਂ, ਅਸੀਂ ਵੀ ਗੁਰੂ ਸਾਹਿਬ ਦੀਆਂ ਪੱਗਾਂ ਬੰਨੀਆਂ, ਫਿਰ ਆਪਣੇ ਫਰਜ਼ ਦੱਸੋ ਕਿਆ ਆਏ ਆ। ਤੁਸੀਂ ਤਨਖਾਹ ਲੈਣੇ ਤਾਂ ਆਪਣੇ ਕਰ ਰਹੀ ਕਿਰਤ ਵਾਸਤੇ ਲੈਣੇ ਪਰ ਧਰਮ ਸਾਡਾ ਸਾਂਝਾ ਹੈ। ਤੁਹਾਡੀਆਂ ਲਾਵਾਂ ਵੀ ਗੁਰੂ ਦੇ ਨਾਲ ਹੋਈਆਂ, ਤੁਹਾਡੇ ਬੱਚੇ ਜੰਮੇ ਆ ਜਾਂ ਤੁਹਾਡੇ ਕੋਈ ਪ੍ਰੋਗਰਾਮ ਹੁੰਦਾ ਤੁਸੀਂ ਗੁਰੂ ਦਾ ਡੱਬਾ ਲੈ ਕੇ ਜਾਂਦੇ ਹੋ ਪਰ ਹੁਣ ਉਹਨਾਂ ਗੁਰੂਆਂ ਦੇ ਦੋਖੀਆਂ ਬਾਰੇ ਸਜ਼ਾ ਲੈਣ ਆਏ ਆ ਤਾਂ ਤੁਸੀਂ ਸਾਡੇ ਨਾਲ ਕੋਆਪਰੇਟ ਕਿਉਂ ਨਹੀਂ ਕਰਦੇ?
ਹਾਂਜੀ ਦੇਖੋ ਜੀ ਸਾਨੂੰ ਮੁੱਖ ਮੰਤਰੀ ਨਾਲ ਮਿਲਣ ਦਿਓ। ਅਸੀਂ ਜਿਹੜੀ ਸਰਕਾਰ ਚੁਣੀ ਹੈ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ ਤਾਂ ਹੋਵੇ ਕੋਈ ਗੱਲਬਾਤ ਹੋਵੇ ਅਸੀਂ ਜ਼ਿੰਮੇਵਾਰੀ ਚੱਕਦੇ ਇਸ ਗੱਲ ਦੀ। ਮੁੱਖ ਮੰਤਰੀ ਨੂੰ ਮਿਲਣ ਦਿਓ ਆਪਣੇ ਨੂੰ। ਅਸੀਂ ਕਾਨੂੰਨ ਦੀ ਮੰਗ ਕਰ ਰਹੇ ਹਾਂ ਜੀ। ਕਾਨੂੰਨ ਦੇ ਨਾਲ ਜੋ ਇਨਸਾਫ ਹੈ। ਤੁਸੀਂ ਟਾਈਮ ਲਿਆ ਹੋਇਆ ਤਾਂ ਅਸੀਂ ਪਤਾ ਕਰ ਅੱਜ ਸਾਨੂੰ ਕਾਨੂੰਨ ਦੇ ਤਹਿਤ ਟਾਈਮ ਬਹਿ ਜਾਓ 2 ਮਿੰਟ ਜੇ ਟਾਈਮ ਨਹੀਂ ਲਿਆ ਬੰਦੀ ਸਿੰਘ ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ। ਰਿਹਾ ਕਰੋ 2 ਮਿੰਟ ਅਸੀਂ ਟਾਈਮ ਪੁੱਛ ਲੈਂਦੇ ਹਾਂ। ਟਾਈਮ ਨਹੀਂ ਲਿਆ ਤਾਂ ਟਾਈਮ ਲੈ ਪਤਾ ਕਰਦੇ ਕੋਈ ਟਾਈਮ ਤੋਂ ਹੈਗਾ ਤੇ ਉਹਨਾਂ ਨੂੰ ਪਤਾ ਸਿੰਘ ਸਿੱਖ ਦਾ ਭਾਈ ਰਾਜੋਵਾਲਾ ਉਹਨਾਂ ਨੂੰ ਪਤਾ ਵੀ ਉਹਨਾਂ ਨੂੰ ਪਤਾ ਵੀ ਸਾਡੇ ਨਾਗਰਿਕ ਮੇਰੇ ਲਈ ਗੱਲ ਕਰਨ ਲਈ ਆ ਰਹੇ ਉਹਨਾਂ ਨੂੰ ਖੁਦ ਸਮਾਂ ਰੱਖਣਾ ਚਾਹੀਦਾ ਸਾਡੇ ਲਈ। ਗੱਲ ਸੁਣੋ ਭਾਜੀ ਇੱਕ ਗੱਲ ਸੁਣੋ ਉਹ ਨਹੀਂ ਵੀ ਹੋਣਗੇ ਅਸੀਂ ਤਾਂ ਉੱਥੇ ਸਿਮਰਨ ਕਰਨਾ ਅਸੀਂ ਕੋਈ ਲੜਨ ਥੋੜੋ ਚੱਲੇ ਆ। ਠੀਕ ਹੈ ਜੀ ਸਾਨੂੰ ਸੀਐਮ ਤੱਕ ਦਾ ਅਸੀਂ ਦੇਸ਼ ਦੇ ਨਾਗਰਿਕ ਕਾਨੂੰਨ ਦੇ ਤਹਿਤ ਆਪਣੀ ਮੰਗ ਰੱਖ ਰਹੇ ਆ ਕਿ ਸਾਡੇ ਨਾਲ ਬੇਇਨਸਾਫੀਆਂ ਜੋ ਹੋ ਰਹੀਆਂ ਨੇ ਉਹਦੇ ਬਾਰੇ ਵਿਚਾਰਿਆ ਜਾਵੇ। ਅਸੀਂ ਆਪਣੀ ਮੰਗ ਲੈ ਕੇ ਆਪਣੇ ਮੁੱਖ ਮੰਤਰੀ ਵੱਲ ਜਾ ਰਹੇ ਹਾਂ ਕਿ ਅਸੀਂ ਇਸੇ ਦੇਸ਼ ਦੇ ਨਾਗਰਿਕ ਹਾਂ। ਸਾਡਾ ਉਹੀ ਕਾਨੂੰਨ ਹੈ। ਅਸੀਂ ਸ਼ਾਂਤਮਈ ਜਾ ਕੇ ਜੋ ਅੱਜ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਮਸਲਾ ਉਹ ਬਹੁਤ ਸਾਰੇ ਮਸਲੇ ਨੇ ਉਹਨਾਂ ਨੂੰ ਲੈ ਕੇ ਅਸੀਂ ਇਨਸਾਫ ਦੀ ਮੰਗ ਰੱਖ ਸਕਦੇ ਹਾਂ ਸਾਡੇ ਮੁੱਖ ਮੰਤਰੀ ਦੇ ਕੋਲ ਤੇ ਸਾਨੂੰ ਰੋਕਿਆ ਨਾ ਜਾਵੇ ਜਾਣ ਦਿੱਤਾ ਜਾਵੇ। ਟਾਈਮ ਨਹੀਂ ਲਿਆ ਅਸੀਂ ਟਾਈਮ ਲੈ ਦੇਣਾ ਤੁਹਾਨੂੰ 2 ਮਿੰਟ ਵੇਟ ਕਰ ਲਓ। ਨਹੀਂ 2 ਮਿੰਟ ਟਾਈਮ ਤਾਂ ਲਿਆ ਨਹੀਂ ਅੱਜ ਫਿਰ ਟਾਈਮ ਨਵਾਂ ਟਾਈਮ ਕਿੱਥੇ ਮਿਲ ਗਿਆ। ਕੋਈ ਰਿਟਰਨ ਕੋਈ ਰਿਟਰਨ ਤੇ ਦਿਖਾਓਗੇ ਟਾਈਮ। ਅਸੀਂ ਤਾਂ ਆਪਣੀ ਰਾਜਧਾਨੀ 'ਚ ਜਾ ਰਹੇ ਹਾਂ। ਤੁਹਾਡੀ ਸੀਆਰਟੀ ਦੱਸ ਦਿੰਦੀ ਹੈ ਜੀ ਵੀ ਉਹ ਮਿਲਣ ਲਈ ਆ ਰਹੇ ਨੇ। ਪੰਜਾਬ ਦੇ ਰਹਿਣ ਵਾਲੇ ਤੁਸੀਂ ਵੀ ਰਹਿਣ ਵਾਲੇ ਆ। ਤੁਹਾਡੇ ਜਿਹੜੇ ਮੁੱਦੇਦਾਰ ਆਦਮੀ ਉਹਨਾਂ ਨੂੰ ਆਲਰੇਡੀ ਦੱਸਿਆ ਹੋਇਆ ਦਫਾ ਉੱਥੇ 144 ਹੈ। ਅਗਰ ਤੁਸੀਂ ਟਾਈਮ ਲਿਆ ਹੋਇਆ ਤੇ ਅਸੀਂ ਪਤਾ ਕਰ ਨਹੀਂ ਦਫਾ 144 ਦਾ ਤਾਂ ਹੈ ਵੀ ਅਸੀਂ ਕਿਹੜਾ ਉੱਥੇ ਕੋਈ ਪ੍ਰਦਰਸ਼ਨ ਕਰਨ ਚੱਲੇ ਆ। ਅਸੀਂ ਤਾਂ ਮੁੱਖ ਮੰਤਰੀ ਨੂੰ ਅਸੀਂ ਉਹਨੂੰ ਮਿਲਣ ਲਈ ਜਾ ਰਹੇ ਹਾਂ ਜੀ। ਉਹ ਤਾਂ ਇਹ ਹੁੰਦਾ ਵੀ 144 ਤਾਂ ਆਉਂਦੀ ਵੀ ਅਸੀਂ ਕੋਈ ਪ੍ਰਦਰਸ਼ਨ ਕਰਨਾ ਆ ਕਿਸੇ ਖਿਲਾਫ ਕਰਨਾ। ਅਸੀਂ ਤਾਂ ਮਿਲਣ ਚੱਲੇ ਆ ਨਹੀਂ ਉਹ ਤੇ ਅਸੀਂ ਮਿਲੂਗਾ ਅਸੀਂ ਉੱਥੇ ਬੈਠ ਕੇ ਸਿਮਰਨ ਕਰਨਗੇ। ਠੀਕ ਹੈ ਜੀ ਮਿਲਣ ਚੱਲੇ ਹੋ ਕੋਈ ਟਾਈਮ ਲਿਆ ਨਹੀਂ ਲਿਆ ਤਾਂ ਟਾਈਮ ਲੈ ਦਿੰਦੇ ਤੁਹਾਨੂੰ ਵੇਟ ਕਰਨਾ। ਟਾਈਮ ਤੁਸੀਂ ਲੈ ਕੇ ਦਿਓ ਜੀ ਅਸੀਂ ਚੱਲਦੇ ਚਲੋ ਸਾਨੂੰ ਪਾਰਕ ਵਿੱਚ ਬਿਠਾ ਦਿਓ ਮੁੱਖ ਮੰਤਰੀ ਨੂੰ ਸਾਨੂੰ 1 ਮਿੰਟ ਗੱਲ ਕਰ ਲੈਣਾ 2 ਮਿੰਟ ਵੇਟ ਕਰ ਲਓ ਤੁਸੀਂ। ਪ੍ਰਸ਼ਾਸਨ ਦੇ ਵੱਲੋਂ ਇਹ ਵਿਸ਼ਵਾਸ ਦਿਵਾਇਆ ਜਾ ਰਿਹਾ ਕਿ ਆ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਜਿਹੜਾ ਕਿਤੇ ਨਾ ਕਿਤੇ ਵਿਸ਼ਵਾਸ ਦਿਵਾਇਆ ਜਾ ਰਿਹਾ ਕਿ ਅਸੀਂ ਸਮਾਂ ਲੈ ਕੇ ਦੇਵਾਂਗੇ ਸੀਐਮ ਦੇ ਨਾਲ ਮਿਲਾਪ ਕਰਵਾਉਣ ਵਾਸਤੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜਾ ਇੱਧਰ ਵੀ ਨੌਜਵਾਨਾਂ ਦੇ ਵੱਲੋਂ ਜਿਹੜਾ ਅੱਗੇ ਵਧਣ ਵਾਸਤੇ ਜਿਹੜਾ ਅਪੀਲ ਕੀਤੀ ਜਾ ਰਹੀ ਹੈ ਸ਼ਾਂਤਮਈ ਤਰੀਕੇ ਦੇ ਨਾਲ। ਇਹ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਤਮਾਮ ਦ੍ਰਿਸ਼ ਹੈ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇਸ ਤਰੀਕੇ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਜਿਹੜੀ ਜੇ ਸੰਗਤ ਦਾ ਜ਼ਿਕਰ ਕੀਤਾ ਜਾਵੇ ਤਾਂ ਕਿਸ ਤਰੀਕੇ ਦੇ ਨਾਲ ਬਾਈ ਜੀ ਪੁਲਿਸ ਨੂੰ ਧੱਕੇ ਨਾ ਮਾਰੋ ਜੀ ਮੀਡੀਆ ਨੂੰ ਧੱਕੇ ਨਾ ਮਾਰੋ ਪਲੀਜ਼। ਤਾਂ ਤੁਸੀਂ ਇਹ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਹੋ ਰਹੀ ਹੈ। ਬਾਹਰ ਪਾਰਕ ਵਿੱਚ ਬਿਠਾ ਦਿਓ ਕਿਤੇ ਵੀ। ਦੇਖੋ ਗੱਲ ਇਹ ਹੈ ਜਿਹੜੀ ਫੈਕਟ ਹੈ ਤੁਹਾਡੇ ਆਲਰੇਡੀ ਜਿਹੜੇ ਲੀਡਰ ਸੀਗੇ ਤੁਹਾਡੇ ਆਪਣੇ ਐਡਵੋਕੇਟ ਨੇ ਕੀ ਨਾਮ ਦਲਸ਼ੇਰ ਸਿੰਘ ਉਹਨਾਂ ਨੂੰ ਵੀ ਪਤਾ ਹੈ। ਪਹਿਲਾਂ ਵੀ ਤੁਹਾਡੇ ਬੰਦੇ ਆਏ ਸੀ 144 ਉੱਥੇ ਲੱਗੀ ਹੋਈ ਹੈ। ਨਹੀਂ ਸਾਡੇ ਲਈ ਤਾਂ ਸਾਰਾ ਕੁਝ ਹੈ ਜੀ। ਕਾਨੂੰਨ ਪੂਰਾ ਹੋ ਜਾਣ ਤੇ ਬਾਅਦ ਉਹਨਾਂ ਨੂੰ ਬੰਦੀਆਂ ਨੂੰ ਅੰਦਰੋਂ ਨਹੀਂ ਛੱਡਿਆ ਜਾਂਦਾ ਤੇ ਸਾਡੇ 144 ਵੀ ਲੱਗ ਜਾਂਦੀ ਹੈ। ਸਾਡੇ ਉਹਨਾਂ ਲਈ ਤਾਂ 44 ਹੈ ਹੀ ਨਹੀਂ ਜੀ। ਸਾਡੇ ਲਈ ਸਾਰਾ ਕੁਝ ਹੈ। ਮੀਟਿੰਗ ਵਾਲੀ ਗੱਲ ਹੈ। ਅਸੀਂ ਨਾਗਰਿਕ ਹਾਂ ਸਾਰਾ ਅਸੀਂ ਦੇਸ਼ ਦੇ ਨਾਗਰਿਕ ਹਾਂ। ਅਸੀਂ ਵੀ ਵੋਟ ਪਾਈ ਹੈ। ਅਸੀਂ ਆਪਣੇ ਮੁੱਖ ਮੰਤਰੀ ਨੂੰ ਆਪਣਾ ਦੁੱਖ ਰੱਖਣਾ ਚਾਹੁੰਦੇ ਹਾਂ। ਮੀਟਿੰਗ ਵਾਸਤੇ ਹੋ ਰਹੀ ਹੈ ਜਿਹੋ ਜਿਹਾ ਫੈਸਲਾ ਪਤਾ ਲੱਗ ਜੂਗਾ ਉਹਨੇ ਦੇ ਵੇਟ ਕਰ ਸਾਰਾ ਅਸੀਂ ਆਪਣਾ ਸਿਰਫ ਗੱਲ ਰੱਖਣਾ ਚਾਹੁੰਦੇ ਆਪਣੇ ਮੁੱਖ ਮੰਤਰੀ ਸਾਹਿਬ ਅੱਗੇ। ਅਸੀਂ ਦੇਸ਼ ਦੇ ਨਾਗਰਿਕ ਹਾਂ ਕਾਨੂੰਨ ਤਹਿਤ ਗੱਲ ਕਰ ਰਹੇ ਹਾਂ। ਜਾਂ ਸਾਨੂੰ ਬਗਾਨਗੀ ਦਾ ਅਹਿਸਾਸ ਹੋ ਰਿਹਾ ਫਿਰ ਸਾਨੂੰ ਬਗਾਨੇ ਕਹਿ ਕੇ ਫਿਰ ਅੰਦਰ ਡੱਕਿਆ ਜਾਂਦਾ ਖਾਲਿਸਤਾਨੀ ਕਹਿ ਕੇ। ਜੇਕਰ ਸਾਡੀ ਨਹੀਂ ਸੁਣਵਾਈ ਹੁੰਦੀ ਇਹ ਕਾਨੂੰਨ ਸਾਡੇ ਲਈ ਵੀ ਤਾਂ ਹੈ ਵੀ ਅਸੀਂ ਆਪਣੇ ਮੁੱਖ ਮੰਤਰੀ ਨੂੰ ਮਿਲ ਸਕੀਏ। ਥੋੜਾ ਸਾਡੀ ਬੇਨਤੀ ਸੁਣੋ ਜਿਹੜੇ ਗਏ ਆ ਠੀਕ ਹੈ ਲੇਕਿਨ ਸਾਨੂੰ ਤਾਂ ਜਾਣ ਦਿਓ ਨਾ ਜੀ। ਕੋਈ ਸਿਸਟਮ ਹੁੰਦਾ ਉਹਨਾਂ ਨੂੰ ਗੱਲ ਹੋ ਸਰ ਰਾਜਾ ਨੂੰ ਪਰਜਾ ਦਾ ਆਪਣਾ ਗੱਲ ਦੱਸਣੀ ਆਪਣਾ ਅਧਿਕਾਰ ਹੈ। ਅਸੀਂ ਕੋਈ ਫਾਈਨੈਂਸ ਨਹੀਂ ਕਰਦੇ ਚੱਲੇ ਕੋਈ ਅੱਜ ਤੱਕ ਜਾਬ ਤੇ ਜਿਹੜੇ ਹਾਂਜੀ ਹਾਂ ਇਹ ਸਾਰਾ ਕੁਝ ਮੀਟਿੰਗ ਵਾਸਤੇ ਗਏ ਹੋਏ ਨੇ। ਇੱਕ ਵਾਰੀ ਉੱਥੋਂ ਕੁਝ ਆਉਣ ਦੋ ਫਿਰ ਆਪਾਂ ਸਾਰਾ ਕਰ ਰਹੇ ਹਾਂ ਤੁਸੀਂ ਸਮਝਣਾ ਦੇ ਰਹੇ ਉੱਧਰ ਨਹੀਂ ਆ ਉਹਨਾਂ ਨੇ ਸਾਨੂੰ ਭੇਜਤਾ ਉੱਥੇ ਅਰਦਾਸ ਕਰਕੇ ਵੀ ਜਾਓ। ਉਹਨਾਂ ਨੇ ਇਹੀ ਕਿਹਾ ਵੀ ਇੱਥੇ ਵਾਲੇ ਵੇਟ ਕਰਨਗੇ। ਉਹ ਦੇਖੋ ਅਸੀਂ ਅਰਦਾਸ ਕਰਕੇ ਤੁਰ ਬੈਠਣ ਲਈ ਨਹੀਂ ਆਏ। ਅਸੀਂ ਖੜੇ ਆ ਸਾਨੂੰ ਬਿਠਾ ਕੇ ਉਹਨਾਂ ਤੱਕ ਕੋਲ ਲੈ ਜਾਓ ਗੱਡੀਆਂ ਵਿੱਚ ਬਹਿ ਜਾਾਂਗੇ। ਅਸੀਂ ਇੱਥੇ ਨਹੀਂ ਜੀ ਉੱਥੇ ਬਿਠਾ ਕੇ ਸਾਨੂੰ ਲੈ ਜਾਓ।
ਨਹੀਂ ਇੰਨੇ ਬੰਦੇ ਨਹੀਂ ਜਾ ਸਕਦੇ ਨਹੀਂ ਉੱਥੇ ਤਾਂ 31 ਬੰਦੇ ਜਾਣਗੇ, ਬਾਕੀ ਇੱਥੇ ਰਹਿਣਗੇ 31 ਜਾਣਗੇ। ਜੇ ਬੈਠ ਜਾ ਫਿਰ ਅਸੀਂ ਗੱਲ ਕਰਾਂਗੇ। ਅਜੇ ਤੁਸੀਂ ਇੱਥੇ ਰੁਕ ਜਾਓ। ਕਰੋ ਜੀ ਕਰੋ ਅਸੀਂ ਤੁਹਾਨੂੰ ਪਹਿਲਾਂ ਵੀ ਕਿਹਾ ਠੀਕ ਹੈ ਕਰੋ। ਅਸੀਂ ਕੋਈ ਉੱਥੇ ਉਹ ਨਹੀਂ ਕਰਨਾ, ਅਸੀਂ ਸਿਰਫ ਬੁਲਾ ਕੇ ਉਹਨਾਂ ਨੂੰ ਆਪਣਾ ਦੁੱਖ ਦੱਸਣਾ। ਨਹੀਂ ਪਾਠ ਪੂਜਾ ਦੇਖੋ ਅਸੀਂ ਬੈਠਣ ਲਈ ਨਹੀਂ ਆਏ, ਬੈਠਾਂਗੇ ਨਹੀਂ ਕਿਉਂਕਿ ਅਰਦਾਸ ਕਰਕੇ ਤੁਰੇ ਅਸੀਂ ਖੜੇ ਆ। ਅਗਰ ਤੁਸੀਂ ਕੋਈ ਗੱਲਬਾਤ ਕਰਨੀ ਹੈ ਮੁੱਖ ਮੰਤਰੀ ਸਾਹਿਬ ਨਾਲ ਤਾਂ ਅਸੀਂ ਪ੍ਰਸ਼ਾਸਨ ਤੋਂ ਉਹਨਾਂ ਕੋਈ ਸਹਿਯੋਗ ਦੇਵਾਂਗੇ। ਉਸ ਤੋਂ ਬਾਅਦ ਸਾਨੂੰ ਦੱਸੋ ਕਦੋਂ ਸਮਾਂ ਅਸੀਂ ਮਿਲ ਕੇ ਆਪਣੀ ਗੱਲ ਰੱਖ ਸਕੀਏ। ਤੁਹਾਨੂੰ ਐਸਪੀ ਸਾਹਿਬ ਕਹਿ ਗਏ ਵੀ 12:30 ਦਾ ਟਾਈਮ ਹੈ, ਤੁਹਾਡੇ ਬੰਦੇ ਉੱਥੇ ਗੱਲ ਕਰ ਰਹੇ ਆ, ਜੋ ਵੀ ਅੱਗੋਂ ਹੁੰਦਾ ਤੁਹਾਨੂੰ ਦੱਸ ਦੇਣਾ। ਵੇਟ ਕਰ ਲਓ ਤੁਸੀਂ, ਠੀਕ ਹੈ ਨਾ? ਸਾਰੇ ਗੱਲ ਤੋਂ ਕਲੀਅਰ ਕਰਕੇ ਆਰਾਮ ਨਾਲ ਬਿਠਾ ਲਓ, ਪਾਣੀ ਪੂਣੀ ਪਿਲਾਓ ਯਾਰ, ਮੰਗਾਓ ਪਾਣੀ। ਸਤਿ ਸ੍ਰੀ ਅਕਾਲ। ਬੰਦੀ ਸਿੰਘ ਬੰਦੀ ਸਿੰਘ ਸਾਡੇ ਹੱਕ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਿੱਖਾਂ ਨਾਲ ਬੇਇਨਸਾਫੀਆਂ ਬੰਦ ਕਰੋ, ਸਿੱਖਾਂ ਨਾਲ ਧੱਕੇਸ਼ਾਹੀਆਂ ਬੰਦ ਕਰੋ। ਭਗਵੰਤ ਮਾਨ ਜੀ ਹੋਸ਼ ਮੇ ਆਓ। ਪੰਜਾਬ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ। ਬੰਦੀ ਸਿੰਘ ਬੋਲੇ ਸੋ ਨਿਹਾਲ। ਹਾਂਜੀ ਨਹੀਂ ਜੀ ਸਾਰੀ ਸੰਗਤ ਹੈ ਜਥਾ ਹੈ ਤੇ ਸਾਰੀ ਸੰਗਤ ਦੀ ਅਗਵਾਈ ਵਿੱਚ ਨਹੀਂ ਸਾਡਾ ਲੋਕ ਹਿੱਤ ਮਿਸ਼ਨ ਦਾ ਜੋ ਜਥਾ ਹੈ ਟੋਲ ਪਲਾਜ਼ਾ ਬੜੌਦੀ ਤੋਂ ਕੌਮੀ ਇਨਸਾਫ ਮੋਰਚਾ ਦੀ ਅਗਵਾਈ ਵਿੱਚ ਸਮੁੱਚੀ ਸੰਗਤ ਜੋ ਹਾਜ਼ਰ ਹੈ ਉਹ ਇੱਥੇ ਅੱਜ ਪਹੁੰਚੀ ਹੈ ਮੁੱਖ ਮੰਤਰੀ ਦੇ ਕੋਲ। ਅਸੀਂ ਦੇਸ਼ ਦੇ ਨਾਗਰਿਕਾਂ ਤੇ ਅਸੀਂ ਕਾਨੂੰਨ ਦੇ ਤਹਿਤ ਆਪਣੀ ਗੱਲ ਰੱਖਣ ਆਏ ਕਿ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ ਨੇ, ਜੋ ਧੱਕੇਸ਼ਾਹੀਆਂ ਨੇ। ਪ੍ਰਜਾ ਦਾ ਹੱਕ ਹੈ ਕਿ ਉਹ ਆਪਣੇ ਰਾਜਾ ਨੂੰ ਆਪਣਾ ਦੁੱਖ ਦੱਸ ਸਕੇ। ਅੱਜ ਰਾਜਾ ਸਾਡੀ ਨਹੀਂ ਸੁਣਦਾ, ਸਾਨੂੰ ਰਸਤੇ ਦੇ ਵਿੱਚ ਡੱਕਿਆ ਗਿਆ। ਜਿਹੜੇ ਸਾਡੇ ਨਾਲ ਵੋਟਾਂ ਦੇ ਸਮੇਂ ਹੱਥ ਬੰਨ ਕੇ ਸਾਡੇ ਘਰਾਂ ਵਿੱਚ ਆਉਂਦੇ ਸੀ, ਅੱਜ ਅਸੀਂ ਧੁੱਪ ਲਈ ਵਿੱਚ ਖੜ ਕੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ ਆਪਣੇ ਹੱਕਾਂ ਦੀ ਗੱਲ ਕਰਨ ਲਈ। ਅੱਜ 31 ਬੰਦਿਆਂ ਵਿੱਚ ਕੌਣ-ਕੌਣ 31 ਜਿਹੜਾ ਜਥਾ ਉਹ ਚ ਕੌਣ-ਕੌਣ ਸ਼ਾਮਿਲ ਨੇ? ਕੋਈ 31 ਨਹੀਂ ਜਾਂਦਾ, ਸਾਰੇ ਹੀ ਆ ਗਏ, ਸਾਰੇ ਹੀ ਬੈਠੇ ਆ ਤੇ ਸਾਰੇ ਹਾਜ਼ਰ ਆ ਜਿੰਨੇ ਵੀ ਇੱਥੇ ਹੈਗੇ ਆ ਜੀ। ਇਹਨਾਂ ਨੇ ਕੀ ਕਰਨਾ ਅੱਗੇ ਪ੍ਰਸ਼ਾਸਨ ਨੇ, ਅਸੀਂ ਆਪਣੀ ਗੱਲ ਰੱਖਣ ਆਏ ਆ। ਗੱਲਬਾਤ ਚੱਲ ਰਹੀ ਸੀ ਹੁਣੀ ਪ੍ਰਸ਼ਾਸਨ ਦੇ ਨਾਲ। ਹਾਂਜੀ ਹੁਣ ਗੱਲਬਾਤ ਚੱਲ ਰਹੀ ਸੀ। ਪ੍ਰਸ਼ਾਸਨ ਕਹਿ ਰਿਹਾ ਥੋੜਾ ਸਮਾਂ ਮੰਗ ਰਿਹਾ ਕਿ ਅਸੀਂ ਗੱਲਬਾਤ ਕਰਕੇ ਤੁਹਾਨੂੰ ਮਿਲਾ ਦਿੰਨੇ ਆ। ਹੁਣ ਸੱਚਾਈ ਕੀ ਹੈ ਇਹ ਤੁਸੀਂ ਦੇਖ ਲਿਓ। ਅਸੀਂ ਤਾਂ ਇੱਥੇ ਖੜੇ ਆ, ਜਾਂ ਤਾਂ ਸਾਨੂੰ ਉਹਨਾਂ ਨਾਲ ਗੱਲ ਕਰਾਵੇ ਜਾਂ ਪ੍ਰਸ਼ਾਸਨ ਕੁਝ ਵੀ ਸਾਡੇ ਤੱਕ ਜੋ ਮਰਜ਼ੀ ਧੱਕੇਸ਼ਾਹੀ ਕਰਨੀ ਕਰ ਲਵੇ। ਅਸੀਂ ਇੱਥੇ ਸ਼ਾਂਤਮਈ ਖੜੇ ਆ ਆਪਣੇ ਹੱਕ ਲੈ ਕੇ। ਪਰ ਇੱਕ ਗੱਲ ਪ੍ਰਸ਼ਾਸਨ ਦੱਸ ਰਹੀ ਹੈ, ਲੋਕਾਂ ਨੇ ਗੱਲ ਅੱਗੇ ਅਸੀਂ ਜ਼ਰੂਰ ਜਾਣਾ, ਇੱਥੇ ਨਹੀਂ ਅਸੀਂ ਬਹਿਣਾ, ਅੱਗੇ ਜ਼ਰੂਰ ਜਾਣਾ। ਥੋੜਾ ਜਿਹਾ ਅਸੀਂ ਇਹਨਾਂ ਨਾਲ ਕੋਆਪਰੇਟ ਜ਼ਰੂਰ ਕਰਾਂਗੇ। ਜਿੰਨਾ ਚਿਰ ਅਸੀਂ ਸਤਨਾਮ ਵਾਹਿਗੁਰੂ ਜਾਪ ਕਰਾ ਰਹੇ ਨਾ, ਅਸੀਂ ਪ੍ਰਸ਼ਾਸਨ ਨੂੰ ਦੱਸ ਦਈਏ ਕਿ ਤੁਹਾਡੇ ਨਾਲ ਅਸੀਂ ਕੋਆਪਰੇਟ ਕਰਾਂ, ਤੁਸੀਂ ਸਾਡੇ ਨਾਲ ਕੋਆਪਰੇਟ ਕਰੋ। ਨਹੀਂ ਗੱਲ ਸਾਨੂੰ ਜਥੇਦਾਰ ਸਾਹਿਬ ਹਰਵਾਰਾ ਜੀ ਦਾ ਹੁਕਮ ਹੈ ਕਿ ਸ਼ਾਂਤਮਈ ਰਹਿਣਾ। ਨਹੀਂ ਗੱਲ ਪ੍ਰਸ਼ਾਸਨ ਨੇ ਤਾਂ ਰੋਕਣਾ ਹੀ ਹੁੰਦਾ, ਧੱਕੇਸ਼ਾਹੀਆਂ ਕਰਨੀਆਂ ਇਹ ਸਰਕਾਰਾਂ ਨੇ। ਪਰ ਅਸੀਂ ਆਪਣੇ ਜੇ ਧੱਕੇਸ਼ਾਹੀਆਂ ਹੁੰਦੀਆਂ ਤਾਂ ਹੀ ਤਾਂ ਸਾਨੂੰ ਸੜਕਾਂ ਤੇ ਆਉਣਾ ਪਿਆ। ਅੱਜ ਜੇਕਰ ਅੱਜ ਉਮਰਾਂ ਹੰਢਾ ਚੁੱਕੇ ਨੇ, ਸਜ਼ਾ ਭੁਗਤ ਚੁੱਕੇ ਨੇ, ਅੱਜ ਵੀ ਅੰਦਰ ਨੇ ਜਿਨ੍ਹਾਂ ਤੋਂ ਦੇਸ਼ ਨੂੰ ਖਤਰਾ ਹੈ, ਧੀਆਂ ਭੈਣਾਂ ਦੀ ਇੱਜ਼ਤਾਂ ਨੂੰ ਖਤਰਾ, ਉਹ 20 ਦਿਨ ਬਾਅਦ ਬਾਹਰ ਆ ਜਾਂਦੇ ਨੇ। ਤੇ ਜਿਹੜਿਆਂ ਦੇ ਨਾਲ ਅੱਜ ਵੀ ਉਹਨਾਂ ਨੂੰ ਛੱਡਿਆ ਨਹੀਂ। ਜੇ ਉਹ ਮਨੁੱਖੀ ਅਧਿਕਾਰਾਂ ਲਈ ਲੜੇ ਸੀ, ਮਨੁੱਖੀ ਅਧਿਕਾਰਾਂ ਦੇ ਤਹਿਤ ਹੀ ਅਸੀਂ ਕਾਨੂੰਨ ਦੇ ਤਹਿਤ ਗੱਲ ਕਰ ਰਹੇ ਹਾਂ। ਆਪਣੇ ਰਾਜਾ ਕੋਲ ਪਰਜਾ ਆਪਣੇ ਗੱਲ ਰੱਖਣ ਆਈ। ਅਗਰ ਸਾਨੂੰ ਸੁਣਦੇ ਆ ਠੀਕ ਹੈ, ਨਹੀਂ ਫਿਰ ਅਸੀਂ ਆਪਣੇ ਆਪ ਵੱਧ ਕੇ ਅੱਗੇ ਜਾਵਾਂਗੇ। ਅੱਗੇ ਪ੍ਰਸ਼ਾਸਨ ਨੇ ਦੇਖਣਾ ਕਿ ਉਹਨਾਂ ਨੇ ਰਸਤਾ ਦੇਣਾ ਜਾਂ ਨਹੀਂ, ਤੇ ਅਸੀਂ ਤਾਂ ਤਿਆਰ ਹੋ ਕੇ ਅਰਦਾਸ ਕਰਕੇ ਆਏ ਹਾਂ। ਸਰਕਾਰ ਨਾਲ ਇਹਨਾਂ ਨੇ ਕਿਹਾ ਵੀ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਦੇਖੋ ਕੁਰਸੀਆਂ ਤੋਂ ਜਦੋਂ ਬਾਹਰ ਆਉਂਦੇ ਸਾਰੇ ਹੀ ਗੱਲ ਕਰਦੇ ਨੇ। ਪਹਿਲਾਂ ਅਕਾਲੀ ਦਲ ਨੇ ਵੀ ਕੀਤੀ, ਕਾਂਗਰਸ ਨੇ ਵੀ। ਇਸੇ ਮੁੱਦੇ ਤੇ ਅੱਜ ਆਮ ਆਦਮੀ ਪਾਰਟੀ ਬਣੀ ਸੀ। ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਮਿਲਣਗੀਆਂ, ਸਿੰਘਾਂ ਨੂੰ ਛੱਡਿਆ ਜਾਵੇਗਾ, ਨਸ਼ੇ ਬੰਦ ਹੋਣਗੇ। ਪਰ ਤਾਂ ਹੀ ਅਜੇ ਸਾਲ ਵੀ ਨਹੀਂ ਹੋਇਆ, ਸੜਕਾਂ ਤੇ ਉਤਰਨਾ ਪਿਆ ਲੋਕਾਂ ਨੂੰ ਵੋਟਾਂ ਪਾ ਕੇ। ਜੇ ਸੁਣਵਾਈ ਸਾਡੀ ਨਹੀਂ ਹੋ ਰਹੀ। ਨਹੀਂ ਅਸੀਂ ਸ਼ਾਂਤਮਈ ਹੋਏ, ਪਰ ਬੈਠਣ ਲਈ ਨਹੀਂ ਆਏ। ਅਸੀਂ ਮਿਲਣ ਲਈ, ਮੁੱਖ ਮੰਤਰੀ ਸਾਹਿਬ ਸਾਨੂੰ ਬਿਠਾ ਲੈਣ, ਅਸੀਂ ਅਰਦਾਸ ਕਰਨ ਲਈ ਉਹਨਾਂ ਨੂੰ ਮਿਲਣ ਲਈ ਆਏ ਹਾਂ। ਅੱਜ ਕੀ ਦਿੱਕਤ ਹੈ? 31 ਦਾ ਜਿਹੜਾ ਹੈ ਇਹਨਾਂ ਨੇ ਸਾਤੋਂ ਸਮਾਂ ਮੰਗਿਆ ਜੀ 10 ਮਿੰਟ ਦਾ, ਉਸ ਤੋਂ ਬਾਅਦ ਸਪਸ਼ਟ ਕਰਦੇ ਆ ਕੀ ਕਰਦੇ ਆ ਉਹ ਦੇਖ ਲੈਣੇ। ਅਸੀਂ ਸਿਰਫ 10 ਮਿੰਟ ਲਈ ਇੱਥੇ ਖੜੇ ਆ। ਜਨਾਬ 144 ਲੱਗੀ ਹੋਈ ਹੈ ਜੀ ਸਰ। ਬਿਲਕੁਲ ਜੀ ਬਿਲਕੁਲ। ਫਿਰ ਸੰਘਰਸ਼ ਤਿੱਖਾ ਹੋਵੇਗਾ। ਜੇਕਰ ਸਰਕਾਰਾਂ ਸਾਡੀਆਂ ਨਹੀਂ ਕਰਦੀਆਂ ਤਾਂ 31 ਨਹੀਂ ਪੂਰੇ ਦੇ ਪੂਰੇ ਜਾ ਕੇ ਫਿਰ ਜਿੱਥੇ ਮਰਜ਼ੀ ਜੇਲ੍ਹਾਂ ਭਰ ਲੈਣ, ਫਿਰ ਪੂਰੀਆਂ ਸੰਗਤਾਂ ਤਿਆਰ ਹੋਣਗੀਆਂ। ਚੰਡੀਗੜ੍ਹ ਦੇ ਆਲੇ ਦੁਆਲੇ ਜਿਹੜਾ ਵੀ ਰਸਤਾ ਮਿਲਿਆ ਉਧਰ ਨੂੰ ਆਵਾਂਗੇ। ਇਹ ਤਾਂ ਅੱਜ ਤਾਂ ਹੁਣ ਆਪਾਂ ਉਰੇ ਨੂੰ ਆ ਰਹੇ ਨਾ ਦੱਸ ਕੇ ਵੀ ਸਾਨੂੰ ਮਿਲਾ ਦਿਓ। ਅਗਰ ਇਹ ਨਹੀਂ ਮਿਲਾਉਂਦੇ, ਜਿਹੜੇ ਪੰਜਾਬ ਚੋਂ ਰਸਤੇ ਆਉਂਦੇ ਸਾਰੇ ਰਸਤੇ ਨੂੰ ਕਿਤੇ ਨੂੰ ਜਾਵਾਂਗੇ।
ਆਪਣੇ ਤਰੀਕੇ ਨਾਲ ਸੀਐਮ ਨੂੰ ਮਿਲਣਾ ਹੀ ਹੈ ਜੀ, ਜਾਂ ਸੀਐਮ ਆ ਕੇ ਉਰੇ ਮਿਲ ਲਵੇ ਜਾਂ ਕੋਈ ਆਪਣਾ ਵੱਡਾ ਕੋਈ ਅਫਸਰ ਅਹੁਦੇਦਾਰ ਜਿਹਨੂੰ ਇਸ ਚੀਜ਼ ਦਾ ਨੌਲੇਜ ਹੋਵੇ ਉਸ ਬੰਦੇ ਨੂੰ ਭੇਜ ਦੇਵੇ। ਅਦਰਵਾਈਜ਼ ਸਾਨੂੰ ਮਜਬੂਰੀ ਹੈ ਸਾਡੀ, ਅਸੀਂ ਜਾਵਾਂਗੇ ਅੱਜ ਨਹੀਂ ਤਾਂ ਕੱਲ ਉੱਤੇ ਅਸੀਂ ਪਹੁੰਚਾਂਗੇ ਹੀ ਪਹੁੰਚਾਂਗੇ। ਪੰਜਾਬ ਪੁਲਿਸ ਨੂੰ ਚਾਹੀਦਾ, ਸਾਨੂੰ ਡੰਡੇ ਮਾਰਦੇ ਆ ਤੇ ਇਹ ਸਾਡੇ ਹੋ ਕੇ ਹੀ ਸਾਨੂੰ ਡੰਡੇ ਮਾਰਦੇ ਆ, ਇਹਨਾਂ ਨੂੰ ਥੋੜਾ ਚਾਹੀਦਾ ਵੇਖਣਾ ਸਾਡੇ ਵੱਲ। ਹਾਂ ਸਾਡੇ ਵੱਲ ਵੇਖਣ ਮਾੜਾ ਕੋ ਖਵਾਲੇ ਆ ਸਾਡੀ ਇਹਨਾਂ ਨੂੰ ਅਸੀਂ ਚਾਹੁੰਦੇ ਕਿ ਜ਼ਰੂਰ ਮਦਦ ਕਰਨਗੇ ਤੇ ਕਰਨੀ ਚਾਹੀਦੀ ਹੈ। ਕਾਨੂੰਨ ਨੂੰ ਠੀਕ ਹੈ ਪਾਲਣਾ ਅਸੀਂ ਵੀ ਕਰਨੀ, ਇਹਨਾਂ ਨੇ ਕਾਨੂੰਨ ਨੂੰ ਲਾਗੂ ਜੇਕਰ ਕਾਨੂੰਨ ਦੇ ਰਖਵਾਲੇ ਨੇ ਅਸੀਂ ਫਿਰ ਕਾਨੂੰਨ ਤਹਿਤ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਲੈਣ ਵਾਸਤੇ ਕਾਨੂੰਨ ਤਹਿਤ ਹੀ ਆਪਣੀ ਮੰਗ ਲੈ ਕੇ ਆਏ ਆ। ਫਿਰ ਇਹ ਸੁਣ ਕੇ ਹਾਂ ਠੀਕ ਹੈ ਪਰਜਾ ਆਈ ਆਪਣੇ ਰਾਜੇ ਨੂੰ ਮਿਲਣ, ਕਾਨੂੰਨ ਦੇ ਤਹਿਤ ਸਾਨੂੰ ਮਿਲਾ ਦੇਣ, ਇਹ ਤਾਂ ਸਾਡਾ ਰਾਈਟ ਬਣਦਾ ਨਾ ਕਾਨੂੰਨ ਦੇ ਤਹਿਤ ਆਪਣੇ ਰਾਜੇ ਨੂੰ ਮਿਲਣਾ। ਜੇਕਰ ਉਹ ਰਾਜਾ ਅੰਨਾ ਹੋ ਜਾਂਦਾ ਹੈ, ਕੁਛ ਹੋ ਜਾਂਦਾ ਹੈ, ਬੋਲਾ ਹੋ ਜਾਂਦਾ ਹੈ, ਤਾਂ ਸਾਨੂੰ ਅੱਜ ਇਹ ਬੋਲਣਾ ਪੈ ਰਿਹਾ ਹੈ। ਸੋ ਕੀ ਆਪਣੇ ਨਾਲ ਦੇ ਸਿੰਘਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ? ਅੱਜ ਲੋਕ ਹਿੱਤ ਜਥਾ ਤੁਹਾਡਾ ਬੜੌਤੀ ਤੋਂ ਆਇਆ ਹੈਗਾ, ਕਿਉਂਕਿ ਕੱਲ ਜਿਹੜਾ ਜਥਾ ਸੀਗਾ ਵਾਰਿਸ ਪੰਜਾਬ ਦੇ ਦਾ, ਉਹਨਾਂ ਨੇ ਫਿਰ ਕਿਹਾ ਸੀ ਵੀ ਉਹਨਾਂ ਜਦ ਤੱਕ ਪੁਲਿਸ ਨਾਲ ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਸੀਐਮ ਮਾਨ ਨੂੰ ਮਿਲਣ ਵਾਸਤੇ ਮੀਟਿੰਗ ਵੀ ਚੱਲ ਰਹੀ ਹੈ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸਾਡੇ ਬੰਦੇ ਤੇ ਇੱਕ ਜਗਦਾਰੇ ਦੇ ਇੱਕ ਵੀ ਦੱਸੇ ਕੋਈ ਅਜੇ ਤਾਈਂ ਵੀ ਕੋਈ ਨਾ ਕੋਈ ਮਾੜਾ ਕੰਮ ਕੀਤਾ ਵਾ ਹੋਵੇ। ਠੀਕ ਆ, ਉਹਨਾਂ ਨੇ ਇੱਕ ਸੋਚਤਾ ਉਹਨੇ ਕਿੰਨਾ ਕੰਮ ਕੀਤਾ, ਕਿੰਨੇ ਮੁੰਡੇ ਜਾ ਕੇ ਮਰਵਾਏ ਆ। ਅੱਜ ਦਾ ਕੀ ਪ੍ਰੋਗਰਾਮ ਹੈ ਤੁਹਾਡਾ? ਪ੍ਰੋਗਰਾਮ ਹੈ ਜਾਣਾ ਮੁੱਖ ਮੰਤਰੀ ਨਾਲ ਗੱਲ ਕਰਾਂਗੇ। ਇਹ ਸਾਨੂੰ ਰੋਕੀ ਜਾਂਦੇ ਨੇ, ਕਿਉਂ ਰੋਕਦੇ ਆ? ਇਹ ਕਿਹਦੇ ਬਣਾਏ ਨੇ? ਤਨਖਾਹ ਸਾਡੀ ਦਿੰਦੇ ਆ, ਖੇਤੀ ਤੋਂ ਸਭ ਕੁਝ ਚੱਲਦਾ। ਕੋਈ ਓਐਸਡੀ ਕੋਈ ਆਇਆ ਤੁਹਾਡੇ ਕੋਲ? ਕੋਈ ਓਐਸਡੀ ਗੱਲ ਕਰਨ ਵੀ ਸਾਡੇ ਇੱਥੇ ਹੁਣ ਕਿਹੜਾ ਆਉਂਦਾ? ਦੇਖ ਲੈ ਮੁੰਡੇ ਖੜੇ ਆ ਮੂਰੇ, ਜਿਹੜਾ ਸਾਡਾ ਮੂਰੇ ਲੀਡਰ ਤੇਰੇ ਤੋਰਿਆ ਉਹ ਗੱਲ ਕਰੂਗਾ। ਸਾਨੂੰ ਰੋਕਦੇ ਕਿਉਂ ਨੇ ਇਹ? ਕੀ ਨਾਂ ਤੁਹਾਡਾ, ਕਿਹੜਾ ਜਥੇ ਚੋਂ ਆਏ ਹੋ? ਅਸੀਂ ਜਥੇ ਸਾਡਾ ਨਾਮ ਖਾਲਸਾ ਭਰਪੂਰ ਸਿੰਘ ਆ। ਅਸੀਂ ਆਇਆਂਗੇ ਗੁਰਦੁਆਰਾ ਸੰਤ ਆਸਰਮ ਈਸਰ ਫਤਿਹਗੜ੍ਹ ਪੰਜਗਰੇ ਪਿੰਡ ਤੋਂ ਆਏ ਆ। ਸਵਾ ਲੱਖ ਖਾਲਸਾ ਦਾ ਕੱਲਾ ਲੈਣੀਆਂ ਹੁੰਦੀਆਂ ਉਰੋਂ ਇਹਨਾਂ ਜੀ ਆਣ ਕੇ ਵੋਟਾਂ ਮੰਗੀਆਂ ਉਹਨੇ। ਜਦੋਂ ਭਗਵੰਤ ਮਾਨ ਵੋਟਾਂ ਮੰਗਦਾ ਸੀ, ਇਹ ਸਾਡੇ ਜੀ ਆਣ ਕੇ ਵੋਟਾਂ ਮੰਗਦੇ, ਉਰੋਂ ਦੇ ਇਹਨੂੰ ਕਿਸੇ ਨੇ ਕੁਝ ਕਰ ਨਾ ਦਿੱਤਾ ਤੇ ਉਰੋਂ ਤੇ ਕਹਿੰਦੇ ਮੈਂ ਸਿਕਿਉਰਿਟੀ ਵੀ ਨਹੀਂ ਲੈਣੀ। ਹੁਣ ਸਾਰੇ ਜੀਆਂ ਨਾਲ ਸਿਕਿਉਰਿਟੀ ਤੇ ਸਿਉਨੇ ਨਾਲ ਲੱਦੇ ਪਏ ਨੇ। ਮੈਂ ਕਹਿੰਦਾ 2-2 ਕੁਆਂਟਲ ਇਹਨਾਂ ਦੇ ਸਿਉਨਾ ਪਾਇਆ। ਸਾਡੀ ਮਾਤਾ ਜਿਹੜੀ ਭਗਵੰਤ ਮਾਨ ਦੀ ਮਾਂ, ਸਾਡੀ ਵੀ ਚੱਲ ਮਾਂ ਸਤਿਕਾਰ ਕਰਨੇ। ਇਹਨਾਂ ਨਾਲ ਮੋਟਾ ਜਿਵੇਂ ਉਹ ਟਰਾਲੀ ਦੀ ਐਂਗਲ ਹੁੰਦੀ ਏਡਾ ਨਾ ਮੋਟੇ ਇੱਥੇ ਕੜੇ ਪਾਏ ਆ ਤੇ ਉਰੋਂ ਆਂਦੇ ਸੀ ਅਸੀਂ ਆਹ ਨਹੀਂ ਕਰਨਾ, ਸਾਰਾ ਕੁਝ ਹੀ ਕਰਦੇ ਪਏ, ਸਿਕਿਉਰਿਟੀਆਂ ਵੀ ਲੈਂਦੇ ਪਏ ਨੇ। ਯਾਰ ਛੱਡਦੇ ਨਹੀਂ ਪਹਿਲੇ ਕੰਮ, ਜਿਵੇਂ ਪਹਿਲਾਂ ਉਵੇਂ ਹੀ ਹੋਟਲਾਂ 'ਚ ਰੋਟੀਆਂ ਖਾਂਦੀ, ਉਵੇਂ ਹੀ ਪੰਜਾਬ ਤੇ ਮੰਨ ਲਓ ਜਿਹੜਾ ਖਾਂਦੇ ਪੰਜਾਬ ਦਾ ਉਹੀ ਕੰਮ ਕਰਦੇ ਪਏ। ਨਾ ਨਾ ਸਾਈਕਲ ਤੋਂ ਵੀ ਭੈੜਾ ਨਿਕਲਿਆ ਇਹ ਬੰਦਾ। ਇਹ ਨੌਜਵਾਨ ਅਸੀਂ ਕਿਤੇ ਖੜੇ ਨਹੀਂ ਕਰ ਸਕਦੇ ਜੀ, ਭੁੱਲੇ ਵੇ ਸੀ ਮਗਰ ਲੱਗੇ ਫਿਰਦੇ ਜਿਵੇਂ ਰੇੜੀ ਤਰ੍ਹਾਂ ਜਿਹੜੇ ਸਾਡੇ ਨੇ ਉਹਨਾਂ ਸਾਰੇ ਤੁੰਨ ਦੇਣਗੇ। ਜਿਵੇਂ ਸਾਡੀ ਗੱਲ ਤੱਕ ਉਹਨਾਂ ਦੀ ਗੱਲ, ਜਿਵੇਂ ਇਹਨਾਂ ਨੇ ਦੂਜਾ ਆਪਣੇ ਆ ਬਾਦਲਾਂ ਨੂੰ ਜਿਹੜੇ ਕਹਿੰਦੀ ਅਸੀਂ ਸਾਡੀ ਕਿੱਲੇ ਨਾਲ ਵੱਜੀ ਏ, ਤੇ ਜਿਹੜੀ ਆ ਇੰਦਰਾ ਗਾਂਧੀ ਵਾਲਿਆਂ ਦੀ ਵੇ ਉੱਡ ਗਏ ਕਿ ਨਹੀਂ, ਉਹਦੇ ਜ਼ਮਾਨਤਾਂ ਹੀ ਜ਼ਬਤ ਹੋਈਆਂ। ਗਾਂ ਨੂੰ ਹੋਵੇਗਾ ਭਗਵੰਤ ਨਾਲ ਵੀ ਇਹੀ ਕੰਮ ਨਾ ਹੋਇਆ ਤੇ ਲਕਾ ਲਓ, ਇਹ ਕੰਮ ਹੀ ਹੋਣਾ। 2013 ਦੇ ਵਿੱਚ ਭਾਈ ਗੁਰਬਖਸ਼ ਸਿੰਘ ਨੂੰ ਮਿਲੇ ਸੀ ਬੰਦੀ ਸਿੰਘ, ਹਾਂਜੀ ਦਾਅਵਾ ਕਰਦੇ ਰਹਿੰਦੇ ਨੇ। ਹੁਣ ਸਮੱਸਿਆ ਕੀ, ਉਹਨਾਂ ਨੂੰ ਰਿਹਾਈ ਕਿਉਂ ਨਹੀਂ ਕਰਨਾ ਚਾਹੁੰਦੇ? ਹਾਂ ਦਾ ਨਾਰਾ ਕਿਉਂ ਨਹੀਂ ਮਾਰਦੇ? ਇਹ ਜਿਹੜਾ ਦਿੱਲੀ ਦਾ ਗੱਲ ਤੇ ਦਿੱਲੀ ਦਾ ਨਾ ਰੌਲਾ ਤੇ ਦਿੱਲੀ ਦਾ ਹੱਥ ਠੋਕਾ ਬਣ ਗਿਆ। ਗੱਲ ਤੇ ਦਿੱਲੀ ਦੀ ਸਾਰੀ ਦਿੱਲੀ ਦੇ ਮਗਰ ਲਾ ਕੇ ਕੇਜਰੀਵਾਲ ਦੇ ਚੱਡੇ ਦੇ ਮਗਰ ਲਾ ਕੇ ਕੰਮ ਕਰਦਾ ਪਿਆ। ਇਹਨੂੰ ਪੰਜਾਬ ਦੀ ਜਨਤਾ ਨੇ ਬਣਾਇਆ ਸੀ, ਇਹਨੂੰ ਦਿੱਲੀ ਨੇ। ਜਿਹੜਾ ਦਿੱਲੀ ਦਾ ਥੱਲੇ ਲਾ ਕੇ ਕੰਮ ਕਰੇਗਾ ਜ਼ਿੰਦਗੀ 'ਚ ਪੰਜਾਬ ਦਾ ਭਲਾ ਨਹੀਂ ਸੋਚ ਸਕਦਾ। ਭਗਵੰਤ ਮਾਨ ਨੂੰ ਇੱਕ ਇਹ ਵੀ ਬੇਨਤੀ ਕਿ ਸੰਗਰੂਰ ਦੇ ਵਿੱਚ ਇਹਨਾਂ ਦੀ ਰਾਜਧਾਨੀ ਉੱਡ ਗਈ ਹੈ ਨਾ, ਜਾਂ ਗਾਂ ਹੁਣ ਜਿਹੜੀ ਆਉਣ ਵਾਲੇ 2024 ਇਹ ਉੱਡ ਜਾਣ ਦੇ, ਉਰੋਂ ਵੀ ਇਹਨਾਂ ਲੱਭਣਾ ਉਰੋਂ ਵੀ ਨਹੀਂਗਾ। ਇਹ ਮੈਂ ਕਹਿੰਦਾ ਨੌਜਵਾਨਾਂ ਨੂੰ ਇਹਨੂੰ ਗਾਂ ਸਬਕ ਸਿਖਾ ਦਿਓ। ਭਗਵੰਤ ਮਾਨ ਨੂੰ ਪਤਾ ਲੱਗ ਜੇ ਕਿ ਲੋਕਾਂ ਨਾਲ ਕਿਵੇਂ ਹੇਰਾਫੇਰੀਆਂ ਕਰਕੇ ਕੰਮ ਬਣਾਈਦਾ। ਕੱਲਾ ਕੁਰਸੀ ਦਾ ਭੁੱਖਾ ਨਿਕਲਿਆ, ਕੱਲਾ ਕੁਰਸੀ ਦਾ ਭੁੱਖਾ। ਜੇ ਕਾਂਗਰਸ ਦੇ ਨੁਮਾਇੰਦੇ ਦੀ ਗੱਲ ਕਰੀਏ, ਰਵਨੀਤ ਬਿੱਟੂ ਦੀ ਗੱਲ ਕਰੀਏ, ਹਾਲਾਂਕਿ ਉਹ ਕਾਨੂੰਨ ਦੀ ਗੱਲ ਕਰਦੇ, ਇੰਡੀਅਨ ਸੰਵਿਧਾਨ ਦੀ ਗੱਲ ਕਰਦੇ, ਲੱਗਦਾ ਨਹੀਂ ਕਿ ਜਿਹੜੇ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਭਾਰਤ ਦੇ ਨਿਜ਼ਾਮ ਦੇ ਅਨੁਸਾਰ, ਫਿਰ ਉਹਨਾਂ ਵਾਸਤੇ ਰਿਹਾਈ ਦੇ ਵਿੱਚ ਅੜਚਨ ਕਿਉਂ ਬਣਦੇ ਨੇ? ਰਵਨੀਤ ਬਿੱਟੂ ਹੋਣ ਜਾਂ ਹੋਰ ਬਿੱਟੂ ਦੇ ਬੇਅੰਤੇ ਪੁੱਛੜ ਦਾ ਪੋਤਰਾ, ਉਹ ਕੋਈ ਸੱਕਾ ਨਹੀਂ ਆਪਣਾ, ਕੋਈ ਆਪਣਾ ਬੇਲੀ ਨਹੀਂ। ਉਹਨੇ ਆਪਣੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਾਉਣਾ। ਉਹ ਤੇ ਕਹਿੰਦਾ ਸੀ ਕਿ ਜਦੋਂ ਦਿੱਲੀ ਕਹਿੰਦਾ ਸੀ ਜੀ ਉਹਨੇ ਰੱਦ ਕਰਤੇ ਆਪਣੇ ਮੰਨ ਲਓ ਇਹ ਬਿੱਲ, ਤੇ ਉਰੋਂ ਮੈਂ ਵੀ ਆਪਦਾ ਸਾਰੇ ਜੀ ਲਿਖ ਕੇ ਦੇ ਦਿਆਂਗੇ। ਤੇ ਕਿਤੇ ਅਸੀਂ ਪਹਿਲੀ ਗੱਲ ਇਹਨਾਂ ਦੇ ਭਿਖਾਰੀ ਨਹੀਂ, ਇਹਨਾਂ ਤੋਂ ਅਸੀਂ ਕੁਝ ਨਹੀਂ ਲਿਖਾਉਣਾ ਚਾਹੁੰਦੇ, ਪਰ ਇਹ ਆਪਦੀ ਜ਼ਬਾਨ ਤੇ ਇਹ ਥੁੱਕ ਕੇ ਜੀ ਚੱਟਦਾ ਪਿਆ। ਇਹਨੇ ਹੁਣ ਉਹ ਗੱਲ ਤੇ ਪੂਰਾ ਲਵੇ, ਜਿਹੜਾ ਉਹ ਕੰਮ ਕੀਤਾ ਕਰੇ।
ਹੈ ਇਹ ਕੋਈ ਬਿੱਟੂ ਬੁੱਟੂ ਉਹ ਬੁੱਚੜ ਸਾਰੇ ਇੱਕੋ ਹੀ ਹੈ ਥਾਲੀ ਤੇ ਚੱਟੇ ਪੱਟੇ ਇਹਨਾਂ ਦਾ ਤਬਾਰ ਨਹੀਂ ਕਰਨਾ ਚਾਹੀਦਾ। ਮੈਂ ਤੇ ਇਹ ਕਹਿਣਾ ਭਰਾਵਾਂ ਨੂੰ ਇਹ ਗਾਂ ਸੱਚ ਮੰਗਣ ਵਾਲੇ ਇੱਕ ਪਾਸੇ ਦੂਏ ਨੇ ਬਿਲਕੁਲ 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 ਦੋਗਲੇ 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 ਤੁਹਾਨੂੰ ਨਹੀਂ ਪਤਾ ਸਾਰਿਆਂ ਨੂੰ ਪਤਾ ਤੁਹਾਨੂੰ ਕੀ ਸੱਚ ਆ ਕੀ ਗਲਤ ਆ। ਜਿਹੜਾ ਚੰਡੀਗੜ੍ਹ ਹੈ 22 ਪਿੰਡ ਜਾੜ ਕੇ ਪੰਜਾਬ ਦੇ ਬਣਿਆ ਹੈ, ਅੱਜ ਉੱਥੇ ਸਿੱਖਾਂ ਦੀ ਐਂਟਰੀ ਨਹੀਂ ਹੋ ਰਹੀ, ਕੀ ਕਹੋਗੇ? ਬਿਲਕੁਲ ਇਹ ਕੰਮ ਸਾਰਾ ਸਰਕਾਰਾਂ ਦਾ ਵੇਲ ਇਹ ਗੁਲਾਮੀ ਹੈ। ਆਹ ਵੇਖੋ ਕਿ ਉਹਨੇ ਕੀਤੀ ਆਪਦੀ ਕਿੱਡੀ ਬੇਅਬਦੀ ਕੀਤੀ ਤੇ ਕਈ ਗੁਰੂ ਦੀ ਬੇਅਬਦੀ ਕੀਤੀ ਤੇ ਆ ਵੇਖੋਗੇ ਧੀਆਂ ਭੈਣਾਂ ਨਾਲ ਤੇ ਲੋਕੀ ਪਹਿਲੀ ਗੱਲ ਬੇਸ਼ਰਮ ਕਿ ਜਿਹੜੇ ਆਉਂਦੇ ਪਰ ਮੈਂ ਤਾਂ ਸਿੱਧੀਆਂ ਗੱਲਾਂ ਕਰਾਂਗਾ ਪੇਂਡੂ ਵਾਲੀ ਕਹਿੰਦੀ ਗੁਫਾ 'ਚ ਘਲਾਉਂਦੇ ਧੀਆਂ ਭੈਣਾਂ ਨੂੰ ਸ਼ਰਮੇ ਨਾਲ ਲੋਕਾਂ ਨੂੰ ਆਉਣੀ ਚਾਹੀਦੀ ਡੁੱਬ ਕੇ ਮਰ ਜਾਣ ਕਿ ਆਪਦੀਆਂ ਧੀਆਂ ਨਾਲ ਹੀ ਮਾੜੇ ਚੰਗੇ ਕੰਮ ਇਹ ਕੁੜੇ ਪਖੰਡੀ ਤੋਂ ਕਰਾਉਂਦੇ ਤੇ ਉਹਨੂੰ ਗੁਰੂ ਮੰਨਦੇ। ਕਈ ਤਾਂ ਸਾਡੇ ਵੀ ਰਿਸ਼ਤੇਦਾਰ ਉਹਨੂੰ ਮੰਨਦੇ ਕਹਿੰਦੇ ਕਿ ਪਹਿਲੇ ਗੁਰੂ ਨਹੀਂ ਸੀ ਜੇਲ੍ਹਾਂ 'ਚ ਗਏ। ਇਹ ਕੁੱਤਾ ਬੰਦਾ ਸਾਡੇ ਪਹਿਲੇ ਗੁਰੂਆਂ ਨਾਲ ਰਲ ਗਿਆ ਹੈ। ਇਹ ਪਖੰਡੀ ਸਰਕਾਰਾਂ ਦਾ ਸਰਕਾਰਾਂ ਵੋਟਾਂ ਕਰਕੇ ਇਹਨੂੰ ਛੱਡਦੀਆਂ ਤੇ ਸਾਡੇ ਸਾਰੇ ਵੇਖੋ ਆਪਦੀਆਂ ਭੁਗਤੀ ਬੈਠੇ ਨੇ ਸਜ਼ਾਵਾਂ ਵੀ ਤੇ ਨਹੀਂ ਕਰਦੇ। ਇਹ ਨੌਜਵਾਨਾਂ ਨੂੰ ਏਕਾ ਕਰਕੇ ਜਿਵੇਂ ਦਿੱਲੀ ਜਿੱਤੀ ਐਵੇਂ ਜਿੱਤਣੀ ਹੈ ਵੀ ਆਪਾਂ ਜਿੱਤਣਾ ਹੈ ਆਪਦਾ ਮੁੱਛ ਦਾ ਸਵਾਲ ਹੈ। ਇਹ ਜਿਹੜਾ ਜਥਾ ਹੁਣ ਰੋਜ਼ ਇੱਥੇ ਆ ਕੇ ਕੱਲ ਸਤਨਾਮ ਵਾਹਿਗੁਰੂ ਜਾਪ ਕਰਕੇ ਮੁੜ ਗਿਆ ਅੱਜ ਫੇਰ ਆ ਕੇ ਮਸਲਾ ਕੀ ਆ ਹੁਣ ਮੁੱਖ ਮੰਤਰੀ ਦਾ ਮੁੱਖ ਮੰਗ ਕੀ ਹੈਗੀ ਤੁਹਾਡੀ? ਜੇ ਬਾਈ ਜੀ ਨਾ ਇਹਨਾਂ ਮਿਲਣ ਦਿੱਤਾ ਇਹਨਾਂ ਯੋਧਿਆਂ ਨੇ ਸਭ ਤੋੜ ਕੇ ਮੁੱਖ ਮੰਤਰੀ ਦੀ ਕੋਠੀ ਦਾ ਘਰਾਓ ਵੀ ਕਰਨਗੇ ਸਭ ਕੋ ਕਹਿੰਦੇ ਆਈ ਜਿਹੜੀਆਂ ਮੰਗਾਂ ਰੱਖੀਆਂ ਉਹਦੀਆਂ ਪੂਰੀਆਂ ਕਰਾਂਗੇ ਤੇ ਅਸੀਂ ਇੱਥੇ ਉੱਠਣਾ ਨਹੀਂ। ਅੱਗੇ ਮੋਦੀ ਵੀ ਕਹਿੰਦੇ ਮੈਂ ਨਹੀਂ ਕਦੀ ਮੰਨਿਆ ਤੇ ਉਹਦੀ ਧੌਣ 'ਚ ਗੋਡਾ ਦੇ ਕੇ ਮਨਾਏ ਬਿੱਲ ਇਹ ਵੀ ਉਵੇਂ ਹੀ ਕੰਮ ਹੋਣਾ ਸਾਰਾ। ਜਗਤਾਰ ਸਿੰਘ ਹਵਾਰਾ ਦੀ ਪੇਸ਼ੀ ਨੂੰ ਲੈ ਕੇ ਮੇਨ ਮੰਗ ਹੈਗੀ ਆ ਵੀ ਪੇਸ਼ੀ ਫਿਜ਼ੀਕਲੀ ਇੱਥੇ ਹੋਣੀ ਚਾਹੀਦੀ ਹੈ। ਜੇ ਉਹਦੇ ਸਹਿਮਤੀ ਬਣ ਜਾਂਦੀ ਹੈ ਸ਼ਾਇਦ ਇਹ ਜਥੇ ਜਿਹੜੇ ਇੱਥੇ ਆਉਣੇ ਬੰਦ ਹੋ ਜਾਣ, ਮੋਰਚਾ ਉੱਥੇ ਚੱਲਦਾ ਰਹੇ। ਨਹੀਂ ਉਹ ਜੋ ਇਹਨਾਂ ਆਪਣੇ ਮੰਨ ਲਓ ਮੇਨ ਆਪਣੇ ਜਿਹੜੇ ਨੇ ਉਹਨਾਂ ਨੇ ਜੋ ਕਿਹਾ ਉਹ ਮੰਗਾਂ ਅਸੀਂ ਤੇ ਉਹਨਾਂ ਦੇ ਨਾਲ ਆ ਉਹਨਾਂ ਦੇ ਪਿੱਛੇ ਆ। ਜੇ ਸਾਨੂੰ ਮਰਨਾ ਵੀ ਪਿਆ ਸ਼ਹੀਦੀ ਵੀ ਦੇਣੀ ਪਈ ਅਸੀਂ ਆਪਦੇ ਯੋਧਿਆਂ ਲਈ ਦਿਆਂਗੇ ਕਿ ਇੱਥੇ ਜੇ ਉਹ ਜਿੰਨਾ ਉਹਨਾਂ ਘਾਣ ਕੀਤਾ ਕੁੱਚੜ ਨੇ ਤੇ ਜੇ ਨਾ ਹੀ ਉਹਦੇ ਨੂੰ ਦੋਧਾ ਲਾਉਂਦੇ ਤੇ ਇੱਥੇ ਜਾਂਦਾ ਜਿਵੇਂ ਚੋਣ ਆ ਰਹੀ ਜਲੰਧਰ ਉਹ ਪਤਾ ਲੱਗ ਜੂਗਾ ਅਜੇ ਲੱਗਦੇ ਲੋਕ ਸਮਝਾ ਦਿੰਦੇ ਲੋਕਾਂ ਕੋਲ ਤਾਕਤ ਹੈ। ਤਾਂ ਸੰਗਤ ਦੇ ਵੱਲੋਂ ਵੱਡਾ ਪ੍ਰੋਗਰਾਮ ਉਲੀਕ ਦਿੱਤਾ ਗਿਆ ਕਿ ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ 2 ਜੱਥੇ ਗਏ ਨੇ ਤਾਂ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਪਹਿਲੇ 2 ਦਿਨਾਂ ਦੇ ਵਿੱਚ। ਤਾਂ ਅੱਜ ਤੀਜਾ ਦਿਨ ਹੈ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਗ੍ਰਿਫਤਾਰੀ ਵੀ ਨਹੀਂ ਕੀਤੀ ਜਾ ਰਹੀ ਔਰ ਜਿੰਨੇ ਗ੍ਰਿਫਤਾਰੀਆਂ ਦੇਣ ਵਾਸਤੇ ਸਿੰਘ ਆਏ ਨੇ ਜਾਂ ਉਹਨਾਂ ਦੇ ਨਾਲ ਸੰਗਤ ਆਈ ਹੈ ਤਾਂ ਜਿਹੜੀ ਅੱਗੇ ਕੂਟ ਕਰਨ ਵਾਸਤੇ ਵੱਡਾ ਪ੍ਰੋਗਰਾਮ ਦਿੱਤਾ ਗਿਆ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਤਕਰੀਬਨ ਗਿਣਤੀ ਦੇ ਕੁਝ ਬਾਕੀ ਮਿੰਟ ਨੇ ਅਗਲੇ ਕੁਝ ਮਿੰਟਾਂ ਦੇ ਵਿੱਚ ਕਿਸ ਤਰੀਕੇ ਦਾ ਪ੍ਰੋਗਰਾਮ ਦਿੱਤਾ ਜਾਂਦਾ ਹੈ। ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੇ ਮੋਰਚੇ ਦੀ ਅਗਵਾਈ ਕਰਨ ਵਾਸਤੇ ਅੱਜ ਸਿੰਘਾਂ ਦਾ ਜਥਾ ਆਇਆ ਹੈ ਜਾਂ ਹੋਰ ਕਰਮਚਾਰੀ ਆਏ ਨੇ ਉਹਨਾਂ ਦੇ ਨਾਲ ਵਾਰਤਾਲਾਪ ਪੂਰੀ ਗੱਲਬਾਤ ਵੀ ਹੋ ਰਹੀ ਹੈ। ਤਾਂ ਇਹ ਵੀ ਜ਼ਿਕਰਯੋਗ ਰਹੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪੂਰਾ ਵਾਰਤਾਲਾਪ ਹੁੰਦਾ ਹੈ ਕਿ ਪੂਰੀ ਰੂਪਰੇਖਾ ਸਾਨੂੰ ਇੱਧਰ ਤੋਰਿਆ ਕਰਦੇ ਨੇ। ਨਹੀਂ ਉਹ ਹਾਈ ਕਮਾਂਡ ਆਪਣੀ ਗੱਲ ਮਾਰੀ ਸੀ ਤਾਂ ਸਾਨੂੰ ਜੋ ਅਰਦਾਸ ਕਰਕੇ ਭੇਜਿਆ ਉਹ ਤਾਂ ਅਸੀਂ ਕਰਨਾ ਦੱਸੋ ਉਹਦੇ ਪਿੱਛੇ ਮੁੜੀ ਉਹ ਗੱਲ ਹੈ ਆਪਣੀ ਇਹੀ ਗੱਲ ਹੋਈ ਸੀ ਕਿ ਅੱਗੇ 144 ਮੈਜਿਸਟ੍ਰੇਟ ਸਾਹਿਬ ਨੇ ਕਹਿਤਾ ਅੱਗੇ ਨਹੀਂ ਜਾ ਸਕਦੇ ਤੁਸੀਂ ਅਰੈਸਟ ਕਰ ਲਓ ਜਿਹੜੇ ਅਰੈਸਟ ਕਰਨੇ ਤੁਸੀਂ ਬੰਦੇ ਦੱਸ ਦਿਓ ਕਰੋ ਸਾਰੇ ਜੀ ਕਰੋ ਨਾ ਮੈਂ ਗੱਲ ਕਰ ਰਿਹਾ ਜਿਹੜੀਆਂ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ 31 ਸਿੰਘ ਪਹਿਲਾਂ ਅਰੈਸਟ ਹੋਣਾ ਚਾਹੁੰਦੇ ਨੇ ਜਿਸ ਤਰੀਕੇ ਦੇ ਨਾਲ ਪਹਿਲਾਂ ਕੀਤੇ ਗਏ ਨੇ ਤਾਂ ਅੱਜ ਨਾਲ ਆਈ ਹੈ ਸਮਰਥਨ ਕਰਨ ਵਾਸਤੇ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਸਾਰੀ ਸੰਗਤ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਤਾਂ ਉਹਨਾਂ ਪੁਲਿਸ ਪ੍ਰਸ਼ਾਸਨ ਦੇ ਵਾਸਤੇ ਵੀ ਵੱਡੀ ਚੁਣੌਤੀ ਹੈ। ਤਾਂ ਕੁਝ ਮਿੰਟਾਂ ਤੱਕ ਜਿਹੜਾ ਅਗਲਾ ਦ੍ਰਿਸ਼ ਹੋਵੇਗਾ ਉਹ ਵੀ ਦੇਖਣ ਯੋਗ ਰਹੇਗਾ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲਬਾਤ ਹੋ ਰਹੀ ਹੈ। ਜਿਹੜੇ ਮੋਰਚੇ ਦੇ ਆਗੂਆਂ ਦੇ ਵਿੱਚੋਂ ਵੀ ਕੁਝ ਨੁਮਾਇੰਦੇ ਨੇ ਔਰ ਹੋਰ ਵੀ ਇੱਥੇ ਜਿਹੜੇ ਕਹਿ ਸਕਦੇ ਹਾਂ ਕਿ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਰਦਾਸਾਂ ਸੋਧ ਕੇ ਚੱਲੇ ਹੋਏ ਸਿੰਘ ਨੇ ਉਹਨਾਂ ਦੀ ਕੀ ਪ੍ਰਤੀਕਿਰਿਆ ਰਹੇਗੀ ਇਹ ਵੀ ਜਿਹੜਾ ਤਮਾਮ ਕੁਝ ਹੈ ਜ਼ਿਕਰਯੋਗ ਰਹੇਗਾ, ਦੇਖਣਯੋਗ ਰਹੇਗਾ ਔਰ ਪੂਰੀ ਰੂਪਰੇਖਾ ਵੀ ਕਿਤੇ ਨਾ ਕਿਤੇ ਉਸ ਦੇ ਉੱਪਰ ਵੀ ਹੈ ਜਿਹੜੇ ਤਮਾਮ ਲੋਕ ਨੇ ਉਹਨਾਂ ਦਾ ਧਿਆਨ ਬਣਿਆ ਹੋਇਆ। ਆ ਰਿਹਾ ਤੁਝੇ ਰੋਗਲਾ ਮਨਾਇਆ ਇੱਕ ਮਿੰਟ ਹਾਂਜੀ ਜਿਹੜੀ ਹੈ ਜਥੇਬੰਦੀ ਦੇ ਬੰਦੇ ਤੁਹਾਡੇ ਜਿਹੜੇ ਮੈਂਬਰ ਲੈਵਲ ਤੇ ਮੀਟਿੰਗ ਉੱਥੇ ਆਲਰੇਡੀ ਚੱਲ ਰਹੀ ਹੈ। ਠੀਕ ਹੈ ਜੀ।
ਸਰਦਾਰ ਬਲਵਿੰਦਰ ਸਿੰਘ, ਐਡਵੋਕੇਟ ਦਿਲਸ਼ੇਰ, ਐਡਵੋਕੇਟ ਅਮਰ ਸਿੰਘ ਚਹਿਲ ਤੇ ਜਸਵਿੰਦਰ ਸਿੰਘ ਰਾਜਪੁਰਾ। ਠੀਕ ਹੈ ਜੀ। ਇਹ ਉਸ ਮੀਟਿੰਗ ਦੇ ਵਿੱਚ ਸ਼ਾਮਲ ਨੇ। ਠੀਕ ਹੈ। ਪੰਜਾਬ ਪੁਲਿਸ ਦੇ ਤੇ ਚੰਡੀਗੜ੍ਹ ਪੁਲਿਸ ਦੇ ਸੀਨੀਅਰ ਅਫਸਰਾਂ ਤੇ ਸਰਕਾਰ ਦੇ ਨੁਮਾਇੰਦੇ ਮੰਤਰੀ ਜਿਹੜੇ ਹੈਗੇ ਨੇ ਉਹ ਉੱਥੇ ਆਲਰੇਡੀ ਇਸ ਮੀਟਿੰਗ ਦੇ ਵਿੱਚ ਚੱਲ ਰਹੇ ਨੇ। ਬਾਕੀ ਜਿਵੇਂ ਮੀਟਿੰਗ ਤੋਂ ਫ੍ਰੀ ਹੁੰਦੇ ਆ ਤੁਸੀਂ ਇਹਨਾਂ ਤੋਂ ਸਰਦਾਰ ਬਲਵਿੰਦਰ ਸਿੰਘ ਹੋਣਾ ਤੋਂ ਜਾਂ ਐਡਵੋਕੇਟ ਦਿਲਸ਼ੇਰ ਜਾਂ ਐਡਵੋਕੇਟ ਅਮਰ ਸਿੰਘ ਚਾਹਲ ਜਾਂ ਜਸਵਿੰਦਰ ਸਿੰਘ ਰਾਜਪੁਰਾ ਤੋਂ ਤੁਸੀਂ ਕੋਈ ਵੀ ਅਪਡੇਟ ਜਿਹੜਾ ਲੈ ਸਕਦੇ। ਚਲੋ ਚੱਲਦੀਆਂ ਠੀਕ ਹੈ ਜੀ। ਨਹੀਂ ਤੁਹਾਡੇ ਹੀ ਨੁਮਾਇੰਦੇ ਨੇ, ਤੁਹਾਡੇ ਇਸੇ ਪਰਪਸ ਲਈ ਗਏ ਹੋਏ ਤੁਹਾਡੇ ਨੁਮਾਇੰਦੇ ਨੇ ਜਿਹੜੇ ਮਕਸਦ ਵਾਸਤੇ ਸੁਣੋ, ਜਿਹੜੇ ਮਕਸਦ ਵਾਸਤੇ ਤੁਸੀਂ ਉਰੇ ਆਏ ਹੋ ਇਸੇ ਤੇ ਉੱਥੇ ਵਿਚਾਰ ਚਰਚਾ ਨਹੀਂ ਹੁੰਦੇ ਅਸੀਂ ਵੀ ਮੁੜ ਜੰਨੇ ਸਾਨੂੰ ਤਾਂ ਇਸ ਲਈ ਨਹੀਂ ਵੇਟ ਕਰ ਲਓ, ਨਹੀਂ ਦੇ ਰਹੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲਿਓ ਨਾ ਜਦੋਂ ਮੀਟਿੰਗ ਚੱਲ ਰਹੀ ਹੈ ਤਾਂ ਉਸ ਮਤਲਬ ਬਿਲਕੁਲ ਸੁਖਾਵੇਂ ਮਾਹੌਲ 'ਚ ਮੀਟਿੰਗ ਚੱਲ ਰਹੀ ਹੈ। ਤੁਸੀਂ ਬੋਲ ਕੇ ਦੱਸੋ ਫਿਰ ਜੋ ਸੁਖਾਵੇਂ ਮਾਹੌਲ ਤੁਸੀਂ ਆਪਣਾ ਕਰ ਲਓ, ਨਹੀਂ ਦੇ ਅਸੀਂ ਦੇਖੋ ਤੁਹਾਡੇ ਇਹ ਜਥੇਬੰਦੀ ਜਿਹੜੇ ਤੁਹਾਡੇ ਇੱਥੇ ਆਪਣਾ ਸੰਘਰਸ਼ ਵਿੱਢਿਆ ਹੋਇਆ ਹੈ ਇਹ ਸਾਰੇ ਸੰਘਰਸ਼ ਦੇ ਤੁਹਾਡੇ ਮੋਢੀ ਨੇ। ਜਦੋਂ ਇਹ ਤੁਹਾਡੇ ਲੀਡਰ ਜਿਹੜੇ ਮੋਢੀ ਨੇ ਇਹ ਮੀਟਿੰਗ ਕਰ ਰਹੇ ਨੇ ਤਾਂ ਇੱਥੇ ਆਪਾਂ ਨੂੰ ਨਹੀਂ ਚਲੋ ਇਹ ਆਪਾਂ 10-15 ਮਿੰਟ ਦਾ ਵੱਧ ਤੋਂ ਟਾਈਮ ਲਾਓ ਜੀ। ਹੋਰ ਕੋਈ ਉਹ ਇਹਨਾਂ ਨੂੰ ਪਤਾ ਹੈ ਜੀ ਜਿੰਨਾ ਵਿਚਾਰ ਜਦੋਂ ਤੱਕ ਮੀਟਿੰਗ ਹੈ ਡੀ ਮੈਂ ਕਹਿਣਾ ਜੀ ਗੱਲ ਸੁਣੋ ਇੱਕ ਸੈਕਿੰਡ ਸੰਗਤ ਨਾਲ 10-15 ਮਿੰਟ ਗੱਲ ਕਰ ਲੈਂਦੇ ਨਹੀਂ ਇੱਕ ਮਿੰਟ ਮੇਰੀ ਗੱਲ ਸੁਣੋ। ਆਪਣਾ ਅਜੀਤਪੁਰ ਜੀ ਜਿਹੜੀ ਇੰਨੀ ਦੇਰ ਗੱਲ ਹੋਈ ਹੈ ਇਹੀ ਵੈਰੀਫਾਈ ਕਰ ਲਈ ਕਿ ਅਸੀਂ ਗਲਤ ਨਾ ਤੁਹਾਨੂੰ ਕੋਈ ਦਸੀਏ। ਦੇਖੋ ਜਿੰਨਾ ਚਿਰ ਅੰਦਰੋਂ ਮੈਂ ਫੋਨ ਤੇ ਫੋਨ ਕਰ ਰਿਹਾ ਸੀ ਉਹ ਬਿਜ਼ੀ ਸੀਗੇ ਗੱਲ ਨਹੀਂ ਹੋ ਸਕਦੀ। ਤੁਸੀਂ ਗ੍ਰਿਫਤਾਰ ਵੀ ਕਰ ਲੈਣੇ ਸ਼ਾਮੀ ਸਾਨੂੰ ਮਿਲ ਜਾਏਗਾ ਜੇ ਕੁਝ ਹੋਇਆ ਪਰ ਇੰਨੀ ਜਲਦੀ ਦੇਖੋ ਹੋਣਾ ਨਹੀਂ ਹੋਣਾ ਵੀ ਆਪਾਂ ਇਦਾਂ ਜਥੇ ਸੁਣ ਕੇ ਮੁੜਨ ਲੱਗ ਆਪਾਂ ਗਏ। ਸਾਰੀ ਗੱਲਬਾਤ ਜਿਹੜੀ ਹੈ ਨਾ ਆਪਾਂ ਐਟ ਅ ਟਾਈਮ ਨਹੀਂ ਉਹਦਾ ਹੱਲ ਹੋ ਸਕਦਾ। ਜਦੋਂ ਆਪਾਂ ਟੇਬਲ ਤੇ ਬੈਠਦੇ ਹਾਂ ਗੱਲਬਾਤ ਹੁੰਦੇ ਆ ਉਹਦੇ ਕੋਈ ਲੀਗਲ ਤਰੀਕੇ ਹੁੰਦੇ ਨੇ ਕੰਮ ਹਰੇਕ ਕੰਮ ਕਰਨ ਦੇ ਉਹ ਲੀਗਲ ਮੋਡੈਲਿਟੀਜ਼ ਆਪੇ ਡਿਸਕਸ ਕਰਨਗੇ। ਅਸੀਂ ਮੀਟਿੰਗ ਕਰ ਲਈ ਆਪਣੀ ਇਕੱਲੇ ਅਸੀਂ ਨੱਠੇ ਸਾਰਿਆਂ ਨਾਲ ਦੱਸ ਦੇ ਤੁਹਾਨੂੰ ਸਾਰੀ ਗੱਲ ਅੱਗੇ ਆ ਜਾਓ ਬਈ ਦੋਵਾਂ ਦੇ ਨਾਲ ਮੀਟਿੰਗ ਚੱਲ ਰਹੀ ਹੈਗੀ ਹੈ ਤੇ ਕੀ ਉਸ ਤੋਂ ਬਾਅਦ ਪਰਮਿਸ਼ਨ ਨੂੰ ਲੈ ਕੇ ਇਸ ਜਥੇ ਦੀ ਜਾਂ ਫਿਰ ਜਿਸ ਲਈ ਮੋਰਚਾ ਲੱਗਾ ਉਹਨੂੰ ਲੈ ਕੇ ਚੱਲ ਰਹੀ ਹੈ? ਉਹ ਮੀਟਿੰਗ ਦੇ ਵਿੱਚ ਹੀ ਜਿਹੜਾ ਹੈਗਾ ਉਹ ਆਪੇ ਡਿਸਾਈਡ ਕਰਨਗੇ। ਮੋਰਚੇ ਦੇ ਜਿਹੜੇ ਮੋਹਰੀ ਆਗੂ ਹੈਗੇ ਨੇ ਉਹਨਾਂ ਦੇ ਨਾਲ ਸੀਨੀਅਰ ਪੁਲਿਸ ਆਫੀਸਰਸ ਪੰਜਾਬ ਪੁਲਿਸ ਦੇ ਤੇ ਚੰਡੀਗੜ੍ਹ ਪੁਲਿਸ ਦੇ ਜਿਹੜੇ ਨੇ ਉਹ ਤੇ ਨਾਲ ਸਰਕਾਰ ਦੇ ਨੁਮਾਇੰਦੇ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਮੀਟਿੰਗ ਚੱਲ ਰਹੀ ਹੈ। ਸੰਗਤ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਇਹ 1:15 ਤੇ ਉਹ ਕਹਿ ਰਹੇ ਸੀ ਕਿ ਅਸੀਂ ਜਾਵਾਂਗੇ 100 ਦੇ ਕਰੀਬ ਸੰਗਤ ਲੈ ਕੇ 144 ਨਹੀਂ ਹੁਣ ਇਹਨਾਂ ਦਾ ਗੱਲ ਹੋ ਗਈ ਹੈ ਤੇ ਮੰਨ ਗਏ ਨੇ ਵੇਟ ਕਰਨਗੇ। ਕਹਿੰਦੇ ਸਾਡਾ ਸਰ ਉਹ ਕਹਿੰਦੇ ਕਿ 5 ਸਿੰਘ ਕਿ 5 ਸਰਪੰਚ ਕੋਠੀ ਤੇ ਅੱਗੇ ਅਸੀਂ ਕੋਈ ਸਰਪੰਚਾਂ ਦੀ ਵੀ ਇਜਾਜ਼ਤ ਦੇਖੇ ਨਹੀਂ ਉਹ ਯੂਟੀ ਦੇ ਵਿੱਚ ਜਿਹੜਾ ਹੈਗਾ ਸੈਕਸ਼ਨ 144 ਲੱਗਿਆ ਹੋਇਆ ਤੇ ਪ੍ਰੋਟੈਸਟ ਮੈਕਸਿਮਮ ਕਿੰਨਾ ਹੁੰਦਾ ਸਰ ਉਹਦੇ ਵਿੱਚ ਪ੍ਰੋਟੈਸਟ ਦੀ ਇਜਾਜ਼ਤ ਨਹੀਂ ਹੁੰਦੀ। ਜੇ ਵੈਸੇ ਤੁਸੀਂ 4 ਜਾਂ 5 ਜਣੇ ਜਾ ਸਕਦੇ ਪ੍ਰੋਟੈਸਟ ਦੀ ਇਜਾਜ਼ਤ ਉਹਦੇ ਚ ਨਹੀਂ। ਪਰ ਉਹ ਕਹਿ ਰਿਹਾ ਸੀ ਜਾਪ ਸਰ ਉਹ ਨਾਮ ਸਿਮਰਨ ਨਹੀਂ ਕਰਨਾ ਉਹਨੇ ਪ੍ਰੋਟੈਸਟ ਤਾਂ ਕਹਿੰਦੇ ਅਸੀਂ ਕਰਨਾ ਨਹੀਂ। ਇਟ ਇਜ਼ ਪਾਰਟ ਆਫ ਪ੍ਰੋਟੈਸਟ। ਸਰ ਤਾਂ ਨਾਮ ਹੈ ਸਰ ਇਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਉਹ ਆਪਾਂ ਕਰ ਸਕਦੇ ਆ ਆਪਾਂ ਘਰਾਂ ਚ ਆਮ ਵੀ ਕਰਦੇ ਆ ਉਹ 'ਚ ਕੋਈ ਪ੍ਰੋਬਲਮ ਨਹੀਂ। ਫਿਰ ਉਹ ਸਰ ਇਜਾਜ਼ਤ ਦਿੰਦਾ ਸਰ ਕਿਤੇ ਵੀ ਜਪ ਲਓ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆ ਜਿਹੜਾ 31 ਸਿੰਘਾਂ ਦਾ ਜੱਥਾ ਉਹਨਾਂ ਦੇ ਨਾਲ ਜਿਹੜੀ ਸਮੁੱਚੇ ਰੂਪ ਦੇ ਵਿੱਚ ਸੰਗਤ ਹੈ ਉਹਨਾਂ ਦੇ ਵੱਲੋਂ ਅੱਗੇ ਚਾਲਾ ਪਾਉਣ ਵਾਸਤੇ ਜਿਹੜੀ ਤਿਆਰੀ ਆਰੰਭੀ ਹੋਈ ਹੈ ਤਾਂ ਇੱਥੇ ਵੀ ਪ੍ਰਣ ਕੀਤਾ ਗਿਆ ਕਿ ਉਹ ਬੈਰੀਕੇਡ ਤੋੜ ਕੇ ਜਾਂ ਤੇ ਅੱਗੇ ਜਾਣਾ ਚਾਹੁੰਦੇ ਨੇ ਜਾਂ ਉਹਨਾਂ ਨੂੰ ਸੀਐਮ ਭਗਵੰਤ ਮਾਨ ਦੇ ਨਾਲ ਉਹਨਾਂ ਦਾ ਮਿਲਾਪ ਕਰਵਾ ਦਿੱਤਾ ਜਾਵੇ। ਉਹ ਜਿਹੜੀਆਂ ਆਪਣੀਆਂ ਮੰਗਾਂ ਨੇ ਰੱਖਣਾ ਚਾਹੁੰਦੇ ਨੇ ਔਰ ਸ਼ਾਂਤਮਈ ਤਰੀਕੇ ਦੇ ਨਾਲ ਵਾਹਿਗੁਰੂ ਦਾ ਸਿਮਰਨ ਕੀਤਾ ਜਾ ਰਿਹਾ ਹੈ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਪੂਰਾ ਦ੍ਰਿਸ਼ ਦੇਖ ਸਕਦੇ ਹੋ ਤਾਂ ਕਿਸ ਤਰੀਕੇ ਦੇ ਨਾਲ ਜਿਹੜੇ ਸਿੰਘ ਕਹਿ ਸਕਦੇ ਆ ਕਿ 31 ਸਿੰਘ ਅਰਦਾਸਾ ਕਰਕੇ ਤੁਰੇ ਹੋਏ ਨੇ ਤਾਂ ਉਹਨਾਂ ਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਮੁੱਖ ਨੁਮਾਇੰਦੇ ਨੇ ਉਹਨਾਂ ਦੇ ਵੱਲੋਂ ਰੋਕਣ ਦੀਆਂ ਵੀ ਲਗਾਤਾਰ ਕੋਸ਼ਿਸ਼ਾਂ ਨਿਰੰਤਰ ਜਾਰੀ ਨੇ। ਤਾਂ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਖਾਲਸਾਈ ਨਿਸ਼ਾਨਾਂ ਦੀ ਅਗਵਾਈ ਦੇ ਵਿੱਚ ਸੰਗਤ ਦੇ ਵੱਲੋਂ ਪ੍ਰਣ ਕਰਕੇ ਜਿਹੜਾ ਅੱਗੇ ਲੰਘਣ ਵਾਸਤੇ ਜਿਹੜਾ ਅਪੀਲ ਕੀਤੀ ਜਾ ਰਹੀ ਹੈ। ਇਹਦਾ ਕੁਝ ਨਹੀਂ ਹੈਗਾ ਬੈਰੀਕੇਡ ਸਾਨੂੰ ਨਹੀਂ ਪਰਵਾਹ ਹੈਗੀ ਬੈਰੀਪੂਰੀ ਗੇਟਾਂ ਦੀ। ਪਰ ਭਾਈ ਸ਼ਾਂਤਮਈ ਰੱਖੋਗੇ ਤੁਸੀਂ ਪ੍ਰਦਰਸ਼ਨ ਬਾਕੀ ਦੇਖਦੇ ਜੀ ਜੋ ਸਾਡੀ ਭੜਕਾ ਰਹੇ ਸਾਨੂੰ ਅਸੀਂ ਸ਼ਾਂਤਮਈ ਨਾਲ ਇਹ ਚੱਲ ਰਿਹਾ ਜੀ ਪ੍ਰੋਗਰਾਮ ਸਾਡਾ ਸ਼ਾਂਤਮਈ ਨਾਲ ਚੱਲ ਰਿਹਾ ਜੋ ਸਾਨੂੰ ਸਾਡੀ ਜਥੇਬੰਦੀ ਕਹੂਗੀ ਅਸੀਂ ਉਹਨਾਂ ਦੇ ਨਾਲ ਸਹਿਮਤ ਆ। ਪਰ ਸਾਨੂੰ ਨਿਤਨੇਮ ਤੋਂ ਵੀ ਲੋਕ ਕਹਿ ਰਹੇ ਜਾ ਰਹੇ ਆ ਤੁਸੀਂ ਕਹਿੰਦੇ ਰੋਡ ਤੇ ਆਪਣਾ ਘਰਾਂ ਬੈਠ ਕੇ ਨਿਤਨੇਮ ਕਰ ਸਕਦੇ ਹੋ ਤੁਸੀਂ ਕਹਿੰਦੇ ਦੱਸੋ ਇਹ ਕਿਹੜਾ ਇਨਸਾਫ ਆ ਜੀ ਸਾਡੇ ਨਾਲ। ਇੱਕ ਬਲਾਤਕਾਰੀ ਨੂੰ ਤੁਸੀਂ 2-2 ਵਾਰੀ ਪਰੋਲਾ ਦੇ ਰਹੇ ਹੈ ਜਿਹੜੇ ਧੀਆਂ ਭੈਣਾਂ ਦੇ ਨਾਲ ਰੇਪ ਕਰ ਰਹੇ ਤੁਹਾਡੇ ਨਾਲ ਉਹਨਾਂ ਨੂੰ ਰੇਪ ਦੇ ਰਹੇ ਉਹਨਾਂ ਦੀ ਸਜ਼ਾ ਵੀ ਮਾਫ ਕੀਤੀ ਜਾ ਰਹੀ ਆ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾ ਰਹੀ ਆ। ਗੰਜੇ ਵਰਗੇ ਆ ਦੇਖ ਲਓ ਲੁਧਿਆਣੇ 'ਚ ਜਿਹੜੇ ਗੰਦ ਮੰਦ ਜੇ ਬੈਠੇ ਆ ਇਹ ਆਵੇ ਤਾਂ ਕੱਲੇ ਨਾ ਕੱਲਾ ਆਵੇ ਪਾੜ ਕੇ ਨਾ ਸਿੱਟ ਦਈਏ ਇਹਨਾਂ ਨੂੰ ਦੱਸ ਦੇਵੇ ਖਾਲਸਾ ਕਿੱਦਾਂ ਦਾ ਹੁੰਦਾ। ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਅੱਗੇ ਜਾਣ ਵਾਸਤੇ ਜਿਹੜੀਆਂ ਤਿਆਰੀਆਂ ਆਰੰਭੀਆਂ ਹੋਈਆਂ ਨੇ ਤਾਂ ਅਗਲੀ ਪੂਰੀ ਰਣਨੀਤੀ ਕੀ ਰਹੇਗੀ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਅੱਗੇ ਜਾ ਸਕਦੇ ਹਨ
ਜਿਹੜਾ ਤੁਸੀਂ ਇਹ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਵਾਰ-ਵਾਰ ਰੋਕਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਨਿਰੰਤਰ ਜਾਰੀ ਨੇ। ਤਾਂ ਇੱਧਰ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਮੈਂ ਪਿਛਲੇ ਪਾਸੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਕੈਮਰਾ ਘੁਮਾ ਕੇ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਅਜੇ ਤਕਰੀਬਨ ਗਿਣਤੀ ਦੀ ਸੰਗਤ ਹੈ, ਨੌਜਵਾਨ ਨੇ ਉਹ ਅੱਗੇ ਜਾਣਾ ਚਾਹੁੰਦੇ ਨੇ, ਪਰ ਜਿਹੜੇ ਗਿਣਤੀ ਦੇ ਸਿੰਘ ਨੇ ਜਾਂ ਸੰਗਤ ਹੈ, ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ, ਉਹਨਾਂ ਨੂੰ ਅੱਗੇ ਲੰਘਣ ਵਾਸਤੇ ਫਿਰ ਰੋਕਿਆ ਕਿਉਂ ਜਾ ਰਿਹਾ ਹੈ? ਕਿਉਂਕਿ ਸ਼ਾਂਤਮਈ ਤਰੀਕੇ ਦੇ ਨਾਲ ਹੈ, ਗੁਰਬਾਣੀ ਦਾ ਜਾਪ ਕੀਤਾ ਜਾ ਰਿਹਾ, ਵਾਹਿਗੁਰੂ ਦਾ ਸਿਮਰਨ ਕੀਤਾ ਜਾ ਰਿਹਾ। ਤਾਂ ਫਿਰ ਆਖਰ ਪੁਲਿਸ ਪ੍ਰਸ਼ਾਸਨ ਦੀ ਸਮੱਸਿਆ ਕੀ ਹੈ ਜਾਂ ਪ੍ਰਸ਼ਾਸਨ ਚੰਡੀਗੜ੍ਹ ਪ੍ਰਸ਼ਾਸਨ ਦਾ ਜ਼ਿਕਰ ਕੀਤਾ ਜਾਵੇ ਤਾਂ ਜਿਹੜੀ ਉਹਨਾਂ ਦੇ ਸਾਹਮਣੇ ਅਸਲ ਦੇ ਵਿੱਚ ਭਾਵਨਾ ਕੀ ਹੈ ਲੰਘਣ ਵਾਸਤੇ ਜਿਹੜਾ ਕਿਉਂ ਰੋਕਿਆ ਜਾ ਰਿਹਾ ਹੈ। ਤਾਂ ਇਹ ਲਾਈਵ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਦ੍ਰਿਸ਼ ਸਾਂਝਾ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵੱਖ-ਵੱਖ ਤਰੀਕਿਆਂ ਦੇ ਨਾਲ ਰੋਕਣ ਦੀਆਂ ਕੋਸ਼ਿਸ਼ਾਂ ਨਿਰੰਤਰ ਜਾਰੀ ਨੇ ਤੇ ਜਿਹੜੀਆਂ तमाम ਤਸਵੀਰਾਂ ਨੇ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਤਾਂ ਆਖਰ ਅੱਜ ਹੀ ਸਮੱਸਿਆ ਕਿਉਂ ਆਈ? ਇਸ ਤੋਂ ਪਹਿਲਾਂ ਵੀ ਜੱਥੇ ਗਏ ਨੇ, ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ, ਪਰ ਅੱਜ ਆਖਰ ਗ੍ਰਿਫਤਾਰੀ ਕਿਉਂ ਨਹੀਂ ਕੀਤੀ ਗਈ? ਕਿਉਂ ਪੁਲਿਸ ਪ੍ਰਸ਼ਾਸਨ ਗ੍ਰਿਫਤਾਰ ਨਹੀਂ ਕਰਨਾ ਚਾਹੁੰਦਾ? ਔਰ ਦੂਜੇ ਪਾਸੇ ਜਿਹੜੇ ਪੁਲਿਸ ਦੇ ਮੁੱਖ ਅਧਿਕਾਰੀ ਨੇ ਤਾਂ ਉਹਨਾਂ ਦੇ ਵੱਲੋਂ ਵੀ ਤਰਕ ਦਿੱਤਾ ਜਾ ਰਿਹਾ ਕਿ 144 ਧਾਰਾ ਚੰਡੀਗੜ੍ਹ ਦੇ ਵਿੱਚ ਲੱਗੀ ਹੋਈ ਹੈ। ਤਾਂ ਵੱਡੇ ਸਵਾਲੀਆ ਚਿੰਨ੍ਹ ਲੱਗਦੇ ਨੇ ਕਿ ਜਿਹੜੇ ਪਹਿਲਾਂ ਇਸ ਤੋਂ ਪਹਿਲਾਂ ਜਿਹੜੇ ਦੋ ਜੱਥਿਆਂ ਦੀ ਗ੍ਰਿਫਤਾਰੀ ਹੋਈ ਕਿ ਉਹਨਾਂ ਵਾਰ 144 ਧਾਰਾ ਨਹੀਂ ਸੀ ਲੱਗੀ, ਆਖਰ ਹੁਣ ਹੀ ਕਿਉਂ 144 ਧਾਰਾ ਦੀ ਜਿਹੜੀ ਕਹਿ ਸਕਦੇ ਕਿ ਦਲੀਲ ਦਿੱਤੀ ਜਾ ਰਹੀ ਹੈ? ਜੋ ਭਾਈ ਇਹਨਾਂ ਬਚਾ ਜੋ ਮੜੇਗਾ।
सर अभी आपके पास क्या इन्फॉर्मेशन है? ਸਰ ਕੀ ਗੱਲਬਾਤ ਕਰਦੇ ਹੋ ਤੁਸੀਂ ਇਹ ਮੋਰਚੇ ਦੇ ਅਸਲੀ ਸਰ ਕੀ सर बिना इन्फॉर्मेशन के आप यहाँ पे आ गए हैं? सर आपके पास कोई इन्फॉर्मेशन नहीं है सर अभी? सर उसके बिना आप यहाँ पे आ गए हैं? सर सर लोग आपको क्या देख रहे हैं सर? सर यहाँ पे संगत जो है, सर संगत यहाँ पे नाम से ਸਰ ਬਾਹਰ ਤੋਂ ਪੱਥਰ ਹੀ ਵੱਜੇ ਆ ਬਹੁਤ। तो ऑफिसर कह रहे हैं कि पूरी जानकारी उन्होंने नहीं है। नहीं जाना उससे ਸੰਗਤ ਗੱਲ ਹੋਈ, ਸੰਗਤ ਵਿੱਚ ਗੱਲ ਕਰੋ ਜੀ, ਸੰਗਤ ਵਿੱਚ ਗੱਲ ਕਰੋ, ਸੰਗਤ ਵਿੱਚ ਗੱਲ ਕਰੋ ਜੀ। ਅੱਗੇ ਮਾਰੋ, ਅੱਗੇ ਮਾਰੋ। ਸਾਰਾ ਕਲੋਨੀਆਂ ਦੇ ਵਿੱਚ ਲਾਠੀ ਚਾਰਜ ਕਿਉਂ ਨਹੀਂ ਹੈ? ਜਿਨ੍ਹਾਂ ਨੇ ਕਰਵਾਈ ਉਹ ਵੀ ਤੁਹਾਡੇ ਸਾਹਮਣੇ ਆ ਪਹਿਲਾਂ ਇੱਥੇ ਆ ਕੇ ਗੱਲ ਕਰੇ ਜਿਹਨੇ ਗੱਲ ਕਰਨੀ ਹੈ। ਭਈਆਂ ਦਾ ਪੱਥਰ ਕਰਾਏ ਉਧਰੋਂ ਸਾਰਾ ਵਿਗਿਆਨ ਕਰਨੇ ਕੋਈ ਹੈ ਇਹਨਾਂ ਬਾਰੋਂ ਕਰੀ ਹੈ ਪ੍ਰਵਾਸੀ ਦੇਸ਼ੂ ਦੇ ਵਾਲੇ ਟੈਸਟ ਕਰ ਰਹੇ ਨੇ। दो ऑफिसर कह रहे कि जानकारी नहीं है, ऐसे आए गिरफ्तारी देनी है, पुलिस सानू गिरफ्तार करके जेल च सिटे और देश भरो अंदोलन जिहड़ा हैगा वो हुण शुरू होएगा। ਇੱਥੇ ਜਿਹੜੇ ਮਜ਼ਦੂਰ ਲੋਕ ਸੀਗੇ ਉਹਨਾਂ ਤੋਂ ਜਾਣ-ਬੁੱਝ ਕੇ ਦਿੱਲੀ ਆਪਣਾ ਚੰਡੀਗੜ੍ਹ ਪੁਲਿਸ ਹੈ ਇਹਨੇ ਮਰਾਏ ਨੇ ਸਿੱਖ ਨੌਜਵਾਨਾਂ ਦੇ ਪੱਥਰ ਕੋਠਿਆਂ ਤੇ ਕਢਾ ਕੇ ਬੰਦੇ। ਸਾਨੂੰ ਸਾਡੇ ਭਰਾਵਾਂ ਦੇ ਨਾਲ ਨਾ ਲੜਾਓ, ਜੋ ਗੱਲ ਵੀ ਕਰਦੇ ਇੱਧਰੋਂ ਕੁਝ ਨਹੀਂ ਹੋਇਆ, ਪੱਥਰਬਾਜੀ ਨੇ ਉਹਨਾਂ ਨੇ ਮਾਹੌਲ ਬਣਾ ਲਿਆ। ਸਾਡੇ ਪੱਥਰ ਕਿਉਂ ਮਰਾਏ ਨੇ ਤੁਸੀਂ? ਕੋਠਿਆਂ ਤੇ ਕਢਾ ਕੇ ਪੱਥਰ ਕਿਉਂ ਮਰਾਏ? ਅਸੀਂ ਵਾਹਿਗੁਰੂ ਦਾ ਉਹਨੇ ਸੰਗਤਾਂ ਜਾਪ ਕਰ ਰਹੀਆਂ ਨੇ ਕਿ ਤੁਸੀਂ ਮਕਾਰੀ ਦੇ ਨਾਲ ਪੱਥਰ ਮਰਾ ਰਹੇ ਹੋ ਸਾਡੇ। ਦੇਖੋ ਨਹੀਂ ਨਹੀਂ ਸਾਰਾ ਤੁਸੀਂ ਲਾਠੀ ਚਾਰਜ ਕਰਾ ਰਹੇ ਹੋ ਸਾਡੇ ਬੰਦਿਆਂ ਤੇ। ਤੁਸੀਂ ਵਾਟਰ ਕੈਨਨ ਆਸੇ ਬੰਦੇ ਵਾਹਿਗੁਰੂ ਦਾ ਜਾਪ ਕਰ ਰਹੇ ਹੋ ਯਾਰ ਗੱਲ ਕਰ ਲੈ ਜੋ ਪੰਜਾਬ ਦੇ ਉੱਤੇ ਵਾਰ ਕਰਦੇ ਜੇ ਕਰਨੀ ਹੋ ਜੀ ਸਾਰੇ ਬੈਠੋ ਸਿੰਘੋ, ਬੈਠੋ ਆਪਾਂ ਵਿਚਾਰਾ ਕਰ ਲਈਏ। ਬੈਠੋ ਡੀਐਸਪੀ
ਅਸੀਂ ਨਹੀਂ ਕਹਿੰਦੇ ਆਪਾਂ ਅਸੀਂ ਨਹੀਂ ਮੰਨਾਂਗੇ ਸਰ ਬਾਹਰਲੇ ਅਸੀਂ ਇਹ ਤੇ ਸ਼ਾਂਤਮਈ ਇੱਥੇ ਵੀ ਧਰਨਾ ਲਾ ਕੇ ਬੈਠਾਂਗੇ ਇਹਨੂੰ ਬਲੌਕ ਕਰਾਂਗੇ ਸ਼ਾਂਤਮਈ ਜੀ ਡੰਡੇ ਮਾਰ ਕੇ ਇਹੋ ਕੰਮ ਕਰਾਂਗੇ ਹੁਣ ਅਸੀਂ ਉਹ ਕੌਮ ਆ ਜਿਨ੍ਹਾਂ ਨੇ ਗੰਗਸਰ ਜੈਤੋ ਦੇ ਮੋਰਚੇ ਦੇ ਵਿੱਚ ਆਪਣੇ ਹੱਥ ਥੱਲੇ ਰੱਖ ਕੇ ਅੰਗਰੇਜ਼ਾਂ ਤੋਂ ਲਾਠੀਆਂ ਖਾਧੀਆਂ। ਆਪਦਾ ਇਤਿਹਾਸ ਯਾਦ ਕਰੋ। ਜੇ ਅੰਦੋਲਨ ਸ਼ਾਂਤਮਈ ਹੈ, ਜੇ ਤੁਸੀਂ ਮਾੜੀ ਮੋਟੀ ਵੀ ਇੱਜ਼ਤ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਕਰਦੇ ਆ ਤਾਂ ਉਹਨਾਂ ਦਾ ਹੁਕਮ ਹੈ ਕਿ ਇਹਨੂੰ ਸ਼ਾਂਤਮਈ ਰੱਖਿਆ ਜਾਵੇ। ਜਿਸ ਦਿਨ ਉਹ ਜਥੇਦਾਰ ਕਹੇਗਾ ਕਿ ਇਹਨੂੰ ਤੁਸੀਂ ਅੱਗੇ ਵੱਧ ਕੇ ਹਿੰਸਕ ਕਰੋ, ਸਭ ਤੋਂ ਪਹਿਲਾਂ ਧੌਣ ਵਢਾਉਣ ਵਾਸਤੇ ਅਸੀਂ ਮੂਰੇ ਹੋਵਾਂਗੇ। ਤੁਹਾਡੇ ਨਾਲ ਵਾਅਦਾ ਕਰਦੇ ਬਾਪੂ ਜੀ ਭਾਸ਼ਣ ਅਣਜਾਣੇ ਨੇ ਦੱਸਿਆ ਜਾ ਰਿਹਾ ਕਿ ਬਾਹਰੋਂ ਬੰਦੇ ਨੇ ਪੱਤਰਬਾਜ਼ੀ ਕੀਤੀ ਹੈ। ਇਹ ਸਿਰਫ ਸਰਕਾਰ ਲਿਆਈ ਹੈ ਉਹਨਾਂ ਬੰਦਿਆਂ ਨੂੰ ਸਾਨੂੰ ਦਬਾਉਣ ਵਾਸਤੇ। ਇੱਕ ਭਈਆਂ ਨੂੰ ਲਿਆ ਕੇ ਤੇ ਹਮਲਾ ਕਰਾਇਆ ਗਿਆ ਜੋ ਬਹੁਤ ਸਰਾਸਰ ਗਲਤ ਹੈ। ਕੋਈ ਨਹੀਂ ਬਖਸ਼ਿਆ ਜਾਊਗਾ। ਪੁਲਿਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼
ਪੁਲਿਸ ਵਾਲੇ ਯਾਰ